चरखड़ी ते चाड़िया ज़ालिमां नूं ਸਿੰਘਾਂ ਨੂੰ ਜਿਉਂਦੇ ਸਾੜਿਆ ਧਰਮੀ ਸਿੰਘਾਂ ਨੂੰ ਚਰਖੜੀ ਤੇ ਚਾੜਿਆ ਜ਼ਾਲਿਮਾਂ ਨੇ ਸਿੰਘਾਂ ਨੂੰ ਜਿਉਂਦੇ ਸਾੜਿਆ ਨਹੀਂ ਸਰਕਾਰੀ ਫਾਂਸੀਆਂ ਤੋਂ ਡਰਦਾ ਨਹੀਂ ਸਰਕਾਰੀ ਫਾਂਸੀਆਂ ਤੋਂ ਡਰਦਾ ਚੁੰਮ ਚੁੰਮ ਗਲੇ ਵਿੱਚ ਪਾਉਂਦਾ ਖਾਲਸਾ ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। ਹੁੰਦੇ ਨੇ ਸ਼ਹੀਦ ਜੱਦਜਾਨ ਕੌਮ ਦੀ ਜਾਂਦੇ ਨੇ ਵਧਾ ਕੇ ਆਣ ਸ਼ਾਨ ਕੌਮ ਦੀ ਹੁੰਦੇ ਨੇ ਸ਼ਹੀਦ ਜੱਦਜਾਨ ਕੌਮ ਦੀ ਜਾਂਦੇ ਨੇ ਵਧਾ ਕੇ ਆਣ ਸ਼ਾਨ ਕੌਮ ਦੀ ਖੂਨ ਪਾ ਕੇ ਸਿੱਖੀ ਫੁੱਲਵਾੜੀ ਸਜਗੇ ਖੂਨ ਪਾ ਕੇ ਸਿੱਖੀ ਫੁੱਲਵਾੜੀ ਸਜਗੇ ਤਾਂ ਹੀ ਹੈ ਮੱਦੀ ਵਾਰਾ ਗਾਉਂਦਾ ਖਾਲਸਾ ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ ਹੋਏ ਜੋ ਸ਼ਹੀਦ ਕੌਮ ਦੀ ਆਜ਼ਾਦੀ ਲਈ ਤਾਈਓ ਯਾਦ ਉਹਨਾਂ ਦੀ ਮਨਾਉਂਦਾ ਖਾਲਸਾ। जुगो जुग अटल सर्व कला भरपूर चबर तख्त दे मालक गद्दी ते विराजमान जगदी जोत धन धन साहिब श्री गुरु ग्रंथ साहिब महाराज जी दी पावन पवित्र हजूरी अंदर जुड़ियां सिख संगतां बड़ भागे हो जो कौमी इंसान मोर्चे दे विच अज आपां इकੱਤਰ होए आ। आओ ढाडी जिथे दी हाजरी प्रवान करो सारी संगत एक बार फतेह दा सिमरन करो आखो जी वाहिगुरु जी का खालसा वाहिगुरु जी की फतेह। अज जिला बठिंडा तो पिंड घड़ैली घड़ैला कोलो कोली पिंड है साडे नगरां तो बहुत बड़ा जत्था पहुंचे है 35 बीबियां 10 भाई बड़ी गिनती दे विच अज ने कापी फड़ाई ते ਉਹਨਾਂ ਵੱਲੋਂ ਅੱਜ 35 ਬੀਬੀਆਂ ਦਾ ਜਿਹੜਾ ਜਥਾ ਹੱਥ ਝੰਡੇ ਫੜੇ ਹੋਏ ਸਨ ਜਕਾਰੇ ਲਾਉਂਦੇ ਤੇ ਉਹ ਗੁਰੂ ਵੱਲ ਪਹੁੰਚੇ ਨੇ ਕੌਮੀ ਇਨਸਾਨ ਮੋਰਚੇ ਦੇ ਜੀ ਆਇਆਂ ਨੂੰ ਤੇ 3 ਤਰੀਕ ਪਿਛਲੀ ਜਨਵਰੀ ਤੋਂ ਉਹਨਾਂ ਦੀ ਪੱਕੀ ਮੋਰਚੇ ਦੀ ਟਰੈਲੀ ਖੜੀ ਹੈ ਤੇ 5 ਸਿੰਘ ਇੱਥੇ ਉਹ ਤਿਆਰ ਬਰ ਤਿਆਰ ਰਹਿੰਦੇ ਨੇ। मैं धन्यवाद करदा मेरे वीरां दा जो कि पिंड बौड़ा कलां नाभा पटियाला 35 बीबियां ते 10 भाई अज वड्डी गिनती च पहुंचे आ। जदों आपां वेखदे सी उन्हां दे हत्थ च झंडे फड़े होए सन ते सिर झुकदा साडीआं मामां दा मामा मूहरे जिन्हां ने अज बहुत बड़ा उपराला कीता है ते नाल ही जिला घग्गे पिंड तो जिला पटियाला पातड़ा इथों भी बहुत बड़ा जत्था पहुंचे है। मैं धन्यवाद करदा है उन्हां वीरां दा और समुची कमेटी दा जेड़े तकरीबन वो हफ्तावारी इत्थे हाजरी भरदे ने उन्हां दे भी सिंह इत्थे डटे हुए ने ते पिंड रेशल जिला पटियाला ये भी 5 मैंबर और तीजी वार पहुंचे ने। बहुत बहुत धन्यवाद है जो वीर इस तरह दी अपनी हाजरियां भरे नाल नाल आपां ਜਿਹੜੇ ਵੀਰ ਅੱਜ ਜਥੇ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਦੇ ਨਾਮ ਬੋਲਦੇ ਰਵਾਂਗੇ ਨਾਲੇ ਆਪਾਂ ਗੁਰੂ ਦਾ ਇਤਿਹਾਸ ਇਸ ਜਥੋਂ ਤੋਂ ਤੁਸੀਂ ਜਾਣਿਓ ਅਕਾਲ ਚੈਨਲ ਤੋਂ ਸਾਨੂੰ ਬਹੁਤ ਤੁਸੀਂ ਲਾਈਵ ਸੁਣੇ ਹੈ ਹੁਣ ਇੱਥੇ ਜੋ ਚੈਨਲ ਸਿੱਖ ਚੈਨਲ ਹੋਰ ਕਾਫੀ ਚੈਨਲ ਲੱਗੇ ਹੋਏ ਨੇ ਜਿਹੜੇ ਲਾਈਵ ਇਸ ਮੋਰਚੇ ਦਾ ਕਰ ਰਹੇ ਨੇ
ਵਿਦੇਸ਼ਾਂ ਦੇ ਵਿੱਚ ਭੁੱਲਰ ਸਾਹਿਬ, ਸੋ ਬਹੁਤ ਸਾਰਾ ਚੱਲ ਰਿਹਾ ਤੇ ਮੈਂ ਬੇਨਤੀ ਕਰਾਂਗਾ ਜਿਹੜੀ ਸੰਗਤ ਨਗਰਾਂ ਤੋਂ ਆਈ ਹੈ ਉਹ ਸ਼ਾਮ ਤੱਕ ਹਾਜ਼ਰੀ ਲਾਉਣੀ ਹੈ ਤੁਸਾਂ ਨੇ, ਵੀ ਸ਼ਾਮ ਤੱਕ ਸਟੇਜ ਤੇ ਕੀ ਗਾਇਆ, ਕੀ ਬੋਲਿਆ, ਕੀ ਸੁਝਾਅ, ਤੇ ਪਿੰਡਾਂ 'ਚ ਜਾ ਕੇ ਫਿਰ ਤੁਸੀਂ ਮੋਰਚੇ ਦਾ ਪ੍ਰਚਾਰ ਕਰਨਾ ਹੈ। ਜੇ ਤੁਸੀਂ ਕਹੋਗੇ ਬਈ ਸਰਕਾਰ ਚਾਹੁੰਦੀ ਹੈ ਵੀ ਉਹ ਕਰੇਗੀ ਪ੍ਰਚਾਰ, ਨਹੀਂ, ਕੁਝ ਹਵਾਵਾਂ ਉੱਡੀਆਂ ਨੇ, ਉੱਥੇ ਜੀ ਕੰਪਨੀਆਂ ਲੱਗ ਗਈਆਂ, ਉੱਥੇ ਮਿਲਟਰੀ ਖੜੀ ਹੈ, ਤੁਸੀਂ ਵੇਖਿਆ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਇਹ ਵਿਰੋਧੀ ਧਿਰਾਂ ਹਵਾਵਾਂ ਉਡਾਉਂਦੀਆਂ ਨੇ ਬਈ ਮੋਰਚੇ 'ਚ ਰੋਕਿਆ ਜਾਂਦਾ, ਕਿਸੇ ਨੂੰ ਇੱਥੇ ਰੋਕਿਆ ਨਹੀਂ ਜਾਂਦਾ। ਜੋ ਸਿੱਖ ਸੰਗਤਾਂ ਆ ਰਹੀਆਂ ਨੇ ਸ਼ਾਂਤਮਈ ਸਾਡਾ ਮੋਰਚਾ ਹੈ, ਕੌਮੀ ਇਨਸਾਨ ਮੋਰਚਾ ਹੈ, ਤੇ ਬਹੁਤੇ ਸੱਜਣ ਕਹਿੰਦੇ 22 ਤਰੀਕ ਨੂੰ ਚੱਕਿਆ ਜਾਊ ਜੀ। ਇਹ ਕੋਈ 22 ਤਰੀਕ ਨੂੰ ਮੋਰਚਾ ਨਹੀਂ ਚੱਕਿਆ ਜਾਂਦਾ, ਇਹ ਮੋਰਚਾ ਉਦੋਂ ਚੱਕਿਆ ਜਾਣਾ ਜਦੋਂ ਸਾਡੇ ਕੌਮੀ ਯੋਧਿਆਂ ਦੀ ਰਿਹਾਈ ਹੋਵੇਗੀ। ਇਹ ਸਰਕਾਰ ਵੀ ਸੁਣ ਲਵੇ ਕਿਉਂਕਿ ਗੁਰੂ ਚਰਨਾਂ 'ਚ ਅਰਦਾਸ ਹੋ ਕੇ ਮੋਰਚਾ ਲੱਗੇ ਹੈ, ਰਿਹਾਈ ਵਾਸਤੇ ਲੱਗੇ ਹੈ। ਇਹ ਗੁਰੂ ਦੇ ਸਿੰਘ ਆਪਾਂ ਸਾਰੇ ਕੱਲੇ ਕੱਲੇ ਦੇ ਵਿੱਚ ਮਹਾਰਾਜ ਨੇ ਬਰਕਤ ਕੀਤੀ ਹੈ। ਪਹਿਲੇ ਸੁਖਮਨੀ ਸਾਹਿਬ ਦੇ ਜਾਪ ਹੋਏ, ਫਿਰ ਕੁਝ ਸਮਾਂ ਬੀਬੀਆਂ ਵੱਲੋਂ ਕੀਰਤਨ ਕੀਤਾ ਗਿਆ, ਕੁਝ ਕਵਿਸਤਰੀ ਜਥੇ ਨੇ ਹਾਜ਼ਰੀ ਭਰੀ। ਆਓ ਤੁਹਾਡਾ ਆਪਣਾ ਢਾਡੀ ਜਥਾ ਮੌੜ ਮੰਡੀ ਵਾਲਾ ਜਿਹਨੂੰ ਤੁਸੀਂ ਬਰਗਾੜੀ ਤੋਂ ਸੁਣਦੇ ਰਹੇ ਹੋ, ਉਹਦੇ ਅਸੀਂ ਸੇਵਾ ਨਿਭਾਈ ਤੇ ਹੁਣ ਵੀ ਮੈਨੂੰ ਮਾਣਾ ਵੀ ਇੱਥੇ ਜਿੰਨਾ ਚਿਰ ਮੋਰਚਾ ਚੱਲਿਆ ਸੇਵਾ ਦਾ ਮੌਕਾ ਮਿਲੇ ਹੈ। ਆਓ ਪਹਿਲੀ ਕਵਿਤਾ ਮੈਂ ਸਿੰਘਾਂ ਦੀ ਰਿਹਾਈ ਲਈ ਸ਼ੁਰੂ ਕਰਾਂਗਾ। ਅਸੀਂ ਸਿੰਘਾਂ ਨੂੰ ਜੇਲ੍ਹਾਂ ਵਿੱਚੋਂ ਛਡਾਉਣਾ ਸਾਡੀ ਗੱਲ ਮੰਨ ਦਿੱਲੀਏ। ਉਸ ਤੋਂ ਬਾਅਦ ਫਿਰ ਮੈਂ ਇੱਕ ਕਿਸੇ ਯੋਧੇ ਜਰਨੈਲ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗਾ ਕਿਉਂਕਿ ਲੜੀਵਾਰ ਇਤਿਹਾਸ ਸੰਗਤਾਂ ਸੁਣਨੀਆਂ ਚਾਹੁੰਦੀਆਂ ਨੇ। ਆ ਪਹਿਲੀ ਕਵਿਤਾ ਆਪਾਂ ਇੱਕ ਸਾਂਝੀ ਕਰੀਏ, ਜਿਵੇਂ ਅੱਜ ਜਿੱਥੇ ਵੀਰਾਂ ਕੱਤ ਕੇ ਆ ਰਹੇ ਹੈ, ਜਿੱਥੇ ਬੰਦੀਆਂ ਆ ਰਹੀਆਂ ਨੇ, ਸੰਗਤਾਂ ਜੋ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਪ੍ਰਧਾਨ, ਕਮੇਟੀਆਂ, ਸਰਪੰਚ, ਪੰਚ, ਨੰਬਰਦਾਰ, ਗ੍ਰੰਥੀ ਸਾਹਿਬਾਨ ਪਹੁੰਚ ਰਹੇ ਹੈ, ਜੀ ਆਇਆਂ ਨੂੰ ਧੰਨਵਾਦ। ਆਓ ਪਹਿਲੀ ਕਵਿਤਾ ਤੁਹਾਡੀ ਸਾਰਿਆਂ ਦੇ ਲਈ ਆਪਾਂ ਇੱਕ ਸਾਂਝੀ ਰੂਪ ਦੇ ਸਾਂਝੀ ਗੱਲ ਕਰਨੀ ਹੈ। ਅਸੀਂ ਜੇਲ੍ਹਾਂ ਵਿੱਚੋਂ ਸਿੰਘਾਂ ਨੂੰ ਛਡਾਉਣਾ ਸਾਡੀ ਗੱਲ ਸੁਣ ਦਿੱਲੀਏ, ਅਸੀਂ ਵਾਰ-ਵਾਰ ਮੋਰਚਾ ਨਹੀਂ ਲਗਾਉਣਾ ਸਾਡੀ ਗੱਲ ਸੁਣ ਦਿੱਲੀਏ। ਬੜੇ ਮੋਰਚੇ ਅਸੀਂ ਲਾਲਾ ਛਾਕੇ ਆ ਪਰ ਹੁਣ ਅਸੀਂ ਵਾਰ-ਵਾਰ ਨਹੀਂ ਲਾਉਣੇ, ਪਰ ਸਾਡੇ ਯੋਧਿਆਂ ਨੂੰ ਰਿਹਾ ਕਰਨ ਵਾਸਤੇ ਜਿਵੇਂ ਢਾਡੀ ਜਥੇ ਵੱਲੋਂ ਇੱਕ ਕਵਿਤਾ ਪੇਸ਼ ਕੀਤੀ ਜਾ ਰਹੀ ਹੈ, ਸੁਣਿਓ ਮੌੜ ਮੰਡੀ ਵਾਲਾ ਜੱਥਾ ਇਉਂ ਬੇਨਤੀ ਕਰ ਰਿਹਾ। ਅਸੀਂ ਜੇਲ੍ਹਾਂ ਵਿੱਚੋਂ ਸਿੰਘਾਂ ਨੂੰ
ਯੋਧਿਆਂ ਦੀ ਜਿਹੜੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਬੰਦ ਨੇ, ਸਾਡੇ ਕੌਮ ਦੇ ਜਰਾਰੂ ਯੋਧੇ ਜਰਨੈਲ ਸਰਦਾਰ ਜਗਤਾਰ ਸਿੰਘ ਜੀ ਹਵਾਰਾ ਸਾਹਿਬ, ਜਿਹੜੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਰਬੱਤ ਖਾਲਸੇ ਵੱਲੋਂ ਜਥੇਦਾਰ ਥਾਪੇ ਹੋਏ ਨੇ। ਅੱਜ ਸਰਕਾਰਾਂ ਨੂੰ ਲਾਹਨਤ ਆਪਾਂ ਰੋਜ਼ ਹੀ ਪਾਉਂਦੇ ਆ ਕਵਿਤਾ ਰਾਹੀਂ ਵੀ ਤੁਸੀਂ ਸੁਣਿਆ, ਸਾਰਿਆਂ ਦੇ ਨਾਂ ਆਏ ਨੇ। ਪਰਮਜੀਤ ਸਿੰਘ ਲਾਹੌਰ ਸਾਹਿਬ ਦਾ ਵੀ ਨਾਂ ਆਇਆ, ਤਾਰਾ ਸਾਹਿਬ ਦਾ ਵੀ ਨਾਂ ਹੈ। ਤੇ ਅਸੀਂ ਬਾਰੀ-ਬਾਰੀ ਮੋਰਚਾ ਨਹੀਂ ਦਿੱਲੀਏ ਲਾਉਣਾ, ਪਰ ਸਿੰਘਾਂ ਨੂੰ ਜਲਦੀ ਰਿਹਾ ਕਰ। ਸੋ ਆਓ, ਬਹੁਤ ਸਾਰੇ ਜਿਹੜੇ ਜਥੇ ਪਹੁੰਚੇ ਨੇ, ਡੇਰਾ ਬਾਬਾ ਨਾਨਕ ਬਟਾਲਾ ਸਾਹਿਬ ਤੋਂ ਬਹੁਤ ਵੱਡਾ ਜਥਾ ਆਇਆ ਵੀਰਾਂ ਦਾ, ਨੌਜਵਾਨਾਂ ਦਾ ਔਰ ਬਜ਼ੁਰਗ ਮਾਮਾ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਟੇਜ ਵੱਲੋਂ। ਇਹ ਤੁਹਾਡਾ ਆਪਣਾ ਕੌਮੀ ਇਨਸਾਫ ਮੋਰਚਾ ਹੈ, ਇਹ ਕਿਸੇ ਇੱਕ ਧਿਰ ਦਾ ਨਹੀਂ। ਇਹ ਜਿਹੜੇ ਯੋਧੇ ਨੇ ਇਹ ਸਾਰੀ ਕੌਮ ਦੇ ਨੂੰ ਸਮਰਪਿਤ ਹੈ। ਇਹ ਜਿਹੜੇ ਜਰਨੈਲ ਜਿਹੜਾ ਕੱਟ ਰਹੇ ਨੇ ਇਹ ਤੁਹਾਡੇ ਆਪਣੇ ਯੋਧੇ ਹੈ, ਜਰਨੈਲ ਹੈ। ਅੱਜ ਸ਼ੁਕਰ ਹੈ ਉਹ ਬਾਪੂ ਜਿਹਨੇ ਕਿਤੇ ਬੁੱਕਲ 'ਚ ਨਿਆਣੇ ਖੜਿਆਉਣੇ ਸੀ, ਜਿਵੇਂ ਤੁਸੀਂ ਘਰਾਂ 'ਚ ਪੋਤਿਆਂ ਨਾਲ ਲਾਡ ਲੜਾਉਂਦੇ ਹੋ, ਪਰ ਅੱਜ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਸਾਹਿਬ ਦੇ ਪਿਤਾ ਸੜਕਾਂ ਤੇ ਮੋਰਚਾ ਲਾ ਕੇ ਬੈਠੇ। ਸਾਡਾ ਫਰਜ਼ ਬਣਦਾ ਪੂਰੀ ਕੌਮ ਦਾ, ਜਥੇਬੰਦੀਆਂ ਦਾ ਸਾਥ ਦੇਣਾ, ਈਰਖਾ ਨਹੀਂ ਕਰਨੀ, ਸਾਥ ਦੇਣਾ ਬਈ ਅਸੀਂ ਕੌਮ ਦੇ ਜੁਝਾਰੂਆਂ ਨੂੰ ਰਿਹਾ ਕਰਾਉਣਾ ਹੈ। ਸ਼੍ਰੀ ਸੁਖਮਣੀ ਸਾਹਿਬ ਸੁਸਾਇਟੀ ਹਬੋਰ ਫਾਜ਼ਿਲਕਾ ਜੋ ਸਵੇਰ ਤਕਰੀਬਨ 3 ਵਜੇ ਸੁਖਮਣੀ ਸਾਹਿਬ ਦੇ ਜਾਪ ਆਰੰਭ ਕੀਤੇ, 5 ਵਜੇ ਭੋਗ ਪਾ ਕੇ ਤੇ ਇਧਰ ਨੂੰ ਚਾਲੇ ਪਾ ਦਿੱਤੇ ਨੇ। ਬਹੁਤ ਵੱਡਾ ਜਥਾ ਲੈ ਕੇ ਪਹੁੰਚੇ ਆ ਮੁੱਖ ਸੇਵਾਦਾਰ ਸ਼੍ਰੀਮਾਨ ਸਤਿਕਾਰ ਭਾਈ ਸਾਹਿਬ ਭਾਈ ਤਰੋਚਨ ਸਿੰਘ ਜੀ, ਹਰਚੰਦ ਸਿੰਘ ਜੀ ਸਿੱਧੂ ਸਾਹਿਬ ਤੇ ਰਮੇਸ਼ ਸਾਹਿਬ, ਉਹਨਾਂ ਦੇ ਨਾਲ ਹੋਰ ਸਾਰੇ ਡਾਕਟਰ ਸਰਮਨ ਸਿੰਘ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਹਬੋਰ ਤੋਂ। ਤੇ ਸਾਡੇ ਗੁਰੂ ਕਿਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਬਾਬਾ ਰਾਜ ਸਿੰਘ ਜੀ ਰਾਜਾ ਸਾਹਿਬ, ਜਿਹੜੇ ਇੱਥੇ ਮੋਰਚਾ 7 ਜਨਵਰੀ ਤੋਂ ਲੈ ਕੇ ਜਦੋਂ ਤੋਂ ਆਰੰਭ ਹੋਇਆ ਹੈ ਆਪਣਾ ਇਹ ਮੋਰਚਾ ਇਨਸਾਫ ਮੋਰਚਾ, ਕੱਲਾ ਇਹ ਨਹੀਂ, ਬਰਗਾੜੀ ਵੀ ਇਹਨਾਂ ਦੇ ਘੋੜੇ ਉੱਥੇ ਦੌੜਾ ਲਾਉਂਦੇ ਰਹੇ। ਢਾਡੀ ਜੱਥਾ ਵੀ ਉੱਥੇ ਕਵਿਤਾ ਰੋਜ਼ ਬੋਲਦਾ ਸੀ, ਰੋਜ਼ ਮੇਰੇ ਕੋਲੇ ਸਟੇਜ 1.5-2 ਘੰਟੇ ਮੇਰੇ ਕੋਲ ਰਹਿੰਦੀ ਸੀ। ਤੇ ਬਾਬਾ ਜੀ ਦਾ ਵੀ ਮੋਰਚਾ ਉੱਥੇ ਲੱਗਿਆ। ਹੁਣ ਵੀ ਪੂਰੇ ਪੰਜਾਬ ਦੇ ਅੰਦਰ ਮੈਂ ਕਹਿੰਦਾ ਨਾਨਕ ਲੇਵਾ ਸਿੱਖ। ਸੋ ਅੱਜ ਇਹਨਾਂ ਦੇ ਘੋੜਿਆਂ ਸਮੇਤ ਬਾਬਾ ਜੀ ਇੱਥੇ ਬੈਠੇ ਨੇ ਤੇ ਉਹ ਪੰਡਾਲ 'ਚ ਪਹੁੰਚੇ ਹੈ। ਜੀ ਆਇਆਂ ਨੂੰ ਧੰਨਵਾਦ। ਤੇ ਮੈਂ ਇੱਕ ਜਕਾਰਾ ਲਾਵਾਂ, ਜਿੰਨੀ ਸੰਗਤ ਆ ਰਹੀ ਹੈ ਸਾਰਿਆਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਬੋਲੇ ਸੋ ਨਿਹਾਲ, ਕਿਉਂਕਿ ਅਸੀਂ ਉਹਨਾਂ ਯੋਧਿਆਂ ਨੂੰ ਰਿਹਾ ਕਰਾਉਣ ਵਾਸਤੇ ਆਏ ਆ। ਆਓ ਮੈਂ ਇਤਿਹਾਸ ਕੱਲ ਸਾਂਝਾ ਕਰ ਰਿਹਾ ਸੀ, ਕੌਮ ਦੇ ਮਹਾਨ ਯੋਧੇ ਜਰਨੈਲ ਹਰੀ ਸਿੰਘ ਨਲੂਆ, ਉਸ ਸਰਦਾਰ ਦਾ ਇਤਿਹਾਸ ਤੁਹਾਡੇ ਨਾਲ ਮੈਂ ਜ਼ਿਕਰ ਕਰਾਂ। ਮੈਨੂੰ ਹੁਕਮ ਹੋਇਆ ਸੀ ਕੜਕਮਾ ਜਿਹਾ ਇਤਿਹਾਸ ਸੁਣਾਇਓ, ਆਪਾਂ ਇੱਕ ਯੋਧੇ ਦੀ ਗੱਲ ਕਰੀਏ, ਸਾਡੇ ਪੁਰਾਤਨ ਜਰਨੈਲਾਂ ਦੀ ਗੱਲ ਕਰੀਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਦੇ ਰਾਜ ਦੇ ਵਿੱਚ ਜਿਹਨੇ 40 ਸਾਲ ਰਾਜ ਕੀਤਾ ਹੈ, ਤੇ ਇੱਕ ਦਿਨ ਸ਼ੇਰੇ ਪੰਜਾਬ ਨੇ ਬਸੰਤੀ ਦਰਬਾਰ ਲਾਇਆ, ਉਹਦੇ ਵਿੱਚ ਸੱਦੇ ਦੇ ਦਿੱਤੇ ਕੌਮਾਂ ਨੂੰ, ਜੋੜਿਆਂ ਨੂੰ, ਬਈ ਨੌਜਵਾਨ ਆਓ, ਜਿਹੜਾ ਕੋਈ ਗੱਤਕਾ ਜਾਣਦਾ ਹੈ, ਜਿਹੜਾ ਕੋਈ ਘੋੜ ਦੌੜ ਜਾਣਦਾ ਹੈ, ਘੋੜੇ ਦੀ ਸਵਾਰੀ ਕਰਦਾ ਹੈ, ਜਿਹੜਾ ਕੋਈ ਤਲਵਾਰ ਚਲਾਉਣ ਜਾਣਦਾ ਹੈ, ਤੇ ਜੇ ਕੋਈ ਢਾਡੀ ਰਾਗੀ ਕਵੀਸ਼ਰ, ਸਾਰਿਆਂ ਨੂੰ ਸੱਦਾ ਦੇ ਦਿੱਤਾ। ਤੇ ਬਸੰਤੀ ਦਰਬਾਰ ਦੇ ਵਿੱਚ ਸੰਗਤਾਂ ਜਾ ਰਹੀਆਂ ਨੇ, ਉਹਨਾਂ ਵਿੱਚ ਇੱਕ ਛੋਟੀ ਉਮਰ ਦਾ ਬੱਚਾ ਉਹ ਵੀ ਪਹੁੰਚਿਆ, ਜਿਹਦਾ ਨਾਮ ਸੀ ਸਰਦਾਰ ਹਰੀ ਸਿੰਘ। ਤੇ ਉਹਨੇ ਵੀ ਬੜੇ ਜ਼ੋਰ ਵਿਖਾਏ ਤਲਵਾਰ ਦੇ, ਤੇ ਜਦੋਂ ਜ਼ੋਰ ਵਿਖਾਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਕਾਕਾ ਕੀ ਨਾਮ ਹੈ ਤੇਰਾ? ਕਹਿੰਦਾ ਜੀ ਮੇਰਾ ਨਾਮ ਹੈ ਹਰੀ ਸਿੰਘ। ਕਿਹੜਾ ਪਿੰਡ ਹੈ? ਕਹਿੰਦਾ ਮੇਰਾ ਪਿੰਡ ਲਾਹੌਰ ਵਿੱਚ ਹੈ, ਗੁਜਰਾਂਵਾਲ। ਤੇ ਤੇਰੇ ਪਿਤਾ ਦਾ ਕੀ ਨਾਮ ਹੈ? ਕਹਿੰਦੇ ਮੈਂ ਸਰਦਾਰ ਹਰਦਿਆਲ ਸਿੰਘ ਦਾ ਸੁਪੁੱਤਰ ਹੈ, ਮੇਰਾ ਦਾਦਾ ਹਰਦਾਸ ਸਿੰਘ ਜੀ ਹੈ। ਇੱਥੇ ਨੋਟ ਕਰ ਦਿਓ ਜੀ, ਪਰਚੀ ਬਣਾ ਦਿਓ। ਤੇ ਮੈਂ ਉਹਨਾਂ ਦਾ ਪੁੱਤਰ ਹਾਂ। ਸ਼ੇਰੇ ਪੰਜਾਬ ਨੇ ਬੁੱਕਲ ਤੇ ਲਿਆ, ਪਿਆਰ ਕੀਤਾ, ਕਹਿੰਦੇ ਜੌਹਰ ਬੜੇ ਵਿਖਾਏ ਨੇ, ਜੋੜਾ ਜਾਪਦਾ ਹੈ। ਦੇਖੋ ਹੀਰੇ ਨੂੰ ਪਰਖ ਹੁੰਦੀ ਹੈ। ਸ਼ੇਰੇ ਪੰਜਾਬ ਨੇ ਉਹਨੂੰ ਆਪਣਾ ਬੋਡੀਗਾਰਡ ਰੱਖ ਲਿਆ ਪੱਕਾ। ਕਹਿੰਦੇ ਤੂੰ ਕਾਕਾ ਸਾਡੀ ਫੌਜ ਵਿੱਚ ਰਹਿਣਾ ਹੈ,
ਤੇ ਤੂੰ ਮੇਰਾ ਨਾਲ ਮੇਰੇ ਨਾਲ ਰਹਿਣਾ। ਤੇ ਗੁਰਮੁਖ ਪਿਆਰਿਓ ਉਹ ਜੋੜਾ ਨਾਲ ਰਹਿੰਦਾ ਹੈ। ਇੱਕ ਦਿਨ ਸ਼ੇਰੇ ਪੰਜਾਬ ਸ਼ਿਕਾਰ ਨੂੰ ਚੜਿਆ, ਜੰਗਲਾਂ ਦੇ ਵਿੱਚ ਚਲੇ ਗਏ, ਅੱਗੋਂ ਸ਼ੇਰ ਵਾਰ ਕਰਨ ਲੱਗੇ ਹੈ। ਸ਼ੇਰੇ ਪੰਜਾਬ ਘੋੜੀ ਤੇ ਸਵਾਰ ਹੈ ਤੇ ਉਧਰੋਂ ਕਹਿੰਦੇ ਜਦੋਂ ਸ਼ੇਰ ਨੇ ਵਾਰ ਕੀਤਾ ਉਹ ਹਰੀ ਸਿੰਘ ਨੇ ਆਪਣੀ ਤਲਵਾਰ ਮਿਆਨ ਵਿੱਚੋਂ ਕੱਢੀ ਤੇ ਜਿਹੜੀ ਸਿੰਘਾਂ ਦੇ ਸੰਜੋਗ ਪੈਂਦੀ ਹੁੰਦੀ ਆ ਅੱਜ ਵੀ ਇੱਥੇ ਤੁਹਾਡੀ ਹੋਣੀ ਹੈ, ਜੋ ਆਪਣੇ ਸਾਰੀ ਬਾਹਾਂ ਤੇ ਚੜੀ ਹੋਈ, ਉਹਨੇ ਸ਼ੇਰ ਦੇ ਜਵਾੜੇ ਵਿੱਚ ਆਪਣੀ ਬਾਹ ਦੇ ਦਿੱਤੀ ਤੇ ਉਹਦਾ ਜਵਾੜਾ ਪਾੜ ਦਿੱਤਾ ਤੇ ਮਾਰ ਕੇ ਧੌਣ ਤੇ ਗੋਡਾ ਰੱਖ ਕੇ ਸ਼ੇਰ ਨੂੰ ਥੱਲੇ ਸੁੱਟਿਆ। ਹਰੀ ਸਰਦਾਰ ਸ਼ੇਰੇ ਪੰਜਾਬ ਵੇਖ ਰਿਹਾ ਹੈ, ਕਹਿੰਦੇ ਜੋਧਿਆ ਬੜਾ ਜਰਨੈਲ ਹੈ। ਸਾਡੇ ਮਾਨਯੋਗ ਪਿੰਡ ਭੁਗਤਗੜ੍ਹ ਜ਼ਿਲ੍ਹਾ ਪਟਿਆਲੇ ਤੋਂ ਇੱਕ ਬੱਸ ਭਰ ਕੇ ਆਈ ਹੈ ਸੰਗਤ ਦੀ, ਬਹੁਤ ਬਹੁਤ ਧੰਨਵਾਦ ਜੀ। ਇਹਨੂੰ ਇੱਕ ਨਾ ਪਰਚੀ ਤੁਸੀਂ ਬਣਾ ਕੇ ਪਿੱਛੋਂ ਦੇ ਦਿਆ ਕਰੋ ਵੀ ਜਿਹੜੀ ਅਸੀਂ ਉਹ ਸੌਖੀ ਹੋ ਜਾਂਦੀ ਹੈ ਬੋਲਣੀ। ਜਿਹੜੀ ਜਥਾ ਆ ਰਿਹਾ ਹੈ, ਜਿਹੜੀ ਸੰਗਤ ਆ ਰਹੀ ਹੈ, ਉਹ ਆਪਣੇ ਪਿੰਡ ਦਾ ਨਾਮ ਤੇ ਜ਼ਿਲ੍ਹਾ, ਪਿੰਡ ਦਾ ਨਾਮ ਕੱਲਾ ਇੰਨਾ ਹੀ ਬਹੁਤ ਹੈ। ਬਾਕੀ ਤੁਹਾਡੇ ਨਾਮ ਸਾਰਿਆਂ ਦੇ ਵਾਹਿਗੁਰੂ ਜਾਣੀ ਜਾਣ ਹੈ। ਤੋ ਸਾਡੇ ਬਹੁਤ ਬਹੁਤ ਧੰਨਵਾਦ ਹੈ। ਮੈਂ ਗੱਲ ਕਰਿਆ ਸੀ ਨਾ ਆਪਾਂ ਬਾਅਦ ਚ ਬੋਲਾਂਗੇ ਕਿਉਂਕਿ ਇਤਿਹਾਸ ਦੀ ਲੜੀ ਸ਼ੁਰੂ ਹੋਈ ਹੈ ਤੇ ਇਧਰ ਕਾਪੀ ਤੇ ਆਪਣਾ ਨਾਮ ਤੁਸੀਂ ਨੋਟ ਕਰਾ ਰਹੋ ਵਿਚਾਰ। ਕਹਿੰਦੇ ਸਰਦਾਰ ਹਰੀ ਸਿੰਘ ਨਲੂਏ ਨੇ, ਜਦੋਂ ਨਲੂਆ ਨਾਂ ਨਹੀਂ ਸੀ ਪਹਿਲਾਂ ਉਹਦਾ ਹਰੀ ਸਿੰਘ ਸੀ ਨਾਮ, ਤੇ ਜਦੋਂ ਸ਼ੇਰ ਦਾ ਸ਼ਿਕਾਰ ਕਰ ਦਿੱਤਾ ਹੈ ਸ਼ੇਰੇ ਪੰਜਾਬ ਕਹਿੰਦਾ ਹੈ ਉਹਨੂੰ ਨਾਮ ਦਿੱਤਾ, ਉਹਦੇ ਗਲ ਵਿੱਚ ਕੰਠਾ ਪਾਇਆ। ਕਹਿੰਦੇ ਇੱਕ ਰਾਜਾ ਹੁੰਦਾ ਸੀ ਨਲ, ਜਾਂ ਤਾਂ ਉਹਨੇ ਸ਼ੇਰ ਦਾ ਵਾਰ ਕੀਤਾ ਸੀ ਤੇ ਜਾਂ ਅੱਜ ਜੋਧਿਆ ਤੁਸਾਂ ਨੇ ਕੀਤਾ ਹੈ। ਤੈਨੂੰ ਇੱਕ ਖਿਤਾਬ ਦੇਣ ਲੱਗੇ ਏ, ਤੈਨੂੰ ਲੋਕੀ ਕੌਮ ਯਾਦ ਕਰੇਗੀ ਹਰੀ ਸਿੰਘ ਨਲੂਆ ਕਹਿ ਕੇ ਪੁਕਾਰਿਆ ਕਰੇਗੀ। ਤੇ ਹਰੀ ਸਿੰਘ ਨਲੂਏ ਨੇ 5 ਕਿਲੇ ਬਣਾਏ ਬਹੁਤ ਵੱਡੇ ਸਾਡੇ ਜਿਹੜੇ ਸਿੱਖ ਰਾਜ ਦੇ ਕਾਇਮ ਹੋਏ। ਪਰ ਸ਼ੰਮੀ ਦੀਆਂ ਫੌਜਾਂ, ਬਰਤਾਨੀਆ ਦੀ ਸਰਕਾਰ ਸਾਡੇ ਸਿੱਖਾਂ ਦੇ ਕਿਲੇ ਦੇ ਕੇ ਰਾਜੀ ਨਹੀਂ। ਜਿਵੇਂ ਆ ਮੋਰਚਾ ਸਿੱਖਾਂ ਤੇ ਚੱਲ ਰਿਹਾ ਜਾ ਰਿਹਾ ਹੈ ਤੇ ਕੁਝ ਸਾਡੇ ਧਰਾਂ ਦੇ ਵਿਰੋਧੀ ਉਹ ਲੱਤਾਂ ਖਿੱਚਣ ਲੱਗੇ ਹੋਏ ਨੇ। ਸਰਕਾਰ ਨਹੀਂ ਚਾਹੁੰਦੀ ਵੀ ਸਿੱਖਾਂ ਦਾ ਜਿਹੜਾ ਇਹ ਮੋਰਚਾ ਜਿੱਤਿਆ ਜਾਵੇ, ਪਰ ਵੀਰੋ ਅੱਜ ਤੱਕ ਮੋਰਚਾ ਕੋਈ ਹਾਰਿਆ ਨਹੀਂ, ਜਿੱਤਦਾ ਰਹੀ ਹੈ ਕੌਮ। ਭਾਵੇਂ ਜੰਗਾਂ ਗੁਰੂ ਗੋਬਿੰਦ ਸਿੰਘ ਨੇ ਲੜੀਆਂ, ਚੌਣਾ ਦੇ ਚੌਣਾ ਜੇਤੂ ਰਹੇ। ਤੇ ਸੱਜਣੋ ਅਰਦਾਸ ਕਰਕੇ ਜਾਣੀ ਹੈ ਵੀ ਪੰਜਾਬ ਦਾ ਕੀ ਨਾਨਕ ਲੇਵਾ ਸਿੱਖ ਜਿੱਥੇ ਤੱਕ ਬੈਠੀ ਹੈ, ਸਾਡਾ ਕੱਲੇ ਕੱਲੇ ਦਾ ਸਿਰ ਝੁਕਣਾ ਮੋਰਚੇ ਵੱਲ। ਤੇ ਅਸੀਂ ਪੂਰੇ ਪੰਜਾਬ ਵਾਸੀ, ਹਰਿਆਣਾ, ਰਾਜਸਥਾਨ, ਹਿਮਾਚਲ, ਨਾਨਕ ਲੇਵਾ ਸਿੱਖ, ਚਾਹੇ ਉਹ ਵਿਦੇਸ਼ਾਂ ਦੀ ਧਰਤੀ ਤੋਂ, ਕੈਨੇਡਾ ਤੋਂ ਹੋਵੇ। ਆ ਮੇਰੇ ਯਾਦ ਆ ਗਏ ਹੈ ਵੀਰ ਅੱਜ ਹੀ ਕੈਨੇਡਾ ਤੋਂ ਉਤਰਿਆ ਚੰਡੀਗੜ੍ਹ, ਉਹ ਪਹਿਲਾਂ ਮੋਰਚੇ ਚ ਆਏ ਆਪਣੇ ਪੁੱਤਰਾਂ ਸਮੇਤ, ਸਾਰੇ ਪਰਿਵਾਰ ਸਮੇਤ ਬਾਬਾ ਜੀ ਨਾਲ ਉਹਨਾਂ ਨੇ ਫੋਟੋ ਲਈ। ਕਹਿੰਦੇ ਜੀ ਅਸੀਂ ਕੈਨੇਡਾ ਤੋਂ ਉਤਰ ਕੇ ਸਿੱਧੇ ਮੋਰਚੇ ਚ ਆਏ ਆ। ਇਹੋ ਜਿਹੇ ਜੁਝਾਰੂ ਜੋਧੇ ਪਾਏ ਨੇ, ਉਹ ਇੱਥੇ ਵੀਰ ਬੈਠੇ ਹੋਣਗੇ। ਆਓ ਕਵਿਤਾ ਸੁਣੀਏ। ਹੁਣ ਸਰਕਾਰ ਕਹਿੰਦੀ ਜਿਹੜਾ ਸਿੱਖ ਰਾਜ ਨੇ ਕਿਲਾ ਕਾਇਮ ਕੀਤਾ ਹੈ, ਜਮਰਾਓ ਦਾ ਕਿਲਾ, ਉਹ ਢਹਿ ਢੇਰੀ ਕਰਨਾ ਹੈ। ਮੇਰੇ ਅੱਖਾਂ ਵਿੱਚ ਰੜਕਦਾ ਹੈ ਕੰਡੇ ਵਾਂਗੂ, ਮੇਰੇ ਦਿਲ 'ਚ ਰੜਕਦਾ ਜਮਰਾਓ ਦਾ ਕਿਲਾ। ਜਿਵੇਂ ਸ਼ੰਮੀ ਖਾਨ ਉਹ ਜਰਨੈਲ ਕਹਿੰਦਾ ਮੈਂ ਕਿਲੇ ਨੂੰ ਢਹਿ ਢੇਰੀ ਕਰਨਾ ਹੈ। ਸਿੱਖਾਂ ਨੇ ਜਿਹੜਾ ਇੱਕ ਕਿਲਾ ਬਣਾਇਆ, ਮੇਰੇ ਅੱਖਾਂ ਵਿੱਚ ਰੜਕ ਰਿਹਾ ਉਸ ਸਮੇਂ ਦੀ ਸੀਨ ਦਾ ਵਰਨ ਢਾਡੀ ਜੱਥਾ ਭਾਈ ਰਣਜੀਤ ਸਿੰਘ ਕਿਉਂ ਬਿਆਨ ਕਰਦਾ।
ਸਿੱਖਾਂ ਦਾ ਜਿਹੜਾ ਜਮਰੌਰ ਦਾ ਕਿਲਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹੁੰਦਾ ਮੈਂ ਢਾਡੀ ਸਿੰਘਾਂ ਨੂੰ ਵਿੱਚੇ ਰੋਕਿਆ। ਕੌਮੀ ਇਨਸਾਫ ਮੋਰਚੇ ਦੇ ਵਿੱਚ ਆਈ ਸਾਰੀ ਸੰਗਤ ਦਾ ਕੌਮੀ ਇਨਸਾਫ ਮੋਰਚੇ ਦੇ ਪ੍ਰਬੰਧਕਾਂ ਵੱਲੋਂ ਬਹੁਤ ਧੰਨਵਾਦ। ਜਿਹੜੀ ਵੀ ਜਥੇਬੰਦੀਆਂ ਪੰਜਾਬ ਤੋਂ ਜਾਂ ਬਾਹਰੋਂ ਇਸ ਕੌਮੀ ਇਨਸਾਫ ਮੋਰਚੇ ਵਿੱਚ ਆਈਆਂ ਨੇ, ਉਹ ਜਥੇਬੰਦਕ ਤੌਰ ਤੇ ਜਾਂ ਇੰਡੀਵਿਜੂਅਲ ਤੌਰ ਤੇ ਇੱਥੇ ਆਪਣੀ ਹਾਜ਼ਰੀ ਲਵਾਉਣ ਆਏ ਨੇ। ਉਹਨਾਂ ਚੋਂ ਕਿਸੇ ਵੀ ਜਥੇਬੰਦੀ ਦੇ ਬੁਲਾਰੇ ਨੇ ਅਗਰ ਸਟੇਜ ਤੋਂ ਕੌਮੀ ਇਨਸਾਫ ਮੋਰਚੇ ਦੀ ਹੱਕਾਂ ਪ੍ਰਤੀ ਕੋਈ ਵਿਚਾਰ ਦੇਣੇ ਨੇ, ਮੈਂ ਫਿਰ ਇੱਕ ਵਾਰੀ ਬੇਨਤੀ ਕਰ ਦਵਾਂ, ਇਸ ਕੌਮੀ ਇਨਸਾਫ ਮੋਰਚੇ ਦੀ ਸਟੇਜ ਤੋਂ ਕਿਸੇ ਦੇ ਖਿਲਾਫ ਜਾਂ ਕਿਸੇ ਦੇ ਮਤਲਬ ਕਿ ਟਾਰਗੇਟ ਕਰਕੇ ਆਪਾਂ ਇੱਥੇ ਕੋਈ ਗੱਲ ਨਹੀਂ ਕਰਨੀ। ਸਿਰਫ ਤੇ ਸਿਰਫ ਜਿਹੜੀ ਚਾਰ ਸਾਡੀ ਹੱਕੀ ਮੰਗਾਂ ਨੇ, ਉਹ ਜੋ ਕਿ ਪਿੱਛੇ ਡਿਸਪਲੇ ਕੀਤੀਆਂ ਹੋਈਆਂ ਨੇ ਸਟੇਜ ਤੇ, ਉਹਨਾਂ ਪ੍ਰਤੀ ਆਪਣੇ ਵਿਚਾਰ, ਕੌਮੀ ਇਨਸਾਫ ਮੋਰਚੇ ਦੀ ਚੜ੍ਹਦੀ ਕਲਾ ਕਿੱਦਾਂ ਕਰ ਸਕੀਏ, ਇਹ 'ਚ ਅਸੀਂ ਕੀ ਸੁਧਾਰ ਕਰ ਸਕੀਏ ਜਾਂ ਸਾਡੀ ਕੀ ਕਮੀਆਂ ਨੇ, ਸਿਰਫ ਉਸੇ ਪ੍ਰਤੀ ਹੀ ਆਪਣੇ ਵਿਚਾਰ ਦੇਣੇ ਨੇ। ਉਹ ਸੱਜਣ ਆ ਕੇ ਮਾਈਆਂ ਭੈਣਾਂ ਚੋਂ ਜਾਂ ਵੀਰਾਂ ਬਜ਼ੁਰਗਾਂ ਚੋਂ ਕੋਈ ਵੀ ਅਗਰ ਆਪਣੇ ਵਿਚਾਰ ਦੇਣਾ ਚਾਹੁੰਦਾ ਹੈ ਤੇ ਮੇਰੇ ਕੋਲ ਇੱਥੇ ਥੱਲੇ ਆ ਕੇ ਸਟੇਜ ਤੇ ਆਪਣੇ ਨਾਮ ਨੋਟ ਕਰਵਾ ਦੇਣ, ਉਹਨਾਂ ਨੂੰ ਬਣਦਾ ਟਾਈਮ ਦਿੱਤਾ ਜਾਏਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਦਿਓ ਧਿਆਨ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੀ ਸੰਗਤ ਬਾਹਰੋਂ ਆ ਰਹੀ ਹੈ, ਜਿਨ੍ਹਾਂ ਨੇ ਹਜੇ ਜਲ ਪਾਣੀ ਨਹੀਂ ਛਕਿਆ, ਉਹ ਨਾਲ ਹੀ ਇੱਧਰ ਸਾਡੇ ਬਾਬਾ ਹਜੂਰ ਸਾਹਿਬ ਵਾਲੇ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਰੰਜਨ ਸਿੰਘ ਜੀ, ਜਿਨ੍ਹਾਂ ਦਾ ਜੋ ਲੰਗਰ ਉਹਦੇ ਤੋਂ ਚੱਲ ਰਿਹਾ ਹੈ, ਉਹਦੇ ਵਿੱਚ ਆਪਾਂ ਲੰਗਰ ਪਾਣੀ ਛਕ ਸਕਦੇ ਹਾਂ। ਤੇ ਬਹੁਤ ਸਾਰੀਆਂ ਸੰਗਤਾਂ ਵੱਲੋਂ ਢਾਡੀ ਦੇ ਤੁਹਾਨੂੰ ਮਾਨ ਸਨਮਾਨ ਵੀ ਭੇਜੇ ਹੈ। ਹਬੋਰ ਤੋਂ ਭਾਈ ਤਰੋਚਨ ਸਿੰਘ ਜੀ, ਉਹਨਾਂ ਵੱਲੋਂ ਮਾਨ ਆਇਆ। ਵਾਹਿਗੁਰੂ ਕਿਰਪਾ ਕਰੇ, ਇਹ ਤੁਹਾਡਾ ਆਪਣਾ ਜਥਾ ਹੈ। ਰਹੋ ਵਿਸਾਰ ਕਹਿੰਦੇ ਜਦੋਂ ਜਮਰੌਰ ਦਾ ਕਿਲਾ ਸਿੱਖਾਂ ਦਾ ਸਿਖਰਾ ਤੇ ਬਹੁਤ ਸੁੰਦਰ, ਉਦੋਂ ਸਾਡਾ ਕੌਮ ਦਾ ਜਰਨੈਲ ਹਰੀ ਸਿੰਘ ਨਲੂਆ ਸਖਤ ਬਿਮਾਰ ਸੀ। ਉਹ ਪਸ਼ਾਵਰ ਦੇ ਕਿਲੇ ਦੇ ਅੰਦਰ ਹੈ। ਸ਼ੇਰੇ ਪੰਜਾਬ ਆਪਣੇ ਅੰਮ੍ਰਿਤਸਰ ਵਿਆਹ ਚ ਗਿਆ ਹੈ। ਉਹਦੇ ਪੋਤਰੇ ਕਮਰ ਕੌਰ ਨਾਲ ਦਾ ਵਿਆਹ ਸੀ। ਉਹ ਕੁਝ ਫੌਜਾਂ ਉਧਰ ਗਈਆਂ ਸੀ। ਐਡੀ ਰਿਪੋਰਟ ਹੋਈ, ਕਹਿੰਦੇ ਜਿਹੜਾ ਸਿੱਖਾਂ ਦਾ ਜਰਨੈਲ ਹੈ ਉਹ ਬਿਮਾਰ ਪਿਆ ਹੈ, ਉਹ ਪਸੌਰ ਦੀ ਧਰਤੀ ਤੇ ਹੈ। ਸ਼ੇਰੇ ਪੰਜਾਬ ਅੰਮ੍ਰਿਤਸਰ ਹੈ ਤੇ ਕੁਝ ਫੌਜਾਂ ਉਧਰ ਗਈਆਂ ਤੇ ਆਪਾਂ ਕਿਲੇ ਤੇ ਕਬਜ਼ਾ ਕਰ ਸਕਦੇ ਹਾਂ। ਇਹ ਸੀਡੀ ਰਿਪੋਰਟ ਹੋਈ। ਉਧਰ ਜਥੇਦਾਰ ਸਰਦਾਰ ਅਸਮ ਸਿੰਘ ਉਹ ਜਥੇ ਦੇ ਕਿਲੇ ਦੇ ਵਿੱਚ ਹੈ। ਇਧਰੋਂ ਸੰਮੀ ਖਾਂ ਆਪਣੀਆਂ ਫੌਜਾਂ ਲੈ ਕੇ ਜਮਰੌਰ ਦੇ ਕਿਲੇ ਵੱਲ ਜਿਵੇਂ ਚੜ੍ਹਾਈ ਕਰਕੇ ਜਾ ਰਿਹਾ ਹੈ। ਹੁਣ ਦੇਖੋ, ਜੇ ਸ਼ੇਰ ਦੇ ਘੋਰੇ 'ਚ ਹੱਥ ਪਾਉਣਾ ਹੋਵੇ ਤੇ ਜਿਹੜਾ ਸੋਚ ਕੇ ਪਾਈਦਾ ਹੈ। ਇੱਥੇ ਸਾਰੇ ਤੁਸੀਂ ਸ਼ੇਰ ਬੈਠੋ, ਬਹਾਦਰ ਬੈਠੋ, ਮੇਰੀਆਂ ਮਾਮਾ ਬੀਬੀਆਂ ਸ਼ੇਰਨੀਆਂ ਬੈਠੀਆਂ ਨੇ। ਮੋਰਚੇ 'ਚ ਆਉਂਦੇ ਹੀ ਉਹ ਹੈ ਜਿੱਤੇ ਗੁਰੂ ਦੀ ਬੜੀ ਬਖਸ਼ਿਸ਼ ਹੁੰਦੀ ਹੈ। ਆਓ ਸੁਣੀਏ, ਇਹ ਹਰੀ ਸਿੰਘ ਨਲੂਏ ਉਸ ਜਰਨੈਲ ਦਾ ਇਤਿਹਾਸ ਚੱਲ ਰਿਹਾ। ਜਿਵੇਂ ਜਮਰੌਰ ਦੇ ਕਿਲੇ ਵੱਲ ਟਿੱਡੀ ਦਲ ਨੇ ਚੜ੍ਹਾਈ ਕੀਤੀ ਹੈ, ਕਹਿੰਦੇ ਅਸੀਂ ਸਿੱਖਾਂ ਦਾ ਜਮਰੌਰ ਦਾ ਕਿਲਾ ਢਹਿ ਢੇਰੀ ਕਰ ਦਿਆਂਗੇ, ਅਸੀਂ ਨਾਮੋ ਨਾਮ ਮਿਟਾ ਦਿਆਂਗੇ। ਜਿਵੇਂ ਹੁਣ ਟਿੱਡੀ ਦਲ ਚੜ ਕੇ ਜਮਰੌਰ ਦੇ ਕਿਲੇ ਵੱਲ ਜਾ ਰਿਹਾ ਹੈ, ਉਸ ਸਮੇਂ ਦੀਆਂ ਚੰਦ ਲੈਣਾ ਨਮਨ ਢਾਡੀ ਦੇ ਤਾਂ ਇਉਂ ਕਰ ਰਿਹਾ ਹੈ।
जंग शुरू हो गया, लड़ते लड़ते ते किले की एक बाही टुट गई ते जेड़ा कौम का जरनैल बैठा सी किले दे अंदर, वो कहंदा सिंघो जेड़ा जंग है मोर्चा है चल रहा सी, शामां पईयां ते जंग की समाप्ति हुई। कहंदे रातों रात 3 काम करने हैं, एक तां किले की कंध उसार रही है ते एक चिट्ठी हरी सन नलूए जरनैल नूं पेशावर पहुंचाउणी है। रात के 12 बजे ने यह मीटिंग तय होगी। कहंदे कोई उठो सूरमा बहादुर योद्धा जरनैल जेड़ा हरी सन नलूए सरदार नूं चिट्ठी दे के आवेगा, साडा कौम दा जरनैल है। एक बीबी उठी जिहदा नाम हरशरण कौर सी, वो हिंदुआं दी धी सी ते ओनू पहला सरनी कहंदे सी। ओहदा ब्याह हो गया ते ज़ालमां ने ओहदा डोला लुट लिया सी ते ओह आके फिर ओहदा धी दा बाप ते ओह जिहनूं ब्याही सी लड़की, ओह आके हरी सन नलूए जरनैल नूं मिलिया सी जोधा ते फिर ਸਿੰਘਾਂ ने ओह धी नूं छड़ाया ते फिर छड़ाउण तो बाद कहंदे भाई तुसीं अपनी धी नूं अपने घर ले जाओ, अपनी नूंह नूं, पर वो कहंदे नहीं, उन्होंने जवाब दे दिता। फिर हिंदुआं दी लड़की ओनू अंमृत तो कहने मैनू हुण तुसीं अंमृत छका लो, मैं गुरु घर सेवा करांगी, मैं मोर्चे च रवांगी, तुहाडे नाल रवांगी। जरनैल ने कहा बेटा ठीक नहीं, कहने नहीं। फिर खंडे बटे दा अंमृत छकाया, ओहदा नाम रखिया फिर हरशरण कौर, पहला शरणी सी फिर हरशरण कौर नाम रख दिता है। वो गल विच पल्लू पाके जदों जथेदार ने आवाज मारी है कोई सूरमा तुहाडा जेड़ा हरी सन नलूए जरनैल नूं चिट्ठी पहुंचावे, वो बीबी ने गल विच पाया पल्लू ते वो पल्लू पाके कहन लगी, कहंदे मैनू दिओ, मैं ये चिट्ठी हरी सिंह नलूए सरदार कोले मैं लेके जावांगी। सिंह कहंदे नहीं, ये नहीं हो सकदा। कहंदे रात दे हनेरे विच असी इत्थे जोधे बैठे हां, साडे हुंदे एक बीबी चिट्ठी लेके जावे ते बीबी दा की जवाब सी? बीबी कहंदी मैं खंडे बाटे दा अंमृत छकिया है, तुहाडे बराबर दा हक मैनू मिलना चाहिदा। इहो जिहियां बीबीयां पईयां कहंदी जिथे तुसीं बैठो मोर्चे दे विच ते उत्थे सानू भी कमर कसे करने चाहिए। उस बीबी ने गल विच पल्लू पाके कहने नहीं सरदार दे कोल चिट्ठी मैं लेके जावांगी। कहने रात का समय मड़ासा मारिया उस धी ने, भेस बटा लिया, तलवार ले ली ते घोड़े ते सवार हुई है ते साध संगत बिजली वांग उथों रवान होगी। मेरे को टाइम तकरीबन 10 मिनट बाकी है, उस तो बाद अगला प्रोग्राम जेड़ा सैकटरी साहब तो आप श्रवण करना है। इधरों वीरां वल्लों मंग आई सी, कहंदे कविता तुसीं ओ सुना दिओ जिहड़ी लाउने हुंदे हो मोदी वाली ਸਿੰਘਾਂ ਨੂੰ रिहा कराउणा, कफन सिरां ते सिंह बन के आ गए ते उन्हां वल्लों भी फरमाइश आई है। सो गुरु कृपा करे मैं कविता इतिहास तुहाडे नाल एक चाबी साडे कोल स्टेज ते पहुंची है ते कृपा करके उस स्टेज तो आके ले जाण। घर दीयां चाबियां भी ने ते ओहदी स्कूटरी दी चाबी भी है, वो आके स्टेज तो साडे सैकटरी साहब कोलों प्राप्त कर लैण। इत्थे पई है भाई, किसी दी गवाची होवे। आओ सरवण करिए, सच्चे पातशाह महाराज दी कृपा होई। कहंदे गुरमुखो बीबी चिट्ठी लेके रात दे 12 बजे किले तो रवाना होगी ते सरदार हरी सिंह नलूआ सख्त बीमार है, 2 डॉक्टर पहरे पे ने ते बीबी ने जाके कुंडा खड़काया। पहरेदार कहंदा कौन? कहंदे मैं जी जमराओ दे किले चों एक चिट्ठी लेके आई हां, मेरा नाम हरशरण कौर है। कहंदे बीबा रात दे समय फिर मिलना कौम दे जरनैल नूं? कहने नहीं हो सकदा। कहने एक बार तुसीं जाके कह रहे हो हरी सिंह नलूए नूं बई एक बीबी आई है हरशरण कौर अपना नाम दसदी है जमराओ दे किले चों, ते जदों जाके कहा ते जेड़े जरनैल नूं 2 डॉक्टर आप पाउंदे सन ते आप उहदी सेवा संभाल करदे है। जदों जाके दस्सिया ते हरी सिंह नलूआ खड़ा हो गया के दम। कहने रात के समय ते बीबी ने दस्सिया ओ जरनैला
ਸੌਣ ਦਾ ਸਮਾਂ ਨਹੀਂ। ਤੇਰੇ ਜਮਰਾਓ ਦੇ ਕਿਲੇ ਨੂੰ ਜ਼ਾਲਮਾਂ ਨੇ ਘੇਰਾ ਪਾ ਲਿਆ। ਉਹ ਬਿਮਾਰ ਜਰਨੈਲ ਕਹਿੰਦਾ, ਡਾਕਟਰ ਕਹਿੰਦਾ ਨਹੀਂ ਸਰਦਾਰ ਜੀ ਤੁਹਾਡਾ ਜਾਣਾ ਮੁਸ਼ਕਲ ਹੈ, ਤੁਹਾਡੀ ਦਵਾਈ ਚੱਲਦੀ ਹੈ। ਕਹਿੰਦੇ ਹੁਣ ਕੌਮ ਨੂੰ ਮੇਰੀ ਲੋੜ ਪੈਗੀ, ਇੱਥੇ ਮੇਰੀ ਦਵਾਈ ਦੀ ਲੋੜ ਨਹੀਂ, ਲਿਆਓ ਮੇਰੀਆਂ ਜੰਗੀ ਫੌਜਾਂ। ਕਹਿੰਦੇ 1000 ਫੌਜ ਜਰਨੈਲ ਚੜੀ 300 ਦਾ ਜੱਥਾ ਬਣਿਆ, 400 ਦਾ ਤੇ 600 ਸਿੰਘ ਆਪ ਰੱਖਿਆ। ਹੁਣ ਜਿਵੇਂ ਸਰਦਾਰ ਹਰੀ ਸਿੰਘ ਨਲੂਆ ਪਸ਼ਾਵਰ ਤੋਂ ਰਵਾਨਾ ਹੋ ਕੇ ਜਮਰਾਓ ਦੇ ਕਿਲੇ ਵੱਲ ਵਧਿਆ, ਉਧਰ ਬਰਤਾਨੀਆ ਦੀ ਸਰਕਾਰ ਸ਼ੰਮੀ ਖਾਨੀਆਂ ਫੌਜਾਂ ਆਮਣੋ ਸਾਹਮਣੇ ਜੰਗ ਕਰਦੀਆਂ ਨੇ। ਇਧਰੋਂ ਜਾ ਕੇ ਰਣਨੀਤੀ ਦੇ ਵਿੱਚ ਜਿਵੇਂ ਜਰਨੈਲ ਨੇ ਭੜਥੂ ਪਾਇਆ, ਜਿਵੇਂ ਸਿੰਘਾਂ ਨੇ ਜਕਾਰੇ ਛੱਡੇ ਨੇ, ਉਸ ਸਮੇਂ ਦੀ ਬਾਤਾਂ ਨੂੰ ਮੌੜ ਮੰਡੀ ਵਾਲਾ ਢਾਡੀ ਦਾ ਹੈ ਕਿਉਂ ਕਹਿ ਰਹੇ। ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ। ਬੋਲੇ ਸੋਨੇ ਹਾਲ ਕੇ ਨਾਰਾ ਲਾ ਦਿੱਤਾ, ਬੋਲੇ ਸੋਨੇ ਹਾਲ ਬੋਲ ਕੇ ਨਾਰਾ ਲਾ ਦਿੱਤਾ, ਰਣਭੂਮੀ ਵਿੱਚ ਪੈਰ ਧਰਦੇ ਆ ਭੜਥੂ ਪਾ ਦਿੱਤਾ, ਰਣਭੂਮੀ ਵਿੱਚ ਪੈਰ ਧਰਦੇ ਆ ਭੜਥੂ ਪਾ ਦਿੱਤਾ। ਗਿਣਤੀ ਕੇਵਲ 5000 ਸੂਰਮੇ ਦੀ, 5000 ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ। ਰੋਮ ਰੋਮ ਵਿੱਚ ਗੁੱਸਾ ਦੁਸ਼ਮਣ ਖਾਤਰ ਭਰਿਆ ਹੈ, ਤਿੰਨ ਤਰਫਾਂ ਤੋਂ ਹੱਲਾ ਆਣੇ ਅਚਾਨਕ ਕਰਿਆ ਹੈ, ਤਿੰਨ ਤਰਫਾਂ ਤੋਂ ਹੱਲਾ ਆਣੇ ਅਚਾਨਕ ਕਰਿਆ ਹੈ। ਡੋਗੀ ਗਹਿਰੀ ਨੀਤੀ ਸੋਚ ਵਿਚਾਰ ਸੂਰਮੇ ਦੀ, ਹਾਂ ਸੋਚ ਵਿਚਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ। ਚਾਰ ਚਫੇਰੇ ਭਗਦੜ ਮੱਚੀ ਵੈਰੀ ਨਹੀਂ ਖੜੇ, ਚਾਰ ਚਫੇਰੇ ਭਗਦੜ ਮੱਚੀ ਵੈਰੀ ਨਹੀਂ ਖੜੇ, ਜਿਵੇਂ ਭੇਡਾਂ ਦੇ ਵਾੜੇ ਵਿੱਚ ਭੁੱਖਾ ਬਗਿਆੜ ਬੜੇ, ਜਿਵੇਂ ਭੇਡਾਂ ਦੇ ਵਾੜੇ ਵਿੱਚ ਭੁੱਖਾ ਬਗਿਆੜ ਬੜੇ। ਪਾਸੇ ਚੱਲਦੀ ਹੈ ਤਲਵਾਰ ਸੂਰਮੇ ਦੀ, ਤਲਵਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ। ਕਿਲੇ ਦੇ ਅੰਦਰ ਸਿੰਘਾਂ ਨੂੰ ਸੁਆਹਾ ਚੜਿਆ ਹੈ, ਕਿਲੇ ਦੇ ਅੰਦਰ ਸਿੰਘ ਨੂੰ ਜੋ ਸੁਆਹਾ ਚੜਿਆ ਹੈ। ਗੋਲੀ ਵਰਸੇ ਜਿਵੇਂ ਸੌਣ ਦਾ ਬੱਦਲ ਛਾਇਆ ਹੈ, ਗੋਲੀ ਵਰਸੇ ਜਿਵੇਂ ਸੌਣ ਦਾ ਬੱਦਲ ਛਾਇਆ ਹੈ। ਸਰਦਾਰ ਸੂਰਮੇ ਦੀ, ਹਾਂ ਸਰਦਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ, ਰਣਭੂਮੀ ਵਿੱਚ ਮੱਚੀ ਹਾਹਾਕਾਰ ਸੂਰਮੇ ਦੀ।
ਅਮਰਾਓ ਦੇ ਕਿਲੇ ਨੂੰ ਫਤਿਹ ਕੀਤਾ ਹੈ ਤੇ ਪਠਾਣਾਂ ਦੀ ਬਾਨੋ ਪੁੱਛਦੀ ਹੈ, ਪਠਾਣੋ ਅੱਜ ਤੱਕ ਤੁਸੀਂ ਹਾਰੇ ਨਹੀਂ ਤੇ ਅੱਜ ਹਾਰ ਕੇ ਘਰਾਂ ਨੂੰ ਆ ਗਏ, ਕੌਣ ਹੈ ਇਹੋ ਜਿਹਾ ਜਰਨੈਲ? ਕਹਿੰਦੇ ਹਰੀ ਸਿੰਘ ਨਲੂਆ ਜਰਨੈਲ। ਤੇ ਫਿਰ ਉਹ ਪਠਾਣਾਂ ਦੀ ਬਾਨੋ ਕਹਿੰਦੀ ਸੀ ਮੈਂ ਉਹ ਜਰਨੈਲ ਦੇ ਦਰਸ਼ਨ ਕਰਨੇ ਆ ਤੇ ਗਈ ਵੀ ਸੀ ਤੰਬੂ ਦੇ ਵਿੱਚ ਤੇ ਉਹ ਕਹਿੰਦੀ ਸੀ ਜਰਨੈਲਾ ਤੇਰੇ ਵਰਗਾ ਪੁੱਤਰ ਮੇਰੀ ਕੁੱਖ ਚੋਂ ਪੈਦਾ ਹੋਵੇ ਤੇ ਉਹਨੇ ਕਿਹਾ ਸੀ ਚਲੀ ਜਾ। ਕਹਿੰਦੇ ਗੁਰੂ ਨਾਨਕ ਦਾ ਦਰ ਕਹਿੰਦਾ ਬੈਠ, ਕੀ ਮੰਗਿਆ? ਕਹਿੰਦੇ ਤੇਰੇ ਜਿਹਾ ਪੁੱਤਰ। ਕਹਿੰਦੇ ਜਾ ਬਾਨੋ ਜਾ ਪਠਾਨਾਂ ਨੂੰ ਕਹਿ ਦੇ ਤੂੰ ਮੇਰੀ ਧਰਮ ਦੀ ਮਾਂ, ਮੈਂ ਤੇਰਾ ਧਰਮ ਦਾ ਪੁੱਤਰ ਹਾਂ। ਇਹੋ ਜਿਹਾ ਜਰਨੈਲ ਸੀ, ਕੋਈ ਹੋਰ ਹੁੰਦਾ ਨਗਾਹ ਕਰਾ ਲੈਂਦਾ। ਆ ਮੈਂ 3 ਮਿੰਟਾਂ ਦੀ ਕਵਿਤਾ ਮੈਨੂੰ ਫਰਮਾਇਸ਼ ਆਈ ਹੈ। ਇਤਿਹਾਸ ਤਾਂ ਬਥੇਰਾ ਸਾਡਾ ਜਰਨੈਲਾਂ ਦਾ, ਪਰ ਉਹ ਮੇਰੇ ਨੌਜਵਾਨ ਗੁਰੂ ਕੇ ਲਾਲੜੀਆਂ ਫੌਜਾਂ ਇੱਧਰ ਖੜੀਆਂ ਨੇ, ਉਹ ਕਹਿੰਦੇ ਜੀ ਜਰੂਰ ਸੁਣਾ ਦਿਓ। 3 ਮਿੰਟਾਂ ਦੀ ਕਵਿਤਾ ਸੁਣੀਏ। ਜਿਹੜੇ ਰਿਹਾਈ ਵਾਸਤੇ ਸਾਡੇ ਜਿਵੇਂ ਅੱਜ ਯੋਧੇ ਆਏ ਨੇ, ਅੱਜ ਸੰਗਤਾਂ ਆਈਆਂ ਨੇ, ਐਤਵਾਰ ਤੇ ਪੂਰੇ ਪੰਜਾਬ ਭਰ ਦੇ ਵਿੱਚੋਂ ਸੰਗਤਾਂ ਆ ਰਹੀਆਂ, ਹਰਿਆਣੇ ਚੋਂ ਆਈਆਂ ਨੇ, ਜਥੇਬੰਦੀਆਂ ਆਈਆਂ ਨੇ, ਬੁਲਾਰੇ ਆਏ ਨੇ। ਮੈਂ ਅਰਜ਼ ਕਰਾਂਗਾ ਵੀ ਰੋਜ਼ ਹੀ ਹਾਜ਼ਰੀ ਭਰਿਆ ਕਰੋ। ਆਓ ਸਰਵਣ ਕਰੀਏ। ਉਹ ਕਵਿਤਾ ਦੇ ਬੋਲ ਨੇ, ਸਿੰਘਾਂ ਦੀ ਰਿਹਾਈ ਵਾਸਤੇ ਬੰਨ ਕੱਫਣ ਸਿਰਾਂ ਤੇ ਸਿੰਘ ਆ ਗਏ, ਮੋਦੀਆਂ ਨਜਾਇਜ਼ ਅੜੀਆਂ ਕੱਢ ਦੇਣਗੇ ਗੁਰਾਂ ਦੇ ਜ਼ਾਏ। ਜਿਹੜੀਆਂ ਤੂੰ ਸਾਡੇ ਤੇ ਨਜਾਇਜ਼ ਕਰਦਾ ਹੈ, ਸੈਂਟਰ ਗਵਰਨਮੈਂਟ ਵੀ ਸਾਡੇ ਤੇ ਨਜਾਇਜ਼ ਅੜੀਆਂ ਕਰਦੀ ਹੈ। ਆਓ ਇੱਕ ਕਵਿਤਾ ਹੈ, ਇੱਕ ਬੰਗਾਰ ਹੈ, ਉਹ ਸਰਕਾਰ ਨੂੰ ਆ ਸੁਣਿਓ, ਆਪ ਆਪਣੇ ਮੋਬਾਈਲਾਂ 'ਚ ਭਰ ਲਿਓ, ਜਾ ਕੇ ਘਰਾਂ 'ਚ ਦੱਸਿਓ। ਆ ਕੌਮੀ ਯੋਧਿਆਂ ਦੀ ਕਵਿਤਾ ਬਣਾਈ ਹੋਈ ਹੈ। ਮੌੜ ਮੰਡੀ ਵਾਲਾ ਢਾਡੀ ਜੱਥਾ ਆਪ ਜੀ ਦੇ ਨਾਲ ਕਵਿਤਾ ਕਰਦਾ ਕਿਤੇ ਸ਼ਾਇਰ ਨੇ ਲਿਖੀ ਹੈ। ਸ਼ਾਇਰ ਕਹਿੰਦਾ ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀਏ ਸੀ ਤਲੀ ਤੇ ਰੱਖਣਾ ਜਾਣਦੇ ਹਾਂ, ਤਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਆ ਸੁਣੀਏ ਉਹਨਾਂ ਜੋੜਿਆਂ ਦੀ ਦਾਸਤਾਨ ਜਿਹੜੇ ਸਾਡੇ ਜੇਲ੍ਹਾਂ 'ਚ ਬੰਦ ਨੇ ਤੇ ਆਪਾਂ ਕਿਵੇਂ ਰਿਹਾ ਕਰਾਉਣਾ ਤੇ ਕਿਵੇਂ ਸਾਡੇ ਸਿਰਾਂ ਤੇ ਕੱਫਣ ਬੰਨ ਕੇ ਜੇਲ੍ਹਾਂ 'ਚ ਛੁਡਾਉਣ ਵਾਸਤੇ ਜਿਵੇਂ ਇਨਸਾਨ ਮੋਰਚੇ 'ਚ ਪਹੁੰਚੇ ਨੇ। ਢਾਡੀ ਜੱਥਾ ਇਉਂ ਕਹਿ ਰਿਹਾ। ਸਿੰਘਾਂ ਦੀ ਰਿਹਾਈ ਵਾਸਤੇ ਬੰਨ ਕੱਫਣ ਸਿਰਾਂ ਤੇ ਸਿੰਘ ਆਏ ਵੇ, ਮੋਤੀਆਂ ਨੇ ਜਿਹੜੀਆਂ ਕੱਢ ਦੇਣਗੇ ਗੁਰਾਂ ਦੇ ਜ਼ਾਏ ਵੇ, ਮੋਤੀਆਂ ਨੇ ਜਿਹੜੀਆਂ। ਆਪਣੇ ਗਰੂਰ ਵਿੱਚ ਤੂੰ ਐਵੇਂ ਸ਼ੁਕਰੀ ਫਿਰੇ ਸਰਕਾਰੇ, ਇੰਦਰਾ ਦੇ ਵਾਂਗ ਉੱਡਣਾ ਤੂੰ ਵੀ ਕੱਲ ਨੂੰ ਝੂਠ ਦੀ ਡਾਰੇ, ਇੰਦਰਾ ਦੇ ਵਾਂਗ ਉੱਡਣਾ ਤੂੰ ਵੀ ਕੱਲ ਨੂੰ ਝੂਠ ਦੀ ਡਾਰੇ। ਚੱਲ ਰਹੇ ਜ਼ੁਲਮਾਂ ਨੂੰ, ਚੱਲ ਰਹੇ ਜ਼ੁਲਮਾਂ ਨੂੰ, ਕਿਵੇਂ ਸ਼ੇਰ ਸਾਡੇ ਭੁੱਖੇ ਤੇ ਤਿਹਾਏ ਵੇ, ਮੋਤੀਆਂ ਨੇ ਜਿਹੜੀਆਂ ਕੱਢ ਦੇਣਗੇ ਗੁਰਾਂ ਦੇ ਜ਼ਾਏ ਵੇ, ਮੋਤੀਆਂ ਨੇ ਜਿਹੜੀਆਂ। ਰੱਬ ਦੀ ਬਰਾਬਰੀ ਕਰੇ ਜਿਹੜਾ ਬੇਇਨਸਾਫੀਆਂ ਦਾ ਵੈਰੀ, ਤੁਹਾਡੇ ਉੱਤੇ ਹਰ ਨਕਸ਼ੋ ਅੱਖ ਰੱਬ ਦੀ ਹੋਈ ਹੈ ਹੁਣ ਗੈਰੀ, ਤੁਹਾਡੇ ਉੱਤੇ ਹਰ ਨਕਸ਼ੋ ਅੱਖ ਰੱਬ ਦੀ ਹੋਈ ਹੈ ਹੁਣ ਗੈਰੀ। ਜ਼ਾਲਮਾਂ ਨੂੰ ਪਾੜਨ ਲਈ, ਜ਼ਾਲਮਾਂ ਨੂੰ ਪਾੜਨ ਲਈ ਨੌ ਗਿੱਠ ਗਿੱਠ ਰੱਬ ਨੇ ਬਣਾਏ ਵੇ, ਮੋਤੀਆਂ ਨੇ ਜਿਹੜੀਆਂ ਕੱਢ ਦੇਣਗੇ ਗੁਰਾਂ ਦੇ ਜ਼ਾਏ ਵੇ, ਮੋਤੀਆਂ ਨੇ ਜਿਹੜੀਆਂ। ਕਈ ਸਾਲ ਵੱਧ ਕੈਦ ਤੋਂ ਸਿੰਘ ਕੱਟ ਰਹੇ ਸਖਤ ਸਜ਼ਾਵਾਂ, ਜ਼ੁਲਮਾਂ ਦੀ ਹੱਦ ਹੋ ਗਈ ਕਿਹੜੇ ਜ਼ੁਲਮ ਮੈਂ ਗਿਣ ਕੇ ਸੁਣਾਵਾਂ, ਜ਼ੁਲਮ
ਮਿਟਾਉਣਾ ਇਸ ਨੂੰ ਰਹੇ ਕਰਦੀ ਕਿਵੇਂ ਤੂੰ ਗੁੰਡਾ ਕਰਦੀ ਪਾਪ ਖੂਨੀ ਕਾਤਲਾਂ ਦੇ ਪਾਪ ਖੂਨੀ ਕਾਤਲਾਂ ਦੇ ਕਿਵੇਂ ਮਾਫ ਨੀ ਤੂੰ ਸਭ ਦੇ ਭੁਲਾਏ ਵੇ ਮੋਤੀਆਂ ਨੇ ਜਾਇਜ਼ ਜਿਹੜੀਆਂ ਕੱਢ ਦੇਣਗੇ ਗੁਰਾਂ ਦੇ ਜਾਏ ਵੇ ਮੋਤੀਆਂ ਨੇ ਜਾਇਜ਼ ਜਿਹੜੀਆਂ ਅੱਕ ਕੇ ਲਗਾਇਆ ਮੋਰਚਾ ਸਿੰਘ ਬੈਠੇ ਨੇ ਭਰੇ ਤੇ ਪੀਤੇ ਅੜੀ ਤੈਨੂੰ ਪੈਣੀ ਛੱਡਣੀ ਨਹੀਂ ਮਿੜਦੇ ਗੁਣਾ ਕੁਝ ਕੀਤੇ ਅੜੀ ਤੈਨੂੰ ਪੈਣੀ ਛੱਡਣੀ ਨਹੀਂ ਮੁੜਦੇ ਬਿਨਾ ਕੁਝ ਕੀਤੇ ਲੱਭ ਵਾਲੀ ਇਹ ਹਕੀਕਤਾਂ ਲੱਭ ਵਾਲੀ ਇਹ ਹਕੀਕਤਾਂ ਜਥਾ ਮੋੜਾ ਵਾਲਾ ਖੋਲ ਕੇ ਸੁਣਾਵੇ ਵੇ ਮੋਤੀਆਂ ਨੇ ਜਾਇਜ਼ ਅੜੀਆਂ ਕੱਢ ਦੇਣਗੇ ਗੁਰਾਂ ਦੇ ਜਾਏ ਵੇ ਮੋਤੀਆਂ ਨੇ ਜਾਇਜ਼ ਅੜੀਆਂ ਕੱਢ ਦੇਣਗੇ ਗੁਰਾਂ ਦੇ ਜਾਏ ਵੇ ਮੋਤੀਆਂ ਨੇ ਜਾਇਜ਼ ਅੜੀਆਂ ਸਾਰੀ ਸਤਿ ਸ੍ਰੀ ਅਕਾਲ। ਇਹ ਕਵਿਤਾ ਮੋਰਚੇ ਤਕਰੀਬਨ ਦੂਜੀ ਵਾਰ ਲਾਈ ਹੈ। ਇਹਨੂੰ ਅਸੀਂ ਲਾਈਵ ਵੀ ਪਾ ਦਿੱਤਾ ਆਪਣੇ ਮੋਬਾਈਲ ਤੋਂ, ਬਾਕੀ ਸਾਰਾ ਮੇਰੇ ਚੈਨਲ ਵਾਲੇ ਵੀਰਾਂ ਨੇ ਲਾਈਵ ਕੀਤਾ ਹੋਇਆ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਲਖਾਰੀ ਦਾ ਵੀ ਧੰਨਵਾਦ ਹੈ ਜਿਹੜੇ ਮੋਰਚੇ ਦੀਆਂ ਕਵਿਤਾਵਾਂ ਉਹ ਸਾਨੂੰ ਲਿਖ ਕੇ ਦਿੰਦੇ ਰਹਿੰਦੇ ਨੇ। ਹਾਂਜੀ ਸਾਡੇ ਮਾਨਯੋਗ ਵੀਰ ਜੀ ਸਪੈਸ਼ਲ ਬੀਬੀਆਂ ਵਾਸਤੇ ਜ਼ੋਰ ਤਾਂ ਮੇਰਾ ਵੀ ਉਨਾ ਹੀ ਲੱਗਿਆ, ਤੋਂ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਦਾ ਜਿਹੜੇ ਸਪੈਸ਼ਲ ਬੱਚਿਆਂ ਨੂੰ ਮਾਨ ਭੇਜਿਆ 500 ਰੁਪਇਆ। ਸੋ ਧੰਨਵਾਦ ਹੈ ਬਾਬਾ ਰਾਜਾ ਰਸ ਸਿੰਘ ਜੀ, ਉਹਨਾਂ ਵੱਲੋਂ ਮਾਨ। ਹੋਰ ਮੇਰੇ ਵੀਰਾਂ ਵੱਲੋਂ ਮੌੜਾ ਵਾਲਾ ਢਾਡੀ ਦਾ ਬਠਿੰਡੇ ਜੇਲ੍ਹ ਤੋਂ ਆਇਆ ਹੈ। ਕੱਲ ਵੀ ਅਸੀਂ ਹਾਜ਼ਰੀ ਭਰੀ, ਅੱਜ ਵੀ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਜਿਵੇਂ ਜਿਵੇਂ ਗੁਰੂ ਸੇਵਾ ਲਵੇਗਾ ਕਰਦੇ ਰਵਾਂਗੇ ਤੇ ਵੱਡੀ ਗਿਣਤੀ 'ਚ ਆਪਾਂ ਇੱਥੇ ਪਹੁੰਚਿਆ ਕਰੀਏ। ਭਾਈ ਮੋਰਚੇ ਦੀ ਹਾਜ਼ਰੀ ਭਰਨੀ ਹੈ ਤੇ ਮੋਰਚੇ ਦੀ ਹੀ ਗੱਲ ਕਰਨੀ ਹੈ, ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਨੇਤਾ ਲੀਡਰ ਜੋ ਵੀ ਹੁੰਦਾ ਹੈ ਆਇਆਂ ਨੂੰ, ਪਰ ਗੱਲ ਕਰਨੀ ਹੈ ਆਪਾਂ ਗੁਰੂ ਦੇ ਸੰਵਿਧਾਨ ਦੀ ਤੇ ਮੋਰਚੇ ਦੀ। ਸਿੰਘਾਂ ਨੂੰ ਰਿਹਾ ਕਿਵੇਂ ਕਰਾਉਣਾ ਹੈ ਤੇ ਇਹ ਮਨਾਈ ਕੋਈ ਨਹੀਂ, ਕੋਈ ਮਰਜ਼ੀ ਆਵੇ, ਜਿੰਨੀ ਆਵੇ, ਬੋਧੀ ਆਵੇ, ਜਿਹੜਾ ਵੀ ਇੱਥੇ ਆ ਕੇ ਮੱਥਾ ਟੇਕ ਕੇ ਗੁਰੂ ਦੀ ਹਜ਼ੂਰੀ 'ਚ ਬੈਠ ਸਕਦਾ ਹੈ, ਚਾਹੇ ਮੁਸਲਮਾਨ ਆਵੇ, ਹਿੰਦੂ ਆਵੇ, ਜੈਨੀ ਆਵੇ, ਜੋ ਵੀ ਆਵੇ, ਪਰ ਗੁਰੂ ਨੂੰ ਸਮਰਪਿਤ ਜਿਹੜੇ ਸਾਡੇ ਯੋਧੇ ਜਿਹੜਾ ਕੱਟ ਰਹੇ ਨੇ ਇਹਨਾਂ ਦੀ ਰਿਹਾਈ ਵਾਸਤੇ ਹੀ ਆਪਾਂ ਪ੍ਰਚਾਰ ਕਰਨਾ ਹੈ। ਕਿਉਂਕਿ ਜਿਹੜੇ ਬੁਲਾਰੇ ਬੋਲਣਗੇ ਜਾਂ ਆਉਣ ਵਾਲੇ ਨੇ ਤੇ ਕਿਸੇ ਨੂੰ ਮਨਾਹੀ ਨਹੀਂ, ਤੇ ਅਸੀਂ ਤਾਂ ਕਹਿੰਦੇ ਆ ਭਾਈ ਵੱਡੀ ਗਿਣਤੀ 'ਚ ਪਹੁੰਚੋ। ਦਾਦੂਵਾਲ ਸਾਹਿਬ ਇੱਥੇ ਹਾਜ਼ਰੀ ਭਰ ਕੇ ਸਨ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਹੋਰ ਵੀ ਮੈਂ ਬੇਨਤੀ ਕਰਾਂਗਾ ਸਾਡੇ ਜਿੰਨੇ ਪੰਜਾਬ 'ਚ 13,000 ਪਿੰਡ ਹੈ ਤੇ 13,000 ਜਿਵੇਂ ਕੱਲ ਵੀ ਬੋਲੇ ਸੀ, ਇੱਕ ਪਿੰਡ ਦਾ ਇੱਕ ਇੱਕ ਬੰਦਾ ਇੱਥੇ ਰੋਜ਼ ਭਰੇ ਤੇ 13,000 ਪੰਡਾਲ 'ਚ ਬੈਠਾ ਹੋਵੇ, ਕਿੰਨਾ ਇਕੱਠ ਹੋਵੇਗਾ। ਤੇ ਕਿਰਪਾ ਕਰਿਓ ਸਾਰੇ ਆਪਾਂ ਹੰਬੜਾ ਮਾਰੀਏ। ਇਹ ਕੱਲ ਕਵਿਤਾ ਤੁਸੀਂ ਸੁਣੀ ਸੀ। ਹੁਣ ਸਾਡੇ ਮਾਨਯੋਗ ਭਾਈ ਜਸਵਿੰਦਰ ਸਿੰਘ ਜੀ ਜਿਹੜੇ ਕਈ ਦਿਨਾਂ ਤੋਂ ਦਵਿੰਦਰ ਸਿੰਘ ਜੀ ਸਟੇਜ ਦੀ ਸੇਵਾ ਨਿਭਾਉਂਦੇ ਨੇ, ਪਰਿਵਾਰ ਸਮੇਤ ਹਾਜ਼ਰੀ ਭਰਦੇ ਆ। ਹੁਣ ਅਗਲਾ ਪ੍ਰੋਗਰਾਮ ਆਪਾਂ ਉਹਨਾਂ ਦੀ ਰਸਨਾ ਤੋਂ ਸਰਵਣ ਕਰਾਂਗੇ। ਇਹਨਾਂ ਚਿਰ ਦਾਸ ਨੇ ਸਟੇਜ ਚਲਾਈ ਹੈ, ਹੁਣ ਮੈਨੂੰ ਛੁੱਟੀਆਂ ਬਖਸ਼ੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जुग जुग टल पूर्ण सतगुरु श्री गुरु ग्रंथ साहिब महाराज जी पावन पवित्र गोद बैठी गुरु प्यारी गुरु सवारी गुरु साध संगत जियो गज बज के फतेह बुलाओ। वाहिगुरु जी का खालसा वाहिगुरु जी की फतेह। आवड़ भागे हो जेड़े के सतगुरां दी चरण शरण च पहुंच के अमृत बाणी सरवण कर रहे सी, सिख इतिहास सरवण कर रहे सी। सो ਸਾਡੇ ਵਿਚਕਾਰ ਢਾਡੀ ਜੱਥਾ ਭਾਈ ਰਣਜੀਤ ਸਿੰਘ ਜੀ ਮੌੜ ਮੰਡੀ ਵਾਲੇ ਜਿਹੜੇ ਕਿ ਆਪ ਜੀ ਨੂੰ ਢਾਡੀ ਵਾਰਾਂ ਦੁਆਰਾ ਨਾਲ ਕਰ ਰਹੇ ਸੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂ ਰਮੇਸ਼ ਕੁਮਾਰ ਜੱਗਾ ਜੀ, ਉਹ 5 ਮਿੰਟ ਲਈ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਜਥੇਦਾਰ ਰਾਜਾ ਰਾਜ ਸਿੰਘ ਜੀ ਅਰਬਾਂ ਸਰਬਾਂ ਦਲ ਤੋਂ ਉਹ ਆਪ ਜੀ ਦੇ ਦਰਸ਼ਨ ਕਰਨਗੇ। ਸੋ मैं बेनती करा ਗਿਆਨੀ गुरतार सिंह चप्पड़ जिला पटियाला तो भाई अजैब सिंह भाई अवतार सिंह जथे सवेर पहुंचे हैंगे, उन्होंने इतने पहुंचने से बहुत बहुत धन्यवाद। पिंड उगराहां तो जिला संगरूर उत्तों एक जथा बस लैके आया है, संगतां लैके आए हैं, तो उन्होंने भी भाई
ਬਹੁਤ ਬਹੁਤ ਧੰਨਵਾਦ ਜਿਹੜੇ ਸੰਗਤਾਂ ਨੂੰ ਇੱਥੇ ਲੈ ਕੇ ਪਹੁੰਚਦੇ ਆ। ਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੈਂ ਬੁਲਾਰਿਆਂ ਨੂੰ ਬੇਨਤੀ ਕਰਾਂ ਕਿ ਆਪਣੇ ਜਿਹੜੇ 4 ਮੇਨ ਮੁੱਦੇ ਹੈਗੇ ਆ, ਜਿਹੜੇ ਕਿ ਸੰਵਿਧਾਨਕ ਤੌਰ ਤੇ ਸਾਡਾ ਹੱਕ ਹੈਗਾ, ਉਹਦੇ ਸੰਬੰਧ ਵਿੱਚ ਆਪਾਂ ਜਿਹੜਾ ਹੈ ਬੋਲਣਾ ਹੈ। ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਲੈਣ ਲਈ ਤੇ ਇਸ ਦੇ ਮੁਤਾਬਕ ਆਪਾਂ ਕਿਵੇਂ ਇਸ ਮੋਰਚੇ ਨੂੰ ਸਫਲ ਕਰਨਾ ਹੈ, ਕਿਵੇਂ ਵੱਧ ਤੋਂ ਵੱਧ ਸੰਗਤਾਂ ਨੂੰ ਇੱਥੇ ਪਹੁੰਚਾਉਣਾ ਹੈ, ਸੋ ਇਹਦੇ ਸੰਬੰਧੀ ਆਪਾਂ ਵਿਚਾਰਾਂ ਕਰਨੀਆਂ। ਤਾਂ ਭਾਈ ਸਾਹਿਬ ਆਪਾਂ ਵਿਚਾਰਾਂ ਸਰਵਣ ਕਰੀਏ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जुगो जुग अटल धन धन श्री गुरु ग्रंथ साहब जी की पावन पवित्र गोद विच साजी विराजी गुरु सवारी गुरु प्यारी साध संगत जीओ, शहीद पिता दे पुत्र अते शहीद पुत्रां दे पिता धन धन श्री गुरु गोबिंद सिंह जी की बख्शी हुई मुकद्दस फतेह प्रवान करो जी। कोई भी रसना वांझी ना रहे। गज के फतेह बुलाओ। वाहिगुरु जी का खालसा, वाहिगुरु जी की फतेह। प्यारी साध संगत जीओ, दास श्री सुखमनी साहब सेवा सोसाइटी अबोर जिन्हां दे मुख सेवादार साडे बहुत ही सत्कारयोग सरदार त्रिलोचन सिंह जी अपनी समूची टीम नाल अबोर तो सवेरे 5 बजे तो चले हुए हैं और वो इत्थे विराजमान हैं। हुक्म होया है कि 5 मिनट लई दास आप जी नाल विचारां सांझियां करे। सब तो पहला मैं कौमी इंसाफ मोर्चा की पूरी समूची टीम नूं वधाई देंदा हाँ कि उन्होंने जिहड़ा ये काम बंदी सिंघां की रिहाई वास्ते जो ये मोर्चा आप समूची संगत के सहयोग नाल लगाया है, बहुत ही धन्यवाद के पात्र हैं। श्री गुरु ग्रंथ साहब के अंग 91 ते लिखिया है, गुरबाणी का विचार है, कीता लोड़िए कम सोहर पै आखिए, कारज दे सवार सतगुरु सच साखिए। इसका मतलब है कि असी कोई भी जदों अच्छा ते शुभ काम करते हाँ ते साडा जिहड़ा प्यार ते सत्कार ते विश्वास ते श्रद्धा उस गुरु दे चरनां विच होनी चाहिए है। ते जदों साडा प्यार सत्कार ते श्रद्धा उस गुरु दे चरनां विच हो गया तो साडे हर काम सफल हो जाएंगे, ये निश्चित है। क्योंकि असी उस गुरु दे चेले हाँ, उस गुरु दे शेर हाँ जिस गुरु दसम पातशाह धन श्री गुरु गोबिंद सिंह जी ने अपनी एक कलम दे नाल औरंगजेब नूं डेथ बैड ते पहुंचा दिता सी। एक कलम दे नाल गुरु साहब ने 111 शेरां दा जफरनामा, जदों गुरु साहब ने 111 शेरां दा जफरनामा औरंगजेब नूं भेजिया तो यकीन मनियो कि औरंगजेब नूं पता लग्या कि मैं किवें धोखा किया गुरु नाल, मैं झूठियां सूहां करके खा के धोखा किया। ते औरंगजेब मृत्युशैया ते डेथ बैड ते चले गए सी ते उन्होंने गुरु साहब नूं नंदेड़ साहब तो बुलवाया सी, एक बार मिल जा। पर जदों गुरु जी रस्ते सी औरंगजेब दी डेथ हो चुकी सी और उन्होंने अपने जीवन में लास्ट लिखिया है, पश्चाताप किया सी औरंगजेब ने कि हम तो अपने साथ कुछ नहीं लाए थे परंतु गुनाहों का कारवा अपने साथ लिए जा रहे हैं, गुनाहों का कारवा लेके गए। सो वो गुरु दे असी चेले हैं जिन्होंने कलम दे नाल औरंगजेब नूं मारिया सी
ਉਹਦੇ ਜ਼ੁਲਮਾਂ ਨੂੰ ਦੱਸਿਆ ਸੀ ਤੇ ਅਸੀਂ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਮੈਂ ਸਮਝਦਾ ਵੀ ਉਹਨਾਂ ਨੇ 111 ਸ਼ੇਰਾਂ ਦਾ ਜ਼ਫਰਨਾਮਾ ਤੇ ਮੇਰੇ ਖਿਆਲ 11 ਸਰਦਾਰ ਜੀ 11 ਸ਼ੇਰ ਛੱਡੋ 11 ਲਾਈਨਾਂ ਅਗਰ ਆਪਾਂ ਭੇਜ ਦਈਏ ਸਰਕਾਰ ਨੂੰ ਜਗਾਉਣ ਵਾਸਤੇ ਕਿ ਬੰਦੀ ਸਿੰਘਾਂ ਦੀ ਰਿਹਾਈ, ਇਹ ਦੇਖੋ ਤੁਸੀਂ ਇਹ ਕਿੰਨਾ ਤੁਸੀਂ ਬੰਦੀ ਸਿੰਘਾਂ ਦੇ ਨਾਲ ਕਿੰਨੀ ਜ਼ਿਆਦਤੀ ਕਰ ਰਹੇ ਹੋ, ਕਿੰਨਾ ਬੇਇਨਸਾਫ ਕਰ ਰਹੇ ਹੋ। ਨਹੀਂ ਹੋਣਾ ਚਾਹੀਦਾ। ਸੋ मैं कौमी इंसाफ मोर्चा ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਨਾ ਕਿ श्री सुखमनी साहब सेवा सोसाइटी ਦੇ ਵਾਸਤੇ ਕੋਈ ਵੀ ਸੇਵਾ ਲਾਈ ਜਾਏਗੀ, ਜੋ ਤੁਸੀਂ ਕਹੋਗੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਰਵਾਂਗੇ। ਇਹ ਕੰਮ ਪੂਰੀ ਕੌਮ ਦਾ ਹੈ, ਜ਼ਰੂਰੀ ਹੈ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਮੈਂ ਬੀਬੀਆਂ ਨੂੰ सलाम करना चाहना जिन्होंने अपना इन्ना टाइम कढ़ के अज सहयोग किया है। वीरां नूं सलाम करना चाहना, सल्यूट करना चाहना जिन्होंने इत्थे पहुंच के अपनी सेवा निभा रहे हैं। समुची समूह संगत नूं मैं अपने वालों और कौम दी ये सेवा कर रहे समुची टीम वालों बहुत बहुत धन्यवाद। जी आया। वाहिगुरु जी का खालसा, वाहिगुरु जी की फतेह। सत श्री अकाल। वाहिगुरु जी का खालसा, वाहिगुरु जी की फतेह। ये सन भाई रमेश कुमार जी जग्गा जिन्हों ने अपने विचार तुहाडे नाल साझे कीते अते मोर्चे नूं समर्पित हो के पूर्ण भरोसा दिवाया है। तो इन्हां दा बहुत बहुत धन्यवाद। ਹੁਣ मैं बेनती करा जथेदार राजा राज सिंह जी अरबां खरबां दल वो आप जी नूं मुखातब होणगे ते इन्हां तो बाद डॉक्टर बलकार सिंह भुल्लर श्रोमणी अकाली दल अमृतसर पात्रा तो पहुंचे हैं, वो आप जी मुखातब होणगे। वो तैयार रहन जी। ते सारियां संगतां जिहड़ियां दूरों नेड़े चल के इत्थे पहुंच रही हैं, सारियां दा पहुंचण ते जी आयां धन्नवाद। अते आस करदे कि इस वध तो वध अगांह तो भी संगतां लैके इत्थे पहुंचना है ताकि आपां इस मोर्चे नूं सफल बनाईए जी। वाहिगुरू जी का खालसा, वाहिगुरू जी की फतेह। गुरु रूप गुरु खालसा साध संगत जी सवेर तो लैके अमृत वेले तो लैके सिख संगतां गुरु की हाजरी दे विच पहुंचियां होइयां ने। रागी ढाडी सिंघां पासों लाहे लै रहे हो। आओ सतगुरु महाराज जियां दे चरणां दे विच शीश झुकाउंदे होए सारे जने गज के आखो जी वाहिगुरू जी का खालसा, वाहिगुरू जी की फतेह। खालसा जी तुहानू सारियां नू पता है कि 7 जनवरी तो लगातार कौमी इंसाफ मोर्चा लग्या होया है। धन धन साहिब श्री गुरु ग्रंथ साहिब महाराज जियां दी होई बेअदबी दा इंसाफ लैण वास्ते 328 स्वरूप श्रोमणी कमेटी ने गुम करते है। उन्हां दा इंसाफ लैण वास्ते बंदी ਸਿੰਘਾਂ नूं भारत दी जालम सरकार ने धक्के दे नाल जेलां विच बंद करके रखिया। उन्हां नूं रिहा कराउण वास्ते बाइबल दे विच कोट कपूरा दे विच जिहड़े सिंह इंसाफ मंगदे सी उन्हां नूं बाइबल कलां दे विच गोलियां नाल शहीद कीता गया है। उन्हां जालमां नूं
ਜੇਲ੍ਹਾਂ ਦੇ ਵਿੱਚ ਬੰਦ ਕਰਾਉਣ ਵਾਸਤੇ ਇਹ ਇਨਸਾਫ ਮੋਰਚਾ 7 ਜਨਵਰੀ ਤੋਂ ਲਗਾਤਾਰ ਜਾਰੀ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਸਿੱਖ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ, ਦਿੱਲੀ ਤੋਂ, ਜੰਮੂ ਕਸ਼ਮੀਰ ਤੋਂ, ਰਾਜਸਥਾਨ ਤੋਂ, ਮਹਾਰਾਸ਼ਟਰ ਨੰਦੇੜ ਤੋਂ, ਬੰਬੇ ਤੋਂ, ਕਲਕੱਤੇ ਤੋਂ ਸਿੱਖ ਸੰਗਤਾਂ ਇੱਥੇ ਪਹੁੰਚ ਕੇ ਹਾਜ਼ਰੀਆਂ ਭਰ ਰਹੀਆਂ ਨੇ। ਅਸੀਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਜੀਓ ਆਇਆ ਕਹਿੰਦੇ ਆ ਤੇ ਸਰਕਾਰ ਨੂੰ ਅਪੀਲ ਹੈ ਵੀ ਸਿੱਖਾਂ ਦਾ ਜਿਹੜਾ ਸਬਰ ਹੈ ਨਾ ਪਰਖੋ, ਬੰਦੀ ਸਿੰਘਾਂ ਦੀ ਰਿਹਾਈ ਕਰ ਦਿਓ। ਕਿਉਂ ਤੁਸੀਂ ਬਾਰ-ਬਾਰ ਸਿੱਖ ਕੌਮ ਨਾਲ ਧੱਕਾ ਕਰਦੇ ਹੋ? ਇਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੰਦੇ? ਜੇ ਤੁਹਾਡਾ ਕੋਈ ਬੰਦਾ ਗੁਨਾਹ ਕਰਦੇ, ਕਤਲ ਕਰ ਦੇਵੇ, ਬੀਬੀਆਂ ਦੀ ਬੇਪਤੀ ਕਰੇ, ਰੇਪ ਕਰੇ, ਉਹਨੂੰ ਥੋੜੇ ਚਿਰਾਂ ਬਾਅਦ ਹੀ ਜੇਲ੍ਹਾਂ ਚੋਂ ਸਜ਼ਾ ਮੁਕਤ ਕਰ ਦਿੱਤਾ ਜਾਂਦਾ ਹੈ, ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਚਾਹੇ ਉਹ ਕੁਝ ਵੀ ਕਰ ਦੇਣ, ਉਹਨਾਂ ਨੂੰ ਕਦੀ ਕੋਈ ਸਜ਼ਾ ਨਹੀਂ। ਜੇ ਸਿੱਖ ਕੋਈ ਗੱਲਬਾਤ ਕਰ ਦੇਣ ਤਾਂ ਸਾਨੂੰ ਸਜ਼ਾਵਾਂ, ਸਾਡੇ ਉੱਤੇ ਪਰਚੇ ਦਰਜ। ਕਿੱਡੀ ਬੇਇਨਸਾਫੀ ਹੈ। ਫਿਰ ਤੁਸੀਂ ਕਹਿੰਦੇ ਹੋ ਇਹ ਖਾਲਸਾ ਰਾਜ ਮੰਗਦੇ ਨੇ, ਫਿਰ ਅਸੀਂ ਕਿੱਧਰ ਜਾਈਏ? ਸਰਕਾਰਾਂ ਦੱਸਣ ਸਾਨੂੰ ਕਿਹੜੇ ਰਾਹ ਤੋਰਨਾ ਤੁਸੀਂ ਨੇ। ਜੇ ਸਾਡੇ ਨੌਜਵਾਨ ਸੰਤ ਜਰਨੈਲ ਸਿੰਘ ਭਿੰਡਾਂ ਵਾਲਿਆਂ ਦੀ ਗੱਲ ਕਰਦੇ ਨੇ, ਜਾਂ ਨੌਜਵਾਨ ਕਿਤਾਬਾਂ ਵੇਚਦੇ ਨੇ, ਲਿਟਰੇਚਰ ਵੇਚ ਰਹੇ ਨੇ, ਕਿਤਾਬਾਂ ਵੇਚਣ ਵਾਲਿਆਂ ਨੂੰ ਹੀ ਉਮਰ ਕੈਦਾਂ, ਇਹ ਧੱਕਾ ਨਹੀਂ? ਕਿਤਾਬਾਂ ਜਿਹੜੇ ਵੇਚਦੇ ਨੇ ਉਹਨਾਂ ਨੂੰ ਉਮਰ ਕੈਦ, ਸਿੱਖਾਂ ਨੂੰ ਅੱਜ ਤੱਕ ਕਿਤੇ ਹੋਈ ਹੈ ਕਿਸੇ ਨੂੰ ਕਿਤਾਬਾਂ ਵੇਚਣ ਵਾਲਿਆਂ ਨੂੰ ਉਮਰ ਕੈਦ? ਸਾਡੇ ਨਾਲ ਬਾਰ-ਬਾਰ ਕਿਉਂ ਧੱਕਾ? ਸਾਡੇ ਬੰਦੀ ਸਿੰਘ ਜਿਨ੍ਹਾਂ ਨੇ ਜੇਲ੍ਹਾਂ ਕੱਟ ਰਹੀਆਂ ਨੇ, ਸਜ਼ਾਵਾਂ ਭੁਗਤ ਲਈਆਂ ਨੇ, ਫਿਰ ਉਹਨਾਂ ਨੂੰ ਕਿਹੜਾ ਸੰਵਿਧਾਨ ਕਹਿੰਦਾ ਹੈ? ਭਾਰਤ ਦਾ ਸੰਵਿਧਾਨ ਕਹਿੰਦਾ ਹੈ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਪਰ ਸਰਕਾਰਾਂ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਉਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ। ਉਹ ਸੰਵਿਧਾਨ ਨੂੰ ਤੁਸੀਂ ਨਹੀਂ ਮੰਨ ਰਹੇ, ਸਿੱਖ ਅਜੇ ਮੰਨ ਰਹੇ ਨੇ, ਜੇ ਉੱਤੇ ਤੇ ਬੈਠੇ ਨੇ, ਆ ਕਾਨੂੰਨ ਤਹਿਤ ਬੈਠੇ ਨੇ। ਜੇ ਤੁਸੀਂ ਕਾਨੂੰਨ ਨੂੰ ਮੰਨਦੇ ਹੋ, ਸੰਵਿਧਾਨ ਨੂੰ ਮੰਨਦੇ ਹੋ, ਫਿਰ ਹੁਣ ਤੱਕ ਤਾਂ ਕਦੋਂ ਦੇ ਸਿੰਘ ਬਾਹਰ ਆ ਜਾਣੇ ਚਾਹੀਦੇ ਸੀਗੇ। ਨਜਾਇਜ਼ ਧੱਕਾ ਸਾਡੇ ਜੇ ਕੋਈ ਆ ਜਾਵੇ ਇੱਥੇ ਵਿਦੇਸ਼ ਤੋਂ, ਬਾਈ ਵੀਰ ਜੱਗੀ ਜਹਲ ਵਰਗੇ, ਉਹਨਾਂ ਉੱਤੇ ਹਜੇ ਤੱਕ ਕੋਈ ਮੁਕੱਦਮਾ ਨਹੀਂ ਹੈਗਾ। ਧੱਕੇ ਦੇ ਨਾਲ ਉਹਨਾਂ ਨੂੰ ਬੰਦ ਕਰਿਆ ਹੋਇਆ, ਜੱਗੀ ਜਹਲ ਵਰਗਿਆਂ ਨੂੰ। ਫਿਰ ਤੁਸੀਂ ਕਹਿੰਦੇ ਹੋ ਇਹ ਖਾਲਿਸਤਾਨ ਮੰਗਦੇ ਨੇ, ਇਹ ਖਾਲਸਾ ਰਾਜ ਦੀ ਗੱਲ ਕਰਦੇ ਨੇ। ਕੱਲ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਅਸੀਂ ਹਾਜ਼ਰੀ ਭਰ ਕੇ ਆਏ ਆ। ਪੂਰੇ ਭਾਰਤ ਦੀਆਂ ਉੱਥੇ ਮਿnority ਆਈਆਂ ਹੋਈਆਂ ਸੀ। ਉੱਥੇ ਮੁਸਲਮਾਨ ਵੀਰ ਆਏ ਸੀ, ਉੱਥੇ ਹਿੰਦੂ ਆਏ ਸੀ, ਉੱਥੇ ਈਸਾਈ ਆਏ ਸੀ, ਉੱਥੇ ST OBC, ਸਲਿਊਟ ਕਾਸਟ, ਸਲਿਊਟ ਟ੍ਰਾਈਬ, ਚੈਂਟੀ ਬਰੰਟੀ ਸਾਰੇ ਆਏ ਹੋਏ ਸੀਗੇ। ਉੱਥੇ ਅਸੀਂ ਨੇ ਸਿੱਖਾਂ ਦਾ ਵੀ ਜਾ ਕੇ ਇੱਥੋਂ ਪੱਖ ਰੱਖਿਆ ਮੋਰਚੇ ਦਾ ਵੀ ਸਾਡਾ ਆਪਾਂ ਘੱਟ ਗਿਣਤੀ ਆ, ਇਹ ਭਾਰਤ ਦੇ ਵਿੱਚ ਸਾਨੂੰ ਸਰਕਾਰ ਮਾਰ ਰਹੀ ਹੈ। ਜੇ ਸਾਡੇ ਸਿੱਖਾਂ ਨਾਲ ਧੱਕਾ ਹੁੰਦਾ ਹੈ ਭਾਰਤ ਦੇ ਵਿੱਚ, ਉੱਥੇ ST OBC, ਸਲਿਊਟ ਕਾਸਟ, ਸਲਿਊਟ ਟ੍ਰਾਈਬ ਨਾਲ ਵੀ ਇਹ ਸਰਕਾਰਾਂ ਧੱਕਾ ਕਰਦੀਆਂ ਨੇ। ਜਦੋਂ ਤਾਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਫਿਰ ਇਹ ਜਿਹੜੇ ਸਲਿਊਟ ਕਾਸਟ ਨੇ, ਦਲਿਤ ਨੇ, ਫਿਰ ਇਹ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਹਿੰਦੂ ਹੋ, ਤੁਸੀਂ ਸਾਡਾ ਹਿੱਸਾ ਹੋ, ਤੁਸੀਂ ਹਿੰਦੂ ਆ। ਜਦੋਂ ਉਹੀ ST OBC, ਸਲਿਊਟ ਕਾਸਟ ਇਹਨਾਂ ਸਰਕਾਰਾਂ ਤੋਂ ਆਪਣਾ ਹੱਕ ਮੰਗ ਲੈਣ, ਜਿਵੇਂ ਆਪਾਂ ਮੰਗਦੇ ਆ, ਫਿਰ ਕਹਿ ਦਿੰਦੇ ਨੇ ਤੁਸੀਂ ਸ਼ੂਦਰ ਹੋ, ਤੁਸੀਂ ST ਹੋ, OBC ਹੋ, ਤੁਸੀਂ ਤਾਂ ਦਲਿਤ ਹੋ। ਫਿਰ ਆਹ ਚੱਕਰ ਬਣਾ ਦਿੰਦੇ ਨੇ। ਬ੍ਰਾਹਮਣਵਾਦ, RSS ਦੀ ਸਰਕਾਰ ਇਹ ਭਾਰਤ ਦੇ ਉੱਤੇ ਕਾਬਜ਼ ਹੈ। ਚਾਹੇ ਉਹ ਕਾਂਗਰਸ ਹੋਵੇ, ਚਾਹੇ BJP ਹੋਵੇ,
ਕੋਈ ਵੀ ਸੈਂਟਰ ਦੇ ਵਿੱਚ ਆ ਜਾਵੇ, ਉਹਨਾਂ ਨੇ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਧੱਕਾ ਕੀਤਾ ਹੈ। ਕੱਲ ਮੈਨੂੰ ਉੱਥੇ ਪ੍ਰੈਸ ਵਾਲਿਆਂ ਨੇ ਸਵਾਲ ਕੀਤਾ ਹੈ, ਦਿੱਲੀ ਵਾਲੀ ਪ੍ਰੈਸ ਨੇ ਇਕੱਠੇ ਹੋ ਗਏ, ਕਹਿੰਦੇ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਭਾਈ ਅਮਰਤਪਾਲ ਸਿੰਘ ਖਾਲਿਸਤਾਨ ਦੀ ਗੱਲ ਕਰਦਾ ਹੈ। ਮੈਂ ਕਿਹਾ ਮੈਂ ਵੀ ਭਾਈ ਅਮਰਤਪਾਲ ਸਿੰਘ ਦਾ ਹੀ ਸਾਥੀ ਹਾਂ, ਮੈਂ ਵੀ ਕਰਦਾ ਖਾਲਿਸਤਾਨ ਦੀ ਗੱਲ, ਖਾਲਸਾ ਰਾਜ ਦੀ ਗੱਲ ਅਸੀਂ ਕਰਦੇ ਹਾਂ। ਜੇ ਤੁਹਾਡਾ ਬਗੇਸ਼ਵਰ ਬਾਬਾ ਹਿੰਦੂ ਰਾਸ਼ਟਰ ਦੀ ਗੱਲ ਕਰ ਸਕਦਾ ਹੈ, ਉਹ ਦੇਸ਼ ਭਗਤ, ਜੇ ਅਸੀਂ ਗੱਲ ਕਰੀਏ ਅਸੀਂ ਅੱਤਵਾਦੀ, ਅਸੀਂ ਖਾਲਿਸਤਾਨੀ, ਅਸੀਂ ਪਾਕਿਸਤਾਨੀ, ਸਾਡੇ ਤੇ ਟੈਗ ਲਾਉਣੇ ਹੋ। ਮੈਂ ਕਿਹਾ ਲੜਾਂਗੇ, ਅਸੀਂ ਨਹੀਂ ਡਰਦੇ, ਜਾਂ ਜਿਹੜੇ ਪਰਚੇ ਕਰਨੇ ਕਰ ਦੇਣ, ਜਿੱਥੇ ਹੋਰ ਬੰਦੀ ਬਣਾਉਣਾ ਬਸਕ ਬਣਾ ਲੈਣ, ਪਰ ਸੋਚ ਕੇ ਹੱਥ ਪਾਉਣ। ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਇੱਥੇ ਅਸੀਂ ਆਏ ਆ, ਇਕੱਠ ਹੋਇਆ ਦਿੱਲੀ ਦੇ ਵਿੱਚ, ਇੱਥੇ ਸਾਰੀਆਂ ਮੈਜੋਰਟੀਆਂ ਇਕੱਠੀਆਂ ਹੋਈਆਂ ਨੇ। ਕੱਲ ਪ੍ਰਾਚਾ ਸਾਹਿਬ ਮਹਿਮੂਦ ਪ੍ਰਾਚਾ ਜੀ, ਜਿਹੜੇ ਆਪਣੇ ਭਾਈ ਜਗਤਾਰ ਸਿੰਘ ਹਵਾਰਾ ਦੇ ਵਕੀਲ ਨੇ, ਉਹ ਵੀ ਉੱਥੇ ਪਹੁੰਚੇ। ਉਹਨਾਂ ਨੇ ਕਿਹਾ ਸੀ ਪੂਰੀ ਗਿਣਤੀ ਦੇ ਵਿੱਚ ਹੁਣ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ, ਅਸੀਂ ਪੈਨਲ ਤਿਆਰ ਕਰ ਰਹੇ ਹਾਂ ਵਕੀਲਾਂ ਦਾ। ਜਿਸ ਤਰ੍ਹਾਂ ਲਾਲ ਕਿਲੇ ਦੇ ਉੱਤੇ ਪਰਚੇ ਦਰਜ ਹੋਏ, ਉੱਥੇ ਸਿੰਘ ਪਹੁੰਚੇ ਜੀ, ਉਹ ਭਾਨੂ ਪ੍ਰਤਾਪ ਜੀ ਵਕੀਲ ਸਾਹਿਬ ਨੇ ਜਿਹੜੇ ਸੁਪਰੀਮ ਕੋਰਟ ਦੇ, ਉਹਨਾਂ ਨੇ ਕਿਹਾ ਸਾਡੀ ਜ਼ਿੰਮੇਵਾਰੀ ਹੈ, ਇਹ ਖਾਲਸਾ ਜੀ ਧੱਕਾ ਕਰਨਗੇ, ਇਹਨਾਂ ਨੇ ਹਮੇਸ਼ਾ ਹੀ ਧੱਕਾ ਕੀਤਾ ਹੈ ਪੰਜਾਬ ਦੇ ਨਾਲ। ਮੈਨੂੰ ਸਰਕਾਰ ਦੱਸੇ, ਪੰਜਾਬ ਦੇ ਨੁਮਾਇੰਦੇ ਜਿਹੜੇ ਸਰਕਾਰ ਦੇ ਵਿੱਚ ਉਹ ਬੈਠੇ ਨੇ, ਉਹ ਦੱਸਣ, ਰਾਜਨੀਤਿਕ ਕਾਂਗਰਸ ਦੱਸੇ, ਬਾਦਲ ਕੇ ਦੱਸਣ, ਬੀਜੇਪੀ ਦੱਸੇ, ਆਪ ਵਾਲੇ ਦੱਸਣ। ਜੇ ਤੁਸੀਂ ਸਾਨੂੰ ਇਨਸਾਫ ਨਹੀਂ ਦੇਣਾ, ਜੇ ਬੰਦੀ ਸਿੰਘ ਰਿਹਾ ਨਹੀਂ ਕਰਨੇ, ਮੈਂ ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦਾ, ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਫਿਰ ਐਂ ਕਰੋ, ਜੇ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ, ਕਾਨੂੰਨ ਕਹਿੰਦਾ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਫਿਰ ਤੁਹਾਡੀਆਂ ਜ਼ੁਬਾਨਾਂ ਨੂੰ ਤਾਲੇ ਕਿਉਂ ਲੱਗੇ ਹੋਏ ਨੇ ਕਾਂਗਰਸੀਓ, ਬਾਦਲ ਕਿਉਂ, ਆਪ ਵਾਲਿਓ, ਬੀਜੇਪੀ ਦੇ ਲੀਡਰੋ? ਫਿਰ ਤੁਸੀਂ ਵੀ ਖਾਲਸਾ ਰਾਜ ਦੀ ਗੱਲ ਕਰੋ। ਜੇ ਤੁਸੀਂ ਪੰਜਾਬ ਦੇ ਵਸਿੰਦੇ ਹੋ ਵੀ ਸਾਨੂੰ ਖਾਲਸਾ ਰਾਜ ਚਾਹੀਦਾ, ਤੁਸੀਂ ਪੰਜਾਬ ਦੇ ਵਿੱਚ ਰਹਿ ਰਹਿ ਕੇ, ਪੰਜਾਬ ਦਾ ਖਾ ਖਾ ਕੇ ਬੋਲੀ ਦਿੱਲੀ ਵਾਲੇ ਦੀ ਬੋਲਦੇ ਹੋ। ਮੈਂ ਕਾਂਗਰਸੀਆਂ ਨੂੰ, ਬਾਦਲ ਕਿਆਂ ਨੂੰ ਪੁੱਛਣਾ ਚਾਹੁੰਦਾ, ਬੀਜੇਪੀ ਕੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਦਿਓ ਇਨਸਾਫ। ਅਸੀਂ ਨਹੀਂ ਮੰਗਦੇ, ਅਸੀਂ ਨਹੀਂ ਕਹਿੰਦੇ ਖਾਲਿਸਤਾਨ ਬਣਾਓ, ਛੱਡੋ ਇਹਨਾਂ ਨੂੰ ਬਾਹਰ। ਜੇ ਤੁਹਾਡੇ ਵਿੱਚ ਦਮ ਹੈ, ਭਾਜਪਾ ਦੇ ਲੀਡਰਾਂ ਨੂੰ ਮੈਂ ਕਹਿਣਾ, ਪੰਜਾਬ ਦਿਆਂ ਨੂੰ, ਕਾਂਗਰਸ ਦੇ ਲੀਡਰਾਂ ਨੂੰ ਕਹਿਣਾ, ਐਮਪੀਆਂ ਨੂੰ ਜਿਹੜੇ ਬੋਲਦੇ ਨੇ ਸੰਘ ਪਾੜ ਕੇ ਵੀ ਇਹ ਖਾਲਿਸਤਾਨ ਮੰਗਦੇ ਨੇ, ਖਾਲਸਾ ਰਾਜ ਦੀ ਗੱਲ ਕਰਦੇ ਨੇ, ਫਿਰ ਅਸੀਂ ਕਿੱਥੇ ਜਾਈਏ? ਸਾਨੂੰ ਦੱਸੋ, ਇਹ ਸਿੱਖ ਜਾਣ ਕਿੱਥੇ? ਕਾਂਗਰਸ ਦੱਸੇ, ਬੀਜੇਪੀ ਦੱਸੇ, ਆਪ ਵਾਲੇ ਦੱਸਣ, ਮੁੱਖ ਮੰਤਰੀ ਭਗਵੰਤ ਮਾਨ ਦੱਸੇ, ਕਿੱਧਰ ਜਾਈਏ ਅਸੀਂ? ਫਿਰ ਅਸੀਂ ਖਾਲਸਾ ਰਾਜ ਦੀ ਗੱਲ ਕਰਾਂਗੇ। ਜਿਹੜੀਆਂ ਤੁਸੀਂ ਤੋਪਾਂ ਚੜਾਉਣੀਆਂ ਨੇ ਚੜਾ ਲਿਓ, ਜਦੋਂ ਸਾਨੂੰ ਕੋਈ ਇਨਸਾਫ ਹੀ ਨਹੀਂ ਮਿਲਣਾ, ਸਾਡੇ ਨਾਲ ਦੂਸਰ ਹੁੰਦੀ ਹੈ। ਤੁਸੀਂ ਆਖੇ ਦੇਸ਼ ਨੂੰ ਵੰਡਦੇ ਹੋ, ਅਸੀਂ ਕੋਈ ਦੇਸ਼ ਨੂੰ ਨਹੀਂ ਵੰਡਦੇ, ਅਖੰਡ ਭਾਰਤ ਹੈ। ਨਾਲੇ ਬਗਵੇਸ਼ਵਰ ਬਾਬਾ ਸੁਣ ਲੈ, ਨਾਲੇ ਬੀਜੇਪੀ ਵਾਲੇ ਸੁਣ ਲੈ, ਨਾਲੇ ਮੋਦੀ ਸੁਣ ਲੈ, ਜਿਹੜਾ ਕਹਿੰਦਾ ਸੀ ਹਿੰਦੂ ਰਾਸ਼ਟਰ ਬਣਾਵਾਂਗੇ। ਜਿੰਨਾ ਚਿਰ ਖਾਲਸਾ ਰਾਜ ਦੀਆਂ ਫੌਜਾਂ ਨਿਹੰਗ ਸਿੰਘ ਸੁਣ ਬੈਠੇ ਆ ਨਾ, ਤੁਹਾਨੂੰ ਇੱਥੇ ਹਿੰਦੂ ਰਾਸ਼ਟਰ ਨਹੀਂ ਬਣਾਉਣ ਦਿੰਦੇ। ਨਾਸਾ 'ਚ ਦਮ ਕਰ ਦਿਆਂਗੇ। ਤੁਸੀਂ ਇੱਕ ਵਾਰੀ ਬਣਾਏ, ਇੱਕ ਪਿੰਡੀ ਬਣਾ ਕੇ ਦੇਖ ਲਓ ਹਿੰਦੂ ਰਾਸ਼ਟਰ ਦਾ। ਇਹ ਕਿਤੇ ਉੱਠ ਕੇ ਕਹਿੰਦੇ ਨੇ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ। ਇਹ ਖਾਲਸਾ ਪੰਥ ਹੈ। ਜੇ ਤੁਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ, ਉਦੋਂ ਪਹਿਲਾਂ ਸਾਡਾ ਖਾਲਸਾ ਰਾਜ ਚਾਹੀਦਾ ਹੈ, ਫਿਰ ਬਣਾ ਲਿਓ ਹਿੰਦੂ ਰਾਸ਼ਟਰ। ਤੁਸੀਂ ਮਜਬੂਰ ਕਰਦੇ ਹੋ ਸਾਨੂੰ ਖਾਲਸਾ ਰਾਜ ਲੈਣ ਤੇ, ਦਿਓ ਬਰਾਬਰ ਦੇ ਹੱਕ। ਸੰਤ ਗਿਆਨੀ ਜਰਨੈਲ ਸਿੰਘ ਪਿੰਡਰਾਂ ਵਾਲੇ ਮਹਾਂਪੁਰਖ,
ਉਹਨਾਂ ਨੇ 1982 ਦੇ ਵਿੱਚ ਮਤਾ ਲਿਆਂਦਾ ਆਨੰਦਪੁਰ ਦਾ ਮਤੇ ਮੰਨੋ। ਉਹਦੇ ਵਿੱਚ ਕਿਹੜਾ ਲਿਖਿਆ ਵੀ ਸਾਨੂੰ ਖਾਲਿਸਤਾਨ ਦਿਓ? ਲਿਖਿਆ ਆਨੰਦਪੁਰ ਦੇ ਮਤਿਆਂ ਦੇ ਵਿੱਚ 82 ਦੇ ਵਿੱਚ ਮਤੇ ਜਿਹੜੇ ਸੀ, ਕਿਤੇ ਨਹੀਂ ਲਿਖਿਆ ਸੰਤਾਂ ਨੇ। ਉਹ ਕਹਿੰਦੇ ਸਾਨੂੰ ਬਰਾਬਰ ਦੇ ਹੱਕ ਦਿਓ। ਸੰਤ ਜਰਨੈਲ ਸਿੰਘ ਪਿੰਡਾਂ ਵਾਲਿਆਂ ਨੇ ਕਿਹਾ ਸਾਨੂੰ ਬਰਾਬਰ ਦੇ ਹੱਕ ਦਿਓ। ਫਿਰ ਬਰਾਬਰ ਦੇ ਹੱਕ ਨਹੀਂ ਮੰਗਦੇ ਅਸੀਂ, ਨਾਲੇ ਸਾਨੂੰ ਤੁਸੀਂ ਹੱਕ ਨਹੀਂ ਦਿੰਦੇ, ਨਾਲੇ ਫਿਰ ਸਾਨੂੰ ਬੋਲਣ ਤੋਂ ਹਟਾਉਂਦੇ ਹੋ ਵੀ ਤੁਸੀਂ ਨਾ ਕਹੋ ਖਾਲਿਸਤਾਨ, ਨਾ ਮੰਗੋ ਰਾਜ, ਖਾਲਸਾ ਰਾਜ। ਨਾਲੇ ਮੈਂ ਦੱਸਣਾ ਚਾਹੁੰਦਾ ਵੀ ਆ ਪੰਜਾਬ ਦੇ ਵਿੱਚ ਸਾਡਾ ਖਾਲਸਾ ਰਾਜ ਐਡਾ ਕਿ ਨਹੀਂ ਹੈਗਾ ਸੀ, ਇੱਥੇ ਪੰਜਾਬ ਤੱਕ ਨਹੀਂ ਖੜਨਾ। ਮਹਾ ਪੰਜਾਬ ਜਿਹਦੀ ਰਾਜਧਾਨੀ ਲਾਹੌਰ ਹੋਇਆ ਕਰਦੀ ਸੀ, ਸ਼ੇਰੇ ਪੰਜਾਬ। ਹਰੀ ਸਿੰਘ ਨਲੂਆ ਜਿਹਨੇ ਖੈਬਰ ਦਰਾ ਦੇ ਉੱਤੇ ਨਿਸ਼ਾਨ ਸਾਹਿਬ ਚਲਾਤੇ, ਉੱਥੇ ਤੱਕ ਸਾਡਾ ਖਾਲਸਾ ਰਾਜ ਬਣੂਗਾ, ਉੱਥੇ ਤੱਕ ਲਵਾਂਗੇ ਅਸੀਂ ਖਾਲਸਾ ਰਾਜ। ਆ ਚੀਨ ਵਾਲੇ ਜਿਨ੍ਹਾਂ ਨੇ ਖਾਲਸਾ ਰਾਜ ਦੀ ਧਰਤੀ ਦੱਬ ਰੱਖੀ ਹੈ, ਅਟਲ ਬਿਹਾਰੀ ਵਾਜਪਾਈ ਕੇਂਦਰੀ ਮੰਤਰੀ ਸੀ, ਉਹ ਕਹਿੰਦੇ ਸਾਡੀ ਭਾਰਤ ਦੀ ਇਹ ਜਗ੍ਹਾ ਛੱਡੋ। ਚੀਨ ਵਾਲੇ ਕਹਿੰਦੇ ਅਸੀਂ ਨਹੀਂ ਛੱਡਣੀ, ਇਹ ਤੁਹਾਡੀ ਭਾਰਤ ਵਾਲਿਆਂ ਦੀ ਨਹੀਂ, ਇਹ ਖਾਲਸਾ ਰਾਜ ਦੀ ਧਰਤੀ ਹੈ। ਜਦੋਂ ਖਾਲਸਾ ਰਾਜ ਦੇ ਪੰਥ ਹੀ ਆ ਕੇ ਗੱਲ ਕਰਨਗੇ ਉਦੋਂ ਅਸੀਂ ਛੱਡ ਦਿਆਂਗੇ। ਬਿਲਕੁਲ ਜਵਾਬ ਦਿੱਤਾ। ਮੈਂ ਆ ਮੂਵੀ ਵਾਲੇ ਵੀਰਾਂ ਨੂੰ ਕਹਿੰਦਾ ਇੱਕ ਵਾਰੀ ਦਿਖਾ ਦਿਓ ਸੰਗਤਾਂ ਦਾ ਠਾਠਾ ਮਾਰਦਾ ਕੱਟ। ਤੇ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਛੱਡੋ ਸਾਡੇ ਬੰਦੀ ਸਿੰਘ, ਦਿਓ ਬੇਅਦਬੀਆਂ ਦਾ ਇਨਸਾਫ, ਦਿਓ ਮੌੜ ਕਾਂਡ ਦਾ ਇਨਸਾਫ। ਮੌੜ ਕਾਂਡ ਦੇ ਵਿੱਚ ਬੰਬ ਧਮਾਕਾ ਹੋਇਆ, ਉੱਥੇ ਮਾਸੂਮ ਜਾਨਾਂ ਗਈਆਂ ਨੇ। ਉਹ ਬੰਬ ਧਮਾਕਾ ਕਿਹਨੇ ਕਰਾਇਆ? ਅਸਲੀ ਅੱਤਵਾਦੀ ਪੰਜਾਬ ਦਾ ਉਹ ਹੈ। ਅਸੀਂ ਖਾਲਸਾ ਰਾਜ ਦਾ ਆਨੰਦ ਮਾਣਿਆ। ਸਾਡਾ ਇਸ ਧਰਤੀ ਦੇ ਉੱਤੇ ਖਾਲਸਾ ਰਾਜ ਰਿਹਾ 40 ਸਾਲ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਹੈ, ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ। ਬੰਦਾ ਸਿੰਘ ਬਹਾਦਰ ਨੇ ਸਾਰਿਆਂ ਨੂੰ ਬਾਜ਼ਾਰਿਆਂ ਨੂੰ ਮਾਲਕ ਬਣਾਇਆ ਕਿ ਨਹੀਂ ਤੁਹਾਨੂੰ ਬਣਾਇਆ? ਤੇ 40 ਸਾਲਾਂ ਦੇ ਰਾਜ ਦੇ ਵਿੱਚ ਜੇ ਅੱਜ ਕਿਸੇ ਵਧੀਆ ਰਾਜ ਦੀ ਗੱਲ ਹੁੰਦੀ ਆ ਪੂਰੇ ਵਰਲਡ ਦੇ ਵਿੱਚ, ਫਿਰ ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪਹਿਲੇ ਨੰਬਰ ਤੇ ਆਉਂਦਾ। ਅੱਜ ਵੀ ਪੂਰੇ ਵਰਲਡ ਦੇ ਵਿੱਚ ਅੱਜ ਵੀ ਪਹਿਲੇ ਨੰਬਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਣਿਆ ਗਿਆ। ਸੁਣ ਲਓ ਮੋਦੀ ਕੇ ਲਾਣੇ ਆਰਐਸਐਸ, ਸੁਣੋ ਸਾਡੇ ਖਾਲਸਾ ਰਾਜ ਦੇ ਵਿੱਚ ਕਿਸੇ ਨਾਲ ਹਿੰਦੂ ਧਰਮ ਨਾਲ ਧੱਕਾ ਨਹੀਂ ਹੋਇਆ, ਕਿਸੇ ਮੁਸਲਮਾਨ ਧਰਮ ਨਾਲ ਧੱਕਾ ਨਹੀਂ ਹੋਇਆ, ਕਿਸੇ ਈਸਾਈ ਨਾਲ ਨਹੀਂ ਧੱਕਾ ਹੋਇਆ ਹੈ। ਉੱਥੇ ਸਭ ਨੂੰ ਬਰਾਬਰਤਾ ਮਿਲੀ ਹੈ। ਕਿਸੇ ਬੱਚੀ ਦਾ ਬਲਾਤਕਾਰ ਨਹੀਂ ਹੋਇਆ, ਕਿਸੇ ਨੂੰ ਨਜਾਇਜ਼ ਫਾਂਸੀ ਨਹੀਂ ਹੋਈ, ਕਿਸੇ ਨੂੰ ਨਜਾਇਜ਼ ਬੰਦੀ ਨਹੀਂ ਬਣਾ ਕੇ ਰੱਖਿਆ ਗਿਆ। ਇਹ ਹੈ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ। ਤੁਸੀਂ ਸਾਡੇ ਦਰਬਾਰ ਸਾਹਿਬ ਢਾਹੇ, ਟੈਂਕਾਂ ਤੋਪਾਂ ਚਾੜੀਆਂ, ਸਾਡੇ ਨਸਲਕੁਸ਼ੀ ਕੀਤੀ ਸਿੱਖੀ ਦੀ। ਅਸੀਂ ਉਹ ਖਾਲਸਾ ਰਾਜ ਦੇ ਪੰਥੀ ਹੈ ਜਿਸ ਰਾਜ ਦੇ ਵਿੱਚ ਕਿਸੇ ਵੀ ਮੰਦਰ ਦਾ ਨੁਕਸਾਨ ਨਹੀਂ ਹੋਇਆ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਵੀ ਮਸਜਿਦ ਨਹੀਂ ਤੋੜੀ ਗਈ। ਜਿੰਨਾ ਦਾਨ ਮਹਾਰਾਜਾ ਰਣਜੀਤ ਸਿੰਘ ਨੇ ਸਵਰਨ ਮੰਦਰ, ਗੋਲਡਨ ਟੈਂਪਲ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਨੂੰ ਦਿੱਤਾ ਹੈ, ਉਹਨਾਂ ਹੀ ਦਾਨ ਮੰਦਰਾਂ ਨੂੰ ਦਿੱਤਾ ਹੈ, ਉਹਨਾਂ ਦਾਨ ਮਸਜਿਦਾਂ ਨੂੰ ਦਿੱਤਾ ਹੈ, ਮਸੀਤਾਂ ਬਣਾਉਣ ਵਾਸਤੇ ਮੁਸਲਮਾਨ ਵੀਰਾਂ ਨੂੰ। ਫਰਕ ਨਹੀਂ ਰੱਖਿਆ ਮਹਾਰਾਜਾ ਰਣਜੀਤ ਸਿੰਘ ਨੇ। ਅੱਜ ਤੁਸੀਂ ਸਾਡੇ ਨਾਲ ਫਰਕ ਰੱਖਦੇ ਹੋ, ਫਿਰ ਅਸੀਂ ਕਿਉਂ ਨਾ ਕਰੀਏ ਖਾਲਸਾ ਰਾਜ ਦੀ ਗੱਲ। ਮੈਂ ਸਿੱਖ ਕੌਮ ਨੂੰ ਕਹਿਣਾ ਹੈ, ਕਦੋਂ ਤੁਸੀਂ ਇਹ ਗੁਲਾਮੀ ਦੀਆਂ ਜੰਜੀਰਾਂ ਤੋੜੋਗੇ? ਕਦੋਂ ਤੱਕ ਤੁਸੀਂ ਆਰਐਸਐਸ ਬੀਜੇਪੀ ਦੇ ਦਲਾਲਾਂ ਦੇ ਪਿੱਠ ਠੋਕੇ ਬਾਣੇ ਰਹੋਗੇ? ਕਦੇ ਇੱਥੇ ਕਾਂਗਰਸ ਆ ਜਾਂਦੀ ਹੈ, ਕਦੇ ਬੀਜੇਪੀ ਆ ਜਾਂਦੀ ਹੈ ਸਾਨੂੰ ਲੁਭਾਉਣ ਵਾਸਤੇ, ਕਦੇ ਬਾਦਲ ਦਲੀਏ ਜਿਨ੍ਹਾਂ ਦੀ ਬੀਜੇਪੀ ਆਰਐਸਐਸ ਨਾਲ ਸਾਂਝ ਹੈ, ਕਦੇ ਤੁਸੀਂ ਉਹਨਾਂ ਦੇ ਥੱਲੇ ਲਾ ਕੇ ਵੋਟਾਂ ਪਾ ਦਿੰਦੇ ਹੋ, ਕਦੇ ਆਪ ਵਾਲਾ ਆ ਜਾਂਦੇ ਨੇ। ਕਿੰਨਾ ਕੁ ਚਿਰ ਤੁਸੀਂ ਬੌਲੇ ਬਣਦੇ ਰਹੋਗੇ? ਕਿੰਨਾ ਤੁਸੀਂ ਇਹਨਾਂ ਦੇ ਝਾਂਸਿਆਂ ਦੇ ਵਿੱਚ ਆਉਂਦੇ ਰਹੋਗੇ? ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਸੰਗਤ ਨੂੰ ਪੁੱਛਣਾ ਚਾਹੁੰਦਾ, ਜਾਗੋ
ਜੇ ਤੁਸੀਂ ਹੁਣ ਨਾ ਜਾਗੇ 2024 ਦੇ ਵਿੱਚ ਜੇ ਦੁਬਾਰੇ ਆਰਐਸਐਸ ਬੀਜੇਪੀ ਦੀ ਸਰਕਾਰ ਬਣ ਗਈ ਖਾਲਸਾ ਜੀ ਫੇਰ ਇਦੋਂ ਵੀ ਭਿਆਨਕ ਦਿਨ ਸਾਨੂੰ ਦੇਖਣੇ ਪੈਣਗੇ। ਇਸ ਕਰਕੇ ਆਓ ਕਮਰ ਕਸੇ ਕਰੋ, ਇਸ ਕੌਮੀ ਮੋਰਚੇ ਦੇ ਵਿੱਚ ਤੁਸੀਂ ਪਹੁੰਚ ਕੇ ਹਾਜ਼ਰੀਆਂ ਲਵਾਓ। ਇੱਥੇ ਤੁਸੀਂ ਬੈਠਣ ਨੂੰ ਤਿਆਰ ਨਹੀਂ, ਜੇ ਢਿੱਡ ਨੂੰ ਅੱਗ ਲੱਗਦੀ ਹੈ ਟਰਾਲੀਆਂ ਲੈ ਲੈ ਕੇ ਦਿੱਲੀ ਦੇ ਬਾਰਡਰਾਂ ਤੇ ਪਹੁੰਚ ਜਾਂਦੇ ਹੋ। ਇਹ ਗੁਰੂ ਗ੍ਰੰਥ ਦਾ ਮਸਲਾ ਤਾਂ ਨਹੀਂ ਆਉਂਦਾ ਤੁਸੀਂ ਉੱਥੇ ਫਿਰ ਪਿੰਡਾਂ ਦੇ ਵਿੱਚ ਮਤੇ ਪਾਏ ਜਾਂਦੇ ਨੇ, ਜਿਹੜਾ ਨਹੀਂ ਜਾਊਗਾ ਜੁਰਮਾਨੇ ਵੀ ਕਰਾਂਗੇ, ਬਾਰੀ ਬਣੀ ਜਾਂਦੀ ਹੈ। ਇੱਥੇ ਬਸ ਆ ਕੇ ਮੁੜ ਕੇ ਇੱਥੇ ਬੈਠੋ। ਇਹ ਉਦੋਂ ਵੱਡਾ ਮੋਰਚਾ ਖਾਲਸਾ ਜੀ, ਜੇ ਇਹ ਮੋਰਚਾ ਖੁੰਝ ਗਿਆ ਫਿਰ ਤੁਸੀਂ ਪਛਤਾਓਗੇ, ਫਿਰ ਨਹੀਂ ਕੁਝ ਬਣਨਾ। ਆਓ ਮੈਂ ਸਰਕਾਰਾਂ ਨੂੰ ਕਹਿਣਾ ਚਾਹਣਾ, ਚਾਹੇ ਉਹ ਭਗਵੰਤ ਮਾਨ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸੈਂਟਰ ਦੀ ਸਰਕਾਰ ਹੋਵੇ, ਸੁਪਰੀਮ ਕੋਰਟ ਸੁਣ ਲਵੇ, ਹਾਈ ਕੋਰਟ ਸੁਣ ਲਵੇ, ਤੁਸੀਂ ਕਹਿੰਦੇ ਹੋ ਅਸੀਂ ਇਹਨਾਂ ਨੂੰ ਠਾਲ ਦਾਂਗੇ, ਬਿਲਕੁਲ ਨਹੀਂ ਉੱਠਦੇ। ਜਿੰਨਾ ਚਿਰ ਖਾਲਸਾ ਪੰਥ ਦੀਆਂ ਫੌਜਾਂ ਬੈਠੀਆਂ ਨੇ ਬਿਲਕੁਲ ਨਹੀਂ ਉੱਠਦੇ। ਲਿਆਇਓ ਤੁਹਾਡੀਆਂ ਤੋਪਾਂ, ਪਰਖਾਂਗੇ ਅਸੀਂ ਬੈਠਿਆਂ ਡਟੇ। ਉਹਨਾਂ ਚਿਰ ਨਹੀਂ ਜਾਂਦਾ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਕਰਦੇ। ਭਾਵੇਂ ਅੱਜ ਕਰਦੇ ਹੋ, ਭਾਵੇਂ ਕੱਲ ਨੂੰ ਕਰਦੇ ਹੋ, ਭਾਵੇਂ 6 ਮਹੀਨਿਆਂ ਨੂੰ ਕਰਦੇ ਹੋ, ਜਦੋਂ ਤੁਸੀਂ ਬਿਆਨ ਆ ਸਾਡੇ ਬੰਦੀ ਸਿੰਘ ਛੱਡ ਤੇ ਸਣੇ ਜਗਤਾਰ ਸਿੰਘ ਹਵਾਰਾ, ਉਹਨਾਂ ਚਿਰ ਨਹੀਂ ਅਸੀਂ ਜਾਂਦੇ, ਫੇਰ ਜਾਵਾਂਗੇ। ਜਿਵੇਂ ਮੋਦੀ ਦੀ ਧੌਣ ਦੇ ਵਿੱਚੋਂ ਕੀਲਾ ਕੱਢਿਆ ਹੈ, 3 ਕਾਲੇ ਕਾਨੂੰਨ ਵਾਪਸ ਕਰਾ ਕੇ ਤੇ ਹੱਥ ਜੋੜ ਕੇ ਮਾਫੀ ਵੀ ਮੰਗੀ ਹੈ ਉਹਨੇ, ਇਸੇ ਤਰ੍ਹਾਂ ਹੁਣ ਵੀ ਧੌਣ ਦੇ ਵਿੱਚ ਠੁਕਿਆ ਹੋਇਆ ਕੀਲਾ ਤੁਹਾਡੇ ਕੱਢਣਾ ਸੀ ਨੇ। ਇੱਥੇ ਬੈਠੇ ਆ, ਜਿਹੜਾ ਕੋਈ ਮੈਨੂੰ ਮਿਲਣਾ ਉਹਦਾ ਕਹਿੰਦਾ ਬਹੁਤ ਥੋੜੀਆਂ ਸਪੀਚਾਂ ਸੁਣਦੇ ਆ ਬਾਬਾ ਜੀ, ਆਨੰਦ ਆ ਜਾਂਦਾ ਹੈ। ਕੱਲਾ ਆਨੰਦ ਨਾ ਲਿਆ ਕਰੋ ਸੁਣ ਕੇ। ਅਸੀਂ ਹੱਥ ਜੋੜ ਕੇ ਕਹਿੰਦੇ ਆ, ਆਓ ਬੈਠੋ ਇੱਥੇ ਸਾਡਾ ਸਾਥ ਦਿਓ। ਕੱਲੇ ਕੱਲੇ ਪਿੰਡ ਦਾ ਇੱਥੇ ਤੰਬੂ ਲੱਗ ਜੇ, ਕੱਲੇ ਕੱਲੇ ਪਿੰਡ ਦੀ ਟਰਾਲੀ ਖੜ ਜਾਵੇ, ਮੈਂ ਕਹਿੰਦਾ ਦਿਨਾਂ ਦੇ ਵਿੱਚ ਇਹ ਮੋਰਚਾ ਫਤਿਹ ਹੋ ਜਾਊਗਾ। ਤੁਹਾਡੇ ਬੈਠਣ ਦੇ ਨਾਲ ਹੋਊਗਾ। ਇਹ ਨਹੀਂ ਹੈ ਆ ਕੇ ਮੁੜ ਕੇ ਲੰਗਰ ਛਕਾ ਕੇ ਮੁੜ ਕੇ ਜਾਂ ਛਕ ਕੇ ਮੁੜ ਕੇ ਹਾਜ਼ਰੀ ਭਰ ਕੇ। ਜਿਹੜਾ ਕੋਈ ਇੱਥੇ ਆਉਂਦਾ ਪਹਿਲਾਂ ਮੈਨੂੰ ਟਾਈਮ ਦਿਓ ਜੀ ਮੈਂ ਮੁੜਨਾ। ਆ ਜਿਹੜੇ ਇੱਥੇ ਡਟੇ ਬੈਠੇ ਨੇ ਇੰਨੇ ਚਿਰ ਦੇ, ਅਸੀਂ ਨਹੀਂ ਘਰ ਨੂੰ ਜਾਣਾ, ਸਾਡੇ ਨਹੀਂ ਬੱਚੇ ਹੈਗੇ, ਅਸੀਂ ਬਥੇਰੇ ਕੰਮ ਕਰਨੇ ਨੇ, ਪਰ ਆਹ ਕੰਮ ਪਹਿਲਾਂ ਜ਼ਰੂਰੀ ਹੈ। ਗੁਰੂ ਗ੍ਰੰਥ ਦੇ ਪੰਥ ਦਾ ਕੰਮ ਜ਼ਰੂਰੀ ਹੈ। ਨਹੀਂ ਜਾਂਦੇ ਸਰਕਾਰ ਮਾਰ ਕੇ ਵਿਸਕ ਲੈ ਜਾਵੇ, ਗ੍ਰਿਫਤਾਰ ਕਰਕੇ ਲੈ ਜਾਏ, ਪਰ ਐ ਨਹੀਂ ਜਾਂਦੇ ਹੈਗੇ ਵੀ ਜਿਵੇਂ ਤੁਸੀਂ ਭੇਜਣਾ ਚਾਹੁੰਦੇ ਸਾਨੂੰ। ਤੁਸੀਂ ਸਾਡਾ ਸਾਥ ਦਿਓ ਖਾਲਸਾ ਜੀ, ਤੁਸੀਂ ਵਹੀਰਾਂ ਕੱਟ ਕੇ ਆਓ। ਜੇ ਇੱਥੇ ਟੈਂਕ ਤੋਪਾਂ ਲੈ ਕੇ ਆ ਗਏ ਨਾ, ਉਹ ਸਾਡੇ 2 ਨਿੰਗ ਸਿੰਘ ਗਏ ਸੀ 8 ਤਰੀਕ ਨੂੰ, ਇਹਨਾਂ ਦੀਆਂ ਵਰਦੀਆਂ ਬੰਦੂਕਾਂ ਸਾਰਾ ਕੁਝ ਟੋਪੀਆਂ ਵੀ ਲੈ ਆਏ ਸੀ, ਇਹਨਾਂ ਦੀਆਂ ਤੋਪਾਂ ਵੀ ਖੋ ਕੇ ਲਿਆਵਾਂਗੇ। ਪਰਖ ਲੈ ਜਿਹੜਾ ਪਰਖਣਾ ਇਹਨਾਂ ਨੇ ਸਾਨੂੰ। ਅਸੀਂ ਤਾਂ ਨੇਜਾਂ ਦੇ ਟੰਗੇ ਹੋਏ ਵੀ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਸੀ। ਬੀਬੀਆਂ ਦੇ ਗਲਾਂ ਦੇ ਵਿੱਚ ਟੁਕੜੇ ਕਰਕੇ ਬੱਚਿਆਂ ਦੇ ਪਾਤੇ, ਤਾਂ ਵੀ ਹੱਥੋਂ ਨੂੰ ਕਹਿੰਦੀਆਂ ਨੇ ਤੇਰਾ ਕੀ ਆ ਮਿੱਠਾ ਲੱਗੇ, ਨਾਮ ਪਦਾਰਥ ਨਾਨਕ ਮੰਗੇ। ਉਹ ਤਾਂ ਸੱਤ ਰਕੇ ਅਸੀਂ ਭਾਣਾ ਮੰਨਿਆ। ਉਦੋਂ ਅਸੀਂ ਆਰਿਆਂ ਥੱਲੇ ਵੀ ਸੀਸ ਡਾਲੇ, ਫਿਰ ਵੀ ਜਪਜੀ ਸਾਹਿਬ ਪੜਿਆ। ਅਸੀਂ ਬੰਦ ਕਟਾਲੇ, ਫਿਰ ਵੀ ਜਪਜੀ ਸਾਹਿਬ ਪੜਿਆ। ਅੱਜ ਤਾਂ ਅਸੀਂ ਪੱਖਿਆਂ ਥੱਲੇ ਆਰਾਮ ਨਾਲ ਬੈਠੇ ਆ। ਸਾਨੂੰ ਅੱਜ ਕੀ ਹੋਇਆ? ਅਸੀਂ ਨਹੀਂ ਭੱਜਦੇ, ਅਸੀਂ ਵੀ ਉਹਨਾਂ ਦੇ ਵਾਰਸ ਹੈ, ਸ਼ਹੀਦਾਂ ਦੇ। ਇਹਨਾਂ ਸ਼ਹੀਦਾਂ ਦੇ ਵਾਰਸ ਹੈ। ਮੋਰਚਾ ਜਿੱਤ ਕੇ ਹਰ ਹਾਲਤ 'ਚ ਮੁੜਾਂਗੇ। ਸੰਗਤ ਜੀ ਤੁਸੀਂ ਸਾਡਾ ਸਾਥ ਦਿਓ। ਤੇ ਇੱਕ ਗੱਲ ਆਪ ਜੀ ਨੂੰ ਹੱਥ ਜੋੜ ਕੇ ਕਹਿਣਾ ਚਾਹੁੰਦਾ ਹੈ, ਆਉਣ ਵਾਲਾ ਸਮਾਂ ਵਿਸਾਖੀ ਦਾ ਖਾਲਸਾ ਪ੍ਰਗਟਾ
ਦਿਵਸ ਆ ਰਿਹਾ ਵਿਸਾਖੀ ਦਾ ਦਿਹਾੜਾ, ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਹੈ ਕਿ ਵਿਸਾਖੀ ਦੇ ਦਿਹਾੜੇ ਤੋਂ ਪਹਿਲਾਂ ਆਪਦੇ ਘਰਾਂ ਦੇ ਉੱਤੇ ਕੇਸਰੀ ਨਿਸ਼ਾਨ ਚਲਾ ਦਿਓ। ਸਾਰਿਆਂ ਦੇ ਘਰਾਂ ਦੇ ਵਿੱਚ ਵਿਸਾਖੀ ਨੂੰ ਕੇਸਰੀ ਨਿਸ਼ਾਨ ਝੂਲਦੇ ਹੋਣ, ਕੇਸਰੀ ਸਲਾਮ ਅਸੀਂ ਉਹਨਾਂ ਸ਼ਹੀਦਾਂ ਨੂੰ ਕਰਨੀ ਹੈ। ਇਹ ਤੁਹਾਡਾ ਫਰਜ਼ ਬਣਦਾ। ਹੁਣ ਦੇਖਾਂਗੇ ਵੀ ਕਿੰਨੇ ਕੁ ਹੁਕਮਮੰਦ ਨੇ ਕੌਮੀ ਇਨਸਾਫ ਮੋਰਚੇ ਦੀ ਸਟੇਜ ਦਾ। ਸਾਰਿਆਂ ਨੇ ਘਰੇ ਜਾ ਕੇ ਕੇਸਰੀ ਨਿਸ਼ਾਨ ਲਾਉਣਾ ਹੈ ਤਾਂ ਕਿ ਪਤਾ ਲੱਗ ਸਕੇ ਖਾਲਸਾ ਪੰਥ ਜਿਉਂਦਾ ਹੈ। ਆਰਐਸਐਸ ਬੀਜੇਪੀ ਨੂੰ ਤੇ ਬਸ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕਈ ਕਹਿੰਦੇ ਨੇ ਜੇ ਖਾਲਸਾ ਰਾਜ ਆ ਗਿਆ, ਭਰਮ ਪਾ ਰਹੇ ਨੇ ਵੀ ਇੱਥੇ ਹਿੰਦੂਆਂ ਨੂੰ ਖਤਰਾ ਹੈ। ਇੱਕ ਬਾਂਦਰ ਸੈਨਾ ਵਾਲੇ ਰੌਲਾ ਪਾਉਂਦੇ ਰਹਿੰਦੇ ਨੇ। ਇੱਕ ਦਿਨ ਉੱਠ ਕੇ ਉਹ ਜਿਹੜਾ ਪੰਜਾਬ ਦਾ ਵਸਿੰਦਾ ਹੈ, ਉਹ ਚਾਹੇ ਹਿੰਦੂ ਵੀਰ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਉਹਨਾਂ ਦੀਆਂ ਸਾਂਝਾਂ ਸਾਡੇ ਨਾਲ ਨੇ। ਉਹ ਸਾਡੇ ਵੀਰ ਨੇ। ਮੈਂ ਹਿੰਦੂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਨਾ ਡਰੋ। ਤੁਸੀਂ ਕਹਿੰਦੇ ਕੱਢ ਦੇਣਗੇ ਤੁਹਾਨੂੰ, ਨਹੀਂ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਤੁਹਾਨੂੰ ਬਰਾਬਰ ਦਾ ਅਧਿਕਾਰ ਮਿਲਿਆ ਸੀ। ਉੱਥੇ ਨਹੀਂ ਕਿਸੇ ਨੇ ਕੱਢਿਆ, ਉੱਥੇ ਨਹੀਂ ਕਿਸੇ ਨੇ ਮੰਦਿਰ ਤੋੜਿਆ। ਜੇ ਹੁਣ ਖਾਲਸਾ ਰਾਜ ਆਉਂਦਾ ਹੈ, ਜੇ ਕੋਈ ਜਾਣਾ ਚਾਹੂ ਅਸੀਂ ਜਾਣ ਨਹੀਂ ਦਿੰਦੇ। ਸਾਡੇ ਭਰਾ ਨੇ ਇੱਥੇ ਵਸਾਵਾਂਗੇ ਪੰਜਾਬ ਦੇ ਵਿੱਚ ਹਿੰਦੂਆਂ ਨੂੰ। ਤੇ ਮੈਂ ਹਿੰਦੂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਹੈ, ਜੇ ਤੁਹਾਨੂੰ ਕੋਈ ਤੰਗ ਕਰਦਾ ਹੈ, ਆ ਖਾਲਸਾ ਪੰਥ ਬੈਠਾ ਹੈ, ਅਸੀਂ ਗੁਰੂ ਕੀ ਲਾਡਲੀ ਫੌਜ ਆ। ਅਸੀਂ ਸਾਰਿਆਂ ਦੇ ਹੀ ਆ, ਪੰਜਾਬ ਵਾਸੀਆਂ ਦੇ। ਆ ਫੌਜ ਜਿਹੜਾ ਪੰਜਾਬ ਦਾ ਵਸਿੰਦਾ ਹੈ, ਜਿਹੜਾ ਪੰਜਾਬ ਦੀ ਗੱਲ ਕਰਦਾ ਹੈ, ਕਿਸਾਨੀ ਜ਼ੁਬਾਨੀ ਦੀ ਗੱਲ ਕਰਦਾ ਹੈ, ਅਸੀਂ ਉਹਦੇ ਨਾਲ ਖੜੇ ਆ। ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਐਸਟੀ ਆ, ਓਬੀਸੀ ਆ, ਕੋਈ ਵੀ ਆ। ਬੇਝਿਜਕ ਹੋ ਕੇ ਸਾਨੂੰ ਮਿਲੋ। ਤੁਸੀਂ ਸਾਡੇ ਭਰਾ ਹੋ। ਇਸ ਕਰਕੇ ਖਾਲਸਾ ਜੀ, ਇਹ ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਸਾਰੇ ਆਉਣਗੇ, ਆਉਣਾ ਚਾਹੀਦਾ ਹੈ। ਜਿਹੜੇ ਸਿੰਗਰ, ਸੰਤ ਮਹਾਂਪੁਰਸ਼, ਰਾਗੀ ਢਾਡੀ, ਕੀਰਤਨੀਏ, ਪਾਠੀ ਸਿੰਘ ਅਜੇ ਤੱਕ ਇਸ ਮੋਰਚੇ ਦੇ ਵਿੱਚ ਪਹੁੰਚੇ ਨਹੀਂ। ਹੁਣ ਤੁਸੀਂ ਹਿਸਾਬ ਕਿਤਾਬ ਲਾ ਲਿਓ ਵੀ ਗੁਰੂ ਤੁਹਾਡਾ ਨਹੀਂ ਹੈਗਾ। ਜਦੋਂ ਕੋਈ ਪ੍ਰੋਗਰਾਮ ਸ਼ੁਰੂ ਕਰਦੇ ਹੋ, ਪਹਿਲਾਂ ਬਾਬੇ ਨਾਨਕ ਦਾ ਧੰਨਵਾਦ ਕਰਦੇ ਹੋ, ਧਾਰਮਿਕ ਗੀਤ ਲਾ ਕੇ ਸਟੇਜਾਂ ਸ਼ੁਰੂ ਕਰਦੇ ਹੋ, ਗੁਰੂ ਦਾ ਨਾਮ ਲੈਂਦੇ ਹੋ, ਗੁਰੂ ਦੇ ਚਰਨਾਂ ਦੇ ਵਿੱਚ ਜਾਂਦੇ ਹੋ। ਇਸ ਕਰਕੇ ਹੁਣ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਇੱਥੇ ਸਾਰਿਆਂ ਨੂੰ ਜਿਉ ਆਇਆ, ਕੋਈ ਵੀ ਆਵੇ, ਅਸੀਂ ਮੋਰਚਾ ਜਿੱਤਣਾ ਹੈ। ਸਿਰਾਂ ਦਾ ਮੁੱਲ ਹੈ। ਖਾਲਸਾ ਜੀ, ਬਹੁਤ ਸਮਾਂ ਹੋ ਗਿਆ, ਹੋਰ ਵੀ ਬੁਲਾਰੇ ਆਏ ਹੋਏ ਨੇ, ਜਿੰਨੀ ਵੀ ਸਿੱਖ ਸੰਗਤ ਆਈ ਹੈ, ਮੈਂ ਸਾਰਿਆਂ ਨੂੰ ਜਿਉ ਆਇਆ ਕਹਿਣਾ, ਸਾਰਿਆਂ ਦਾ ਹੀ ਧੰਨਵਾਦ ਕਰਦਾ। ਤੇ ਬੀਬੀਆਂ ਨੂੰ ਖਾਸ ਕਰਕੇ ਬੇਨਤੀ ਹੈ, ਤੁਸੀਂ ਵੀ ਆਇਆ ਕਰੋ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਤੁਹਾਨੂੰ ਗੁਰੂ ਸਾਹਿਬ ਨੇ ਬਰਾਬਰ ਦਾ ਅਹੁਦਾ ਦਿੱਤਾ ਹੈ। ਤੁਹਾਡੇ ਉੱਤੇ ਗੁਰੂ ਦੀ ਕਿਰਪਾ ਹੈ। ਮਾਈ ਭਾਗੋ ਦੀਆਂ ਵਾਰਸਾਂ ਤੁਸੀਂ, ਬੀਬੀ ਸਰਨ ਕੌਰ ਦੀਆਂ ਵਾਰਸਾਂ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲਿਓ ਖਾਲਸਾ ਜੀ। ਇਹ ਜਿੰਦ ਵੀ ਪੰਥ ਦੇ ਲੇਖੇ ਹੈ। ਜਦੋਂ ਮਰਜੀ ਗੁਰੂ ਸਾਹਿਬ ਲੈ ਕੇ ਜਾਣ, ਪੰਥ ਵਾਸਤੇ ਲੈ ਕੇ ਜਾਣ, ਹਾਜ਼ਰ ਹੈ ਪੰਥ ਵਾਸਤੇ। ਨਾ ਵਿਕੇ ਆ, ਨਾ ਝੁਕੇ ਆ, ਨਾ ਡਰੇ ਆ। ਅਸੀਂ ਗੁਰੂ ਨੂੰ ਸਮਰਪਿਤ ਹੈ ਤੇ ਇਸੇ ਤਰ੍ਹਾਂ ਪੰਥ ਤੇ ਗੁਰੂ ਗ੍ਰੰਥ ਦੀ ਗੱਲ ਕਰਦੇ ਰਹਾਂਗੇ ਜਿੰਨਾ ਚਿਰ ਇਸ ਦੇਹੀ ਦੇ ਵਿੱਚ ਸਵਾਸ ਚੱਲਦੇ ਨੇ। ਪੰਥ ਵਾਸਤੇ ਮਰਾਂਗੇ, ਪੰਥ ਵਾਸਤੇ ਲੜਾਂਗੇ, ਪੰਥ ਵਾਸਤੇ ਇਹ ਜਿਹੜਾ ਮੋਰਚਾ ਜਿੱਤਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਨੂੰ ਜਿਉ ਆਇਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੀਬੀ ਨੂੰ ਬੇਨਤੀ ਹੈ ਸਟੇਜ ਤੇ ਆ ਜਾਣ। ਸਤਿ ਸ੍ਰੀ ਅਕਾਲ। ਦੇਖਤੇ ਦੇਖਤੇ पंथ की राज करेगा बंदी सिंह रिहा करो, बंदी सिंह रिहा करो। गुरु ग्रंथ साहिब दे दोषियां नूं सजा दिओ। गुरु ग्रंथ साहिब जी बेअदबी करने वाले दोषियां नूं सजा दिओ। बोले सोनिया। गुरु महाराज दी निੱਕੀ गोद विच बैठी गुरु रूप प्यारी साध संगत जीओ, वाहेगुरु जी का खालसा वाहेगुरु जी की फतेह। मेरे सच्चे पातशाह ਜਦੋਂ ਟੁੱਟ ਜਾਂਦੇ ਨੇ ਵੱਡੀਆਂ ਵੱਡੀਆਂ ਕਰਾਮਾਤਾਂ ਕਰਕੇ ਦਿਖਾ ਦਿੰਦੇ ਨੇ। ਸਾਡੇ ਗੁਰੂਆਂ ਨੇ ਵੀ ਦਿਖਾਈਆਂ, ਪਰ ਅਸੀਂ ਸਾਡੇ ਗੁਰੂਆਂ ਨੇ ਸਾਨੂੰ ਮਨਾਹੀ ਕੀਤੀ ਹੋਈ ਹੈ ਕਿ ਕਿਸੇ ਵੀ ਸਿੰਘ ਨੇ ਕਿਸੇ ਸਾਧ ਸੰਗਤ ਨੇ ਬੋਲਣਾ ਨਹੀਂ, ਸਾਡੀਆਂ ਕਰਾਮਾਤਾਂ ਬਾਰੇ ਨਹੀਂ ਦੱਸਣਾ। ਸਾਡਾ ਇਤਿਹਾਸ ਦੱਸੇਗਾ ਜੋ ਇਤਿਹਾਸ ਲਿਖਿਆ ਹੋਇਆ। ਉਹ ਕਿਹੜਾ ਗੁਰੂ ਹੈ जिसने 9 साल की उम्र च अपने पिता जी की शहीदी दी। सानू स्टेजां ते बोलण दी लोड़ नहीं। हिंदू भाई मुस्लिम ईसाई सानू इन्हां नू बोलण दी लोड़ नहीं, इन्हां नू सब कुछ पता है। धन धन श्री गुरु गोबिंद सिंह साहिब जी दीआं शहीदियां दा तेग बहादुर साहब शहीदी ना दिंदे तां इन्हां दे जनेऊ गलियां च रोड़दे, पैरां थल्ले लतेड़दे। ओ इन्हां ने गुरु ग्रंथ साहब जी महाराज दा ओ मेरा सतगुर जानदा है सब दे चेहरे। ओ मेरा सतगुर जानदा जिसने गुरु साहब दी बेअदबी कराई है। साध संगत जी असी कोई नहीं जानते, असी कोई नहीं जानते। मेरा गुरु साहब गिन गिन के बदले लवेगा और लैंदा रहेगा रहती दुनिया तक। सूरज चंद्र में तारे की तरह नाम चमकते रहेंगे। जिन्हां साडे बच्चियां ने साडे बुजुर्गां ने शहीदियां दित्तियां, उन्हां दा नाम सदा ही दुनिया ते चमकदा रहना। जिन्हां ने सत श्री अकाल और जिन्हां ने गुरु ग्रंथां दी बेअदबी कीती, गुरु ग्रंथ साहब जी महाराज दी, गीता दी, बीरबल दी, कुरान शरीफ दी। और तुसी मैं थानू पुछना चाहनी है कि ग्रंथां दा की कसूर है जिन्हां नू तुसी अग्नि भेंट करदे हैं, अंग अंग पाड़ के पैरां
ਹੈ ਜੋਧੜੀ ਹੈ ਗੁਰੂ ਮਹਾਰਾਜ ਦੇ ਅੱਗੇ। ਸਾਧ ਸੰਗਤ ਜੀ, ਜਿੱਥੇ ਜਿੱਥੇ ਵੀ ਸੰਗਤ ਬੈਠੀ ਹੈ ਖੜੀ ਹੈ, ਸਾਰਿਆਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ, ਆਓ ਇਹ ਨਾ ਮੋਰਚਾ ਤੇਰਾ ਨਾ ਮੇਰਾ ਨਾ ਕਿਸੇ ਹੋਰ ਦਾ, ਇਹ ਮੋਰਚਾ ਹੈ ਸਾਡੇ ਸ਼ਹਿਨशाह ਦਾ, ਉਹਨਾਂ ਦੇ ਬੱਚਿਆਂ ਦੀ ਰਿਹਾਈ ਵਾਸਤੇ। ਸਾਧ ਸੰਗਤ ਜੀ, ਜੇ ਇਸ ਮੋਰਚੇ ਦੀ ਬੇਇੱਜ਼ਤੀ ਕਰਤੀ ਸਰਕਾਰਾਂ ਨੇ, ਸਾਡਾ ਜੀਣਾ ਹਰਾਮ, ਸਾਡੀ ਕੋਈ ਇੱਜ਼ਤ ਨਹੀਂ ਰਹੇਗੀ। ਆਹ ਮੇਰੀਆਂ ਮਾਤਾ ਭਾਗਕੌਰ ਦੀਆਂ ਬੱਚੀਆਂ, ਇਹਨਾਂ ਵੀਰਾਂ ਦੇ ਅੱਗੇ ਹੋ ਕੇ ਆਪਣੀ ਕੁਰਬਾਨੀ ਦੇਣ ਲਈ ਖੜੇ ਹੋ ਜਾਓ। ਮੈਨੂੰ ਗੁਰਦੁਆਰਾ ਸਾਹਿਬ ਤੋਂ ਆਈ ਮੈਨੂੰ ਪਤਾ ਲੱਗਿਆ ਮੋਰਚਾ ਚੱਕ ਰਹੇ ਹੈ, ਮੋਰਚੇ ਨੂੰ ਉਠਾ ਰਹੇ, ਮੈਂ ਆਈ। राज करेगा खालसा, आकी रहे ना कोई, होर होए सब मिलेंगे, बचे शरण जो होए। ए सानू गुरु साहब ने जो मोर्चे लवाए साडे, ए साडियां गलतियां ने लवाए है। और 9 2 11 हो जाओ, पता नहीं तुहाडे विच किन्ने क बैठे रूप बदल के सरकारां दे छड्डे होए चमचे। मैं पूरा साल ਜ਼ਿਮੀਦਾਰਾਂ ਮਜ਼ਦੂਰਾਂ ਦੇ ਮੋਰਚੇ 'ਚ ਖੜੀ ਹੋਈ ਐ। ਐੜਾ ਅੱਖਰ YouTube ਤੇ ਤੁਸੀਂ ਸਾਰੇ ਮੇਰਾ ਲੈਕਚਰ ਸੁਣ ਸਕਦੇ ਐ, ਸਾਰੇ ਕੱਢ ਕੇ ਸੁਣ ਸਕਦੇ ਐ। ਅਸੀਂ ਆਪਣੀ ਫਤਿਹ ਕਰਕੇ ਪਿੱਛੇ ਹਟੇ। ਚੰਡੀਗੜ੍ਹ ਵਿੱਚ ਸਾਡਾ ਮੋਰਚਾ ਪਹਿਲੇ ਨੰਬਰ ਤੇ ਆਇਆ। ਮੈਂ ਉਸ ਘਰਾਣੇ ਦੀ ਧੀ ਭੈਣ ਹੈ ਜਿਨ੍ਹਾਂ ਨੇ ਬਬਰਾਂ ਦੇ ਵਿੱਚ ਵੀ ਆਪਣਾ ਖੂਨ ਡੋਲਿਆ। ਮੇਰੇ ਬਾਬਾ ਜੀ ਬਬਰ ਹੋਏ ਨੇ, ਬਬਰ ਅਕਾਲੀ ਲਹਿਰ ਦੇ। ਮੇਰੇ ਪਿਤਾ ਜੀ ਫਰੀडम फाइटर, ਮੈਂ ਇੱਕ 에ਅਰ ਫੋਰਸ ਵਾਲੇ ਦੇ ਘਰ ਵਾਲੀ। और ਜਦੋਂ ਅਸੀਂ ਪੜ੍ਹਦੇ ਸੀ ਸਾਡੇ ਪਿਤਾ ਜੀ ਨੇ ਸਾਨੂੰ ਕੁੱਟ-ਕੁੱਟ ਕੇ ਜਜ਼ਬਾ ਭਰਿਆ ਹੋਇਆ ਸ਼ਹੀਦਾਂ ਦੀਆਂ ਕੁਰਬਾਨੀਆਂ ਬਾਰੇ ਇਤਿਹਾਸ ਸੁਣਾ ਕੇ, ਗੁਰੂ 10ਵੇਂ ਪਾਤਸ਼ਾਹ ਜੀ ਦਾ ਇਤਿਹਾਸ ਸੁਣਾ ਕੇ। ਸਾਧ ਸੰਗਤ ਜੀ, ਨਹੀਂ ਰਿਹਾ ਗਿਆ ਮੇਰੇ ਕੋਲੋਂ, ਸਾਡੇ ਤੇ ਬਹੁਤ ਜ਼ੁਲਮ ਹੋ ਰਿਹਾ। ਕਦੋਂ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਫੈਸਲਾ ਕਰਨਗੇ? ਉਹ ਪਾਓ ਤਰਲਾ ਗਲ 'ਚ ਪੱਲੇ ਪਾ ਕੇ, ਗਲ 'ਚ ਪੱਲੇ ਪਾ ਕੇ ਤਰਲਾ ਪਾਣਾ ਇਹਨਾਂ ਅੱਗੇ ਪਾਓ। ਅਸੀਂ ਕਿਸੇ ਸਰਕਾਰ ਦੇ, ਕਿਸੇ ਮੰਤਰੀ ਦੇ ਦਰਵਾਜ਼ੇ ਤੇ ਜਾ ਕੇ ਆਪਣੇ ਗੁਰੂ ਦੀ ਬਾਣੀ ਨਹੀਂ ਪੜ੍ਹਨੀ। ਉੱਥੇ ਨਹੀਂ ਅਸੀਂ ਗੋਡੇ ਟੇਕਣੇ। ਟੇਕੋ ਗੋਡੇ ਇੱਥੇ, ਇੱਥੇ ਕਰੋ ਪਾਠ ਪੂਜਾ, ਇੱਥੇ ਕਰੋ ਚੁਪਈ ਸਾਹਿਬ ਜੀ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ, ਸਿਮਰਨ ਕਰਾਓ। ਸੁਣੇਗਾ ਮੇਰਾ ਮਾਲਕ, ਸੁਣਦਾ ਹੈ। ਇਹ ਅੱਜ ਕੱਲ ਬੀਬੀ ਦੀ ਲੜ ਬੰਨ ਲਿਓ, ਸੁਣਦਾ ਹੈ ਮੇਰਾ ਮਾਲਕ, ਜ਼ਰੂਰ ਸੁਣੇਗਾ। ਸੋ ਇੰਨਾ ਕੁਛ ਬੋਲਦਿਆਂ ਹੋਏ ਖਿਮਾ ਤੇ ਜਾ ਚੁੱਕਾ। ਸਭਨਾਂ ਨੇ ਆਪਣੀਆਂ ਹਾਜ਼ਰੀਆਂ ਲਵਾਉਣ ਦੀ ਕਿਰਪਾਲਤਾ ਕਰਨੀ ਜੀ। ਸਭਨਾਂ ਨੂੰ ਮੋਰਚੇ ਵਿੱਚ ਜੀ ਆਇਆ। ਦੂਰੋਂ ਦੁਰਾਡੇ ਆਈ ਹੋਈ ਸਰਬੱਤ ਸਾਧ ਸੰਗਤ ਦਾ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰੇ ਦਾ ਜਵਾਬ ਜਕਾਰੇ 'ਚ ਦੇਣਾ। ਟਾਈਮ ਤਾਂ ਚੜ੍ਹਦਾ ਹੀ ਰਹਿਣੇ ਹੈ, ਟਾਈਮਾਂ ਨੇ ਤਾਂ ਆਂਦੇ ਜਾਂਦਾ ਹੀ ਰਹਿਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸ੍ਰੀ ਅਕਾਲ। ਚੜ੍ਹਦੀ ਕਲਾ ਦਾਤਾ ਜੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਬੀਬੀ ਜੀ ਪਾਸੋਂ
ਉਹਦੇ ਵਿਚਾਰ ਦਿਲੀ ਆਵਾਜ਼ ਜਿਹੜੀ ਹੈ ਹਰ ਇੱਕ ਗੁਰਸਿੱਖ ਦੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਹ ਮੋਰਚਾ ਹੈ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ, ਹਰ ਇੱਕ ਦੀ ਇੱਛਾ ਹੈ। ਪਰ ਸਰਕਾਰਾਂ ਜਿਹੜੀਆਂ ਹੱਥ ਕੰਡੇ ਵਰਤਦੀਆਂ ਉਹਨੇ ਆਪਣੇ ਕੰਮ ਕਰਨੇ ਆ, ਆਪਾਂ ਆਪਣੇ ਕਰਨੇ ਆ। ਆਪਾਂ ਪਾਣੀ ਨਾਲ ਜੁੜ ਕੇ ਤੇ ਇੱਥੇ ਅਰਦਾਸਾਂ ਬੇਨਤੀਆਂ ਕਰਨੀਆਂ, ਕਿਉਂਕਿ ਅਰਦਾਸ ਦੇ ਵਿੱਚ ਸਭ ਤੋਂ ਵੱਡੀ ਸ਼ਕਤੀ ਹੈ। ਬਾਬਾ ਰਾਜਾ ਰਾਜ ਸਿੰਘ ਜੀ ਵੀ ਆਪ ਜੀ ਨੇ ਕਹਿ ਗਏ ਆਪਾਂ ਭਾਈ ਇਕੱਠੇ ਹੋਣਾ ਹੈ, ਜਿੰਨੇ ਵੱਧ ਤੋਂ ਵੱਧ ਆਪਾਂ ਇੱਥੇ ਬੈਠਾਂਗੇ ਤਾਂ ਹੀ ਮੋਰਚਾ ਜਿਹੜਾ ਸਫਲ ਹੋਣਾ ਹੈ। ਇਹ ਨਹੀਂ ਆ ਕੇ ਆਪਾਂ ਇੱਕ ਦਿਨ ਹਾਜ਼ਰੀ ਭਰ ਕੇ ਚਲੇ ਗਏ, ਇੱਥੇ ਪੱਕੇ ਤੌਰ ਤੇ ਮੋਰਚੇ ਲਾਈਏ, ਪੱਕੇ ਤੌਰ ਤੇ ਟੈਂਟ ਲਾਈਏ, ਤਾਂ ਕਿ ਇੱਥੇ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਹੈ। ਹਰ ਚੀਜ਼ ਜਿਹੜੀ ਹੈ ਇੱਥੇ ਉਪਲਬਧ ਹੈਗੀ। ਲੰਗਰ ਪਾਣੀ 24 ਘੰਟੇ ਚੱਲ ਰਹੇ ਹੈਗੇ, ਡਿਸਪੈਂਸਰੀਆਂ ਚੱਲ ਰਹੀਆਂ, तो ਇਸ ਕਰਕੇ ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਹੈ। ਤੇ ਆਪਾਂ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਇਸ ਮੋਰਚੇ ਨੂੰ ਸਫਲ ਬਣਾਉਣਾ ਹੈ। ਇਹ ਪਹਿਲੇ ਦਿਨ ਤੋਂ ਹੀ ਇੱਥੇ ਜਿਹੜੇ ਬੈਠੇ ਹੈ ਸਾਡੇ ਪੰਥ ਦੇ ਜਰਨੈਲ, ਤੋਂ ਆਪਾਂ ਇਹਨਾਂ ਦਾ ਵੀ ਸਹਿਯੋਗ ਕਰਨਾ ਹੈ ਅਤੇ ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਹੈ। ਮੈਂ ਡਾਕਟਰ ਬਲਕਾਰ ਸਿੰਘ ਭੁੱਲਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੇ ਸਵੇਰ ਤੋਂ ਬੈਠੇ ਹੈਗੇ, ਇਹਨੂੰ ਬੇਨਤੀ ਕਰਾਂ ਕਿ ਵੀ 5-7 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨ। ਤੇ ਇਹਨਾਂ ਤੋਂ ਬਾਅਦ ਬੀਬੀ ਸੁਖਪ੍ਰੀਤ ਕੌਰ ਉਹ ਕਵਿਤਾ ਬੋਲਣਗੇ, ਤੇ ਉਹਨਾਂ ਤੋਂ ਬਾਅਦ ਕਵਿਸ਼ਰੀ ਜੁਝਾਰ ਸਿੰਘ ਜੀ ਉਹ ਆਪ ਜੀ ਨੂੰ ਮੁਖਾਤਬ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੋ ਅਟਲ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਸਾਧ ਸੰਗਤ ਜੀਓ, ਆਪਾਂ ਅੱਜ ਮੋਰਚੇ ਦੇ ਵਿੱਚ ਆਈਆਂ ਸੰਗਤਾਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤਸਰ ਹੈ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਸਾਰੇ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨਾਏ। ਆਹੋ ਵਾਹੋ ਬਨ ਨਿਰੰਕਾਰ ਹੈ, ਇਸ ਜੀਵਨ ਅਵਰ ਨਾ ਕੋਏ। ਧੁਰ ਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ। ਤੇ ਮਹਾ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਮੋਰਚਾ ਚੱਲ ਰਿਹਾ ਹੈ, ਬਹੁਤ ਚੜ੍ਹਦੀ ਕਲਾ ਚੱਲ ਰਿਹਾ ਹੈ। ਲਗਾਤਾਰ 7 ਤਰੀਕ ਤੋਂ ਸ਼ੁਰੂ ਹੋਇਆ ਹੈ, ਤੋਂ 10 ਸਾਲ ਤੋਂ ਇੱਥੇ ਹੀ ਹੈ। ਪਹਿਲਾਂ ਪਟਿਆਲਾ ਪਾਤਣਾ ਸ਼ਹਿਰ ਵਿੱਚ ਹੁੰਦੇ ਸੀ, ਤੋਂ ਸਾਲ ਤੋਂ ਲਗਾਤਾਰ ਇੱਥੇ ਹਰ ਰੋਜ਼ ਗੁਰੂ ਮਹਾਰਾਜ ਹਾਜ਼ਰੀਆਂ ਲਵਾਉਂਦੇ ਆ ਤੇ ਚੜ੍ਹਦੀ ਕਲਾ ਹੋ ਰਹੀ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ ਕਿ ਸਰਬੱਤ ਸੰਗਤਾਂ ਨੂੰ, ਗੁਰਸਿੱਖਾਂ ਨੂੰ, ਜਿਵੇਂ ਹਰਿਆਣਾ, ਪੰਜਾਬ, ਰਾਜਸਥਾਨ ਤੋਂ, ਦਿੱਲੀ ਤੋਂ, ਹੋਰ ਸਾਰੇ ਸੂਬਿਆਂ 'ਚੋਂ ਵੀ ਸੰਗਤਾਂ ਆ ਰਹੀਆਂ ਨੇ, ਤੇ ਇੱਥੇ ਵੀ ਬਹੁਤ ਸੰਗਤਾਂ ਆ ਰਹੀਆਂ ਨੇ। ਜਿਹੜੇ ਵੀਰ ਅਜੇ ਤਾਈਂ ਨਹੀਂ ਪਹੁੰਚੇ, ਉਹ ਵੱਧ ਤੋਂ ਵੱਧ ਹਰੇਕ ਪਿੰਡਾਂ 'ਚੋਂ ਪਹੁੰਚ ਕੇ ਇੱਥੇ ਸਬਸਤਾ ਕਰੋ। ਸੋ ਦਾਸ ਜੋ ਪਟਿਆਲੇ ਦੀ ਡਿਊਟੀ ਅਜੇ ਵੀ ਦਾਸ ਕੋਲ ਹੈ, ਸੋ ਉਹਦੇ ਅੱਜ ਪਟਿਆਲੇ ਜ਼ਿਲ੍ਹੇ 'ਚੋਂ ਘੱਗਾ, ਪਾਤੜਾਂ, ਜੜਵਾ, ਹੋਰ ਪਿੰਡ ਭੂਤਗੜ ਤੋਂ ਇੱਕ ਬੱਸ ਆਈ ਹੈ। ਸੋ ਲਗਾਤਾਰ ਪਟਿਆਲੇ ਨਾਲ ਮੇਰਾ ਸੰਪਰਕ ਹੈ, ਫੋਨ ਤੇ ਵਗੈਰਾ ਤੇ ਉਹਨਾਂ ਨਾਲ ਕਰਦਾ ਰਹਿਣਾ ਸੰਪਰਕ। ਤੇ ਸੰਗਤਾਂ ਆ ਰਹੀਆਂ ਉੱਥੋਂ, ਤੇ ਸਾਰੇ ਹੋਰ ਵੀ ਜਿੱਥੋਂ ਸੰਗਤਾਂ ਆਉਂਦੀਆਂ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਸਰਦਾਰ ਸਿਮਰਜੀਤ ਸਿੰਘ ਮਾਨ ਉਹ ਵੀ ਕਈ ਵਾਰ ਇੱਥੇ ਹਾਜ਼ਰੀ ਲਵਾ ਕੇ ਗਏ, ਤੇ ਉਹਨਾਂ ਦਾ ਨਾਲ ਦੇ ਨਾਲ ਜਿਹੜਾ ਸੰਗਰੂਰ ਦੇ ਵਿੱਚ ਉੱਥੇ ਪਾਰਲੀਮੈਂਟ ਵਿੱਚ ਉਹ ਪੂਰਾ ਗੱਜ ਵੱਜ ਕੇ ਬੋਲੇ ਹੈ ਇਹਦੇ ਸੰਬੰਧ 'ਚ, ਤੇ ਉਹਨਾਂ ਦਾ ਨਾਂ ਲੈ ਕੇ ਸਾਰਿਆਂ ਨੂੰ ਕਿਉਂ ਨਹੀਂ ਸਿੰਘ ਇਹ ਰਿਹਾ ਕੀਤੇ ਜਾਂਦੇ। ਤੇ ਬਹੁਤ ਚਿਰ ਕਿੰਨਾ ਟਾਈਮ ਹੋ ਗਿਆ, ਜਿਹੜੇ ਹੋਰ ਦੇਖੋ ਕਿਵੇਂ ਜਿਹੜੇ ਉਹ ਉਹਨਾਂ ਨੂੰ ਜਲਦੀ ਰਿਹਾ ਕਰਾ ਰਹੇ ਨੇ, ਤੇ ਉਹਨਾਂ ਨੂੰ ਛੱਡ ਦਿੰਦੇ ਆ, ਪਰੋਲਾਂ ਵੀ ਦੇ ਰਹੇ ਆ। ਤੇ ਸਿੰਘਾਂ ਨੂੰ ਵੇਖ ਲਓ, ਕੋਈ 35 ਸਾਲ ਹੋ ਗਿਆ, ਕੋਈ 32 ਸਾਲ ਹੋ ਗਿਆ, ਕੋਈ ਕਿੰਨੇ ਲਗਾਤਾਰ ਜਿਹੜੇ ਉਹਨਾਂ ਨੂੰ ਦੇਖੋ ਤੰਗ ਕਰ ਰਹੇ ਆ। ਸੋ ਇਹ ਖਾਲਸਾ ਫੌਜ ਹੈ, ਇਹ ਜਦੋਂ ਵੀ ਤੁਹਾਨੂੰ ਪਤਾ ਚੱਲ ਪੈਂਦੀ ਫਿਰ ਇਹ ਪਿੱਛੇ ਨਹੀਂ ਹਟਦੀ। ਤੇ ਸੋ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਹਰਿਆ ਕੀਤਾ ਜਾਵੇ, ਨੌਜਵਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਲਕਾਰ ਸਿੰਘ ਜੀ ਭੁੱਲਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪ ਦੇ ਨਾਲ ਵਿਚਾਰ ਸਾਂਝੇ ਕੀਤੇ। ਤੇ ਬੀਬੀ ਸੁਖਪ੍ਰੀਤ ਕੌਰ ਕਵਿਤਾ ਜਿਹੜੀ ਹੈ ਆਪ ਦੇ ਨਾਲ ਸਾਂਝੀ ਕਰੇਗੀ।
ਆ ਜਾਓ ਰੇ। ਇੱਥੇ ਆ ਬੇਟੇ। ਵਾਹਿਗੁਰੂ ਮੈਂ ਗਿਆਨ ਤੇ ਆਨ ਕਿਛ ਕਰ ਮੈਂ ਨਾ ਜਾਣਾ, ਸਾਰੇ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲੇ ਰਾਖੀ ਮੇਰੀ, ਜਿਨ ਕਲੇ ਰਾਖੀ ਮੇਰੀ। ਵਾਹਿਗੁਰੂ ਮੇਰਾ ਸਤਿਗੁਰ ਕਲੰਗੀਆਂ ਵਾਲਾ, ਪੁੱਤ ਦੇਸ਼ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਮੈਂ ਕਦੇ ਕਦੇ ਤਾਂ ਸੋਚਾਂ ਇਹ ਕਿਸ ਮਿੱਟੀ ਦਾ ਬਣਿਆ, ਧਨ ਗੁਜਰੀ ਵਰਗੀ ਮਾਤਾ ਜਿਨੇ ਐਸਾ ਪੁੱਤਰ ਜਣਿਆ, ਹੱਥ ਵਿੱਚ ਤਲਵਾਰੀ ਉਠਾ ਕੇ, ਖੰਡੇ ਦੀ ਪੋਲਿਸ਼ ਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਉਹਨੇ ਵਾਰੀ ਜਿਗਰ ਦੇ ਟੁਕੜੇ ਓਏ ਗਲ ਦਾ ਹਾਲ ਬਣਾ ਲੈ, ਉਹਨੇ ਛੱਡ ਫੁੱਲਾਂ ਦੀਆਂ ਸੇਜਾਂ ਕੰਡੇ ਯਾਰ ਬਣਾ ਲੈ, ਹੱਥ ਵਿੱਚ ਤਲਵਾਰੀ ਉਠਾ ਕੇ, ਖੰਡੇ ਦੀ ਪੋਲਿਸ਼ ਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਬੱਚੀ ਪਾਸੋਂ ਕਵਿਤਾ ਸਰਵਣ ਕੀਤੀ, ਸੋ ਬੱਚੀ ਦਾ ਬਹੁਤ ਧੰਨਵਾਦ, ਤੇ ਨਾਲ ਮਾਤਾ ਪਿਤਾ ਦਾ ਜਿਹੜੇ ਬੱਚਿਆਂ ਨੂੰ ਇਸ ਤਰ੍ਹਾਂ ਤਿਆਰ ਕਰਦੇ ਆ, ਬਾਣੀ ਨਾਲ ਜੋੜਦੇ ਆ, ਤੇ ਜਿੱਥੇ ਵੀ ਗੁਰਮੁਖੀ ਪੰਜਾਬੀ ਹੈ ਉੱਥੇ ਬੱਚਿਆਂ ਨੂੰ ਆਪਾਂ ਪਾਈਏ, ਤਾਂ ਕਿ ਸਾਡੇ ਬੱਚੇ ਗੁਰੂ ਦੀ ਮੱਤ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਸਕਣ। ਸੋ ਹੁਣ ਤੀਸਰੀ ਜਥਾ, ਇਹਨਾਂ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਭਾਈ ਤਲਵਿੰਦਰ ਸਿੰਘ ਜੀ ਬੁੱਢਾ ਦਲ ਤੋਂ, ਉਹ 2 ਮਿੰਟ ਲਈ ਜੋ ਪ੍ਰਦੀਪ ਸਿੰਘ ਜਿਨ੍ਹਾਂ ਦਾ ਭੋਗ ਜਿਹੜਾ ਹੈ 15 ਤਰੀਕ ਨੂੰ ਹੈ, ਉਹਨਾਂ ਬਾਰੇ 2 ਸ਼ਬਦ ਬੋਲਣਗੇ। ਸੋ ਆਓ ਨਾ ਪਾਸੋਂ 2 ਮਿੰਟ ਬੋਲੀਏ, ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸਾਰਿਆਂ ਨੂੰ ਬੇਨਤੀ ਹੈਗੀ ਆ, 15 ਤਰੀਕ ਨੂੰ ਭਾਈ ਪ੍ਰਦੀਪ ਸਿੰਘ ਜੀ ਦਾ ਭੋਗ ਹੈਗਾ ਗੁਰਦਾਸਪੁਰ ਜ਼ਿਲ੍ਹੇ 'ਚ। ਸਾਰਿਆਂ ਨੂੰ ਬੇਨਤੀ ਹੈ ਉੱਥੇ ਪਹੁੰਚੋ ਤੇ ਵੱਧ ਤੋਂ ਵੱਧ ਸੰਗਤ ਪਹੁੰਚੇ। ਬਾਬਾ ਮਾਨ ਸਿੰਘ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 16ਵੇਂ ਮੁਖੀ, ਉਹਨਾਂ ਵੱਲੋਂ ਬੇਨਤੀ ਆ, ਸਾਰੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿੰਨੀ ਸਾਰੀ ਜਥੇਬੰਦੀਆਂ ਹੈਗੀਆਂ ਇਕੱਤਰ ਹੋ ਕੇ ਉੱਥੇ ਪਹੁੰਚੋ ਤੇ ਵੱਧ ਤੋਂ ਵੱਧ ਆਪਣੇ ਆਪਣੇ ਪਿੰਡਾਂ ਤੋਂ ਸੰਗਤ ਲੈ ਕੇ ਆਓ, ਤੇ ਸਾਰੇ ਰਾਗੀ ਢਾਡੀਆਂ ਨੂੰ ਵਿੱਚ ਪ੍ਰਚਾਰ ਕਰਨ ਦੀ ਬੇਨਤੀ ਹੈ ਕਿ ਸਾਰੇ ਉੱਥੇ ਹੁਮਮਾ ਕੇ ਪਹੁੰਚ ਕੇ, ਤੇ ਨੌਜਵਾਨਾਂ ਨੂੰ ਜ਼ਰੂਰੀ ਬੇਨਤੀ ਕੀਤੀ ਜਾਂਦੀ ਹੈ ਕਿ ਆਹ ਕੰਮ ਛੱਡ ਦਿਓ। ਹੁਣ ਆਪਾਂ ਨਹੀਂ ਚਾਹੁੰਦੇ ਕਿ ਕਿਸੇ ਦੀ ਹੋਰ ਦੀ ਮਾਵਾਂ ਵੀ ਐਵੇਂ ਰੋਣ ਜਿਵੇਂ ਉਹਦੀ ਮਾਂ ਰੋਈ ਆ, ਕਿਉਂਕਿ ਸਾਰੇ ਆਪਣੇ ਪੰਜਾਬ ਦੇ ਜਿਹੜੇ ਹੈਗੇ ਆਪਣੇ
ਭਲਾ ਕੇਸ ਨਹੀਂ ਹੈਗੇ, ਪਰ ਖੂਨ ਤਾਂ ਉਹੀ ਗੁਰੂਆਂ ਦਾ ਹੀ ਚੱਲਦਾ ਆ ਰਿਹਾ ਨਾ ਸਾਰਿਆਂ ਦਾ। ਆਪਾਂ ਨਹੀਂ ਚਾਹੁੰਦੇ ਆਪਸ ਵਿੱਚ ਭਰਾ ਭਰਾ ਲੜ ਕੇ ਮਰਨ, ਤੇ ਗਾਂ ਤੋਂ ਆਪਣੇ ਆਪ ਹੀ ਸੁਧਰ ਜਾਓ। ਟਰੈਕਟਰਾਂ ਦੇ ਗਾਣੇ ਗੁਣੇ ਲਾ ਕੇ ਫਿਰਦੇ ਆ ਜਾਂ ਖੇਤਾਂ 'ਚ ਵੀ ਫਿਰਦੇ, ਆਪਾਂ ਉਹ ਵੀ ਮਨਾ ਕਰਦੇ ਆ। ਧਰਤੀ ਵੀ ਸਾਡੀ ਮਾਂ ਹੈਗੀ ਆ, ਸਾਨੂੰ ਅੰਨ ਜਲ ਮਿਲਦਾ ਇੱਥੋਂ, ਇਹਦੇ ਤੇ ਵੀ ਗਾਣੇ ਗੁਣੇ ਨਾ ਲਾਇਆ ਕਰੀਏ ਆਪਾਂ। ਧਰਤੀ ਜਿਹੜੀ ਆ ਸਾਡੀ ਮਾਂ ਹੀ ਆ। ਆ ਗੰਦੇ ਗਾਣੇ ਲੋੜੇ, ਸ਼ਬਦ ਲਾ ਲਓ, ਬਾਣੀ ਸੁਣ ਲਓ, ਵਾਹਿਗੁਰੂ ਦਾ ਜਾਪ ਸੁਣ ਲਓ, ਕੁਛ ਤਾਂ ਪ੍ਰਾਪਤੀ ਹੋਊਗੀ। ਪਰ ਆ ਜਿਹੜੇ ਕੰਮ ਆਪੇ ਹੀ ਛੱਡ ਦਿਓ, ਨਹੀਂ ਤਾਂ ਸਰਕਾਰਾਂ ਨੇ ਤਾਂ ਕੁਝ ਕਰਨਾ ਨਹੀਂ। ਜਦੋਂ ਨਿਹੰਗ ਸਿੰਘਾਂ ਨੇ ਕਿਰਪਾਨਾਂ ਚੱਕ ਲਈਆਂ, ਫਿਰ ਤੁਸੀਂ ਨਿਹੰਗ ਸਿੰਘਾਂ ਨੂੰ ਕਹਿਣਾ ਕਿ ਹਾਂ ਵੀ ਇਹ ਮਾੜੇ ਹੈਗੇ ਆ। ਨਿਹੰਗ ਸਿੰਘ ਹਲੇ ਕੁਛ ਕਿਸੇ ਨੂੰ ਕੁਝ ਕਹਿ ਕੇ ਰਾਜੀ ਨਹੀਂ ਗੇ। ਇੱਧਰ ਤੱਕ ਕਿ ਆਪਣੇ ਜਥੇਦਾਰ ਜਿਹੜੇ ਅੱਜ ਕੱਲ੍ਹ ਦੇ ਬੈਠੇ ਆ, ਉਹ ਵੀ ਹਾਮੀ ਵੀ ਨਹੀਂ ਭਰਦੇ ਕਿ ਸਾਡਾ ਸਿੰਘ ਆ। ਤੇ ਹੁਣ ਜਿਹੜੇ ਬੈਠੇ ਆ ਪਿਆਰ ਨਾਲ, ਜਿਨ੍ਹਾਂ ਨੂੰ ਸੱਚ ਪਤਾ ਸਾਰਾ ਕੁਝ, ਉਹਨਾਂ ਨੂੰ ਮਜਬੂਰ ਨਾ ਕਰੋ ਕਿਰਪਾਨਾਂ ਚੱਕਣ ਨੂੰ, ਤੇ ਆਪੇ ਹੀ ਜਿਹੜੇ ਮੋਰਚੇ ਹੈਗੇ ਆ ਉਹ ਸੁਧਾਰ ਲਓ। ਸਿੰਘ ਤਾਂ ਤੁਸੀਂ ਸੱਜਣਾ ਹੈ, ਨਹੀਂ ਸੱਜਣਾ ਉਹ ਤਾਂ ਬਹੁਤ ਦੂਰ ਦੀ ਗੱਲ ਆ। ਨਾ ਆਪਾਂ ਤੁਹਾਨੂੰ ਕਹਿੰਦੇ ਆ, ਤੁਹਾਡੀ ਮਨਮਤ ਹੈਗੀ ਆ, ਆਪਣੀ ਮਨ ਮਰਜ਼ੀਆਂ ਕਰਦੇ ਤੁਸੀਂ। ਤੁਹਾਡੇ ਜਿਹੜੇ ਘਰ ਵਾਲੇ ਵੀ ਤੁਹਾਡੇ ਤੋਂ ਪਰੇਸ਼ਾਨ ਆ। ਆਪ ਹੀ ਸੁਧਰ ਜਾਓ ਤੇ ਚੰਗੀ ਗੱਲ। ਆਪਣੀ ਬੇਨਤੀ ਇੰਨੀ, ਆਪਾਂ ਜ਼ਿਆਦਾ ਤਾਂ ਨਹੀਂ ਕਵਾਂਗੇ। ਆਪਾਂ ਨਹੀਂ ਚਾਹੁੰਦੇ ਕਿਸੇ ਦੀ ਹੋਰ ਮਾਂ ਭੈਣ ਕੋਈ ਐਵੇਂ ਰੋਏ। ਮੈਂ ਕੱਲ ਸੰਸਕਾਰ ਤੋਂ ਹੋ ਕੇ ਆਇਆ, ਮੈਨੂੰ ਪਤਾ ਉਹਨਾਂ ਦੀ ਮਾਵਾਂ ਭੈਣਾਂ ਕਿਵੇਂ ਰੋ ਰਹੀਆਂ ਸੀ। ਉਹ ਵੀ ਰੋ ਰਹੀ ਹੈ ਜਿਹਦੇ ਹੱਥ ਵੱਢਿਆ ਹੈਗਾ, ਉਹ ਵੀ ਪੰਜਾਬ ਦਾ ਹੀ ਆ। ਹੁਣ ਉਹ ਕਹਿੰਦੇ ਸਾਨੂੰ ਇਨਸਾਫ ਚਾਹੀਦਾ। ਹੁਣ ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਜੇ ਉਹਨਾਂ ਦੇ ਮਾਪਿਓ ਮਰਨ। ਉਹ ਮਰੇਗਾ ਤੇ ਉਹ ਕਾਹਦਾ, ਉਹ ਵੀ ਆਪਣੇ ਪੰਜਾਬ ਦਾ ਹੀ ਆ। ਉਹ ਕੋਈ ਬਾਹਰੋਂ ਥੋੜੀ ਆਇਆ, ਕੋਈ ਦੁਸ਼ਮਣ ਥੋੜੀ ਸੀਗਾ ਆਪਣਾ। ਮਾਰਨਾ ਸੀਗਾ, ਲੱਤਾਂ ਬਾਹਾਂ ਤੋੜ ਦਿੰਦੇ, ਘਰੇ ਬਿਠਾ ਦਿੰਦੇ। ਜੇ ਤੁਹਾਡਾ ਕੋਈ ਮਰ ਜਾਂਦਾ ਤਾਂ ਵੀ ਸਾਨੂੰ ਦੁੱਖ ਸੀਗਾ ਕਿ ਸੀਗੇ ਤਾਂ ਪੰਜਾਬ ਦੀ। ਲੜਨਾ ਬਾਬਰ ਗਿਆਲਾ ਨਾਲ ਲੜੋ, ਜਿੱਧਰ ਲੜਨਾ, ਜਿੱਧਰ ਮਾਰਨਾ ਉਧਰ ਮਾਰੋ ਜਾ ਕੇ। ਇੱਧਰ ਮੋਰਚੇ ਤੇ ਆਓ, ਲੜੋ, ਮਾਰੋ ਜਿਨ੍ਹਾਂ ਨੂੰ ਮਾਰਨਾ, ਪੁਲਿਸ ਵਾਲਿਆਂ ਨੂੰ ਮਾਰ ਕੇ ਮੋਰਚੇ ਫਤਿਹ ਕਰਾਓ। ਆਪਸ ਵਿੱਚ ਹੀ ਲੜ ਲੜ ਕੇ। ਉਹ ਤਾਂ ਮਰਿਆਦਾ ਲਈ ਵਿਚਾਰਾ ਤੁਹਾਨੂੰ ਚੰਗੇ ਪਾਸੇ ਲਈ ਲਾਉਂਦਾ ਸੀਗਾ ਕਿ ਗਾਣੇ ਨਾ ਲਾਓ ਇੱਥੇ। ਉਹਨੇ ਤੁਹਾਨੂੰ ਕੋਈ ਗਲਤ ਥੋੜੀ ਕਹਿਤਾ ਸੀ, ਤੁਸੀਂ ਉਹਦੇ ਪੈ ਨਿਕਲੇ। ਹੁਣ ਭੱਜੇ ਫਿਰਦੇ ਹੋ ਤੁਸੀਂ ਵੀ, ਘਰੇ ਤੁਸੀਂ ਵੀ ਨਹੀਂ ਜਾ ਸਕਦੇ। ਫੜੇ ਤੁਸੀਂ ਜਾਣੇ ਹੀ ਹੋ, ਕੋਈ ਏਦਾਂ ਦੀ ਗੱਲ ਨਹੀਂ ਜਿਹੜੇ ਨਹੀਂ ਫੜੇ ਜਾਣੇ। ਅੱਜ ਨਹੀਂ, ਕੱਲ ਨਹੀਂ, ਸਾਲ ਬਾਅਦ ਨਹੀਂ। ਜੇ ਮੇਰੇ ਵਰਗੇ ਕਿਸੇ ਨਿਹੰਗ ਦੇ ਉੱਤੇ ਚੜ ਗਏ ਤਾਂ ਹੋਰ ਮਾੜੀ ਕਰੂ। ਫਾਇਦਾ ਤਾਂ ਕੋਈ ਹੋਣਾ ਨਹੀਂਗਾ। ਮਾਵਾਂ ਤੁਹਾਡੀਆਂ ਵੀ ਰੋਣਗੀਆਂ ਹੀ, ਭਲਾ ਜੇਲ੍ਹ 'ਚ ਜਾਓ, ਭਲਾ ਕਿਸੇ ਨਿਹੰਗ ਦੇ ਹੱਥੇ ਚੜ ਜਾਓ। ਸਾਰਿਆਂ ਨੂੰ ਬੇਨਤੀ ਹੈ, ਬਾਹਰ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਬਾਹਰ ਵੀ ਉਹਦੇ ਭੋਗ ਦਾ ਲਾਈਵ ਚੱਲੂਗਾ, ਤੇ ਸਾਰਿਆਂ ਨੇ ਆਪਣੇ ਕੰਮਾਂ ਕਾਰਾਂ ਤੋਂ ਵੇਲ ਲੈ ਕੇ ਵਾਹਿਗੁਰੂ ਦੇ ਜਾਪ ਕਰਨੇ ਆ, ਸੁਖਮਨੀ ਸਾਹਿਬ ਦੇ ਜਾਪ ਕਰਨੇ ਆ, ਮੂਲ ਮੰਤਰ ਦੇ ਜਾਪ ਕਰਨੇ ਆ। ਮਹਾਰਾਜ ਕਿਰਪਾ ਕਰਨ, ਗਾਂ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੀ ਵਰਤਣ ਤਾਂ ਚੰਗੀ ਗੱਲ ਆ। ਆਪਸ ਦੇ ਨੌਜਵਾਨ ਇੱਕ ਹੋ ਜਾਓ, ਸਾਰਾ ਕੁਝ ਠੀਕ ਹੋ ਜਾਏਗਾ। ਆ ਧੜੇਬਾਜ਼ੀਆਂ ਬਣਾਉਣੀਆਂ ਛੱਡ ਦਿਓ, ਨੌਜਵਾਨਾਂ ਨੂੰ ਵੰਡਿਆਂ 'ਚ ਪਾਉਣੇ ਛੱਡ ਦਿਓ। ਉਹਦੀ ਜਥੇਬੰਦੀਦਾਰੀ ਦਾ, ਉਹਦੀ ਜਥੇਬੰਦੀਦਾਰੀ ਦਾ, ਉਹਦੀ ਜਥੇਬੰਦੀ ਦਾ। ਧੜਿਆਂ 'ਚ ਵੰਡ ਕੇ ਆਪਾਂ ਜਿੰਨੇ ਵੰਡੇ ਗਏ ਕਿ ਆਪਾਂ ਕਦੇ ਇੱਕ ਹੋ ਹੀ ਨਹੀਂ ਸਕਦੇ। ਪੰਜਾਬ ਤਾਂ ਲੈਣ ਦੀ ਬਹੁਤ ਦੂਰ ਦੀ ਗੱਲ ਆ, ਖਾਲਿਸਤਾਨ ਤਾਂ ਲੈਣ ਦੀ ਬਹੁਤ ਦੂਰ ਦੀ ਗੱਲ ਆ। ਪਹਿਲੇ ਆਪਾਂ ਤਾਂ ਇੱਕ ਹੋ ਜਾਈਏ। ਆਪਸ ਵਿੱਚ ਲੜੀ ਜਾਂਦੇ ਆ, ਮਰੀ ਜਾਂਦੇ ਆ। ਆਪਾਂ ਕਿੰਨੀ ਕੁ ਸਮਝਦਾਰੀ ਦਿਖਾ ਰਹੇ ਆ। ਬਾਹਰ ਕੀ ਮੈਸੇਜ ਜਾਂਦਾ ਕਿਸੇ ਨੂੰ? ਇੱਕ ਤਰਫ ਉਹਦਾ ਮੋਰਚੇ ਲਾਈ ਬੈਠੇ ਆ ਇਕੱਤਰਤਾ ਦੇ, ਤੇ ਇੱਕ ਤਰਫ ਆਪਸ ਵਿੱਚ ਹੀ ਲੜ ਮਰੀ ਜਾਂਦੇ ਆ। ਬੇਨਤੀ ਕੋ ਇੰਨੀ ਆ, ਪਰ ਪ੍ਰਵਾਨ ਕਰਿਓ, 15 ਤਰੀਕ ਭੋਗ ਹੈ ਜੀ, ਸਾਰੇ ਉੱਥੇ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੁਰਬਖਸ਼ ਅਕਾਲ, ਤੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਤ ਭਾਈ ਤਲਵਿੰਦਰ ਸਿੰਘ ਜੀ ਬੁੱਢਾ ਦਲ ਤੋਂ, ਜਿਨ੍ਹਾਂ ਨੇ ਆਪ ਦੇ ਨਾਲ ਵਿਚਾਰ ਸਾਂਝੇ ਕੀਤੇ।
ਹਾਂਜੀ, ਇਹਨਾਂ ਨੇ ਜਿਹੜੇ ਭਾਈ ਪ੍ਰਦੀਪ ਸਿੰਘ ਜੀ ਜਿਹੜੇ ਕਿ ਹੋਲੇ ਮਹੱਲੇ ਤੇ ਸਿੰਘ ਸ਼ਹੀਦ ਹੋਇਆ ਹੈ, ਉਹਦੇ ਬਾਰੇ ਦੱਸਿਆ ਕਿ ਜਿਹੜੀ ਮੰਡੀਰ ਹੈ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਜਿੱਥੇ ਵੀ ਆਪਾਂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ ਤੇ ਉੱਥੇ ਇਹ ਲੱਚਰ ਗਾਣੇ ਜਾਂ ਬੜੇ ਬੜੇ ਡੀਜੇ ਮੋਟਰਸਾਈਕਲਾਂ ਦੇ ਪਟਾਕੇ ਵਜਾਣੇ ਇਹ ਜੇ ਕੰਮ ਆਪਾਂ ਨਾ ਕਰੀਏ। ਜੇ ਕੋਈ ਰੋਕਦਾ ਹੈਗਾ ਤੇ ਉਹਦੇ ਗਲ ਪੈਣ ਨੂੰ ਆਉਂਦੇ ਆ। ਤਾਂ ਭਾਈ ਇਹ ਸਾਡਾ ਆਪਸ ਦੀ ਜਿਹੜੀ ਹੈ ਲੜਾਈਆਂ ਫੁੱਟਬਾਜ਼ੀਆਂ ਤੋਂ ਆਪਾਂ ਉੱਪਰ ਉੱਠੀਏ, ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੀਏ ਤਾਂ ਕਿ ਸਾਡਾ ਜਿਹੜਾ ਲੋਕ ਤੇ ਪਰਲੋਕ ਸਹੇਲਾ ਹੋ ਸਕੇ। ਤੋ ਭਾਈ ਪ੍ਰਦੀਪ ਸਿੰਘ ਦਾ ਜਿਹੜਾ ਹੈ ਭੋਗ 15 ਤਰੀਕ ਨੂੰ ਹੈ, ਤੋ ਉੱਥੇ ਵੀ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਮੈਂ ਹੁਣ ਬੇਨਤੀ ਕਰਾਂ ਭਾਈ ਜੁਝਾਰ ਸਿੰਘ ਜੀ ਕ੍ਰਿਸ਼ਤੀ ਜਥਾ ਉਹ ਆਪ ਜੀ ਨੂੰ ਮੁਖਾਤਬ ਹੋਣਗੇ ਤੇ ਉਹਨਾਂ ਤੋਂ ਬਾਅਦ ਭਾਈ ਰਣਜੀਤ ਸਿੰਘ ਜੀ ਉਹ ਇੱਕ ਗੀਤ ਸੁਣਾਉਣਗੇ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਡੇ ਕੋਲ ਚਾਬੀ ਆਈ ਹੋਈ ਹੈ, ਐਕਟਿਵਾ ਦੀ ਚਾਬੀ ਹੈ, ਨਾਲ 2 ਚਾਬੀਆਂ ਹੋਰ ਹੈ। ਜਿਸ ਕਿਸੇ ਵੀਰ ਦੀ ਵੀ ਹੋਵੇ ਸਟੇਜ ਤੋਂ ਆ ਕੇ ਲੈ ਜਾਵੇ। ਐਕਟਿਵਾ ਚਾਬੀ ਹੈ, ਨਾਲ 2 ਚਾਬੀਆਂ ਹੋਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ। ਵਾਹਿਗੁਰੂ। ਉਹ ਕਲ ਯੁੱਗ ਵਿੱਚ ਦਸ਼ਮੇਸ਼ ਨੇ ਸਤਜੁਗ ਦਿੱਤਾ ਹੈ ਵਰਤਾ, ਉਹਨੇ ਚੱਕਿਆ ਹਨੇਰਾ ਵਾਰ ਨੂੰ, ਉਹਨੇ ਚੱਕਿਆ ਹਨੇਰ ਗਵਾਰ ਨੂੰ। ਐਸਾ ਖਾਲਸਾ ਪੰਥ ਸਜਾ, ਉਹਨੇ ਰਾਖੀ ਕੀਤੀ ਧਰਮ ਦੀ, ਉਹਨੇ ਰਾਖੀ ਕੀਤੀ ਧਰਮ ਦੀ। ਹੱਥ ਖੰਡੇ ਨੂੰ ਪਾ ਬਈ 4 ਵਰਨਾ ਤੋਂ ਇੱਕ ਬਣਾ ਕੇ, 4 ਵਰਨਾ ਤੋਂ ਇੱਕ ਬਣਾ ਕੇ। ਵਾਹਿਗੁਰੂ ਸੱਚ ਦਾ ਰਾਹ ਦਿਖਾ, ਬਈ ਖੁਦ ਖੁਦਾ ਹੈ ਖਾਲਸਾ, ਬਈ ਖੁਦ ਖੁਦਾ ਹੈ ਖਾਲਸਾ। ਉਹ ਦਿੱਤਾ ਬੱਬਰ ਸ਼ੇਰ ਬਈ ਪਹਲ ਖੰਡੇ ਦੀ ਝੁਕਾ ਕੇ, ਪਹਲ ਖੰਡੇ ਦੀ ਕਾ ਕੇ। ਐਸੀ ਦਿੱਤੀ ਟੈਂਪਰ ਲਾ, ਸਿੰਘ ਅਸਲੀ ਫੌਜ ਅਕਾਲ ਦਾ, ਸਿੰਘ ਅਸਲੀ ਫੌਜ ਅਕਾਲ ਦੀ। ਦਿੱਤੀ ਹੈ ਅਰਚਾਂ ਤੋਂ ਲਾ, ਇਹ ਭਰਤੀ ਮੌਜ ਅਕਾਲ ਦੀ, ਇਹ ਵਰਤੀ ਫੌਜ ਅਕਾਲ ਦੀ। ਉਹ ਗਈ ਮਾਤ ਲੋਕ ਤੇ ਆ, ਜਗ ਤੇ ਚਮਕੂ ਪੁਰੀ ਆਨੰਦ ਦੀ, ਜਗ ਤੇ ਚਮਕੂ ਪੁਰੀ। ਆਨੰਦ ਦੀ। ਜਿੱਥੇ ਦਿੱਤਾ ਪੰਥ ਸਜਾ, ਅੱਜ ਝੰਡੇ ਝੂਲਣ ਜਗ ਤੇ, ਅੱਜ ਝੰਡੇ ਝੂਲਣ ਜਗ ਤੇ। ਐਸਾ ਦਿੱਤਾ ਧਰਮ ਚਲਾ, ਬਈ ਗੁਰੂ ਗ੍ਰੰਥ ਜੀ ਸਾਹਿਬ ਹੈ, ਗੁਰੂ ਗ੍ਰੰਥ ਜੀ ਸਾਹਿਬ ਹੈ। ਦਿੱਤਾ ਸਾਨੂੰ ਜੀ ਦੇ ਲਾੜਲਾ, ਇਹਨੂੰ ਤੁਰਕੀ ਬਾਣੀ ਆਖ ਦੇ, ਇਹਨੂੰ ਤੁਰਕੀ ਬਾਣੀ ਆਖ ਦੇ। ਦਿੱਤਾ ਸਤਜੁਗ ਹੈ ਵਰਤਾ, ਆਕੀ ਕੋਈ ਨਾ ਰਹੂ ਜਹਾਨ ਤੇ ਆਖੀ ਕੋਈ ਨਾ ਰਹੂ ਜਹਾਨ ਤੇ। ਰੰਗੀਲਾ ਗਰਜੰਟ ਮਠਾੜੂਗਾ, ਰੰਗੀਲਾ ਗਰਜੰਟ ਮਠਾੜੂਗਾ। ਦੱਸਣ ਲੱਗਿਆ ਦੱਸਣ ਨੂੰ ਜੀ ਕਰਦਾ, ਸੁਣਨ ਵਾਲਿਆਂ ਦਾ ਪੂਰਾ ਪਿਆਰ ਚਾਹੀਏ। ਜਿਹੜੀ ਵਿੱਚ ਮੈਦਾਨ ਦੇ ਦਵੇ ਧੋਖਾ, ਕਹਿਣਾ ਉਸ ਨੂੰ ਨਹੀਂ ਤਲਵਾਰ ਚਾਹੀਏ। ਇਕੱਠੇ ਖਾਣ ਪੀਣ ਮੌਕਾ ਤਾੜ ਤਿੱਤਰ, ਐਸਾ ਕਦੇ ਨਾ ਜੁੰਡੀ ਦਾ ਯਾਰ ਚਾਹੀਏ। ਝੰਡੇ ਕਾਬਲ ਕੰਧਾਰ ਲਹਿਰਾ ਦੇਵੇ, ਹਰੀ ਸਿੰਘ ਵਰਗਾ
सरदार चाहिए। मनी सिंह वांगो बंद कट मरिए, बनना कौम दा नहीं गद्दार चाहिए। सीस तली धर दीप सिंह वांगो ऐसा कौम दा जथेदार चाहिए। बई शायर आखदा धर्म दी जिੱਤ हुंदी संगत जी, शायर आखदा धर्म दी जिੱਤ हुंदी। आ कौमी इंसाफ मोर्चे दे अंदर खिड़ी गुलजार चाहिए। गुरु घर दे अंदर खिड़ी गुलजार चाहिए। सन्मान जो सत्कार जो गुरु रूप गुरु पंथ खालसा जी कलगी धर दे शक्तिशाली नारे नाल जोड़ना करिए। जिथे आपां 3 मसले पिछे लिखे है पोस्टर दे उत्ते ते उन्हां दा इंसाफ मंगण वास्ते पहुंचे हैं। उत्थे फतेह भी सानू गज के बुलाउणी चाहिदी है सारिआं नूं। सारे आखो वाहिगुरू जी का खालसा वाहिगुरू जी की फतेह। देखो प्यारिओ अज किन्ने लंगर लगे हैं, बाबा जी कार सेवा वाले, जोड़े घर दी सेवा, आ तुहाडी माया जिहड़ी लंगरां च पै रही है, मारतां दे लगदी है, जिन्हां ने गुरु दा जस करना उन्हां नूं भेजी जांदी है। देखो साडे प्रधान जी इधर बैठे हैं दविंदर सिंह जी खालसा खरड़, जिन्हां दा समूह सारी प्रबंधक कमेटी बहुत वधिया प्रबंध कीता है। जिथे गुरु दे रागी ढाडी कसां बाचक जिन्ने भी बुलारे तुसीं पहुंचदे हो सारिआं नूं समां दित्ता जांदा है। इत्थे सारा हिंदुस्तान नहीं, इत्थे आल वर्ल्ड पहुंचिया होया है। यूके तो भी संगत इत्थे पहुंची सी, यूके तो बाहरले देशों में भी एक कौमी इंसाफ मोर्चे दियां धुम्मां पईयां होईयां हन। जिथे तुसीं अज दान पुण्य करके अपना दसवंध कढ के एक कलगी धर दा सानू हुक्म है अपना दसवंध कढ़ना। आ वेखो सारे प्रधान जी बैठे हैं, तुसीं बेअंत माया उन्हां कोल भेज रहे हैं, रागियां ढाडियां नूं भेज रहे हैं जिन्हां ने गुरु दा जस करना है। क्योंकि प्यारिओ 30-30 हज़ार 50 हज़ार 51 हज़ार ते लख बेअंत माया तुहाडी लंगरां विच पै रही है। असीं सारिआं दा तहे दिलों धन्नवाद करते हैं। क्योंकि साडे दविंदर सिंह जी खालसा जिन्हां के 5 प्यारिਆਂ ਦੇ ਵਿੱਚ भी जिन्हां ने सेवा की ते बहुत ही गुरु घर दे सेवादार हन। क्योंकि बहुत देर इस इलाके दे विच खरड़ दे विच जुझार सिंह बठाड़ू ढाडी जथा भी है, कबीसरी जथा भी है, बीबियां दा जथा भी है। क्योंकि जिमें जिमें समा बनता है हाजरी जरूर लगाई दी है। सारिआं दा असीं तहे दिलों धन्नवाद करते हैं। मीडिया वाले वीर ते साउंड वाले जिन्नी भी तुसीं सेवा कीती है ते गुरु महाराज तुहाडा एक एक पैसा कौमी इंसाफ मोर्चे दे विच लग्या होया वाहिगुरू तुहानू चढ़दी कला विच रखण, हर मदन फतेह बख्शण। क्योंकि माया वही सफली है जो गुरु ते लंगरां विच पै रही है, मारतां ते लगदी है। जिन्हां ने गुरु दा जस करना उन्हां नूं भेजी जा रही है। पर मैं इक्को कविता कह जानी है। पर प्यारिओ 10वें पातशाह कलगीधर पातशाह जदों आनंदपुर साहिब की धरती ते खालसा पंथ की सिरजना की, क्योंकि गऊ गरीब की राखी वास्ते खालसे नूं भेजिया है। ते प्यारिओ राखी देश कौम की करन वास्ते खालसे नूं भेजिया है। ते उस समय फिर 5 प्यारिਆਂ नूं अमृत छकाया ते फिर 5 तो आप सकिया, फिर गुरु उत्थे चेला खवाए। वाह वाह गुरु गोबिंद सिंह आपे गुरु चेला। फिर खालसे नूं फर्ज निभाए, फर्ज दसे। पर प्यारिओ अज खालसा किसे ते पहला बार नहीं करता। खालसा पहला बार नहीं करता। जदों हरिचंद राजा ते कलगीधर 10वें पातशाह कहन लगे हरिचंद तू पहला बार कर ते फिर असीं बाद च बार करांगे। पर प्यारिओ खालसे ने पहला किसी दे बार नहीं किया। देख पराइयां चंगियां मामा भैणा धियां जाना, ये खालसे नूं जो फर्ज दसे बई बड्डी नूं मां समझना, बराबर दी नूं भैण ते छोटियां नूं अपने धियां पुत्रां दे समान समझना।
ਖਾਲਸਾ ਕਿਹੜਾ ਜਿਹੜਾ ਪੰਜਾਂ ਕੱਕਿਆਂ ਦੇ ਵਿੱਚ ਪੂਰਾ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਜਿਵੇਂ 10ਵੇਂ ਪਿਤਾ ਸਿੰਘਾਂ ਨੂੰ ਸਮਝਾ ਰਹੇ ਆ, ਉਸ ਸਮੇਂ ਦੀ ਵਾਰਤਾਲਾਪ ਨੂੰ ਜੁਝਾਰ ਸਿੰਘ ਮਠਾੜੂ, ਬਹਿਰਾਮਪੁਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਗੁਰਜੰਟ ਸਿੰਘ ਕਰਾਲੀ ਨੂੰ ਬਿਆਨ ਕਰ ਰਹੇ ਆ ਜੀ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। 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 ਉਹ ਸਿੰਘਾਂ ਨੂੰ ਦਸ਼ਮੇਸ਼ ਪਿਤਾ ਜੀ ਸਰਬ ਸੰਗਤਾਂ ਅੱਗੇ ਜ਼ਿੰਮੇਵਾਰੀ ਸਿੱਖ ਧਰਮ ਦੀ ਇਉਂ ਸਮਝਾਵਣ ਲੱਗੇ। ਜ਼ਿੰਮੇਵਾਰੀ ਸਿੱਖ ਧਰਮ ਦੀ ਇਉਂ ਸਮਝਾਵਣ ਲੱਗੇ। ਉਹ ਜਿੰਦ ਜਾਨ ਤੋਂ ਪਿਆਰਾ ਮੈਨੂੰ, ਜਿੰਦ ਜਾਨ ਤੋਂ ਪਿਆਰਾ ਮੈਨੂੰ ਖਾਸ ਰੂਪ ਤੂੰ ਮੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਸੱਚਾ ਹੁਕਮ ਕਾਲ ਪੁਰਖ ਦਾ ਧੁਰ ਦਰਗਾਹੋਂ ਆਇਆ। ਹਿੰਦੂ ਤੁਰਕ ਦੋਹਾਂ ਤੋਂ ਨਿਆਰਾ ਤੀਜਾ ਪੰਥ ਚਲਾਇਆ। ਹਿੰਦੂ ਤੁਰਕ ਦੋਹਾਂ ਤੋਂ ਨਿਆਰਾ ਤੀਜਾ ਪੰਥ ਚਲਾਇਆ। ਉਹ ਤੇਰੀ ਦੁਨੀਆ ਨਵੀਂ ਬਸੰਦੀ, ਤੇਰੀ ਦੁਨੀਆ ਨਵੀਂ ਬਸੰਦੀ ਫੈਲਿਆ ਚਾਰ ਚਫੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਸੰਤ ਸਿਪਾਹੀ ਸਿੰਘ ਸੂਰਮਾ ਰਾਜ ਰਸ਼ੀ ਦੀ ਪਦਵੀ। ਸਾਬਤ ਸੂਰਤ ਰੂਪ ਰੱਬ ਦਾ ਨਾ ਕਰਨੀ ਬੇਅਦਬੀ। ਸਾਬਤ ਸੂਰਤ ਰੂਪ ਰੱਬ ਦਾ ਨਾ ਕਰਨੀ ਬੇਅਦਬੀ। ਉਹ ਸੇਵਾ ਸਿਮਰਨ ਕਰਨ ਨਾਲ ਤਾਂ, ਸੇਵਾ ਸਿਮਰਨ ਕਰਨ ਨਾਲ ਤਾਂ ਜੀਵਨ ਵਧੇ ਬਥੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਉਹ ਰਹਿਣਾ ਦੂਰ ਕਰੈਤਾਂ ਕੋਲੋਂ ਖਾਸ ਹਦਾਇਤ ਜ਼ਰੂਰੀ। ਕੌਮੀ ਸ਼ਾਹ ਤੇ ਕਾਲੀ ਬਾਣਾ ਰਹਿਤ ਰੱਖਣੀ ਪੂਰੀ। ਕੌਮੀ ਸ਼ਾਹ ਤੇ ਕਾਲੀ ਬਾਣਾ ਰਹਿਤ ਰੱਖਣੀ ਪੂਰੀ। ਉਹ ਨਾਲ ਤਫਾਕੀ ਦੇ ਲੋਕਾਂ ਨੂੰ, ਨਾਲ ਤਫਾਕੀ ਦੇ ਲੋਕਾਂ ਨੂੰ ਕੀਤਾ ਖੁਆਰ ਬਥੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਉਹ ਜਾਤ ਪਾਤ ਤੇ ਊਚ ਨੀਚ ਦੀ ਦਿੱਤੀ ਤੋੜ ਪਾਬੰਦੀ। ਨਾਲ ਪਿਆਰ ਦੇ ਕਾਇਮ ਰੱਖਣੀ ਕੌਮੀ ਜਥੇਬੰਦੀ। ਨਾਲ ਕਾਇਮ ਦੇ ਪਿਆਰ ਰੱਖਣੀ ਕੌਮੀ ਜਥੇਬੰਦੀ। ਉਹ ਜਪਣਾ ਨਾਮ ਤੇ ਵੰਡ ਕੇ ਛਕਣਾ ਕਰਨਾ ਕੰਮ ਚੰਗੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਉਹ ਜਾਤ ਪਾਤ ਤੇ ਊਚ ਨੀਚ ਦੀ ਦਿੱਤੀ ਤੋੜ ਪਾਬੰਦੀ। ਨਾਲ ਪਿਆਰ ਦੇ ਕਾਇਮ ਰੱਖਣੀ ਕੌਮੀ ਜਥੇਬੰਦੀ। ਨਾਲ ਪਿਆਰ ਦੇ ਕਾਇਮ ਰੱਖਣੀ ਕੌਮੀ ਜਥੇਬੰਦੀ। ਉਹ ਜਪਣਾ ਨਾਮ ਤੇ ਵੰਡ ਕੇ ਛਕਣਾ ਕਰਨਾ ਕੰਮ ਚੰਗੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਰਾਖੀ ਦੇਸ਼ ਕੌਮ ਦੀ ਕਰਨੀ ਫਰਜ਼ ਖਾਲਸਾ ਤੇਰਾ। ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ। ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਆਏ ਪਰ ਤਤ ਸਿਆਣਿਆਂ ਕੱਢ ਕਿਹਾ ਉਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਉਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਅੰਮ੍ਰਿਤ ਛਕੋ ਸਿੰਘ ਸਜੋ ਗੁਰੂ ਵਾਲੇ ਬਣੋ। ਮੈਂ ਪ੍ਰਬੰਧਕ ਵੀਰਾਂ ਦਾ, ਸਾਡੇ ਦਵਿੰਦਰ ਸਿੰਘ ਜੀ ਖਾਲਸਾ, ਸਾਰੀ ਮੈਨੇਜਮੈਂਟ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਕਿ ਜਥਿਆਂ ਨੂੰ ਸਮਾਂ ਦੇ ਕੇ ਨਵਾਜਦੇ ਹਨ। ਕਿਉਂਕਿ ਜਥਾ ਦਾ ਜਿੱਦਾਂ ਮੋਰਚਾ ਲੱਗਿਆ ਹੈ, ਜਥੇ ਇੱਥੇ ਪਹੁੰਚਦੇ ਰਹਿੰਦੇ ਆ। ਜੱਦੇ ਹੀ ਜਥੇ ਆਉਂਦੇ ਆ, ਭਾਵੇਂ ਢਾਡੀ ਹੋਣ, ਰਾਗੀ ਹੋਣ, ਕਵੀਸ਼ਰ ਹੋਣ, ਕਥਾਵਾਚਕ ਹੋਣ, ਸਾਰੇ ਇੱਥੇ ਪਹੁੰਚਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ। ਇੱਕ ਜਕਾਰਾ ਲਾ ਦਿਓ ਜਿੰਨੀ ਵੀ ਆਲ ਵਰਲਡ ਦੀ ਸੰਗਤ ਆਈ ਹੈ।
ਤੇ ਤੁਹਾਡੀ ਚੜ੍ਹਦੀ ਕਲਾ ਵਾਸਤੇ ਅਸੀਂ ਇੱਥੇ ਪਹੁੰਚਦੇ ਹਾਂ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਦਸਵੰਧ ਭੇਜਣਾ ਪ੍ਰਧਾਨ ਜੀ ਕੋਲ ਪਰਚੀ ਕਟਾਓ ਤੇ ਆਪਣਾ ਨਾਮ ਲਿਖਵਾ ਕੇ ਆਪਣਾ ਦਸਵੰਧ ਦੇ ਕੇ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜੁਝਾਰ ਸਿੰਘ ਜੀ ਜਿਨ੍ਹਾਂ ਨੇ ਵਿਸ਼ੀ ਜਥੇ ਨਾਲ ਆਪਣੀ ਕਵਿਤਾ ਸੁਣਾ ਕੇ ਨਿਹਾਲ ਕੀਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂ ਰਣਜੀਤ ਸਿੰਘ ਬਾਬ ਜੀ ਨੂੰ ਇੱਕ ਗੀਤ ਸੁਣਾਉਣਗੇ ਤੇ ਇਹਨਾਂ ਤੋਂ ਬਾਅਦ ਮਾਸਟਰ ਬਨਵਾਰੀ ਲਾਲ ਜੀ ਉਹ ਤਿਆਰ ਰਹਿਣ ਤੇ ਬਲਵੀਰ ਸਿੰਘ ਜੀ ਚੰਡੀਗੜ੍ਹ ਤੋਂ ਉਹਨਾਂ ਤੋਂ ਬਾਅਦ ਉਹਨਾਂ ਸਮੇਂ ਤੇ ਮੈਂ ਬੇਨਤੀ ਕਰਾਂ ਭਾਈ ਬਹਾਦਰ ਸਿੰਘ ਜੀ ਸ਼ੌਂਕੀ ਢਾਡੀ ਜੱਥਾ ਉਹ ਵੀ ਸਾਡੇ ਵਿਚਕਾਰ ਬੈਠੇ ਹਨ ਤੇ ਮਾਸਟਰ ਬਨਵਾਰੀ ਲਾਲ ਜੀ ਉਹਨਾਂ ਤੋਂ ਬਾਅਦ ਭਾਈ ਬਹਾਦਰ ਸਿੰਘ ਜੀ ਸ਼ੌਂਕੀ ਉਹ ਆਪ ਜੀ ਨੂੰ ਢਾਡੀ ਵਾਰਾਂ ਦੁਆਰਾ ਨਿਹਾਲ ਕਰਨਗੇ। ਪਿੰਡ ਉਗਰਾਹਾਂ ਤੋਂ ਸੰਗਤਾਂ ਬੱਸ ਲੈ ਕੇ ਆਈਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਪਿੰਡ ਸਿੰਘ ਸ਼ਹੀਦ ਮਾਨਕ ਮਾਜਰਾ ਤੋਂ ਸੰਗਤਾਂ ਆਈਆਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਨਿੱਕਾ ਸੁਧਾਣਾ ਮੁਸਾਫਰ ਸੋਤਰਾ ਇੱਥੇ ਬਾਬਾ ਜੱਗਾ ਸਿੰਘ ਜੀ ਸੋਤਰਾ ਦੀ ਅਗਵਾਈ ਦੇ ਵਿੱਚ ਸਿੰਘਾਂ ਨੇ ਜੂਸ ਦਾ ਲੰਗਰ ਲਾਇਆ ਹੋਇਆ ਬਾਹਰ ਉਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਉੱਥੋਂ ਜੂਸ ਛਕਣ ਦੀ ਕਿਰਪਾਲਤਾ ਕਰਨ ਤੇ ਆਓ ਮਾਸਟਰ ਬਨਵਾਰੀ ਲਾਲ ਜੀ ਤੋਂ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਜਿਨ੍ਹਾਂ ਸੰਗਤਾਂ ਨੇ ਮਾਇਆ ਦੇ ਕੇ ਇਸ ਮੋਰਚੇ ਨੂੰ ਜਿਹੜਾ ਹੈ ਸਫਲ ਬਣਾਉਣ ਲਈ ਸਹਿਯੋਗ ਦਿੱਤਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਜਸਵਿੰਦਰ ਸਿੰਘ ਜੀ 100 ਰੁਪਏ, ਕੁਲਦੀਪ ਸਿੰਘ ਜੀ ਮੋਗਾ ਤੋਂ 5000 ਰੁਪਏ, ਹਰਦੀਪ ਸਿੰਘ ਮੋਗਾ 500 ਰੁਪਏ, ਪਰਮਜੀਤ ਸਿੰਘ 200 ਰੁਪਏ, ਪੁਸ਼ਪਿੰਦਰ ਸਿੰਘ 2100 ਰੁਪਏ, ਵਰਿੰਦਰ ਸਿੰਘ 1100 ਰੁਪਏ, ਹਰਦੀਪ ਸਿੰਘ 500 ਰੁਪਏ, ਜਤਿੰਦਰਪਾਲ 500 ਰੁਪਏ, ਗੁਰਪਾਲ ਸਿੰਘ 2000 रुपये, गुप्त सेवा 100 रुपये, गुप्त सेवा 500 रुपये, गुप्त सेवा 120 रुपये, बूटा सिंह 5000 रुपये, गुप्त सेवा 100 रुपये, रणजीत सिंह 500 रुपये, जसवंत सिंह 5000 रुपये, भाई जगमोहन सिंह 2090 रुपये, परमजीत सिंह 5100 रुपये, भारतीय किसान यूनियन फतेह 1100 रुपये, गौ सेवा 50 रुपये, गौ सेवा 50 रुपये। तो सारिया संगतां दा बहुत बहुत धन्यवाद। ते संगतां नूं बेनती है कि माया दे के रसीद जरूर प्राप्त करना। बाहर दफ्तर भी हैगा, इत्थे भी सिंह साहब बैठे हैं, कैशियर साहब उन्हां कोल माया जमा करा के रसीद जरूर प्राप्त करन जी। वाहिगुरू जी का खालसा, वाहिगुरू जी की फतेह। गुरु महाराज की हजूरी ते बैठे रब तो भी प्यारी साध संगत जी, वाहेगुरू जी का खालसा, वाहेगुरू जी की फतेह। साध संगत जी, मेरा नाम मास्टर बनवारी लाल, जिन्हों ने मैनू शायद पहला सुनिया होगा, मैं फिर दोहरा देना कि अमृतसर के लागे मेरा स्कूल दरबार साहब तो सिर्फ इन्ना जिन्ना सामने YPS चौंक। मैं उस स्कूल के 31 साल नौकरी की है और जिन्होंने बंदियां ने पहला मैनू सुनिया, मैं कोई हमेशा ही एक जेड़ा पॉइंट आ बोलता। इस करके जेड़े लोगों ने एक स्कूल है इत्थों दे जेड़े संचालक ने जथेबंदी है, उन्होंने कहा पहले दिन ये एक जेड़ा पंडाल है गुरु महाराज की हजूर च लगा एक स्कूल है, ये कुछ कहो जिहियां गल्लां दसियां जांदियां कि जेड़ियां शायद
कि आम जनता ਨੂੰ नहीं पता। मैं अपनी गल शुरू करा, मैं शुरू करना कल की गल। कल मैं रोज आना और 7 तरीक जनवरी ਨੂੰ मोर्चा लगा और असी अपने सामने एक किले ठोके और ये किले अहां उदों पुटने जदों बेअदबियां दे लोकां नूं दोषियां नूं सजा मिली। अज मेरा जिहड़ा पॉइंट है बेअदबी बारे, सिर्फ बेअदबी। बेअदबी भावें रोटी दी है, भावें बेटी दी है, भावें गुरु दी है, भावें मेरी। वो बेअदबी जिहड़ा करदा ਉਹਦਾ ਉਹਨੂੰ ਮੁਆਵਜ਼ਾ ਮਿਲਦਾ। मैं चौंक ਦੇ ਵਿੱਚ ਬੈਠਾ, ਬਾਬਾ ਲਾਭ ਸਿੰਘ ਤੋਂ ਵੇਖਿਆ 2 ਨੰਗੀਆਂ ਤਰਪਾਨਾਂ ਲਾ ਕੇ ਬੈਠਾ। ਉਹਦੇ ਨਾਲ ਇੱਕ ਬੰਦਾ ਬੈਠਾ, ਮੈਨੂੰ ਜਾਣਦਾ ਕਿ ਸਿਆਸੀ ਲੀਡਰ ਹੈ। ਉਹਨੇ ਮੈਨੂੰ ਪੁੱਛਿਆ ਭਗਵੰਤ ਸਿੰਘ ਮਾਨ ਦੀ ਸਰਕਾਰ ਬਾਰੇ, ਸਰਕਾਰ ਕਿਹੋ ਜਿਹੀ। ਮੈਂ ਕਿ ਬਹੁਤਾ ਲੰਮਾ ਚਾਰਾ ਸਿਰਫ 2 ਲਫ਼ਜ਼ਾਂ ਤੋਂ ਦੱਸਿਆ। ਇਹ ਸਰਕਾਰ ਬਾਬਾ ਲਾਭ ਸਿੰਘ ਜੀ ਇੱਕ ਬਦਲੀ ਲਾਭ ਸਿਆਂ ਸਿਰਫ ਟੋਪੀ, ਇੱਕ ਬਦਲੀ ਲਾਭ ਸਿਆਂ ਸਿਰਫ ਟੋਪੀ, ਬਾਕੀ ਕੋਠੀ ਤੇ ਲਿਸ਼ਕਣੀ ਕਾਰ ਹੋ। ਅੱਗੋਂ ਤੁਸੀਂ ਸਮਝ ਗਏ ਬੇਅਦਬੀ ਜਿਸ ਵੀ ਲੋਕਾਂ ਨੇ ਕੀਤੀ ਆ। ਆ ਬੀਬੀਆਂ ਬੈਠੀਆਂ, ਜੇ ਕੋਈ ਘਰ ਵਿੱਚ ਬੇਅਦਬੀ ਕਰਦਾ, ਰੋਟੀ ਦੀ ਬੇਅਦਬੀ ਕਰਦਾ, मैं देखा, मैं सुनिया। एक बंदा रात को आया, उसने उसकी घरदी ने उन्होंने रोटी पा के दी है, थाली च रोटियां पाइया, सब्जी रखी है, कौली च गिलास दिता। उस बंदे ने की किया, रोटी की थाली वगा के मारी। चलो थाली रोटी की वगा के मारी है, रोटी की बेअदबी हुई है। साडे बच्चे तो जो रोटी खान लगते हैं सब तो पहला मत्था टेकते हैं, शुक्रिया। ये इन्नियां मुसीबतां नाल पैदा होंदी है कि लगा कर मारते हैं लोग। इस करके की होया, अगले दिन वह बंदा फिर रोटी वो जनानी की करती है, वो थाली दे विच थाली रखती है, कौली रखती है, नाल पानी का गिलास रख दिया। रोटी नहीं पकती, ना सब्जी पकती। वो रोटी लैके कहता, जो कहता आंधी कख भी नहीं पाया, रोटी नहीं। वो कहती 4 ने रोटियां पाइया, सब्जी पाई, तेनू पानी का गिलास दिता कि खा के कहना मैं रोटी नहीं पाई। उसने बेअदबी की, उन्होंने रोटी नहीं मिली अगले दिन। ये है बेअदबी। बेअदबी जे मेरे ना किसी ने की है, मेरे ना बेअदबी हुई है। जे तुम कहो क्योंकि टाइम ज्यादा बेअदबी का जोड़ा वा, जे बेअदबियां इन्हां नाल कीतियां ने, ये गुरु ग्रंथ नाल कीतियां, तो 3 करोड़ लोकां नाल होई बेअदबी। वो सिर्फ इस पंजाब दे विच 7000 गुरुद्वारा। एक बंदा कल दस के गया, लुधियाने दे विच ही 550 गुरुद्वारा और 7000 गुरुद्वारा। एक बंदा भी इस गुरुद्वारे तो एक बंदा आवे ते 7000 बंदा चाहिए। जेड़े बंदे गुरुद्वारे तो खाते ने पीते ने, उन्हां तो पलते ने, कम से कम उन्हां ते होना चाहिए। पर कोई गल नहीं, इसकी घबराउण की कोई लोड़ नहीं। बंदे जिन्ने आउंदे ने इन्ने ही बड़े आ, क्योंकि जदों मोर्चा किसी किस्म की बंगार दवेगा लोगों नूं ते हम हमा के संगतां जिहड़ियां ने ये पंडाल पा देणगियां। कोई गल नहीं, जदों किते एक्शन होया ते पता लग जाना फिर मोर्चे की कितनी हिमायत आ। इस करके मेरे ना बेअदबी की, मैं अपने बारे दसदा। जदों मेरे ना बेअदबी हुई, मैं स्कूल मास्टर सा, मैनू भूत चढ़ गया पर आप सरकार का हिस्सा बनिए। मैं अपने बंदे खिलाफ फतेहगढ़ चूड़ियां मेरा कसदा,
11 ਵਜੇ ਤੱਕ ਵੋਟਾਂ ਪੈਂਦੀਆਂ, 11 ਵਜੇ ਤੱਕ ਪੁਲਿਸ ਹੁਣ ਸਾਰੀਆਂ ਵੋਟਾਂ ਮੈਨੂੰ ਪੈਂਦੀਆਂ। ਗੁਰੂ ਮਾਟੀ ਦੂਰ ਤੇ ਬੈਠਾ 11 ਵਜੇ ਦੂਸਰੀ ਧਿਰ ਜਿਹੜੀ ਆ ਸਰਕਾਰ ਦੀ ਆਉਂਦੀ ਆ, ਉਹ ਆਣ ਕੇ ਕਬਜ਼ੇ ਕਰ ਲੈਂਦੀ ਆ। ਔਰ ਉਹ ਤਾਂ ਕੀ ਹੁੰਦਾ, ਮੈਨੂੰ ਧੱਕੇ ਮਾਰ ਕੇ ਕੱਢ ਦਿੱਤਾ ਜਾਂਦਾ। ਫਿਰ ਉਹਦੇ ਤੋਂ ਬਾਅਦ ਮੈਂ ਬਹੁਤਾ ਲੰਮਾ ਨਹੀਂ ਚੱਲਣ ਲੱਗਾ। ਉਹਦੇ ਤੋਂ ਬਾਅਦ ਫਿਰ ਮੈਂ ਸਹੁੰ ਖਾ ਲੈਂਦਾ ਕਿ ਇਹ ਜਿਹੜੀ ਸਰਕਾਰ ਆ, ਇਹ ਜਿਹੜੇ ਬੰਦੇ ਫਤਿਹਗੜ੍ਹ ਚੂੜੀਆਂ ਤੇ ਖਲੋਂਦੇ ਆ, ਜਿੰਨੇ ਤੱਕ ਮੈਂ ਜਿੰਦਾ ਰਵਾਂਗਾ ਮੈਂ ਜਿੱਤਣ ਨਾ ਦਾਂਗਾ। ਮੈਂ ਕੱਖ ਨਹੀਂ ਕੀਤਾ, ਨਾ ਕੋਈ ਗੋਲੀ ਚਲਾਈ, ਨਾ ਕੋਈ ਡਾਂਗ ਮਾਰੀ, ਨਾ ਗੱਲ ਕੀਤੀ। ਅੱਜ 3 ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਪਾਣੀਓਂ ਬਦਲੇ ਤੇ ਕੱਖਾਂ ਹੋਰ ਕਰ ਦਿੱਤਾ। ਉਹ ਵਡੀਰ ਸਨ, ਉਹ ਕਾਲੀਆਂ ਦੇ ਐਮਐਲਏ ਸਪੀਕਰ ਸਨ। ਅੱਜ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਕਿਉਂ ਨਹੀਂ ਪੁੱਛਦਾ? ਬੇਅਦਬੀ ਕੀਤੀ, ਬੇਅਦਬੀ ਦਾ ਮੁੱਲ ਚੁਕਾਉਣਾ ਪੈਂਦਾ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਕਿਸੇ ਦੀ ਬੇਅਦਬੀ ਜਿਹੜੀ ਆ ਉਹ ਕਰਨੀ ਮਹਾ ਪਾਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਦੇ ਸਾਹ ਦੇ ਬਰਖਲਾਫ ਕੋਈ ਨਾ ਗੱਲ ਕਰਤੀ ਹੋਵੇ ਤੇ ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਮਾਸਟਰ ਬਨਵਾਰੀ ਲਾਲ ਜੀ, ਜਿਨ੍ਹਾਂ ਨੇ ਆਪ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਬੇਨਤੀ ਕਰਾਂ ਭਾਈ ਬਹਾਦਰ ਸਿੰਘ ਜੀ ਸ਼ੌਂਕੀ, ਉਹ ਆਪ ਦੇ ਨਾਲ ਵਿਚਾਰਾਂ ਸਾਂਝਾ ਕਰਨਗੇ। ਰਣਜੀਤ ਸਿੰਘ ਤੋਂ ਪਹਿਲਾਂ ਰਣਜੀਤ ਸਿੰਘ ਜੀ ਇੱਕ ਗੀਤ ਤੁਹਾਡੇ ਸਾਹਮਣੇ ਰੱਖਣਗੇ ਤੇ ਉਹਨਾਂ ਤੋਂ ਬਾਅਦ ਭਾਈ ਬਹਾਦਰ ਸਿੰਘ ਸ਼ੌਂਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਮੰਤਰੀਆਂ ਨੂੰ ਸੋਚਣਾ ਚਾਹੀਦਾ, ਪੈਸੇ ਪਿੱਛੇ ਪੈ ਕੇ ਜਨਤਾ ਦਾ ਕਾਣ ਨਹੀਂ ਕਰਨਾ ਚਾਹੀਦਾ। ਰਾਵਣ ਵਰਗੇ ਯੋਧੇ ਤੁਰ ਗਏ ਜਿਨ੍ਹਾਂ ਨੇ ਕਾਲਸੀ ਪਾਵੇ ਨਾਲ ਬੰਨਿਆ, ਕੌਰੂ ਵਰਗੇ 40 ਗੰਜ ਜੋੜ ਕੇ ਤੁਰ ਗਏ, ਪੱਲੇ ਪਈ ਨਾ ਜਿਨ੍ਹਾਂ ਦੇ ਇੱਕ ਦੁਆਨੀ। ਸਤਨਾਮ ਬੋਲ ਬੰਦਿਆ ਤੇਰੀ 2 ਦਿਨ ਕੀ ਜ਼ਿੰਦਗਾਨੀ। ਤਾਂ ਇਸ ਕਰਕੇ ਪੈਸੇ ਕਰਕੇ ਜਨਤਾ ਦਾ ਕਾਣ ਨਹੀਂ ਕਰਨਾ ਚਾਹੀਦਾ, ਇਨਕਾ ਮੋਰਚੇ ਦਾ ਇਨਸਾਫ ਕਰਨਾ ਚਾਹੀਦਾ। ਲਖੀਮਪੁਰ ਖੀਰੀ ਮਿਸ਼ਰੇ ਕਾਤਲ ਨੇ ਪੱਤਰਕਾਰ ਤੇ 4 ਕਾਤਲ ਕੀਤਾ, ਉਹਨਾਂ ਦਾ ਗੱਡੀ ਚੜਾ ਕੇ। ਬਾਬਾ ਰਾਮ ਰਹੀ, ਉਹਨਾਂ ਦੀਆਂ ਸਜ਼ਾ ਪੂਰੀਆਂ ਨਹੀਂ ਹੋਈਆਂ, ਉਹਨਾਂ ਨੂੰ ਪਹਿਲਾਂ ਹੀ ਫਰੌਤੀ ਤੇ ਲਿਆਂਦਾ, ਜ਼ਮਾਨਤਾਂ ਕਰਾਈਆਂ। ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਾ ਰਹੇ, ਜਾਂ ਫਿਰ ਕੋਰਟ ਨੇ ਦੇਖਣਾ ਜਾਂ ਸਰਕਾਰ ਨੇ। ਕੋਰਟ ਖਰੀਦੀ ਹੋਈ ਜਾਂ ਸਰਕਾਰ ਨੇ ਆਪਣਾ ਜ਼ੋਰ ਚਲਾ ਰਹੀ, ਜਿਹੜੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਹੋਣ ਦੇ ਰਹੀ। ਇਸ ਕਰਕੇ ਆਪਾਂ ਗੀਤ ਰਾਹੀਂ ਪੇਸ਼ ਕਰਨ ਲੱਗੇ ਹਾਂ, ਧਿਆਨ ਦੇਣਾ। 10 ਮਤ ਸੌਂਦ ਕੱਢ ਕੇ ਕਿਰਤ ਕਮਾਈ ਵਿੱਚੋਂ ਲੇਖੇ ਲਾਉਨੇ ਆ। 10 ਮਤ ਸੌਂਦ ਕੱਢ ਕੇ ਕਿਰਤ ਕਮਾਈ ਵਿੱਚੋਂ ਲੇਖੇ ਲਾਉਨੇ ਆ। ਲੰਗਰ ਚਲਾਉਣ ਹੋ ਲੰਗਰ ਚਲਾਉਣ ਪੰਜਾਬੀ ਵਿਰੋਧੀ ਪਾਰਟੀਆਂ ਦੰਗੇ ਕਰਵਾਉਂਦੀਆਂ ਨੇ। ਹੋ ਸਾਧੂ ਚਾਹੇ ਫਕੀਰ ਭਾਵੇਂ ਦੁਸ਼ਮਣ ਆ ਜਾਵੇ, ਸਾਧੂ ਚਾਹੇ ਫਕੀਰ ਭਾਵੇਂ ਦੁਸ਼ਮਣ ਆ ਜਾਵੇ। ਹੱਥ ਜੋੜ ਕੇ ਲਾਈਨਾਂ ਵਿੱਚ ਬਿਠਾਉਨੇ ਆ। ਹੋ ਲੰਗਰ ਚਲਾਉਣ ਪੰਜਾਬੀ ਵਿਰੋਧੀ ਪਾਰਟੀਆਂ ਦੰਗੇ ਕਰਵਾਉਂਦੀਆਂ ਨੇ। ਮਿਸ਼ਰੇ ਵਰਗੇ ਕਾਤਲਾਂ ਤੇ ਬਲਾਤਕਾਰੀਆਂ ਨੂੰ ਜਵਾਨਤਾਂ ਤੇ ਲਿਆਉਨੇ ਆ। ਬੰਦੀ ਸਿੰਘਾਂ ਨੂੰ ਦੱਸ ਦੋ ਕਿਉਂ ਨਹੀਂ ਰਿਹਾ ਕਰਾਉਨੇ ਆ। ਬੰਦੀ ਸਿੰਘਾਂ ਨੂੰ ਦੱਸ ਦੋ ਕਿਉਂ ਨਹੀਂ ਰਿਹਾ ਕਰਾਉਨੇ ਆ। ਲੰਗਰ ਚਲਾਉਣ ਪੰਜਾਬੀ ਵਿਰੋਧੀ ਪਾਰਟੀਆਂ ਦੰਗੇ ਕਰਵਾਉਂਦੀਆਂ ਨੇ। ਹੋ
ਡੁਪਲੀਕੇਟ ਨੇ ਹਿੰਦੂ ਜੋ ਖਾਲਸੇ ਨੂੰ ਮਾੜਾ ਬੋਲਦੇ ਨੇ, ਡੁਪਲੀਕੇਟ ਨੇ ਹਿੰਦੂ ਜੋ ਖਾਲਸੇ ਨੂੰ ਮਾੜਾ ਬੋਲਦੇ ਨੇ। ਉਹੀ ਖਾਲਸਾ ਏਡ ਦੇ ਯੂਕਰੇਨ ਬੰਗਾਲ ਵਿੱਚ ਲੰਗਰ ਚੱਲਦੇ ਨੇ, ਉਹੀ ਖਾਲਸਾ ਏਡ ਦੇ ਪਾਕਿਸਤਾਨ ਭੁਚਾਲ ਵਿੱਚ ਲੰਗਰ ਚੱਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ, ਕੌਮੀ ਇਨਸਾਫ ਮੋਰਚਾ ਵੀਰੋ ਜਿੱਦਾਬਾਦ ਹੀ ਰਹੂਗਾ। ਇਸ ਤਰ੍ਹਾਂ ਹੀ ਡਟੇ ਰਹੋ, ਆਪਾਂ ਇਨਸਾਫ ਲੈ ਕੇ ਉੱਠਾਂਗੇ ਤੇ ਪਰਮਾਤਮਾ ਦੀ ਕਿਰਪਾ, ਗੁਰੂਆਂ ਦੀ ਕਿਰਪਾ ਦੇ ਨਾਲ ਆਪਾਂ ਨੇ ਆਪਣਾ ਮੋਰਚਾ ਜਿੱਤ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਰਣਜੀਤ ਸਿੰਘ ਜਿਨ੍ਹਾਂ ਨੇ ਆਪਣੇ ਗੀਤ ਰਾਹੀਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਤੇ ਹੁਣ ਬਹਾਦਰ ਸਿੰਘ ਸ਼ੌਂਕੀ ਅਤੇ ਕਮਲਜੀਤ ਸਿੰਘ ਕਮਲ ਉਹਨਾਂ ਦਾ ਢਾਡੀ ਜਥਾ ਆਪ ਜੀ ਨੂੰ ਵਾਰਾਂ ਦੁਆਰਾ ਨਿਹਾਲ ਕਰਨਗੇ। ਤੇ ਧੰਨਵਾਦ ਪਿੰਡ ਠੁੱਲੀਵਾਲ ਜ਼ਿਲ੍ਹਾ ਬਰਨਾਲਾ ਤੋਂ ਜਿਹੜਾ ਜਥਾ ਅੱਜ 9ਵੀਂ ਵਾਰ ਇੱਥੇ ਪਹੁੰਚਿਆ ਹੈਗਾ। ਇਹਨੇ ਪੱਕਾ ਜਿਹੜਾ ਇੱਥੇ ਟੈਂਟ ਲਗਾਇਆ ਹੋਇਆ ਹੈ। 6 ਬੰਦੇ ਆ ਜਾਂਦੇ ਹੈ ਤੇ ਹਫ਼ਤੇ ਬਾਅਦ ਫੇਰ ਬਦਲ ਜਾਂਦੇ ਹੈ। तो आप सारे ने इस तरह करना भाई ਜਿਹੜੇ ਪਿੰਡਾਂ ਦੇ ਵਿੱਚ ਆਵਾਜ਼ ਪਹੁੰਚ ਰਹੀ ਹੈ, ਹਰ ਪਿੰਡ ਦਾ ਜਿਹੜਾ ਇੱਥੇ ਟੈਂਟ ਲੱਗਿਆ ਹੋਣਾ ਜ਼ਰੂਰੀ ਹੈ ਤਾਂ ਕਿ ਆਪਾਂ ਇਹ ਮੋਰਚੇ ਨੂੰ ਸਫਲ ਕਰੀਏ। तो ਠੁੱਲੀਵਾਲ ਦੇ ਜਿਹੜੇ ਜ਼ਿਲ੍ਹਾ ਬਰਨਾਲਾ ਤੋਂ ਜਥਾ ਆਇਆ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਆਪਾਂ ਹੁਣ ਇਹਨਾਂ ਪਾਸੋਂ ਵਿਚਾਰ ਸਰਵਣ ਕਰੀਏ। ਇੱਕ ਬੇਨਤੀ ਹੈ, ਜਨਪ੍ਰੀਤ ਸਿੰਘ ਜੰਮੂ ਤੋਂ ਆਇਆ ਹੈ, ਉਹਨਾਂ ਦਾ ਇੱਕ ਬੈਗ ਗੁੰਮ ਹੋ ਗਿਆ, ਜਿਸ ਕਿਸੇ ਨੂੰ ਮਿਲੇ ਉਹ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
बेचा दिल्ली ते लाहौर बेचा दिल्ली ते लाहौर बेचा फिर चमकौर बेचा सिद्धा रात मौत नाल हो सिद्धा नाता मौत नाल जोड़िया शहीदां ने सिद्धा नाता मौत नाल जोड़िया शहीदां ने खोपरा उतार दिते खोपरा उतार दिते ते गबिच काढ़ दिते ऊपर उतार देते ऊपर उतार देते ते गज उतार देते हाँ ताइयों बेड़ा जालमा दा ताइयों बेड़ा जालमा दा रोलिया शहीदां ने ताइयों बेड़ा जालमा दा रोलिया शहीदां ने रोम रोम नाजक जी रोम रोम नाजक जी देश तो बार दिता रोम देसी उत्तो रोम नाजुक जी देसी उत्तो बार दिता भला सर पत बाला भला सर पत बाला लोड़िया शहीदां ने भला सर पत बाला लोड़िया शहीदां ने शहीदां ने ਭੱਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੀਆਂ ਗੁਰਸਿੱਖ ਸੰਗਤਾਂ ਕੌਮੀ ਇਨਸਾਫ ਮੋਰਚਾ ਜੋ ਕਿ ਸ਼ਹੀਦਾਂ ਦੇ ਵਾਰਸ ਸਿੱਖ ਕੌਮ ਦੇ ਨਾਲ ਸਨ 1947 ਤੋਂ ਲੈ ਕੇ ਪੈਰ ਪੈਰ ਤੇ ਧੋਖਾ ਹੋਇਆ ਹੈ। ਕਵੀ ਲਿਖਦਾ ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ ਹੋ ਜਾਂਦੇ ਸ਼ਹੀਦ ਤੇ ਅਮਰ ਰਹਿੰਦੇ ਮਰ ਕੇ ਜਿਉਣ ਦਾ ਰਾਹ ਬਤਲਾ ਜਾਂਦੇ ਕਵੀ ਲਿਖਦਾ ਮਨ ਸੋਨੇ ਨੇ ਕੀਤਾ ਸਨੱਪਦਾ ਸੀ ਤਾਈਆਂ ਰਿਹਾ ਹੈ ਰਦੀ ਸੰਗ ਜੋ ਕਿਹੜਾ ਕੌੜੀ ਬੇਲ ਕਰਲੇ ਦੀ ਫਲ ਦਵੇ ਬਿਨਾ ਫੁੱਲਾਂ ਤੋਂ ਰੋਹੀ ਦਾ ਰੁੱਖ ਭੈੜਾ ਚਿੰਤਾ ਚਿਖਾ ਬਰਾਬਰ ਕਹਿਣ ਲੋਕੀ ਸਾਰੇ ਰੋਗਾਂ ਤੋਂ ਹੋਵੇਗਾ ਦੁੱਖ ਭੈੜਾ ਜਿਹੜਾ ਵਾਹਿਗੁਰੂ ਸ਼ਬਦ ਨਾਲ ਕਹੇ ਮੁਖੋ ਬਿਨਾ ਨਾਮ ਤੋਂ ਬੰਦੇ ਦਾ ਮੁਖ ਭੈੜਾ ਗੁਰੂ ਦਾ ਪਿਆਰ ਵਾਲੋ ਕਰੋ ਰਸਨਾ ਪਵਿੱਤਰ
ਲਵਾਓ ਹਾਜ਼ਰੀਆਂ ਸਾਰਾ ਹੀ ਆਪਾਂ ਉਸ ਕੌਮ ਦੇ ਸ਼ਹੀਦੀ ਕੌਮਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਜੇਲ੍ਹਾਂ ਵਿੱਚ ਗੁਜ਼ਾਰ ਦਿੱਤੀ ਹੈ ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਬਾਜਾ ਵਾਲੇ ਸਾਂਸਾ ਨੇ ਆਪਣਾ ਸਾਰਾ ਹੀ ਸਰਬੰਸ ਮਾਰ ਕੇ ਸਾਨੂੰ ਅਣਖ ਦੇ ਨਾਲ ਜਿਉਣ ਦਾ ਢੰਗ ਦੱਸਿਆ। ਫਤਿਹ ਬੁਲਾਓ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਕੌਮੀ ਇਨਸਾਫ ਮੋਰਚੇ ਵੱਲੋਂ ਢਾਡੀ ਜਥੇ ਨੂੰ 1100 ਰੁਪਏ ਮਾਨ ਭੇਜਿਆ ਗਿਆ ਹੈ। ਮੇਰੇ ਸਤਿਕਾਰਯੋਗ ਦਵਿੰਦਰ ਸਿੰਘ ਜੀ ਸੈਕਟਰੀ ਸਾਹਿਬਾਨ ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਨ ਭੇਜਿਆ ਗਿਆ ਹੈ। ਸ਼ਹੀਦ ਕਿਸੇ ਵੀ ਕੌਮ ਦਾ ਸਰਮਾਇਆ ਹੁੰਦੇ ਹਨ। ਜਿਹੜੀ ਕੌਮ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਬਥੇਰੇ ਹੁੰਦੀ ਹੈ ਉਹਨਾਂ ਹੀ ਉਸ ਕੌਮ ਦਾ ਵਿਰਸਾ ਅਮੀਰ ਅਤੇ ਗੌਰਵਮਈ ਹੁੰਦਾ ਹੈ। ਸਿੱਖ ਕੌਮ ਦਾ ਸਮੁੱਚਾ ਇਤਿਹਾਸ ਸ਼ਹੀਦਾਂ ਦੇ ਖੂਨ ਦੇ ਨਾਲ ਰੰਗਿਆ ਹੋਇਆ ਹੈ। ਸਿੱਖ ਧਰਮ ਦੀ ਨੀਂਹ ਪਹਿਲੀ ਹੀ ਇੱਟ ਗੁਰੂ ਨਾਨਕ ਪਾਤਸ਼ਾਹ ਨੇ ਕੁਰਬਾਨੀ ਦੀ ਰੱਖੀ। ਗੁਰੂ ਨਾਨਕ ਪਾਤਸ਼ਾਹ ਗੁਰਬਾਣੀ ਅੰਦਰ ਫਰਮਾਉਂਦੇ ਹਨ ਜੋ ਤੋ ਪ੍ਰੇਮ ਖੇਲਣ ਦਾ ਜਾਓ ਸਿਰ ਤਰ ਤਲੀ ਗਲੀ ਮਰਿਓ ਇਤ ਮਾਰਗ ਪੈਰ ਤਰੀਜੈ ਛੜ ਦੀਜੈ ਕੰਨ ਨਾ ਕੀਜੈ। ਮੇਰੇ ਸਤਿਕਾਰਯੋਗ ਮੇਰੇ ਇਲਾਕੇ ਦੇ ਵਿੱਚੋਂ ਮੁਹੰਮਦ ਜਮੀਲ ਜੀ ਜੋ ਕਿ ਮਲੇਰਕੋਟਲਾ ਤੋਂ ਬਹੁਤ ਵੱਡਾ ਜਥਾ ਲੈ ਕੇ ਪਹੁੰਚੇ ਨੇ ਉਹਨਾਂ ਦੇ ਵੱਲੋਂ ਇਸ ਮੋਰਚੇ ਦੇ ਵਿੱਚ ਚੌਲਾਂ ਦਾ ਮਿੱਠਾ ਲੰਗਰ ਵੀ ਲਗਾਇਆ ਹੋਇਆ। ਗੁਰਬਾਣੀ ਦਾ ਫਰਮਾਨ ਹੈ ਅਬਲ ਅੱਲਾ ਨੂਰ ਉਪਾਇਆ ਕੁਦਰਤ ਕੈਸੇ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦੇ ਮਹਾਪਾਕ ਅਨੁਸਾਰ। ਗੁਰਬਾਣੀ ਦਾ ਫਰਮਾਨ ਹੈ ਨਾ ਹਮ ਚੰਗੇ ਆਖੀਏ ਬੁਰੇ ਨਾ ਦਿਸੇ ਕੋਏ ਨਾਨਕ ਹੋਵੇ ਮਾਰੀਏ ਸੱਚਾ ਜਿਹੜਾ ਸੋਏ। ਇਹ ਕੌਮੀ ਇਨਸਾਫ ਮੋਰਚਾ ਸਾਰੇ ਧਰਮਾਂ ਦਾ ਸਾਂਝਾ ਮੋਰਚਾ ਹੈ। ਇੱਥੇ ਜੈਨੀ ਆਵੇ ਬੋਧੀ ਆਵੇ ਈਸਾਈ ਆਵੇ ਹਰ ਇੱਕ ਮਨੁੱਖਤਾ ਨੂੰ ਇੱਕੋ ਜਿਹਾ ਮਾਣ ਸਨਮਾਨ ਮਿਲੇਗਾ। ਜਿਵੇਂ ਸਾਡੇ ਸ਼ਹੀਦਾਂ ਨੇ ਸਾਰੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਗੁਜ਼ਾਰੀ ਹੈ ਉਹਨਾਂ ਨੂੰ ਇਨਸਾਫ ਦਿਲਵਾਉਣ ਵਾਸਤੇ ਸਾਡੇ ਫਰਜ਼ ਬਣਦੇ ਨੇ। ਅਸੀਂ ਘਰਾਂ ਤੋਂ ਚੱਲ ਕੇ ਇਸ ਮੋਰਚੇ ਨੂੰ ਉਸ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਉਹਨਾਂ ਨੂੰ ਇਸ ਅਹਿਸਾਸ ਦਿਵਾਈਏ ਕਿ ਅਸੀਂ ਇਸ ਸਿੱਖ ਕੌਮ ਦੇ ਵਾਰਸਾਂ ਦੇ ਜਾਏ ਹੋਏ ਹਾਂ ਜਿਨ੍ਹਾਂ ਨੇ ਸਿੱਖ ਧਰਮ ਦੀ ਨੀਂਹ ਰੱਖੀ ਉਹ ਵੀ ਕੁਰਬਾਨੀ ਦੀ ਰੱਖੀ। ਮੇਰੇ ਪੰਜਵੇਂ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵੀ ਕੁਰਬਾਨੀ ਦੀ ਗੱਲ ਕਰੀ ਹੈ। ਪੰਜਵੇਂ ਪਾਤਸ਼ਾਹ ਗੁਰਬਾਣੀ ਅੰਦਰ ਫਰਮਾਉਂਦੇ ਨੇ ਰਣ ਦੇਖ ਸੂਰਜ ਤੇ ਲਾਸ਼। ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਜਿਹੜਾ ਸੂਰਮਾ ਜੰਗ ਦੇ ਮੈਦਾਨ ਅੰਦਰ ਸ਼ਾਸਤਰ ਦਾ ਬਾਰ ਸਹਿੰਦਾ ਸ਼ਹੀਦੀ ਪ੍ਰਾਪਤ ਕਰਦਾ ਹੈ ਉਸ ਨੂੰ ਐਸਾ ਪਰਮ ਆਨੰਦ ਮਿਲਦਾ ਹੈ ਜੋ ਕਿਸੇ ਜੋਗੀ ਨੂੰ ਵੀ ਨਹੀਂ ਮਿਲਦਾ। ਜਿਹੜਾ ਸੂਰਮਾ ਸ਼ਾਸਤਰ ਦਾ ਬਾਰ ਸਹਿ ਕੇ ਸ਼ਹੀਦੀ ਪ੍ਰਾਪਤ ਕਰਦਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦੇ ਵਿੱਚ ਵਿਰਾਜਦਾ ਹੈ। ਮੇਰੇ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਪਿਤਾ ਦੀ ਤਤੀ ਤਵੀ ਤੇ ਬੈਠ ਕੇ ਜੋ ਸ਼ਹੀਦੀ ਪ੍ਰਾਪਤ ਕੀਤੀ ਸੀ ਉਸ ਦਾ ਵੀ ਚੰਦੂ ਨੂੰ ਕਰਾਰਾ ਜਵਾਬ ਦਿੱਤਾ। ਕਿਸੇ ਕਵੀ ਨੇ ਲਿਖਿਆ ਕਿਤੇ ਤਤੀ ਤਵੀ ਤੇ ਗੁਰਾਂ ਨੇ ਲਾਈ ਸਮਾਧੀ ਆਰੇ ਹੇਠ ਸੀ ਸਿੱਖ ਨੇ ਆਰਾਮ ਕੀਤਾ ਵਿੱਚ ਦੇਗੇ ਦੇ ਜੇਲਾ ਉਬਲ ਕੇ ਤੇ ਸਤੀ ਦਾਸ ਨੇ ਰੂਮ ਵਿੱਚ ਵਿਸ਼ਰਾਮ ਕੀਤਾ। ਤੇਗ ਚੱਲੀ ਜਾ ਗੁਰਾਂ ਦੇ ਸੀਸ ਉੱਤੇ ਪਹਿਲੀ ਪਾਤਸ਼ਾਹੀ ਨੂੰ ਗੁਰਾਂ ਨੇ ਪ੍ਰਣਾਮ ਕੀਤਾ। ਮੇਰੇ ਬਾਜਾ ਮੇਰੇ ਸਾਇੰਸਾ 10ਵੇਂ ਜਾਮੇ ਦੇ ਵਿੱਚ ਆਨੰਦਾਂ ਦੀ ਪੁਰੀ ਦੇ ਵਿੱਚ ਵਿਰਾਜਮਾਨ ਹਨ। 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਸਿੱਖ ਧਰਮ ਦੀ ਨੀਂਹ ਕੁਰਬਾਨੀ ਦੀ ਰੱਖੀ ਉਧਰ ਬਾਜਾ ਮੇਰੇ ਸਾਇੰਸਾ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਤਿਆਰ ਕੀਤਾ ਅਤੇ ਇਸ ਪਹਾੜਾਂ ਦੇ ਵਿੱਚ ਆਪਣੇ ਸਿੰਘਾਂ ਨੂੰ ਸ਼ਾਸਤਰਬਾਜੀ ਨੇਜੇਬਾਜੀ ਘੋੜ ਸਵਾਰੀ ਦਾ
ਅਭਿਆਸ ਸ਼ੁਰੂ ਕੀਤਾ ਅਤੇ ਪਹਾੜਾਂ ਦੀ ਧਰਤੀ ਤੇ ਕਿਲਿਆਂ ਦੀ ਉਸਾਰੀ ਕਰਵਾਈ ਗਈ ਹੈ। ਜਿਵੇਂ ਬਾਜਾਂ ਵਾਲੇ ਸਹਿਨਸ਼ਾਹ ਇਸ ਪਹਾੜਾਂ ਦੀ ਧਰਤੀ ਤੇ ਖਾਲਸਾ ਪੰਥ ਲੜਨ ਵਾਸਤੇ ਤਿਆਰ ਹੋ ਰਿਹਾ ਹੈ। ਉਸ ਵੇਲੇ ਸੇਨ ਢਾਡੀ ਜਥਾ ਭਾਈ ਕਮਲਜੀਤ ਸਿੰਘ ਜੀ ਕਮਲ ਸਾਬਕਾ ਸਰਪੰਚ ਠੀਕਰੀਵਾਲ ਢਾਡੀ ਸਾਥੀ ਬਹਾਦਰ ਸਿੰਘ ਜੀ ਥਾਪੜਾ ਫਤਿਹਗੜ੍ਹ ਸਾਹਿਬ ਭਾਈ ਗੁਰਮੀਤ ਸਿੰਘ ਜੀ ਚਮਕੌਰ ਸਾਹਿਬ ਭਾਈ ਭਿੰਦਰ ਸਿੰਘ ਜੀ ਕੰਗਣਵਾਲ ਨੇੜੇ ਅਹਿਮਦਗੜ੍ਹ ਮੰਡੀ ਮਲੇਰਕੋਟਲਾ ਦੇ ਜਥੇ ਪਾਸੋਂ ਜਿਵੇਂ ਬਾਜਾਂ ਵਾਲੇ ਸਹਿਨਸ਼ਾਹ ਖਾਲਸਾ ਪੰਥ ਨੂੰ ਤਿਆਰ ਕਰਦੇ ਨੇ ਉਸ ਵੇਲੇ ਦੀਆਂ ਚੰਦ ਲੈਣਾ ਇਹੋ ਸਰਵਣ ਕਰੋ।
होगी जय जयकार। मेरे बाजा वाले शहनशाह इस आनंदा दी पुरी दे विच विराजमान हन। मेरे सत्कारयोग भैणों वालों वीरां वालों अते छोटे छोटे बच्चे माता पिता की गोद का शिंगार दसां नौजिया किरत कमाइयां दे विचों ढाडी जथे नूं मान भेजिया। बहुत बहुत धन्यवाद करते हैं। सतगुरु महाराज कृपा करन इन्हां परिवारां नूं गुरसिੱਖੀ दान भरोसा दान चढ़दियां कलां अते तंदुरुस्ती बख्शण। गुरु घर की सेवा अते सिख कौम के वारसां दे नाल मोढे दे नाल मोढा खड़ के इस मोर्चे दे विच शामिल होण दा बल बख्शण। हुण बाजा वाले शहनशाह ने 1699 की विसाखी नूं खालसा पंथ की साधना की है। खालसा पंथ की साधना हुई है। उधर इन्हां पहाड़ियां दे विच जदों अमृत वेले रणजीत नगारा बजदा इन्हां पहाड़ी राजां दे दिल ते धड़कदा। इन्हां पहाड़ी राजा ने एक मीटिंग की है कि आपां गुरु साहब जी नूं बेनती करदे हां कि सानूं भी पंथ दे विच शामिल कर लैण। पर उन्होंने एक मीटिंग करके एक शर्त रखी है कि गुरु जी नूं आपां ने इहों कहना भी तुसीं जो अमृत का वाटा तैयार किया जो निक्कियां मोटियां जातां नूं इकट्ठा करके इक्को वाटे दे विच अमृत छकाने ये सानूं मंजूर नहीं। तुसीं साडे वास्ते वखरा अमृत तैयार करके छकाओ। फिर भी असीं उच्चे ते सुच्चे खानदान दे राजपूती लाणे दे विचों हां। सानूं वखरा अमृत तैयार करके छकाओ। जदों बाजा वाले शहनशाह ने इन्हां दे मुखार बंद दे विचों ਇਹ शब्द सुने बाजा वाले शहनशाह ने इन्हां नूं जवाब दिता। उन्होंने कहा इन्हीं कृपा से सजे हैं हम, इन्हीं कृपा से सजे हैं हम, इन्हीं को बख्शो बादशाही। बाजा वाले शहनशाह ने इन्हां नूं कोरा जवाब दे दिता। पर यह खार खान लगे ने। इन्हां पहाड़ी राजा ने एक मीटिंग की है। मीटिंग दे विच पहाड़ी राजा हुण दिल्ली दरबार दे विच चुगलियां करते ने अते अपने पहाड़ी राजा नूं इकट्ठा करके कहते ने भी किवें आपां इस गुरु गोबिंद सिंह जी नूं मुर्दा जिउंदे नूं दिल्ली पकड़ के लेके जाइए। अते हुण विरोध बनाउंदे ने कि एक हाथी नूं शराब दे नाल रजा के इस किले का दरवाजा भन्नीए अते मीटिंग संपूर्णता हुई है। उस मीटिंग दे विच एक गुरु दा सिख सूया सिख विराजमान सी। उस सिख ने आके सतगुरां नूं इन्हां पहाड़ी राजियां दी मीटिंग बारे दसिया कि उन्होंने कल नूं एक हाथी नूं 5-7 पीपे शराब दे नाल रजा के एक किले दा दरवाजा भन्नना है। जिवें सतगुरां नूं ਉਹ ਸੂਈਆ ਇਹਨਾਂ ਪਹਾੜੀ ਰਾਜਾ ਦੀ ਮੀਟਿੰਗ ਬਾਰੇ ਦੱਸਦਾ ਹੈ। ਉਸ ਵੇਲੇ ਚੇਨ ਢਾਡੀ ਜਥਾ ਭਾਈ ਕਮਲਜੀਤ ਸਿੰਘ ਜੀ ਕਮਲ ਸਾਬਕਾ ਸਰਪੰਚ ਠੀਕਰੀਵਾਲ ਦੇ ਜਥੇ ਪਾਸੋਂ ਇੱਕ ਜੋੜੇ ਦੀ ਕਲੀ ਦੇ ਵਿੱਚ ਨਗਮਾ ਇਹ ਸਰਵਣ ਕਰੋ ਜੀ।
ਵਾਹਿਗੁਰੂ ਸਾਡੇ ਸਤਿਕਾਰਯੋਗ ਤਖਤ ਸਾਹਿਬਾਨ ਦੇ ਹਜੂਰ ਸਾਹਿਬ ਜੀ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਗੁਰੂ ਕੇ ਲੰਗਰਾਂ ਵਾਲੇ ਹਜੂਰ ਸਾਹਿਬ ਵਾਲਿਆਂ ਵੱਲੋਂ ਉਹਨਾਂ ਦਾ ਲੰਗਰ ਵੀ ਲਾਇਆ ਹੋਇਆ। ਢਾਡੀ ਜਥੇ ਨੂੰ 500 ਰੁਪਏ ਮਾਨ ਭੇਜਿਆ ਗਿਆ। ਧੰਨਵਾਦ ਕਰਦੇ ਹਾਂ। ਹੋਰ ਗੁਰੂ ਦੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਮਾਨ ਭੇਜਿਆ ਗਿਆ ਹੈ। ਇਹ ਗੁਰੂ ਸਾਹਿਬ ਜੀ ਦੇ ਨਾਲ ਜੋ ਕਿ ਅੱਜ ਦੇ ਇਹ ਦਿੱਲੀ ਤਖਤ ਦੇ ਦਰਬਾਰ ਦੇ ਨਾਲ ਖਹਿੜੇ ਨੇ, ਸਿੰਘਾਂ ਦੇ ਨਾਲ ਖਹਿੜੇ ਆਏ ਨੇ। ਇਹ ਗੁਰੂ ਸਾਹਿਬ ਜੀ ਤੋਂ ਪਹਿਲਾਂ ਤੋਂ ਹੀ ਨਾਲ ਖਹਿੜੇ ਆਏ ਨੇ। ਇਹ ਧੋਤੀ ਟੋਪੀ ਵਾਲੇ ਜੋ ਕਿ ਦਿੱਲੀ ਦੇ ਤਖਤ ਤੇ ਵਿਰਾਜਮਾਨ ਹਨ। ਜਦੋਂ ਇਹਨਾਂ ਨੇ ਦਰਬਾਰ ਸਾਹਿਬ ਨੂੰ ਢਾਈ ਢੇਰੀ ਕੀਤਾ, ਇਹਨਾਂ ਨੇ ਇੱਕ ਬਿਉਂਤ ਬਣਾਈ ਸੀ। ਕਵੀ ਲਿਖਦਾ ਕਹਿੰਦਾ ਸਨ 1978 ਦੇ ਵਿੱਚ ਜੋ ਤੂੰ ਚਾਲ ਹੈ ਖੇਡੀ, ਸਿੰਘਾਂ ਨੂੰ ਬਦਨਾਮ ਕਰਨ ਲਈ ਹੋ ਗਈ ਟੇਢੀ ਮੇਢੀ, ਦਿਲ ਦੀ ਕਾਲੀ ਮਨ ਦੀ ਖੋਟਣ ਤੂੰ ਅਸਲੀ ਮਨਵਾਦੀ। ਇਹ ਸਿੰਘ ਗੁਰੂ ਦਸ਼ਮੇਸ਼ ਦੇ ਦਿੱਲੀਏ ਤੂੰ ਕਹਿੰਦੀ ਅਤਵਾਦੀ। ਇਹ ਅਤਵਾਦੀ ਨੇ। ਅਤਵਾਦੀ ਤਾਂ ਉਹ ਹੁੰਦੇ ਨੇ ਦਹਿਸ਼ਤਗਰਦੀ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਸਾਡੇ ਨੌਜਵਾਨਾਂ ਨੂੰ ਚੁਰਾਹਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ। ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ੇਰ ਨੇ। ਕਵੀ ਲਿਖਦਾ ਕਹਿੰਦਾ ਗੁਰੂ ਤੇਗ ਬਹਾਦਰ ਜੀ ਦੇ ਜਦੋਂ ਦਿੱਲੀ ਦੇ ਵਿੱਚ ਸ਼ੀਸ਼ ਦਿੱਤਾ, ਦਿੱਲੀ ਦੇ ਵਿੱਚ ਸ਼ੀਸ਼ ਦੇਣ ਵੇਲੇ ਜਦੋਂ ਇਹਨਾਂ ਪੰਡਤਾਂ ਨੇ ਜੋਦੜੀਆਂ ਬੇਨਤੀਆਂ ਕੀਤੀਆਂ ਕਿ ਸਾਡੇ ਧਰਮ ਦੀ ਰੱਖਿਆ ਕਰੋ, ਫਿਰ ਇਸੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਨੇ ਇਸ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੇ ਪਿਤਾ ਨੂੰ ਦਿੱਲੀ ਵੱਲ ਤੋਰਿਆ। ਅੱਜ ਉਹਨਾਂ ਦੇ ਕੌਮ ਦੇ ਵਾਰਸਾਂ ਨੂੰ ਇਹ ਡੱਕੀ ਬੈਠੇ ਨੇ। ਇਹ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਪਰ ਇਹਨਾਂ ਨੂੰ ਛੱਡਣ ਲਈ ਕਿਉਂ ਮਜਬੂਰ ਨੇ? ਕਾਹਦੇ ਨਹੀਂ ਛੱਡਦੇ? ਕੀ ਗੱਲ ਸਿੱਖ ਕੌਮ ਦੇ ਨਾਲ ਵਿਤਕਰਾ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਪਰ ਇਹਨਾਂ ਤੋਂ ਜੇਲ੍ਹਾਂ ਦੇ ਵਿੱਚ ਬੈਠਣ ਤੋਂ ਵੀ ਇਹਨਾਂ ਨੂੰ ਡਰ ਲੱਗਦਾ ਹੈ। ਅਸੀਂ ਸਿੱਖ ਕੌਮ ਦੇ ਵਾਰਸਾਂ, ਸਾਨੂੰ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਕੌਮੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ। ਆਪਾਂ ਇਹਨਾਂ ਯੋਧਿਆਂ ਨੂੰ ਇਨਸਾਫ ਦਿਵਾਈਏ। ਬੋਲਦਿਆਂ ਕੋਲੋਂ ਕਿਸੇ ਦੀ ਸਾਂਝ ਦੇ ਖਿਲਾਫ ਬੋਲਿਆ ਗਿਆ ਹੋਵੇ। ਇਹ ਢਾਡੀ ਜਥਾ ਭਾਈ ਕਮਲਜੀਤ ਸਿੰਘ ਜੀ ਕਮਲ, ਸਾਬਕਾ ਸਰਪੰਚ ਠੀਕਰੀਵਾਲ ਅਤੇ ਢਾਡੀ ਸਾਥੀ ਬਹਾਦਰ ਸਿੰਘ ਜੀ ਥਾਪੜਾ ਫਤਿਹਗੜ੍ਹ ਸਾਹਿਬ ਅਤੇ ਢਾਡੀ ਸਾਥੀ ਸਰਦਾਰ ਗੁਰਮੀਤ ਸਿੰਘ ਜੀ ਚਮਕੌਰ ਸਾਹਿਬ, ਢਾਡੀ ਸਾਥੀ ਭਾਈ ਭਿੰਦਰ ਸਿੰਘ ਜੀ ਕੰਗਣਵਾਲ ਨੇੜੇ ਅਹਿਮਦਗੜ੍ਹ ਮੰਡੀ ਮਲੇਰਕੋਟਲਾ। ਬੋਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਔਰਤਾਂ ਰਹਿ ਗਈਆਂ। ਸੰਗਤ ਬਖਸ਼ਣਯੋਗ ਹੈ। ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਦਵਿੰਦਰ ਸਿੰਘ ਜੀ ਖਾਲਸਾ ਸਾਹਿਬਾਨ, ਜਿਨ੍ਹਾਂ ਨੇ ਜਥੇ ਨੂੰ ਟਾਈਮ ਦੇ ਕੇ ਨਵਾਜਿਆ ਹੈ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਤ ਕਮਲਜੀਤ ਸਿੰਘ ਕਮਲ ਅਤੇ ਬਹਾਦਰ ਸਿੰਘ ਸ਼ੌਂਕੀ ਇਹ ਢਾਡੀ ਜੀ ਦੇ ਪਾਸੋਂ ਆਪ ਜੀ ਨੇ ਢਾਡੀ ਵਾਰਾਂ ਦੁਆਰਾ ਜਿਹੜਾ ਗੁਰ ਇਤਿਹਾਸ ਸਰਵਣ ਕੀਤਾ। ਸੋ ਆਓ ਹੁਣ ਭਾਈ ਬਲਵੀਰ ਸਿੰਘ ਜੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਾਈਟ ਕਾਰਨ ਵੱਧ ਘੱਟ ਹੋ ਜਾਂਦੀ ਲਾਈਟ, ਇਸ ਕਰਕੇ ਪ੍ਰੋਬਲਮ ਆਉਂਦੀ ਹੈ। ਤੋਂ ਕਿਵਾ ਚਾਹਾਂਗੇ ਤੇ ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਬਲਤੇਜ ਸਿੰਘ ਜੀ ਢਿੱਲੋਂ ਰਿਟਾਇਰਡ ਡੀਏ ਉਹ ਪਹੁੰਚੇ ਹੈ। ਉਹਨਾਂ ਦਾ ਪਹੁੰਚਣ ਤੇ ਜੀ ਆਇਆਂ ਧੰਨਵਾਦ। ਇਹਨਾਂ ਤੋਂ ਬਾਅਦ ਉਹ ਵੀ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਆਓ ਇਹਨਾਂ ਪਾਸੋਂ 10 ਮਿੰਟ ਲਈ ਵਿਚਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇਹ ਕੁਝ ਲਾਈਨਾਂ ਕਲਮਬੰਦ ਕੀਤੀਆਂ ਨੇ। ਜਦੋਂ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਜਦੋਂ ਸਾਨੂੰ ਵੱਧ ਅਧਿਕਾਰ ਦੇਣ ਦੀ, ਅਸੀਂ ਅਧਿਕਾਰ ਲੈਣ ਤੋਂ ਮੰਗਦੇ ਸੀ ਹਿੰਦੁਸਤਾਨ ਦੀ ਸਰਕਾਰ ਤੋਂ, ਉਦੋਂ ਉਹਨਾਂ ਨੇ ਮੋਰਚਾ ਲਾਇਆ ਸੀ ਅਧਿਕਾਰ ਲੈਣ ਦਾ। ਜਦੋਂ ਆਜ਼ਾਦੀ 1947 ਚ ਅਸੀਂ ਜਵਾਹਰ ਲਾਲ ਨਹਿਰੂ ਨਾਲ ਜਦੋਂ ਵੰਡ ਦੇਸ਼ ਦੀ ਹੋਣ ਲੱਗੀ ਸੀ, ਉਸ ਟਾਈਮ ਸਾਡੇ ਲੀਡਰਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਪੂਰੇ ਸਟੇਟ ਦੇ ਜਿੰਨੇ ਵੀ ਹਿੰਦੁਸਤਾਨ ਦੇ ਸਟੇਟ ਨੇ ਉਹਨਾਂ ਨੂੰ ਵੱਧ ਅਧਿਕਾਰ ਦੇਵਾਂਗੇ, ਵਾਧੂ ਉਹਨਾਂ ਨੂੰ ਸਾਰਾ ਕੁਝ ਦੇਵਾਂਗੇ, ਉਹ ਆਪਣੇ ਆਪ ਕਰਨਗੇ। ਲੇਕਿਨ ਸਾਡੇ ਲੀਡਰਾਂ ਨੂੰ ਇਹ ਦਿੱਤੀ ਗਈ। ਉਸ ਟਾਈਮ 1947 ਚ ਸਾਡਾ ਇੱਕ ਤਾਰਾ ਸਿੰਘ ਹੁੰਦਾ ਸੀ, ਜਿਹੜਾ ਅਕਾਲੀ ਲੀਡਰ ਹੁੰਦਾ ਸੀ, ਕੋਈ ਹੁੰਦਾ ਸੀ ਦੇਨ, ਬਾਕੀ ਤੇ ਉਹਦੇ ਮੁਕਾਬਲੇ ਕੋਈ ਨਹੀਂ ਹੁੰਦੇ ਸੀ। ਤਾਰਾ ਸਿੰਘ ਹੁੰਦਾ ਸੀ, ਇੱਕ ਬਲਦੇਵ ਸਿੰਘ ਆਂਦਾ ਸੀ। ਉਦੋਂ ਜਦੋਂ ਇਹ ਵੰਡ ਹੋਣ ਲੱਗੀ, ਸਾਨੂੰ ਅੰਗਰੇਜ਼ਾਂ ਨੇ ਆਫਰ ਵੀ ਕੀਤਾ ਸੀ ਤੇ ਸਾਡੇ ਲੀਡਰ ਫਿਰ ਕਿਵੇਂ ਗਦਾਰ ਹੁੰਦੇ ਗਏ। ਤਾਰਾ ਸਿੰਘ ਉਹਨੇ ਕਿੱਦਾਂ ਨਕਾਰਿਆ ਸਾਨੂੰ, ਤੇ ਅੱਜ ਜਿਹੜੇ ਅਸੀਂ ਸੜਕਾਂ ਤੇ ਬੈਠੇ ਆ, ਸ਼ਾਇਦ ਉਹਦੀ ਬਦੌਲਤ ਬੈਠੇ ਆ। ਫਿਰ ਅੱਗੇ ਬਾਦਲ ਪਰਿਵਾਰ ਚੱਲਿਆ, ਫਿਰ ਗਦਾਰੀਆਂ ਹੋਈਆਂ। ਇਹ ਮੈਂ ਵਿੱਚ ਲੈਣਾ ਬੜੇ ਆਸਾਨ ਜਿਹੇ ਤਰੀਕੇ ਨਾਲ ਕੁੱਲ ਕਲਮਬੰਦ ਕੀਤੀਆਂ ਨੇ, ਤੁਹਾਨੂੰ ਸਮਝ ਆਉਣੀ ਚਾਹੀਦੀਆਂ ਨੇ, ਕਿਉਂਕਿ ਸਾਡਾ ਇਤਿਹਾਸ ਤੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਇਹ 1947 ਤੋਂ ਲੈ ਕੇ ਮੈਂ 1978 ਦਾ ਵਾਕਾ ਇੰਕਲੂਡ ਕੀਤਾ ਹੈ। ਕਿਵੇਂ ਸਾਨੂੰ ਅੰਗਰੇਜ਼ਾਂ ਨੇ ਆਫਰ ਕੀਤਾ, ਅਸੀਂ ਠੁਕਰਾਇਆ, ਕਿਵੇਂ ਅਸੀਂ ਚੰਡੀਗੜ੍ਹ ਮੰਗਿਆ, ਉਹ ਸਾਨੂੰ ਨਹੀਂ ਮਿਲਿਆ। ਫਿਰ ਪੰਜਾਬੀ ਸੂਬੇ 'ਚ ਅਸੀਂ ਖੜੇ ਹੋਏ, ਉਹ ਸਾਡੇ ਤੋਂ ਹਿੱਸੇ ਖੋਏ। ਇਹ ਜੋ ਮੈਂ ਤੁਹਾਨੂੰ ਦੱਸਣ ਲੱਗਾ, ਇਹ ਸਾਰੇ ਹਿਸਟੋਰੀਕਲ ਗੱਲਾਂ ਨੇ, ਇਹ ਥੋੜਾ ਧਿਆਨ ਨਾਲ ਸੁਣਿਓ। ਤੇ ਕਿਵੇਂ ਇਹ ਸਾਨੂੰ ਆਫਰ ਜਦੋਂ 47 ਦੀ ਵੰਡ ਹੋਈ, ਮੁਹੰਮਦ ਅਲੀ ਜਿਨ੍ਹਾਂ ਨੇ ਸਾਨੂੰ ਇਹ ਤਾਰਾ ਸਿੰਘ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਹਿੰਦੁਸਤਾਨ ਨਾਲ ਰਹਿਣਾ ਹੈ ਜਾਂ ਪਾਕਿਸਤਾਨ ਨਾਲ ਜਾਣਾ। ਜੇ ਤੁਸੀਂ ਪਾਕਿਸਤਾਨ ਨਾਲ ਚੱਲਦੇ ਹੋ ਤੇ ਸਾਡੀ ਸਰਹੱਦ ਦਿੱਲੀ ਤੱਕ ਹੋਣੀ ਸੀ।
ਤੇ ਤਾਰਾ ਸਿੰਘ ਨੇ ਉਹਨੂੰ ਜਿਨ੍ਹਾਂ ਨੂੰ ਪੁੱਛਿਆ ਵੀ ਜੇ ਅਸੀਂ ਤੇਰੇ ਨਾਲ ਚਲੇ ਜਾਈਏ ਤੇ ਤੂੰ ਅਸੀਂ ਬਾਅਦ ਚ ਜਾ ਕੇ ਫਿਰ ਕੋਈ ਅਲੱਗ ਸੂਬਾ ਲੈ ਸਕਦੇ ਆ, ਤਾਂ ਜਿਨ੍ਹਾਂ ਨੇ ਕਿਹਾ ਸੀ ਅਸੀਂ ਲੱਗ ਤੇ ਨਹੀਂ ਦੇਾਂਗੇ ਪਰ ਤੁਹਾਨੂੰ ਅਧਿਕਾਰ ਲੱਗ ਦੇ ਦੇਾਂਗੇ, ਰਹਿਣਾ ਸਾਡੇ ਅੰਡਰ ਹੀ ਹੋਏਗਾ। ਤੇ ਤਾਰਾ ਸਿੰਘ ਨੇ ਉਦੋਂ ਉਹਨੂੰ ਮਨਾ ਕਰਤਾ ਸੀ, ਉਹ ਇੱਕ ਵੱਖਰਾ ਵਿਸ਼ਾ। ਤੇ ਇਹਨਾਂ ਨੇ ਫਿਰ ਗਾਂਧੀ ਨਾਲ ਤੁਰਨ ਦਾ ਫੈਸਲਾ ਕੀਤਾ ਤੇ ਗਾਂਧੀ ਨੇ ਇਹਨਾਂ ਨੂੰ ਜੋ ਗੱਲਾਂ ਕਹੀਆਂ ਵੀ ਤੁਸੀਂ ਸਾਡੇ ਨਾਲ ਚੱਲੋ, ਅੰਗਰੇਜ਼ਾਂ ਨੂੰ ਕਹੋ ਕਿ ਸਾਡਾ ਦੇਸ਼ ਖਾਲੀ ਕਰਨ, ਅਸੀਂ ਤੁਹਾਨੂੰ ਵੱਧ ਅਧਿਕਾਰ ਦੇਵਾਂਗੇ। ਉਹਦੇ ਚ ਮੈਂ ਲਾਈਨ ਵਾਈਜ਼ ਬਿਆਨ ਕਰਾਂਗਾ, ਸੁਣਿਓ। ਜਵਾਹਰ ਗਾਂਧੀ ਆਖਿਆ ਰਹੋ ਤੁਸੀਂ ਨਾਲ ਸਾਡੇ, ਕਿਉਂ ਵੱਖਰਾ ਨਿਸ਼ਾਨ ਸਾਹਿਬ ਝਲਾਮਦੇ ਹੋ। ਸਿੱਖਾਂ ਨੂੰ ਦੇਵਾਂਗਾ ਖੁਦ ਮੁਖਤਿਆਰੀ, ਆਪੇ ਲਾਇਓ ਟੈਕਸ ਤੇ ਨੀਤੀ ਬਣਾਇਓ ਆਪੇ, ਬਿਨਾਂ ਦਖਲ ਦੇ ਪੰਜਾਬ ਨੂੰ ਤੁਸੀਂ ਚਲਾਇਓ ਆਪੇ। ਗਾਂਧੀ ਨਹਿਰੂ ਨੇ ਸਿੱਖ ਲੀਡਰ ਵਿੱਚ ਜਾਲ ਦੇ ਫਸਾਏ ਆਪੇ, ਗਾਂਧੀ ਨਹਿਰੂ ਨੇ ਤਾਰਾ ਸਿੰਘ ਨੂੰ ਮਗਰ ਫਿਰ ਲਾਇਆ ਆਪੇ। 5 ਮਈ 47 ਲੰਡਨ ਵਿੱਚ ਹੋਈ 5 ਮਈ 47 ਲੰਡਨ ਵਿੱਚ ਅੰਗਰੇਜ਼ ਬੁਲਾਈ ਬੈਠਕ, ਭਾਰਤੀ ਲੀਡਰਾਂ ਨਾਲ ਕਰਨ ਵਿਚਾਰ ਲੱਗੇ, ਆਪਸ ਵਿੱਚ ਜੋ ਹੋਏ ਸਮਝੌਤੇ, ਦਿਸ਼ਾ ਕਾਨੂੰਨ ਨੂੰ ਆਖਰੀ ਦੇਣ ਲੱਗੇ। ਲਾਰਡ ਮਾਊਂਟਬੈਟਨ ਕੀਤਾ ਐਲਾਨ, ਖੜੇ ਹੋ ਕੇ ਵਿੱਚ ਅਸੈਂਬਲੀ ਦੇ, ਹੋਏ ਸਮਝੌਤੇ ਜੋ ਮੁਸਲਿਮ ਲੀਗ ਨਾਲ, ਮੋਹਰ ਉਹਨਾਂ ਸਮਝੌਤਿਆਂ ਤੇ ਲਾਉਣ ਲੱਗਾ। ਹਿੰਦੁਸਤਾਨ ਹਿੰਦੂਆਂ ਨੂੰ ਮੁਸਲਿਮ ਲੀਗ ਨੂੰ ਪਾਕਿਸਤਾਨ ਦੇਣ ਲੱਗੇ, ਲੀਗ ਖਿੱਚ ਕੇ ਵਿੱਚ ਪੰਜਾਬ ਅੰਦਰ ਹਿੱਸੇ ਦੋ ਨੇ ਪੰਜਾਬ ਦੇ ਕਰਨ ਲੱਗੇ। ਲਾਰਡ ਮਾਊਂਟਬੈਟਨ ਬੋਲਿਆ ਸਿੱਖ ਲੀਡਰਾਂ ਨੂੰ ਇੱਕ ਪਾਸੇ ਕਰਕੇ ਵਿੱਚ ਅਸੈਂਬਲੀ ਦੇ, ਤੇ ਤਾਰਾ ਸਿੰਘ ਤੇ ਬਲਦੇਵ ਸਿੰਘ ਨੂੰ ਉਹਨੇ ਅਸੈਂਬਲੀ ਤੋਂ ਵੱਖ ਕਰਕੇ ਇਹ ਗੱਲ ਕਹੀ। ਲਾਰਡ ਮਾਊਂਟਬੈਟਨ ਬੋਲਿਆ ਸਿੱਖ ਲੀਡਰਾਂ ਨੂੰ ਇੱਕ ਪਾਸੇ ਕਰਕੇ ਵਿੱਚ ਅਸੈਂਬਲੀ ਦੇ, ਚੋਪੜੀਆਂ ਗੱਲਾਂ ਵਿੱਚ ਕਿਉਂ ਤੁਸੀਂ ਆਣ ਲੱਗੇ, ਗਾਂਧੀ ਨਹਿਰੂ ਦੇ ਮਗਰ ਲੱਗ ਕੇ ਕਿਉਂ ਤੁਸੀਂ ਮਰਨ ਲੱਗੇ, ਪਿੱਛੇ ਲੱਗ ਕੇ ਹਿੰਦੂ ਲੀਡਰਾਂ ਤੇ ਕਿਉਂ ਭਾਰਤ ਵਿੱਚ ਗੁਲਾਮ ਨੇ ਹੋਣ ਲੱਗੇ। ਬੋਲੋ ਜੇ ਲੈਣਾ ਲੱਗ ਰਾਜ, ਬਤਾ ਪਵਾ ਦਿਆਂ ਵਿੱਚ ਅਸੈਂਬਲੀ ਦੇ, ਪਿੱਛੋਂ ਪਛਤਾਇਓ ਨਾ ਜੇ ਫਿਰ ਗਏ ਠੱਗੇ। ਉਲਾਮਾ ਦਿਓ ਨਾ ਮਾਊਂਟਬੈਟਨ ਨੂੰ ਭਾਰਤ ਛੱਡ ਕੇ ਜਦੋਂ ਅਸੀਂ ਜਾਣ ਲੱਗੇ, ਉਲਾਮਾ ਦਿਓ ਨਾ ਇੰਗਲੈਂਡ ਸਰਕਾਰ ਨੂੰ ਭਾਰਤ ਛੱਡ ਕੇ ਜਦੋਂ ਅੰਗਰੇਜ਼ ਜਾਣ ਲੱਗੇ। ਇਹ ਮਾਊਂਟਬੈਟਨ ਨੇ ਇਹ ਆਫਰ ਕੀਤੀ ਸੀ ਇਹਨੂੰ ਕਿ ਲੈਲਾ ਲੱਗ, ਪਰ ਉਹਨੇ ਮਨਾ ਸਾਫ਼ ਕਰ ਦਿੱਤਾ। ਤੇ ਉਹਨੇ ਫਿਰ ਗੱਲ ਕਹੀ ਸੀ ਕਿ ਪਿੱਛੋਂ ਪਛਤਾਓਗੇ ਤੇ ਫਿਰ ਇੰਗਲੈਂਡ ਨੂੰ ਨਾ ਕਹਿਣਾ ਵੀ ਮੈਂ ਛੱਡ ਕੇ ਚਲੇ ਗਿਆ, ਤੇ ਦਿੱਤਾ ਨਹੀਂ, ਸਾਰਿਆਂ ਨੂੰ ਦੇ ਚਲਿਆ। ਤੇ ਅੱਗੋਂ ਤਾਰਾ ਸਿੰਘ ਕੀ ਜਵਾਬ ਦਿੰਦਾ ਹੈ, ਮਾਊਂਟਬੈਟਨ ਨੂੰ ਦਿੱਤਾ ਜਵਾਬ ਕੋਰਾ, ਬਿਨਾਂ ਕਰੇ ਕੋਈ ਵਿਚਾਰ ਭੋਰਾ। ਮਾਊਂਟਬੈਟਨ ਨੂੰ ਦਿੱਤਾ ਜਵਾਬ ਕੋਰਾ, ਬਿਨਾਂ ਕਰੇ ਕੋਈ ਵਿਚਾਰ ਭੋਰਾ। ਗਾਂਧੀ ਨਹਿਰੂ ਨੇ ਸਾਡੇ ਭਰਾ ਪਿਆਰੇ, ਨਾਲ ਬੈਠ ਕਰਾਂਗੇ ਮਸਲੇ ਹੱਲ ਸਾਰੇ, ਦੇਸ਼ ਸਾਡਾ ਹੈ ਤੁਸੀਂ ਕਰੋ ਖਾਲੀ। ਤਾਰਾ ਸਿੰਘ ਦਾ ਹੋ ਗਿਆ ਦਿਮਾਗ ਖਾਲੀ। ਇਹ ਮਨਾ ਕਰਤਾ ਉਹਨੂੰ। ਫਿਰ ਜੋ 47 ਨਾਲ ਸਾਡੇ ਚ ਬੀਤਿਆ ਉਸ ਲਾਈਨਾਂ ਨੇ, ਵਿੱਚ 47 ਤੇ ਦੇਸ਼ ਆਜ਼ਾਦ ਹੋਇਆ, ਵਿੱਚ 47 ਦੇ ਦੇਸ਼ ਆਜ਼ਾਦ ਹੋਇਆ, ਪੰਜਾਬ ਮੇਰਾ ਸੀ ਉਦੋਂ ਤੂਫਾਨ ਹੋਇਆ, ਪੰਜਾਬੀ ਜ਼ੁਬਾਨ ਦਾ ਆਪਸ ਚ ਘਾਣ ਹੋਇਆ, ਸ਼ਾਹਮੁਖੀ ਤੇ ਗੁਰਮੁਖੀ ਜ਼ੁਬਾਨ ਦਾ ਆਪਸ ਚ ਕਦੇ ਨਾ ਫੇਰ ਮਿਲਾਪ ਹੋਇਆ। 5 ਦਰਿਆਵਾਂ ਦੀ ਇਸ ਧਰਤੀ ਪੰਜਾਬ ਅੰਦਰ, ਰੰਗ ਦਰਿਆਵਾਂ ਦਾ ਵੇਖੋ ਸੀ ਲਾਲ ਹੋਇਆ, 2 ਧਰਮਾਂ ਦੀ ਕੁਰਸੀ ਬਚਾਉਣ ਖਾਤਰ ਲਹੂ ਲਹਾਨ ਸੀ ਮੇਰਾ ਪੰਜਾਬ ਹੋਇਆ। ਪੂਰੇ ਦੇਸ਼ ਵਿੱਚ ਖੁਸ਼ੀ ਦੀ ਲਹਿਰ ਉੱਠੀ, ਪੂਰੇ ਦੇਸ਼ ਵਿੱਚ ਖੁਸ਼ੀ ਦੀ ਲਹਿਰ ਉੱਠੀ, ਆਖੜ ਹਿੰਦੁਸਤਾਨ ਹੈ ਸਾਡਾ ਆਜ਼ਾਦ ਹੋਇਆ। ਕਦੇ ਆ ਕੇ ਪੰਜਾਬ ਨੂੰ ਪੁੱਛਿਆ ਨਹੀਂ ਵਿੱਚ 47 ਤੇ ਜੋ ਸਾਡਾ ਨੁਕਸਾਨ ਹੋਇਆ। ਗੁਰੂ ਘਰ ਵੀ ਸਾਡੇ ਤੋਂ ਖੋਲੇ, ਗੁਰੂ ਘਰ ਵੀ ਸਾਡੇ ਤੋਂ ਖੋਲੇ, ਇਸ ਆਜ਼ਾਦੀ ਦਾ ਸਾਨੂੰ ਕੀ ਲਾਭ ਹੋਇਆ। ਗੁਲਾਮ ਤਿਰੰਗਾ ਸੀ ਉਦੋਂ ਗੁਲਕੰਦਾ ਹੋਇਆ, ਜਦੋਂ ਕੇਸਰੀ ਨਿਸ਼ਾਨ ਸੀ ਖਾਲਸੇ ਦਾ ਬੁਲੰਦ ਹੋਇਆ। ਵੰਡ ਵੇਲੇ ਜਦੋਂ ਸਾਰਾ ਸੰਤਾਪ ਪਲਿਆ, ਉਹ ਸਾਰੇ ਪੰਜਾਬੀਆਂ ਨੇ ਝੱਲਿਆ। ਇਹਦੇ ਵਿੱਚ ਕੁਝ ਲਾਈਨਾਂ ਨੇ, ਵੰਡ ਵੇਲੇ ਮਰੇ ਸੀ ਹੈ ਸਾਡੇ ਆਪਣੇ, ਉਜੜੇ ਸੀ ਘਰ ਹੋਏ ਵੱਖ ਆਪਣੇ, ਸਾਡੇ ਹੀ ਗਦਾਰ ਹੋਏ ਸਾਡੇ ਆਪਣੇ, ਫਾਂਸੀਆਂ ਤੇ ਚੜੇ ਸੀ ਸਾਡੇ ਆਪਣੇ, ਫੇਰ ਵੀ ਗੁਲਾਮ ਕਹਾਏ ਸਾਡੇ ਆਪਣੇ, 90% ਕੁਰਬਾਨੀਆਂ ਹੈ ਦੇ ਕੇ ਸੜਕਾਂ ਤੇ ਬੈਠੇ ਅੱਜ ਬੈਠੇ ਆਪਣੇ। ਖਾਲਸਾ ਜੀ, ਇਹ ਜਦੋਂ 47 ਵੰਡ ਹੋ ਗਈ ਤੇ ਸਾਡੇ ਲੀਡਰ ਤਾਰਾ ਸਿੰਘ ਫਿਰ ਨਹਿਰੂ ਗਾਂਧੀ ਕੋਲ ਗਏ ਕਿ ਜੋ ਤੁਸੀਂ ਵਾਅਦੇ ਕੀਤੇ ਸੀ ਸਾਨੂੰ ਹੱਕ ਦਿਓ ਕਿ ਪੰਜਾਬ ਨੂੰ ਤੁਸੀਂ ਖੁਦ ਮੁਖਤਿਆਰ ਬਣਾਓਗੇ, ਸਾਰਾ ਕੁਝ ਸਾਨੂੰ ਦਿਓਗੇ। ਤੇ ਉਹ ਗਾਂਧੀ ਨਹਿਰੂ ਨੂੰ ਕੀ ਜਵਾਬ ਦਿੰਦੇ ਨੇ, ਨਹਿਰੂ ਗਾਂਧੀ ਨੇ ਕੀਤੇ ਜੋ ਇਕਰਾਰ ਫਿਸਲੇ, ਨਹਿਰੂ ਗਾਂਧੀ ਨੇ ਕੀਤੇ ਜੋ ਇਕਰਾਰ ਫਿਸਲੇ, ਕੀਤੇ ਜ਼ੁਬਾਨ ਨਾਲ ਜੋ ਫੈਸਲੇ ਉਹ ਜ਼ੁਬਾਨ ਫਿਸਲੇ, ਜਿਸ ਦੇਸ਼ ਖਾਤਰ ਸਿੱਖ ਚੜੇ ਫਾਂਸੀ ਉਸ ਦੇਸ਼ ਦੇ ਲੀਡਰ ਗਦਾਰ ਨਿਕਲੇ। ਤਾਰਾ ਸਿੰਘ ਤੇ ਬਲਦੇਵ ਸਿੰਘ ਉਹ ਪਿੱਛੋਂ ਪਛਤਾਣ ਖੜ ਕੇ ਮਾਊਂਟਬੈਟਨ ਦੀ ਗੱਲ ਨੂੰ ਯਾਦ ਕਰਕੇ, ਫਿਰ ਉਹ ਪਛਤਾਉਣ ਲੱਗੇ ਮਾਊਂਟਬੈਟਨ ਦੀ ਗੱਲ ਨੂੰ ਯਾਦ ਕਰਕੇ ਵੀ ਜਦੋਂ ਲੈ ਲੈਂਦੇ ਠੀਕ ਸੀ, ਹੁਣ ਤਾਂ ਇਹਨਾਂ ਨੇ ਦੇਣਾ ਨਹੀਂ, ਇਹ ਹੁਣ ਤੱਕ ਦਿੱਤੇ ਵੀ ਨਹੀਂ, ਇਹ ਸਾਨੂੰ ਕੋਈ ਖੁਦ ਮੁਖਤਿਆਰੀ ਨਹੀਂ ਦਿੱਤੀ ਇਹਨਾਂ ਨੇ।
ਫਿਰ ਸਾਡੇ ਉਹ ਤੇ ਜਦੋਂ ਹੋ ਗਿਆ ਫਿਰ ਹੁਣ ਰਾਜਧਾਨੀ ਲੈਣ ਵਾਸਤੇ ਸਾਡੇ ਲੀਡਰ ਖੜੇ ਹੋ ਗਏ। ਆ ਦੇਖੋ ਹੁਣ ਕਿੱਦਾਂ ਗਦਾਰੀਆਂ ਕਰਦੇ ਨੇ। ਰਾਜਧਾਨੀ ਬਣਾਉਣ ਦਾ ਪੰਜਾਬ ਨੂੰ ਧਿਆਨ ਫਿਰ ਆ ਗਿਆ। ਰਾਜਧਾਨੀ ਬਣਾਉਣ ਦਾ ਪੰਜਾਬ ਨੂੰ ਧਿਆਨ ਫਿਰ ਆਇਆ ਸੀ। ਚੰਡੀਗੜ੍ਹ ਦਾ ਹੈ ਮਤਾ 1950 ਵਿੱਚ ਪਾਇਆ ਸੀ। ਇਹ ਲੈਣਾ ਧਿਆਨ ਨਾਲ ਸੁਣਿਓ, ਇਹ ਬਿਲਕੁਲ ਮੈਂ ओरिजिनल लेना है, ये इतिहास ਨਾਲ जुड़िया हुई ने, शायद ਵੀਰਾਂ ਨੂੰ पता नहीं होएगा। राजधानी बनाउण दा पंजाब नूं ध्यान फिर आया सी। चंडीगढ़ दा है मता 1950 विच पाया सी। उजाड़ के 50 पिंड पंजाब नूं रुलाया सी। 50 पिंड उजाड़े गए सी। उजाड़ के 50 पिंड पंजाब नूं रुलाया सी। पंजाब दी है छाती उत्ते दिल्ली नूं बिठाया सी। हरियाणे दा भी हिस्सा फिर जाण के है पाया सी। 60 ते 40 ਦਾ ਅਨੁਪਾਤ ਬਣਾਇਆ ਸੀ। ਸਾਡੀਆਂ ਜ਼ਮੀਨਾਂ ਉੱਤੇ ਸਾਨੂੰ ਹੀ ਹਰਾਇਆ ਸੀ। ਪੰਜਾਬ ਦਾ ਹੱਕ ਚੰਡੀਗੜ੍ਹ ਤੋਂ ਮਟਾਇਆ ਸੀ। ਇਹ ਕਾਲਾ ਟਿੱਕਾ ਮੱਥੇ ਹੁਣ ਤੱਕ ਹੰਡਾਇਆ ਸੀ। ਇਹ ਹੁਣ ਤੱਕ ਮੱਥੇ ਤੇ ਸਾਡੇ ਟਿੱਕਾ ਹੈ। 60 40 ਦਾ ਅਨੁਪਾਤ ਬਣਾਤਾ। ਦੇਖੋ ਸਾਡੇ ਤੋਂ ਉਹ ਲੈ ਲਿਆ। ਸਾਡੇ 50 ਪਿੰਡ ਉਜਾੜੇ ਤੇ ਸਾਡੇ ਅੱਜ ਅੱਖਾਂ ਦਿਖਾਦੇ ਨੇ। ਤੇ ਉਸ ਤੋਂ ਬਾਅਦ ਫਿਰ ਸਾਡੇ ਲੀਡਰਾਂ ਨੇ ਕਿਹਾ ਹੁਣ ਆ ਤਾਂ ਚਲਾ ਗਿਆ, ਹੁਣ ਆ ਪੰਜਾਬੀ ਸੂਬਾ ਲੈ ਲਈਏ। ਆ ਹੁਣ ਦੇਖੋ ਫਿਰ ਪੰਜਾਬੀ ਸੂਬੇ ਪਿੱਛੇ ਸਾਡੇ ਲੀਡਰਾਂ ਨੇ ਕੀ ਕੀਤਾ। ਪੰਜਾਬੀ ਸੂਬਾ ਲੈਣ ਦਾ ਮਨ ਸੀ ਬਣਾ ਲਿਆ ਸਾਡੇ ਲੀਡਰਾਂ ਨੇ। ਫਿਰ ਪੰਜਾਬੀ ਸੂਬਾ ਲੈਣ ਦਾ ਮਨ ਸੀ ਬਣਾ ਲਿਆ ਸਾਡੇ ਲੀਡਰਾਂ ਨੇ। ਗਾਹ ਫੇਰ ਸੀ ਹੈ ਪਾ ਲਿਆ। ਸਿੱਖ ਲੀਡਰਾਂ ਦੀ ਦਿੱਲੀ ਇੱਕ ਵੀ ਨਾ ਮੰਨਦੀ। ਸਿੱਖ ਲੀਡਰਾਂ ਦੀ ਦਿੱਲੀ ਇੱਕ ਵੀ ਨਾ ਮੰਨਦੀ। ਸਾਰਿਆਂ ਨੂੰ ਆਪਣੀ ਹੈ ਜੁੱਤੀ ਥੱਲੇ ਰੱਖਦੀ। ਆ ਹੁਣ ਵੀ ਰੱਖਦੀ ਆ। ਭਗਵੰਤ ਮਾਨ ਕੇਜਰੀ ਥੱਲੇ ਜੁੱਤੀ ਥੱਲੇ ਹੀ ਹੈ। ਆ ਬਾਦਲ ਹੋਣਾ ਜੁੱਤੀ ਥੱਲੇ ਹੀ ਫਿਰਦੇ ਸੀ। ਦਿੱਲੀ ਇਹਨਾਂ ਨੂੰ ਜੁੱਤੀ ਥੱਲੇ ਹੀ ਰੱਖਦੀ ਹੈ। ਬੋਲਦੇ ਪੰਜਾਬੀ ਇਲਾਕੇ ਰੋਬ ਨਾਲ ਲੈਣੇ ਆ। ਦੋ ਹੱਥ ਸਾਨੂੰ ਹੁਣ ਕਰਨੇ ਹੀ ਪੈਣੇ ਆ। ਬੋਲਦੇ ਪੰਜਾਬੀ ਇਲਾਕੇ ਰੋਬ ਨਾਲ ਲੈਣੇ ਆ। ਦੋ ਹੱਥ ਸਾਨੂੰ ਹੁਣ ਕਰਨੇ ਹੀ ਪੈਣੇ ਆ। ਦਿੱਲੀ ਨੇ ਹੀ ਸੋਚ ਤੇ ਵਿਚਾਰ ਜਿਹਾ ਕਰ ਲਿਆ। ਸਿੱਖ ਲੀਡਰਾਂ ਨੂੰ ਸਾਡੇ ਲਾਲੀਪੌਪ ਨਾਲ ਹਰ ਲਿਆ। ਅੰਬਾਲਾ ਤੇ ਕਰਨਾਲ ਸਿਰਸਾ ਵੀ ਮੋਏ ਸੀ ਪੰਜਾਬੀ ਬੋਲੀ। ਅੰਬਾਲਾ ਕਰਨਾਲ ਸਿਰਸਾ ਵੀ ਮੋਏ ਸੀ ਪੰਜਾਬੀ ਬੋਲੀ ਲਈ। ਇਹ ਜ਼ਿਲ੍ਹੇ ਵੀ ਸ਼ਹੀਦ ਹੋਏ ਸੀ। ਇਹ ਅੰਬਾਲਾ ਕਰਨਾਲ ਤੇ ਸਿਰਸਾ ਇਹ ਬਹੁਤ ਵੱਡੇ ਜ਼ਿਲ੍ਹੇ ਸੀ ਵੀਰੋ। ਇਹ ਪੰਜਾਬੀ ਬੋਲਦੇ ਸੀ। ਇਹ ਰਾਤੋਂ ਰਾਤ ਸੈਂਟਰ ਨੇ ਹਰਿਆਣੇ ਨੂੰ ਦਿੱਤੇ। ਅੰਬਾਲਾ ਕਰਨਾਲ ਸਿਰਸਾ ਵੀ ਮੋਏ ਸੀ ਪੰਜਾਬੀ ਬੋਲੀ ਲਈ। ਇਹ ਜ਼ਿਲ੍ਹੇ ਵੀ ਸ਼ਹੀਦ ਹੋਏ ਸੀ। ਸਾਡੇ ਨਾਲੋਂ ਕੱਟ ਕੇ ਬੇਗਾਨਿਆਂ ਨੂੰ ਢੋਏ ਸੀ। ਮਾਂ ਬੋਲੀ ਲਾ ਕੇ ਸਾਡੇ ਧੋਖੇ ਨਾਲ ਖੋਏ ਸੀ। ਲੀਡਰਾਂ ਦੇ ਸਾਡੇ ਉਦੋਂ ਮੂੰਹ ਬੰਦ ਹੋਏ ਸੀ। ਪੰਜਾਬ ਦੇ ਹੈ ਫਿਰ 3 ਟੋਟੇ ਹੋਏ ਸੀ। ਖੰਜਰ ਹੈ ਦਿੱਲੀ ਨੇ ਛਾਤੀ 'ਚ ਗਡੋਏ ਸੀ। 47 ਵਾਲੇ ਜ਼ਖਮ 68 ਛਰੇ ਹੋਏ ਸੀ। 47 'ਚ ਸਾਡੇ 2 ਟੁੱਟੇ ਹੋਏ ਸੀ। ਇਹਨਾਂ ਨੇ ਸਾਡੇ 3 ਕਰਤੇ। ਖੰਜਰ ਹੈ ਦਿੱਲੀ ਨੇ ਛਾਤੀ 'ਚ ਗਡੋਏ ਸੀ। 47 ਵਾਲੇ ਜ਼ਖਮ 68 ਛਰੇ ਹੋਏ ਸੀ। ਸ਼ੇਰੇ ਹੈ ਪੰਜਾਬ ਦੇ ਇੱਕ ਬੜਾ ਉਹ ਰੋਏ ਸੀ। ਛੋਟਾ ਜਿਹਾ ਪੰਜਾਬ ਦੇ ਇੱਕ ਬੜਾ ਉਹ ਰੋਏ ਸੀ। ਇਹ 47 ਦਾ 66 ਤੋਂ ਬਾਅਦ ਫਿਰ ਸਾਡਾ ਅੱਗੇ ਚੱਲਿਆ। ਸਾਡੂ ਸੈਂਟਰ ਗਵਰਨਮੈਂਟ ਨੇ ਬਹੁਤ ਕੁਝ ਸਾਡੇ ਨਾਲ ਕੀਤਾ। ਤੇ ਫਿਰ 1978 ਦਾ ਸਾਕਾ ਆਇਆ। ਨਿਰੰਕਾਰੀ ਕਾਂਡ ਹੈ 1978 'ਚ ਹੋਇਆ ਸੀ ਵੀਰੋ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ ਸਾਡੇ ਪੰਜਾਬ ਦੇ ਅੰਦਰ ਜ਼ਹਿਰ ਘੋਲਿਆ ਗਿਆ ਸਾਨੂੰ ਲੜਾਉਣ ਵਾਸਤੇ। ਉਹ 1978 ਦੇ ਵਿੱਚ ਜੋ ਹੋਇਆ ਨਿਰੰਕਾਰੀਆਂ ਨੇ ਅਵਤਾਰ ਬਾਣੀ ਦਾ ਕੀਤਾ। ਜਿਨ੍ਹਾਂ ਨੂੰ ਪਤਾ ਇਤਿਹਾਸ ਪੜ੍ਹਿਆ ਉਹਨਾਂ ਨੂੰ ਪਤਾ ਹੈ। 1978 ਦਾ ਮੈਂ ਸਾਕਾ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਸਨ 1978 ਦਾ ਸੀ ਮਾੜਾ ਚੜਿਆ। ਸਨ 1978 ਦਾ ਸੀ ਮਾੜਾ ਚੜਿਆ। ਦਿਨ ਵਿਸਾਖੀ ਵਾਲਾ ਇਹਨਾਂ ਖੜਿਆ। ਸਿੱਖਾਂ ਦੇ ਨਾਲ ਲੜਨ ਨੂੰ ਹੀ ਸਿੱਖ ਹੀ ਘੜਿਆ। ਲੈ ਦਿੱਲੀ ਤੋਂ ਥਾਪੜਾ ਗੁਰਬਚਨਾ ਵਿੱਚ ਪੰਜਾਬ ਦੇ ਬੜਿਆ। ਇਹ ਨਿਰੰਕਾਰੀ ਗੁਰਬਚਨ ਸਿੰਘ ਹੁੰਦਾ ਸੀ। ਇਹਨੇ ਥਾਪੜਾ ਦਿੱਲੀ ਤੋਂ ਲੈ ਕੇ ਪੰਜਾਬ 'ਚ ਆਇਆ ਹੈ। ਸਿੱਖਾਂ ਦੇ ਨਾਲ ਲੜਨ ਨੂੰ ਸਿੱਖ ਹੀ ਘੜਿਆ। ਲੈ ਦਿੱਲੀ ਤੋਂ ਥਾਪੜਾ ਗੁਰਬਚਨਾ ਵਿੱਚ ਪੰਜਾਬ ਦੇ ਬੜਿਆ। ਅੰਮ੍ਰਿਤਸਰ ਦੇ ਵਿੱਚ ਅਸੀਂ ਫਿਰ ਸਮਾਗਮ ਧਰਿਆ। ਤੇ ਧਰੀ ਬਣ ਪਤਨੀ ਨਾਲ ਗੱਦੀ ਤੇ ਚੜਿਆ। ਗੁਰੂ ਗ੍ਰੰਥ ਨੂੰ ਪਾਪੀ ਨੇ ਫਿਰ ਪੈਰੀ ਧਰਿਆ। ਅਵਤਾਰ ਬਣੀ ਦਾ ਗ੍ਰੰਥ ਸੀ ਗੁਰਬਚਨੇ ਘੜਿਆ। ਉਹ ਵਾਂਗ ਗੁਰੂ ਦੇ ਉਸ ਨੇ ਸਵਾਂਗ ਰਚਾਏ। 5 ਪਿਆਰਿਆਂ ਵਾਂਗ ਸਿਤਾਰੇ 7 ਸਜਾਏ। ਫਿਰ ਕਿਉਂ ਨਾ ਸ਼ਮਸ਼ੀਰ ਤੇ ਹੱਥ ਸਿੰਘਾਂ ਦਾ ਜਾਏ। ਫਿਰ ਕਿਉਂ ਨਾ ਖੂਨ ਕਿਉਂ ਨਾ ਉਬਾਲੇ ਖਾਏ। ਇਹ ਇਸਨੇ ਸਾਡੇ 5 ਪਿਆਰੇ ਸੀ। ਇਸਨੇ 7 ਸਿਤਾਰੇ ਸਜਾਏ ਸੀ। ਤੇ ਫਿਰ ਇਹ ਉੱਥੇ ਇਹ ਵਾਕਾ ਹੋਇਆ। ਤੇ ਇਹ ਜਦੋਂ ਹੋਇਆ ਇਹ ਦੇਖੋ ਉਸ ਟਾਈਮ ਬਾਦਲ ਸਰਕਟ ਹਾਊਸ 'ਚ ਬੈਠਾ ਸੀ। 1978 ਦੀ ਮੈਂ ਗੱਲ ਕਰਨ ਲੱਗਿਆ ਵੀਰੋ। ਬਾਦਲ 78 'ਚ ਸਰਕਟ ਹਾਊਸ ਅੰਮ੍ਰਿਤਸਰ ਦੇ ਵਿੱਚ ਬੈਠਾ ਸੀ। ਤੇ ਇਹ ਕਾਂਡ ਅੰਮ੍ਰਿਤਸਰ 'ਚ ਵੀ ਹੁੰਦਾ ਹੈ। ਅਖੰਡ ਕੀਰਤੀ ਦੇ ਜਥੇ ਦੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇਹ 13 ਸਿੰਘ ਸ਼ਹੀਦ ਉੱਥੇ ਹੁੰਦੇ ਨੇ। ਤੇ ਉਹ ਅੱਗੇ ਜੋ ਮੈਂ ਦੱਸ ਰਿਹਾ ਲੈਣਾ ਉਹ ਸੁਣਿਓ। 78 ਦੇ ਵਿੱਚ ਨਿਰੰਕਾਰੀਆਂ ਕੀਤੇ ਖੂਨੀ ਸਾਕੇ। 78 ਦੇ ਵਿੱਚ ਨਿਰੰਕਾਰੀਆਂ ਕੀਤੇ ਖੂਨੀ ਸਾਕੇ। ਇਤਿਹਾਸ ਖੋਲ ਕੇ ਵੇਖ ਲਿਓ ਇਹ ਸਾਰੇ ਖੂਨੀ ਵਾਕੇ। ਸਰਕਟ ਹਾਊਸ 'ਚ ਬੈਠਾ ਬਾਦਲ ਬਿਟ ਵੇਖੋ ਝਾਕੇ। ਮੁੱਖ ਮੰਤਰੀ ਹੋਣ ਦੇ ਨਾਤੇ ਕੌਮ ਦੇ ਦਰਦ ਨਾ ਭਾਪੇ। ਕੁਰਸੀ ਖਾਤਰ ਬਣ ਗਿਆ ਸੀ ਉਹ ਦਿੱਲੀ ਦਾ ਹੈ ਆਕਾ। ਸਿੱਖਾਂ ਦੀ ਹੈ ਪਿੱਠ ਜੋ ਉਸਨੇ ਮਾਰਿਆ ਸੀ।
ਸੀ ਹੈ ਡਾਕਾ 13 ਸਿੰਘ ਸ਼ਹੀਦ ਹੋਏ ਹੈ ਸੱਚੀ ਗੱਲ ਮੈਂ ਆਖਾਂ ਗੁਰਬਚਨਾ ਉਥੋਂ ਭੱਜ ਗਿਆ ਸੀ ਲੈ ਸਰਕਾਰੀ ਖੱਕਾ ਭੱਜ ਕੇ ਤੈਨੂੰ ਜਾਣ ਦਿੰਦੇ ਨਹੀਂ ਵਿੱਚ ਦਿੱਲੀ ਤੋਂ ਬਾਬਾ ਰਣਜੀਤ ਸਿੰਘ ਨੇ ਘੇਰ ਲਿਆ ਫਿਰ ਦਿੱਲੀ ਦੇ ਵਿੱਚ ਬਾਬਾ ਗੋਲੀਆਂ ਮਾਰ ਕੇ ਬਚਨੇ ਦਾ ਸੀ ਫਤਿਹ ਬੁਲਾ ਗਿਆ ਖਾਕਾ ਸਿੱਖ ਇਤਿਹਾਸ 'ਚ ਯਾਦ ਰੱਖਿਓ 78 ਵਾਲਾ ਸਾਕਾ ਸਿੱਖ ਇਤਿਹਾਸ 'ਚ ਯਾਦ ਰੱਖਿਓ 78 ਵਾਲਾ ਸਾਕਾ ਇਹ ਗੁਰਬਚਨੇ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ 78 ਦੇ ਮੰਦਰ 78 ਦੇ ਵਿੱਚ ਗੁਰਬਚਨੇ ਨੂੰ ਗੋਲੀਆਂ ਮਾਰਤੀਆਂ ਸੀ ਆ ਰਣਜੀਤ ਸਿੰਘ ਨੇ ਜਿਹੜਾ ਅੱਜ ਵੀ ਜਿਉਂਦਾ ਹੈ ਤੁਸੀਂ YouTube ਤੇ ਦੇਖ ਸਕਦੇ ਹੋ। ਉਸ ਤੋਂ ਬਾਅਦ ਕੀ ਹੁੰਦਾ ਹੈ ਸਾਡੇ ਕੌਮ ਦੇ ਅੰਦਰ ਇੱਕ ਅਖਬਾਰ ਸ਼ਬਦ ਹੈ ਹੁਣ ਵੀ ਸ਼ਬਦ ਹੈ ਜਲੰਧਰ ਤੋਂ ਸ਼ਬਦ ਨੇ ਮੈਂ ਨਾਂ ਨਹੀਂ ਲਿਆਂਗਾ ਇੱਕ ਅਖਬਾਰ ਦਾ ਉਹ ਅਖਬਾਰ 'ਚ ਸਾਡੇ ਖਿਲਾਫ ਬਹੁਤ ਕੁਝ ਬੋਲਿਆ ਜਾਂਦਾ ਸੀ ਸਿੱਖਾਂ ਦੇ ਖਿਲਾਫ ਲਿਖਿਆ ਜਾਂਦਾ ਸੀ ਤੇ ਇੱਕ MLA ਹੁੰਦਾ ਸੀ ਅੰਮ੍ਰਿਤਸਰ ਦਾ ਉਹਦਾ ਨਾਂ ਨਹੀਂ ਮੈਂ ਲਿਆਂਗਾ ਉਸਨੇ ਉੱਥੇ ਮੁਹਿੰਮ ਚਲਾਈ ਸੀ ਜਦੋਂ ਸੱਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਕਿਹਾ ਸੀ ਵੀ ਸਿਗਰਟ ਪੀੜੀ ਇੱਥੋਂ ਬੰਦ ਕਰੋ ਤੇ ਜਿਹੜੇ ਇਹ ਮਾਸ ਦੀਆਂ ਦੁਕਾਨਾਂ ਬੰਦ ਕਰੋ ਤੇ ਉਸਨੇ ਸਿਗਰਟ ਪੀੜੀ ਦੇ ਖਿਲਾਫ ਉੱਥੇ ਜਲੂਸ ਕੱਢਿਆ ਕਿ ਸਿਗਰਟ पीड़ी पिएंगे हम सब शान से जिएंगे कच्छ कड़ा कृपान सिखों को भेजो पाकिस्तान ये दो बंदियां ने कीता सी कोई एक लाइना मैं सुनान लग्या 78 बात सी नफरत ਵਧਣ ਲੱਗੀ 78 ਬਾਤ ਸੀ ਨਫ਼ਰਤ ਵਧਣ ਲੱਗੀ ਹਵਾ ਵਿੱਚ ਪੰਜਾਬ ਦੀ ਜ਼ਹਿਰ ਹੈ ਘੁਲਣ ਲੱਗੀ ਬੋਲ ਸਿੱਖਾਂ ਦੇ ਖਿਲਾਫ ਅਖਬਾਰ ਵਿੱਚ ਛਪਣ ਲੱਗੇ ਅਖਬਾਰ ਲਾਲੇ ਦੇ ਦੋ ਜਲੰਧਰ ਤੋਂ ਛਪਣ ਲੱਗੇ ਨੋਟ ਸਿੱਖਾਂ ਦੇ ਜ਼ਖਮਾਂ ਤੇ ਜਾਣ ਕੇ ਛਿੜਕਣ ਲੱਗੇ ਕਈ ਵਾਰ ਲਾਲੇ ਨੂੰ ਬਾਜ ਆਉਣ ਲਈ ਸਮਝਾਉਣ ਲੱਗੇ ਬਾਜ ਆਇਆ ਨਾ ਕਦੀ ਲਾਲਾ ਆਪਣੇ ਹੰਕਾਰ ਅੱਗੇ ਲੀਡਰ 4 ਨੇ ਇੱਕ ਸਿੱਖਾਂ ਖਿਲਾਫ ਮੁਹਿੰਮ ਛੇੜੀ ਹੱਥ ਫੜ ਕੇ ਡੰਡੇ ਤੇ ਸਿਗਰਟ ਪੀੜੀ ਸਾਡੇ ਖਿਲਾਫ ਜਲੂਸ ਨੇ ਕੱਢਣ ਲੱਗੇ ਮਾਡਲ ਗੇਰ ਹਰਮੰਦਰ ਦਾ ਵਿੱਚ ਪੈਰਾਂ ਉੱਤੇ ਚੜ ਕੇ ਫੇਰ ਨੇ ਤੋੜਨ ਲੱਗੇ ਸਿਗਰਟ ਗੁਰੂ ਦੀ ਫੋਟੋ ਦੇ ਮੂੰਹ ਨੂੰ ਲਾ ਕੇ ਜੀ ਸਿਗਰਟ ਗੁਰੂ ਦੀ ਫੋਟੋ ਦੇ ਮੂੰਹ ਨੂੰ ਲਾ ਕੇ ਜੀ ਮੌਤ ਆਪਣੀ ਨੂੰ ਕਰਨ ਮਖੌਲ ਲੱਗੇ ਰਿਹਾ ਸਮਾਂ ਨਹੀਂ ਫੇਰਨ ਦਾ ਹੁਣ ਮਾਲਾ ਸੁੱਤਾ ਸ਼ੇਰ ਜਗਾ ਲਿਆ ਕਰ ਲਾਲਾ ਲਾਲਾ ਓਏ ਵਿੱਚ ਮੈਦਾਨ ਦੇ ਆ ਗਿਆ ਸੰਤ ਭਿੰਡਰਾਂ ਵਾਲਾ ਗੱਡੀ ਪਹਿਲਾਂ ਚਾੜਿਆ ਅਖਬਾਰਾਂ ਵਾਲਾ ਲਾਲਾ ਵਿੱਚ ਦੁਕਾਨ ਤੇ ਘੇਰ ਲਿਆ ਫਿਰ ਸਿਗਰਟਾਂ ਬੀੜੀਆਂ ਵਾਲਾ ਮਾਰ ਗੋਲੀਆਂ ਸੋਢੀ ਨੇ ਸੀ ਸਦਾ ਲਈ ਜੱਬ ਮੁਕਾਤਾ ਗੁਰੂ ਨਾਲ ਸੀ ਮੱਥਾ ਲਾਣ ਦਾ ਵੇਖੋ ਸਬਕ ਸਿਖਾਤਾ ਗੁਰੂ ਨਾਲ ਸੀ ਮੱਥਾ ਲਾਣ ਦਾ ਵੇਖੋ ਸਬਕ ਸਿਖਾਤਾ ਇਹ ਉਹਨੂੰ ਮਾਰ ਦਿੱਤਾ ਗਿਆ ਸੀ ਇਹ ਲਾਲੇ ਨੂੰ ਵੀ ਮਾਰਤਾ ਸੀ ਖੁਆਰਾਂ ਵਾਲੇ ਨੂੰ ਤੇ ਉਹ ਜਿਹੜਾ ਉੱਥੇ ਦਾ ਜਿਹਨੇ ਸਿਗਰਟ ਬੀੜੀਆਂ ਦਾ MLA ਸੀ ਉਹਨੂੰ ਵੀ ਮਾਰਿਆ ਸੀ ਸਿੱਖਾਂ ਨੇ ਤੇ ਅੱਗੇ ਮੈਂ ਦੋ ਵਹਿਰੇ ਕਰਕੇ ਖਿਮਾ ਦਾ ਇਜਾਜ਼ਤ ਹੋਵਾਂਗਾ ਕਿਉਂਕਿ ਸੈਕਟਰੀ ਸਾਹਿਬ ਨਹੀਂ ਇਜਾਜ਼ਤ ਦੇ ਰਹੇ ਤੋ ਇੱਕ ਲਾਈਨ ਹੈ ਜਦਾਂ ਸਿੰਘਾਂ ਨੇ ਫਿਰ ਜਦੋਂ ਉਹ ਭੱਜੇ ਨੇ ਉੱਥੋਂ ਭੱਜ ਗਏ ਸੀ ਉਹ ਮਾਰ ਕੇ ਫੜੇ ਨਹੀਂ ਗਏ ਸੀ ਮੌਕੇ ਤੋਂ ਜਿਸਨੇ ਸਾਡੀ ਅਣਖ ਵੰਗਾਰੀ ਸਿੰਘਾਂ ਨੇ ਸੀ ਭਾਜੀ ਤਾਰੀ जिसने साडी अणख वंगारी सिंघां ने सी भाजी तारी ना कोर्ट ते ना कचहरी ना है डेट ते ना सी बारी केसरी पग ते खुली दाढ़ी मोढे ते AK-47 हथ विच फड़ के बंदे खानी जद सिंघां ने दुश्मन ते ताणी हथ विच फड़ के बंदे खानी जद सिंघां ने दुश्मन ते खानी हथ जोड़दे फिरदे सी फिर हाणो हाणी एक मौका तां दे दिओ होए पानी पानी शेरां नाल सी उलझ के गिद्दड़ देण दुहाई सिर तो पानी लंघ गया फिर सिंह करी चढ़ाई गोलियां मार के सिंघां ने फिर फतेह बुलाई गुरु नूं करन बखौल दी सी सजा सुनाई सिंघां नूं है मंदा बोलण दी सी सजा सुनाई लासोता होए फरार ले AK-47 नाल दिने दिहाड़े सिंघां करता विच अमृतसर वाका सिंघां नूं सी फड़न लई फिर सील कर लिया लागा महते चौक च पुलिसियां ने सी ला लिया पिछों नाका कुत्ते वांगो फिरदे हफ्ते सिंघां दियां ओ पैड़ा नपदे मुखबर सूहां लैंदे फिरदे सिंघां नूं ओ लभदे फिरदे नाके झाके लगे रह गए पुलिसियां दे हथ खाली रह गए गिद्दड़ां विचों शेर नूं खोके गिद्दड़ां विचों शेर शिकार नूं खोके लै गए कलम मेरी नूं ਇਹ ਸਭ ਕੁਝ ਹੈ ਲਿਖਣੇ ਪੈ ਗਏ ਕਲਮ ਮੇਰੀ ਨੂੰ ਸਭ ਕੁਝ ਇਹ ਹੈ ਲਿਖਣੇ ਪੈ ਗਏ ਸੋ ਖਾਲਸਾ ਜੀ ਇਹ ਸਭ ਲੈਣਾ ਸਨ ਸੋ ਤੁਹਾਨੂੰ ਪਸੰਦ ਆਈਆਂ ਹੋਣਗੀਆਂ ਸੋ ਮੈਂ ਫਤਿਹ ਦੀ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਬਲਵੀਰ ਸਿੰਘ ਜੀ ਚੰਡੀਗੜ੍ਹ ਤੋਂ ਜਿਨ੍ਹਾਂ ਨੇ ਕਿ ਪੂਰਾ ਇਤਿਹਾਸ ਤੁਹਾਡੇ ਸਾਹਮਣੇ ਰੱਖਿਆ ਮਿਹਨਤ ਬਹੁਤ ਕੀਤੀ ਇਹਨਾਂ ਨੇ ਪਰ ਸਾਡੇ ਕੋਲ ਸਮੇਂ ਦੀ ਘਾਟ ਹੋਣ ਕਰਕੇ ਇਹਨਾਂ ਨੂੰ ਅਸੀਂ ਪੂਰਾ ਸਮਾਂ ਨਹੀਂ ਦੇ ਸਕੇ ਸੋ ਖਿਮਾ ਚਾਹਾਂਗੇ ਕਿਉਂਕਿ ਸਾਡੇ ਕੋਲ ਬੁਲਾਰੇ ਬਹੁਤ ਹੈਗੇ ਹਰ ਇੱਕ ਨੂੰ ਜਾਣ ਦੀ ਕਾਹਲ ਹੁੰਦੀ ਹੈ ਸਾਡੀ ਵੀ ਇੱਛਾ ਹੈ ਵੀ ਸਾਰਿਆਂ ਨੂੰ ਥੋੜਾ ਥੋੜਾ ਸਮਾਂ ਜ਼ਰੂਰ ਦਿੱਤਾ ਜਾਵੇ ਸੋ ਅਸੀਂ ਖਿਮਾ ਚਾਹਾਂਗੇ ਤੇ ਮੈਂ ਹੁਣ ਬੇਨਤੀ ਕਰਾਂ ਦਰਸ਼ਨ ਸਿੰਘ ਧੂਰੀ ਤੋਂ ਉਹ ਇੱਕ ਕਵਿਤਾ ਆਪਦੇ ਨਾਲ ਸਾਂਝੀ ਕਰਨਗੇ ਤੇ ਉਹਨਾਂ ਤੋਂ ਬਾਅਦ ਬਿਸ਼ਨ ਸਿੰਘ ਜੀ ਝਿੰਗੜਾ ਭਾਰਤੀ ਕਿਸਾਨ ਯੂਨੀਅਨ ਤੋਂ ਉਹ ਹਾਜ਼ਰੀ ਲਵਾਉਣਗੇ ਤੇ ਉਹਨਾਂ ਤੋਂ ਬਾਅਦ
ਤਰਨਜੀਤ ਸਿੰਘ ਜੀ ਫਿਰੋਜ਼ਪੁਰ ਤੋਂ, ਕੌਮੀ ਨਿਸ਼ਾਨ ਮੋਰਚੇ ਵਿੱਚ ਪਹੁੰਚੀ ਸਾਧ ਸੰਗਤ ਜੀ ਸਾਰੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਕੌਮੀ ਨਿਸ਼ਾਨ ਮੋਰਚੇ ਬਾਰੇ ਲਾਈਨਾਂ ਲਿਖੀਆਂ ਨੇਗੀਆਂ ਕਿ ਮੈਨੂੰ ਗਾਉਣਾ ਤਾਂ ਆਉਂਦਾ ਨਹੀਂਗਾ, ਕਿਉਂਕਿ ਸੁਰ ਲੈ ਦਾ ਮੇਰੇ ਤੋਂ ਉਨੀ ਦੂਰ ਹੈ ਜਿੰਨਾ ਮਨਮੁਖਾਂ ਤੋਂ ਰੱਬ ਦੂਰ ਹੈ, ਇਸ ਲਈ ਮੈਂ ਬੋਲ ਕੇ ਸੁਣਾ ਰਿਹਾ। ਮਹਾਲੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਚੰਡੀਗੜ੍ਹ ਬਾਰਡਰ ਤੇ ਸਿੰਘ ਸੂਰਮੇ ਗਰਜੇ। ਮਹਾਲੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਹੱਕਾਂ ਦੇ ਲਈ ਲੜੇ ਸੀ, ਹੱਕਾਂ ਦੇ ਲਈ ਲੜੇ ਸੀ ਯੋਧੇ, ਉਹਨਾਂ ਘਰ ਬਾਹਰ ਨਾ ਮੁੜ ਕੇ ਤੱਕੇ, ਸ਼ਹੀਦ ਹੋ ਗਏ ਗਿਣਤੀ ਦੇ ਵਿੱਚ ਜ਼ਿਆਦਾ, ਜਿਹੜੇ ਫੜੇ ਗਏ ਉਹ ਜੇਲੀ ਡੱਕੇ, ਬਿਨਾਂ ਸਜ਼ਾ ਤੋਂ ਅੰਦਰ ਕੀਤੇ, ਬਿਨਾਂ ਸਜ਼ਾ ਤੋਂ ਅੰਦਰ ਕੀਤੇ, ਬਿਲਕੁਲ ਸਾਰੇ ਬਿਲਕੁਲ ਝੂਠੇ ਦਰਜ ਕੀਤੇ ਪਰਚੇ। ਪਹਾੜੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਚੰਡੀਗੜ੍ਹ ਬਾਰਡਰ ਤੇ ਸਿੰਘ ਸੂਰਮੇ ਗਰਜੇ। ਲੋਕਾਂ ਵੱਲੋਂ ਬਣਾਈਆਂ ਲੋਕਾਂ ਦੀਆਂ ਸਰਕਾਰਾਂ, ਲੋਕਾਂ ਵੱਲੋਂ ਬਣਾਈਆਂ ਲੋਕਾਂ ਦੀਆਂ ਸਰਕਾਰਾਂ ਨੇ ਆਪਣੇ ਹੱਕਾਂ ਤੋਂ ਮੂਲੋਂ ਕਰਿਆ ਬਾਝੇ। ਨੌਜਵਾਨ ਘਰੋਂ ਨਿਕਲੇ ਜਾਵਣ ਲਈ ਤਖਤ ਹਜ਼ਾਰੇ, ਦਾੜੀ ਮੌਤ ਦੇ ਬਣ ਲਈ ਰਾਂਝੇ। ਲੈਸ AK-47 ਦੇ ਨਾਲ, ਲੈਸ ਹੋ ਕੇ AK-47 ਦੇ ਨਾਲ ਬੁੱਚੜ ਕੈਦੂਆਂ ਦੇ ਉਡਾ ਦਿੱਤੇ ਕੱਚੇ। ਮਹਾਲੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਨਾਲ ਸਰਕਾਰਾਂ ਮਿਲੇ ਘਰ ਦੇ ਪੇਤੀ, ਬਾਦਲ ਗਏ ਕਿ ਸਭ ਤੋਂ ਅੱਗੇ ਬਣਿਆ ਆਗੂ। ਅਕਾਲੀ ਲੀਡਰ ਕੋਈ ਵੀ ਨਾ ਬਚ ਸਕਿਆ, ਸਭ ਇੱਕ ਦੂਜੇ ਤੋਂ ਵੱਡੇ ਡਾਕੂ। ਸਿੱਖ ਪੰਥ ਨਾਲੋਂ ਟੁੱਟ ਕੇ ਬਹਿ ਗਏ, ਹੁਣ ਲੋਕਾਂ ਦੀਆਂ ਵੋਟਾਂ ਨੂੰ ਧਰਛੇ। ਮਹਾਲੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਚੰਡੀਗੜ੍ਹ ਬਾਰਡਰ ਤੇ ਸਿੰਘ ਸੂਰਮੇ ਗਰਜੇ। ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚੋਂ ਬਾਹਰ ਲਿਆਉਣ ਖਾਤਰ ਸਾਰੇ ਪੰਜਾਬ ਵਾਸੀ ਇਕੱਠੇ ਹੋਵਣ ਲੱਗੇ, ਹੱਥਾਂ ਤੇ ਹੱਥ ਧਰ ਕੇ ਕੁਝ ਨਹੀਂ ਮਿਲਣਾ, ਜਗਤਾਰ ਹਵਾਰੇ ਦੇ ਪਿਤਾ ਸਭ ਤੋਂ ਅੱਗੇ। ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਸੱਚਾ ਖੱਟੀ ਹੋ ਗਏ ਬਹੁਤ ਅੱਛੇ। ਮਹਾਲੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਚੰਡੀਗੜ੍ਹ ਬਾਰਡਰ ਤੇ ਸਿੰਘ ਸੂਰਮੇ ਗਰਜੇ। ਬਾਬਾ ਸੋਹੀ ਲੀਡਰਾਂ ਨੂੰ ਬਹੁਤ ਸਮਝਾਵੇ, ਬਾਬਾ ਸੋਹੀ ਲੀਡਰਾਂ ਨੂੰ ਬਹੁਤ ਸਮਝਾਵੇ, ਲੋਕ ਜੜ ਹੁੰਦੇ ਨੇ ਸਰਕਾਰਾਂ ਦੀ, ਜੇ ਜੜ ਸੁੱਕ ਗਈ ਤਾਂ ਤੁਸੀਂ ਪਹਿਲਾਂ ਮਰੋਗੇ, ਤੁਸੀਂ ਨਾ ਮਾਰ ਸਕਣ ਫਿਰ ਮੌਜ ਬਹਾਰਾਂ ਦੀ, ਆਪਣੇ ਪੈਰੀ ਕਹਾੜਾ ਨਾ ਮਾਰੋ ਆਪੇ, ਸਿੰਘ ਬੈਠੇ ਪੂਰੀ ਤਰ੍ਹਾਂ ਨੇ ਹਰਖੇ। ਮਹਾਲੀ ਸਿੰਘਾਂ ਨੇ ਲਾ ਲਿਆ ਮੋਰਚਾ, ਪੂਰੀ ਦੁਨੀਆ ਦੇ ਵਿੱਚ ਹੋ ਗਏ ਚਰਚੇ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਚੰਡੀਗੜ੍ਹ ਬਾਰਡਰ ਤੇ ਸਿੰਘ ਸੂਰਮੇ ਗਰਜੇ। ਮੈਂ ਇੱਥੇ ਕੌਮੀ ਨਿਸ਼ਾਨ ਮੋਰਚੇ, ਕੌਮੀ ਇਨਸਾਫ ਮੋਰਚੇ ਦੀ ਸਟੇਜ ਤੋਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਪੂਰੇ ਜਾਨੀ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਉਹ ਵੱਧ ਤੋਂ ਵੱਧ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਬਣੋ, ਇੱਥੇ ਪਹੁੰਚੋ, ਆਪ ਪਹੁੰਚੋ ਤੇ ਨਾਲ ਸੰਗਤਾਂ ਨੂੰ ਲੈ ਕੇ ਆਵੋ, ਤਾਂ ਕਿ ਆਪਾਂ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਖਾਤਰ ਆਪਾਂ ਇਸ ਮੋਰਚੇ ਦਾ ਹਿੱਸਾ ਬਣ ਸਕੀਏ। ਮੈਂ ਧੂਰੀ ਹਲਕੇ ਤੋਂ ਆਇਆ, ਜਿੱਥੋਂ ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਮੈਂ ਭਗਵੰਤ ਮਾਨ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੇ ਚੰਡੀਗੜ੍ਹ ਇਨਸਾਫ ਮੋਰਚੇ ਦੇ ਸਿੰਘਾਂ ਨੂੰ ਨਹੀਂ ਜਾਣ ਦਿੰਦੇ ਤਾਂ ਤੂੰ ਤੇ ਤੇਰੀ ਕੈਬਨਿਟ ਤੇ ਕੌਮੀ ਇਨਸਾਨ ਮੋਰਚੇ ਦੀ ਸਟੇਜ ਤੇ ਆ ਸਕਦੀ ਹੈ। ਇੱਥੇ ਆ ਕੇ ਜਿੱਥੇ ਪ੍ਰਬੰਧਕਾਂ ਨਾਲ ਵਿਚਾਰ ਚਰਚਾ ਕਰਕੇ ਸਿੰਘਾਂ ਨੂੰ ਛਡਾਉਣ ਬਾਰੇ ਕੋਈ ਤਾਂ ਰਸਤਾ ਕੱਢਿਆ ਜਾ ਸਕਦਾ ਹੈ, ਕਿਉਂਕਿ ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚ ਬਹੁਤ ਜ਼ਿਆਦਾ ਸਜ਼ਾ ਕੱਟੀ ਨੂੰ ਵੀ ਟਾਈਮ ਪੂਰਾ ਹੋ ਗਿਆ, ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਕੱਟ ਲਈ ਉਹਨਾਂ ਨੇ। ਇਸ ਲਈ ਹੁਣ ਮੈਂ ਬਹੁਤ ਜ਼ਿਆਦਾ ਟਾਈਮ ਤਾਂ ਨਹੀਂ ਲੈਂਦਾ, ਜੇ ਕਿਤੇ ਦੁਬਾਰਾ ਟਾਈਮ ਮਿਲਿਆ ਤਾਂ ਮੈਂ ਦੁਬਾਰੇ ਜ਼ਰੂਰ ਵਿਚਾਰ ਸਾਂਝੇ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जुगो जुग टल गुरु ग्रंथ साहिब जी की हजूरी च बैठी साध संगत जीओ, आओ गज के फतेह बुलाइए। वाहेगुरु जी का खालसा, वाहेगुरु जी की फतेह। सो धन्यवाद है भाई साहब होरां दा, जिन्हां ने पंजाब के मुख्यमंत्री भगवंत सिंह मान नूं ये वंगार भी पाई है कि विधान सभा का इजलास चल रहा, उत्थे छोटी तो छोटी जिहड़ी गल है उहनूं बड़ी बरीकी दे नाल विचारिया जा रहा, पर असी भी बाज अख रखी हुई है विधान सभा के इजलास से। उत्थे कौमी इंसाफ मोर्चे दियां चारों मंगां ते उन्हां वल्लों हजे तक 30 सेकंड भी गल नहीं की गई। बड़ी मंदभागी गल है, जदों सत्ता तो बाहर सीगे उदों जथेदार साहब के बापू गुरचरण सिंह कोल आउंदे सी, गुरबख्श सिंह खालसा उन्हां कोले आउंदे सी, बंदी ਸਿੰਘਾਂ की गल करते सी। पर अज इत्थों 2-3 किलोमीटर की दूरी ते विधान सभा चंडीगढ़, उत्थे उन्हां वल्लों 30 सेकंड भी गल नहीं की गई हजे तक। जे कल सरदार सुखपाल सिंह खैरा ने गल की है, उन्होंने भी बहुत समा थोड़ा दिता गया। सो आओ आपां गल है वो सरकार तक पहुंचाइए कि किवें ना किवें आपां जिहड़े 9 दे 9 बंदी सिंह ने सारिआं नूं पक्के तौर ते बाहर लेके आउणा। सो पिंडां च आपां काफले बनाइए। सो इसे तरीके दे नाल 27 मार्च, माफ करना 17 मार्च नूं विदेशां दीयां समूह सिख जथेबंदियां वल्लों यूएनओ दफ्तर जनेवा स्विट्जरलैंड, उत्थे बहुत वड्डा यूरोप के सिखां का इकट्ठ रखा गया। 17 मार्च दिन शुक्रवार जनेवा यूएनओ स्विट्जरलैंड विखे सिख जथेबंदियां वल्लों सारी यूरोप की संगत नूं नाल लैके इकट्ठ रखे गया। विशा 84 दे विच सिखां दी नस्लकुशी ते जिहड़े सजावां पूरी कर चुके साडे बंदी सिंह ने उन्हां दी रिहाई दे लई। सो असीं धन्नवादी आ उह सिख जथेबंदियां ने जिहड़े यूएनओ का दरवाजा भी खड़का रहे ने कि पंजाब के अंदर कौमी इंसाफ मोर्चा लगा होया, उत्थे सिख इकट्ठिया होके बंदी सिंघां की गल कर रहे हैं। सो असी भी विदेशों च बैठ के अपना योगदान पाइए। सो साडी कौमी इंसाफ मोर्चे वालों विदेशों दीयां यूरोप दीयां खास तौर सिख संगतां नूं बेनती है कि 17 तरीक नूं इन्हां वीरां दा, इन्हां जथेबंदियां दा जरूर साथ दईए जिहड़े निस्वार्थ होके बंदी सिंघां दी गल कर रहे हैं ते इंटरनेशनल लैवल के उत्ते यूएनओ च जाके अपना मुद्दा वो चुक रहे हैं। सो दूजी बेनती करांगा, एक बुलारे सी उन्हां तो पहला भाई साहब होरी गल कर रहे सीगे 1947 की। 1947 तो मैं बैठा सी, मैनूं चेते आया अज दा दिन जिहड़ा 12 मार्च है। वैसे तो सिखां दा जिहड़ा नवां रोज सवेरा चढ़दा, दिन चढ़दा, किसी ना किसी सिख की शहादत हुंदी है, किते ना किते कोई सिंह दा जिहड़ा मुकाबला हुंदा, कोई ना कोई जंग जीती हुंदी है। सो रोज का इतिहास है वो सानू बड़ी सेधा दिंदा। अज छोटा जिहा इतिहास साझा करना, मैं वीर ने गल की सी 1947 की। अज दे दिन 12 मार्च 1947 नूं बोहा खालसा पिंड सी पाकिस्तान दे विच जदों पंजाब नूं उजाड़िया गया ते भारत पाकिस्तान की वंड हुई है। मैं ये शब्द तां वरते ने, वंड कल्ले उजाड़िया कल्ले पंजाब नूं क्यों गया,
ਸਾਡੇ 17 ਤੋਂ ਵੱਧ ਜ਼ਿਲ੍ਹੇ ਉਹ ਉਜਾੜਤੇ ਭਾਰਤ ਸਰਕਾਰ ਨੇ ਕਿ ਇਹਨੂੰ ਕੱਟ ਦਿਓ। ਇਹਦੇ ਹੋਰ ਵੀ ਹੱਲ ਲੱਭੇ ਜਾ ਸਕਦੇ ਸੀ, ਪਰ ਉਹ ਸਿੱਖਾਂ ਨੂੰ ਉਜਾੜਨਾ ਚਾਹੁੰਦੇ ਸੀ ਜਿਵੇਂ। ਸੋ ਅੱਜ ਦੇ ਦਿਨ ਜਦੋਂ ਪਾਕਿਸਤਾਨ ਦੇ ਉਸ ਸਮੇਂ ਉੱਥੋਂ ਦੇ ਧਰਮ ਦੇ ਮੁਸਲਿਮ ਮਾੜੇ ਲੋਕਾਂ ਵੱਲੋਂ, ਸਾਰੇ ਮੁਸਲਿਮ ਮਾੜੇ ਨਹੀਂ ਹੁੰਦੇ, ਉਹਨਾਂ ਨੇ ਬੋਹਾ ਖਾਲਸਾ ਪਿੰਡ ਨੂੰ ਘੇਰਾ ਪਾਇਆ ਕਤਲੇਆਮ ਕਰਨ ਦੀ, ਹਜ਼ਾਰਾਂ ਦੀ ਗਿਣਤੀ 'ਚ। ਉੱਥੇ ਸਿੱਖ ਜਿੱਥੇ ਉਹਨਾਂ ਨਾਲ ਲੜ ਰਹੇ ਸੀ, ਉਸ ਪਿੰਡ ਦੀਆਂ 87 ਬੀਬੀਆਂ, ਮੈਂ ਫੇਰ ਕਹਿੰਦਾ ਸਿੱਖ ਬੀਬੀਆਂ ਤੋਂ ਬਿਨਾ ਸਿੱਖ ਇਤਿਹਾਸ ਅਧੂਰਾ, ਉਸ ਪਿੰਡ ਦੀਆਂ 87 ਬੀਬੀਆਂ ਨੇ, ਗੁਰਬਾਣੀ ਦਾ ਫਰਮਾਨ ਹੈ, ਜੇ ਜੀਵਿਆਂ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਸੋ ਪਿੰਡ ਦੇ ਵਿੱਚ ਖਬਰ ਪਹੁੰਚੀ ਕਿ ਉਹਨਾਂ ਲੋਕਾਂ ਵੱਲੋਂ ਸਿੱਖ ਬੀਬੀਆਂ ਨੂੰ ਗੁਲਾਮ ਬਣਾਇਆ ਜਾ ਰਿਹਾ, ਉਹਨਾਂ ਦੀ ਪੱਤ ਲੁੱਟੀ ਜਾ ਰਹੀ ਹੈ। ਸੋ ਬੀਬੀਆਂ ਵੱਲੋਂ ਅਰਦਾਸ ਕਰਕੇ ਆਪਣੇ ਧਰਮ ਤੇ ਪਰਪੱਕ ਰਹਿੰਦੇ ਆ, ਜ਼ਾਲਮ ਹੱਥੋਂ ਆਪਣੇ ਆਪ ਨੂੰ ਗੁਲਾਮ ਨਾ ਬਣਨ ਦੇਣ ਕਾਰਨ 87 ਬੀਬੀਆਂ ਨੇ ਖੂਹਾਂ 'ਚ ਛਾਲਾਂ ਮਾਰ ਕੇ ਸ਼ਹੀਦੀਆਂ ਦਿੱਤੀਆਂ ਅੱਜ ਦੇ ਦਿਨ। ਸੋ ਸਾਡਾ ਇਤਿਹਾਸ ਸਿੱਖ ਬੀਬੀਆਂ ਦੀ ਸ਼ਹਾਦਤਾਂ ਦੇ ਨਾਲ ਬੜਾ ਭਰਪੂਰ ਹੈ। ਸੋ ਲੋੜ ਹੈ ਕਿ ਅਸੀਂ ਆਪਣੀ ਮਾਤਾਵਾਂ ਨੂੰ, ਭੈਣਾਂ ਨੂੰ, ਬੱਚੀਆਂ ਨੂੰ ਸਿੱਖ ਇਤਿਹਾਸ ਦੇ ਵਿੱਚ ਸਿੱਖ ਬੀਬੀਆਂ ਦੇ ਕਰੈਕਟਰ ਬਾਰੇ ਜ਼ਰੂਰ ਦਸੀਏ। ਸੋ ਇੱਕ ਗੱਲ ਭਾਈ ਸਾਹਿਬ ਵੱਲੋਂ ਕਹੀ ਜਾ ਰਹੀ ਸੀ ਕਿ ਇੱਕ ਅਖਬਾਰ ਹੈ, ਮੈਂ ਉਹਦਾ ਨਾਂ ਨਹੀਂ ਲੈਣਾ, ਜਿਹੜਾ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ, ਮੈਂ ਲੈ ਦਿੰਦਾ ਜੀ। ਜਗਬਾਣੀ ਅਖਬਾਰ ਹੈ ਜਿਹਦੀ ਉਹ ਗੱਲ ਕਰ ਰਹੇ ਸੀ, ਲਾਲਾ ਜਗਤ ਨਾਰਾਇਣ ਵੱਲੋਂ ਗੁਰੂ ਕਲਗੀਧਰ ਪਾਤਸ਼ਾਹ ਬਾਰੇ ਉਹ ਗਲਤ ਆਰਟੀਕਲ, ਗਲਤ ਸ਼ਬਦਾਵਲੀ ਹੈ, ਉਹ ਛਾਪੀ ਗਈ ਸੀ। ਜਿਹੜਾ ਇਹ ਅਖਬਾਰ ਹੈ ਪੰਜਾਬ ਕੇਸਰੀ ਹੈ ਜਗਬਾਣੀ, ਇਹ ਅੱਜ ਦਾ ਸਾਡੇ ਖਿਲਾਫ ਨਹੀਂ ਲਿਖਦਾ। ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਣਾ। ਜਦੋਂ 21 ਫਰਵਰੀ 1921 ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰਦਾ, ਨਨਕਾਣਾ ਸਾਹਿਬ ਦਾ ਸਾਕਾ ਵਾਪਰਦਾ, ਉਸ ਸਮੇਂ ਵੀ ਪੰਜਾਬ ਕੇਸਰੀ ਅਖਬਾਰ ਚੱਲਦਾ ਹੁੰਦਾ ਸੀ। ਇਸ ਅਖਬਾਰ ਨੇ ਇਹ ਤਾਂ ਕੀ ਲਿਖਣਾ ਕਿ ਉੱਥੇ ਨਿਹੱਥੇ ਸਿੱਖਾਂ ਤੇ ਗੋਲੀਆਂ ਮਾਰੀ ਗਈਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆਂ ਬੈਠੇ ਸਿੰਘ ਤੇ ਗੋਲੀ ਮਾਰੀ ਗਈ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਗੋਲੀ ਮਾਰੀ ਗਈਆਂ, 4 ਸਾਲ ਦਾ ਬੱਚਾ ਸ਼ਹੀਦ ਕੀਤਾ ਗਿਆ, ਗੁਰਦੁਆਰਾ ਨਨਕਾਣਾ ਸਾਹਿਬ ਦਾ ਜਿਹੜਾ ਅੰਦਰਲਾ ਵਿਹੜਾ ਸਾਰਾ ਲਹੂ ਨਾਲ ਭਰ ਗਿਆ। ਇਹ ਚੀਜ਼ਾਂ ਤੇ ਕੀ ਲਿਖਣੀਆਂ, ਇਹ ਗੱਲ ਤੇ ਕੀ ਲਿਖਣੀ ਕਿ ਸ਼ਹੀਦ ਭਾਈ ਲਛਮਣ ਸਿੰਘ ਧਾਰੋਵਾਲੀਆ, ਉਹਨਾਂ ਨੂੰ ਜੰਡ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ। ਤੇ ਇਸ ਅਖਬਾਰ ਨੇ ਲਿਖਿਆ ਸੀ ਕਿ ਉਹ ਹਿੰਦੂ ਧਰਮ ਦੇ ਲੋਕਾਂ ਦਾ ਦਿਵਾਲਿਆ ਸੀ, ਸ਼ਿਵ ਦਿਵਾਲਿਆ ਸੀ। ਉੱਥੇ ਮੂਰਤੀਆਂ ਸੀ, ਕੁਝ ਸਿੱਖਾਂ ਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ ਜਿਸ ਕਾਰਨ ਇਹ ਘਟਨਾ ਵਾਪਰੀ। ਸੋ ਇਹ ਅਖਬਾਰ ਸਾਡੇ ਖਿਲਾਫ ਅੱਜ ਤੇ ਨਹੀਂ ਲਿਖਦੇ, ਇਹ ਸਦੀਆਂ ਤੋਂ ਲਿਖ ਰਹੇ ਨੇ। ਜਿਸ ਦਿਨ ਤੋਂ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਸ਼ਬਦ ਅੰਕਿਤ ਹੋਏ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਉਸ ਦਿਨ ਤੋਂ ਇਹ ਬ੍ਰਾਹਮਣਵਾਦੀ ਤਾਕਤਾਂ ਵਾਲੇ ਲੋਕ ਨੇ ਉਹ ਸਿੱਖਾਂ ਦੇ ਖਿਲਾਫ ਸਾਜ਼ਿਸ਼ਾਂ ਤਹਿਤ ਕਾਰਵਾਈਆਂ ਕਰਦੇ ਨੇ। ਅੱਜ ਵੀ ਮੋਰਚੇ ਦੇ ਖਿਲਾਫ ਇਹਨਾਂ ਵੱਲੋਂ ਬੜਾ ਕੁਝ ਲਿਖਿਆ ਜਾ ਰਿਹਾ ਹੈ। ਸੋ ਖਾਲਸਾ ਪੰਥ ਨੇ ਨਾ ਇਹਨਾਂ ਦੀ ਪਹਿਲਾਂ ਪਰਵਾਹ ਕੀਤੀ ਹੈ, ਨਾ ਅਸੀਂ ਹੁਣ ਕਰਾਂਗੇ। ਸੋ ਹੁਣ ਮੇਰੀ ਬੇਨਤੀ ਹੈ, ਭਾਰਤੀ ਕਿਸਾਨ ਯੂਨੀਅਨ ਦੇ ਆਗੂ ਭਾਈ ਬਿਸ਼ਨ ਸਿੰਘ ਜੀ, ਉਹ ਸਿੱਖ ਸੰਗਤਾਂ ਦੇ ਨਾਲ ਕੁਝ ਮਿੰਟਾਂ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जुगो जुग अटल सर्व शक्तिमान गुरु ग्रंथ साहब की हजूरी लोक इंसाफ मोर्चे विच पहुंची साध संगत जीओ, क्योंकि ये मोर्चा 7 जनवरी तो लगा होया है। मोर्चे पहला भी बड़े लगते रहे आ। ये साडे धर्म दे उत्ते
ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕਾਨੂੰਨ ਦੇ ਮੁਤਾਬਕ ਸਜ਼ਾਵਾਂ ਵੀ ਕੱਟ ਲਈਆਂ ਔਰ ਫਿਰ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਇਹ ਸਰਕਾਰਾਂ, ਉਹ ਸਰਕਾਰਾਂ ਨੇ ਆਪਣਾ ਚਿਹਰਾ ਜਿਹੜਾ ਆ ਨੰਗਾ ਕਰਕੇ ਰੱਖ ਦਿੱਤਾ। ਜਿਵੇਂ ਪਿਛਲੇ ਸਮੇਂ ਦੇ ਅੰਦਰ ਮੋਦੀ ਨੇ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਲਿਆ ਕੇ ਔਰ ਉਹਨਾਂ ਨੂੰ ਬਹੁਤ ਵਧੀਆ ਕਾਨੂੰਨ ਦੱਸਿਆ, ਪਰ ਜਦੋਂ ਜਨਤਾ ਜਾਗ ਉੱਠਦੀ ਆ ਫਿਰ ਉਹ ਕਾਨੂੰਨਾਂ ਦਾ ਤੁਸੀਂ ਦੇਖ ਲਓ ਕੀ ਹਸ਼ਰ ਹੋਇਆ ਔਰ ਕਿਸ ਤਰ੍ਹਾਂ ਜਿਹੜਾ ਹਿੰਕੜਬਾਜ਼ ਪ੍ਰਧਾਨ ਮੰਤਰੀ ਜੋ ਕਹਿੰਦਾ ਮੈਂ ਕਰਕੇ ਕਰ ਦਿੱਤਾ ਉਹ ਠੀਕ ਹੀ ਕਰ ਦਿੱਤਾ, ਪਰ ਜਨਤਾ ਬੜੀ ਜਿਹੜੀ ਜਨਤਾ ਆ ਉਹ ਝੁਕਾਉਣ ਜਾਣਦੀ ਆ। ਮੇਰੇ ਕਹਿਣ ਦਾ ਮਤਲਬ ਉਹਨੂੰ ਆਪਣੇ ਗੱਲ ਮੂੰਹ ਵਿੱਚੋਂ ਕਹੀਓ ਵਾਪਸ ਲੈਣੀ ਪਈ। ਵਾਪਸ ਵੀ ਕਦੋਂ ਲਈ? ਜਦੋਂ ਸਾਡੀ ਪਹਿਲੀ ਪਾਤਸ਼ਾਹੀ ਦਾ ਜਨਮ ਦਿਨ ਦੇ ਗੁਰਪੁਰਬ ਦੇ ਉੱਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਆਪਣੀ ਮਾਫੀ ਵੀ ਮੰਗੀ ਔਰ ਤਿੰਨੇ ਕਾਨੂੰਨ ਵਾਪਸ ਲੈਣ ਦੀ ਗੱਲ ਕਹੀ ਆ। ਪਰ ਸਾਨੂੰ ਉੱਥੇ ਸਮਾਂ ਤਾਂ ਜ਼ਰੂਰ ਲੱਗਿਆ। ਮੋਰਚੇ ਦੇ ਵਿੱਚ ਕਾਫੀ ਸਾਨੂੰ ਜਿਹੜੀਆਂ ਸਾਡੇ ਕਿਸਾਨ ਵੀਰ ਮਜ਼ਦੂਰ ਜਿਹੜੇ ਸ਼ਹੀਦ ਹੋਏ ਆ ਔਰ 700 ਤੋਂ ਵੱਧ ਉਸ ਮੋਰਚੇ ਦੇ ਵਿੱਚ ਸ਼ਹੀਦ ਹੋਏ ਆ ਮੋਰਚੇ ਨੂੰ ਵੀ ਚੌਥਾ ਮਹੀਨਾ ਲੱਗ ਗਿਆ। ਇਹ ਐਸੇ ਤਰ੍ਹਾਂ ਮੋਰਚਾ ਚੱਲ ਰਿਹਾ, ਪਰ ਮੈਂ ਤੀਜੀ ਹਾਜ਼ਰੀ ਮੇਰੀ ਇਸ ਮੋਰਚੇ ਦੇ ਵਿੱਚ ਆ, ਕਿਉਂਕਿ ਇਹ ਮੋਰਚੇ ਜਿਹੜੇ ਆ ਇਹ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਚੱਲਦੇ ਆ। ਜੇ ਲੋਕਾਂ ਦਾ ਸਹਿਯੋਗ ਮਿਲੇਗਾ ਤੇ ਤੁਹਾਡੀਆਂ ਆਵਾਜ਼ਾਂ ਜਿਹੜੀਆਂ ਗਾਂ ਤੱਕ ਵਧਣਗੀਆਂ। ਜੇ ਆਪਾਂ ਦੇਖੀਏ ਪਿਛਲੇ ਸਮੇਂ ਲੰਮੇ ਸਮੇਂ ਤੋਂ ਇਤਿਹਾਸ ਵਿੱਚ ਸਾਡਾ ਇਤਿਹਾਸ ਗਵਾਹ ਆ ਕਿ ਸਾਡੇ ਜਿਹੜੇ ਨੌਜਵਾਨ ਆ 19 ਸਾਲ ਦੀ ਉਮਰ ਵਿੱਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮ ਗਏ। ਜੇ ਅਸੀਂ ਆਪਣੇ ਗੁਰੂਆਂ ਦੀ ਗੱਲ ਕਰੀਏ 9 ਸਾਲ ਦੇ ਬੱਚਿਆਂ ਨੇ ਸ਼ਹੀਦੀਆਂ ਦੇਣੀਆਂ, 11 ਸਾਲ ਦੇ ਬੱਚਿਆਂ ਨੇ ਸ਼ਹੀਦੀਆਂ ਦੇਣੀਆਂ। ਇਹ ਬਹੁਤ ਵੱਡੀ ਗੱਲ ਹੈ। ਸਾਨੂੰ ਬੜੇ ਫਖਰ ਦੇ ਨਾਲ ਸਾਡਾ ਸਿਰ ਉੱਚਾ ਹੁੰਦਾ ਦੁਨੀਆ ਦੇ ਇਤਿਹਾਸ ਵਿੱਚ। ਜੇ ਅਸੀਂ ਦੁਨੀਆ ਦੇ ਇਤਿਹਾਸ ਦੀ ਗੱਲ ਕਰ ਲਈਏ ਸਭ ਤੋਂ ਵੱਡਾ ਇਤਿਹਾਸ ਸਾਡੇ ਸਿੱਖ ਗੁਰੂਆਂ ਦਾ ਆ ਔਰ ਸਾਡੀ ਸਿੱਖੀ ਦਾ ਇਤਿਹਾਸ ਆ। ਇਹ ਇਤਿਹਾਸ ਨੂੰ ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਭਈ ਇਹ ਇਤਿਹਾਸ ਕਿਵੇਂ, ਕਿਉਂਕਿ ਇਹ ਤਾਂ ਖੂਨੀ ਸੱਚ ਆ। ਇਹ ਖੂਨਿਆਂ ਦੇ ਨਾਲ ਰੰਗਿਆ ਹੋਇਆ ਸਾਡਾ ਪੰਜਾਬ ਆ। ਜਦੋਂ ਇਸ ਪੰਜਾਬ ਦੇ ਵਿੱਚੋਂ ਆਵਾਜ਼ਾਂ ਉੱਠਦੀਆਂ ਉਹ ਆਵਾਜ਼ਾਂ ਇੱਥੇ ਨਹੀਂ ਰਹਿੰਦੀਆਂ। ਜਿਵੇਂ ਭਾਈ ਸੈਕਟਰੀ ਸਾਹਿਬ ਨੇ ਕਿਹਾ ਇਹ ਯੂਐਨਓ ਤੱਕ ਸਾਡੀਆਂ ਆਵਾਜ਼ਾਂ ਪਹੁੰਚ ਗਈਆਂ। ਇਹ ਐਵੇਂ ਨਹੀਂ ਪਹੁੰਚੀਆਂ ਕਿਉਂਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਉੱਥੇ ਵੀ ਬੈਠੀਆਂ। ਪਿਛਲੇ ਇਤਿਹਾਸ ਨੂੰ ਭਾਵੇਂ ਫੋਲ ਕੇ ਦੇਖ ਲਈਏ, ਜਦੋਂ ਕਾਮਾਗਾਟਾ ਮਾਰੂ ਜਹਾਜ਼ ਉੱਥੋਂ ਖਰੀਦ ਕੇ ਸਾਡੇ ਦੇਸ਼ ਭਗਤ ਇੱਧਰ ਨੂੰ ਆਏ ਆ ਅੰਗਰੇਜ਼ਾਂ ਨੂੰ ਕੱਢਣ ਦੇ ਲਈ। ਉਹ ਆਪਣੀ ਰੋਟੀ ਰੋਜੀ ਲੈ ਗਏ ਸੀ, ਉਹ ਆਪਣੇ ਪੈਸੇ ਕਮਾਉਣ ਲਈ ਗਏ ਸੀ, ਪਰ ਫਿਰ ਵੀ ਉਹਨਾਂ ਨੂੰ ਅਣਖ ਜਾਗੀ ਵੀ ਇਹਨਾਂ ਗੋਰਿਆਂ ਨੂੰ ਕੱਢਣਾ ਆ। ਉਹ ਤੁਸੀਂ ਦੇਖ ਲਓ ਕਹਿੰਦੇ ਸੀ ਗੋਰਿਆਂ ਦੇ ਰਾਜ ਦੇ ਵਿੱਚ ਸੂਰਜ ਨਹੀਂ ਡੁੱਬਦਾ। ਇਹ ਨੌਜਵਾਨਾਂ ਨੇ ਡੁਬੋ ਕੇ ਦਿਖਾ ਦਿੱਤਾ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵਰਗੇ ਔਰ ਹੋਰ ਗਦਰੀ ਬਾਬੇ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਅਸੀਂ ਲੋਕ ਇਨਸਾਫ ਮੋਰੇ ਨੂੰ ਯਕੀਨ ਦਿਵਾਉਣਾ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਐਸੇ ਤਰ੍ਹਾਂ ਪਿੰਡਾਂ ਵਿੱਚੋਂ ਭਾਵੇਂ ਸਾਡੀ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਨੇ ਕਾਫੀ ਲੰਬੇ ਸਮੇਂ ਤੋਂ ਇਸ ਮੋਰਚੇ ਦੀ ਹਮਾਇਤ ਕੀਤੀ ਆ, ਪਰ ਆਉਣ ਵਾਲੇ ਸਮੇਂ ਦੇ ਵੱਡੇ ਪੱਧਰ ਤੇ ਅਸੀਂ ਹਮਾਇਤ ਕਰਾਂਗੇ। ਇੰਨੀਆਂ ਗੱਲ ਬੇਨਤੀਆਂ ਕਰਦਾ ਹੋਇਆ ਛੁੱਟੀ ਚਾਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ ਭਾਈ ਬਿਸ਼ਨ ਸਿੰਘ ਹੋਰਾਂ ਦੇ ਜਿਹੜੇ ਕਿਸਾਨ ਯੂਨੀਅਨ ਨਾਲ ਸੰਬੰਧਿਤ ਰੱਖਦੇ ਨੇ। ਸੋ ਅਸੀਂ ਸਮੁੱਚੀਆਂ ਕਿਸਾਨ ਯੂਨੀਅਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਮੰਗਾਂ ਨੂੰ ਲੈ ਕੇ ਪਿਛਲੇ ਦਿਨੀ 117 ਐਮਐਲਏ ਨੂੰ ਮੰਗ ਪੱਤਰ ਵੀ ਦਿੱਤੇ ਗਏ ਨੇ ਤੇ ਉਹਨਾਂ ਵੱਲੋਂ ਪਿੰਡਾਂ ਦੇ ਵਿੱਚ ਜਾ ਕੇ ਨੁੱਕਰ ਮੀਟਿੰਗਾਂ ਨੇ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਨਾਲ ਗੱਲਬਾਤ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਵੱਡੇ ਪੱਧਰ ਤੇ ਕੰਮ ਵੀ ਕੀਤੇ ਜਾ ਰਹੇ ਹਨ। ਅਸੀਂ ਧੰਨਵਾਦ ਕਰਦੇ ਹਾਂ। ਸੋ ਹੁਣ ਮੇਰੀ ਬੇਨਤੀ ਹੈ ਕੌਮੀ ਇਨਸਾਫ ਮੋਰਚੇ ਦੇ
ਆਗੂ ਵਕੀਲ ਦਲਸ਼ੇਰ ਸਿੰਘ ਜੀ, ਉਹ ਹੁਣ ਸਿੱਖ ਸੰਗਤਾਂ ਦੇ ਸਾਹਮਣੇ ਜਿਹੜਾ ਕੌਮੀ ਇਨਸਾਫ ਮੋਰਚੇ ਦਾ ਖਰਚਾ ਵਰਚਾ ਉਹਦਾ ਹਿਸਾਬ ਕਿਤਾਬ ਹੈ, ਉਹ ਕੌਮੀ ਇਨਸਾਫ ਮੋਰਚੇ ਦੀ ਟੀਮ ਹੈ, ਉਹ ਬੜੀ ਪਾਰਦਰਸ਼ਤਾ ਤਰੀਕੇ ਦੇ ਨਾਲ ਰੱਖ ਰਹੀ ਹੈ ਤੇ ਉਹ ਹੁਣ ਇਸ ਦੇ ਬਾਬਤ ਜਾਣਕਾਰੀ ਦੇਣਗੇ। ਵੈਸੇ ਵੀ ਇਸ ਤੋਂ ਇਲਾਵਾ ਹਿਸਾਬ ਦੇ ਖਰਚੇ ਵਰਚੇ ਦੇ ਬਾਬਤ ਸੰਗਤ ਚੋਂ ਕਿਸੇ ਦਾ ਵੀ ਸਵਾਲ ਹੋਵੇ ਉਹ ਸਾਡੇ ਦਫ਼ਤਰ 'ਚ ਆ ਕੇ ਸਾਨੂੰ ਬਿਲਕੁਲ ਪੁੱਛ ਸਕਦੇ ਨੇ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹੈ ਉਹ ਦਿੱਤੀ ਜਾਵੇਗੀ। ਇੱਥੇ ਕੰਮ ਹੈ ਜਿਹੜਾ ਬਿਲਕੁਲ ਪਾਰਦਰਸ਼ਤਾ ਤਰੀਕੇ ਨਾਲ ਚਲਾਇਆ ਜਾ ਰਿਹਾ ਤੇ ਰੱਖਿਆ ਵੀ ਜਾ ਰਿਹਾ। ਸੋ ਹੁਣ ਵਕੀਲ ਦਲਸ਼ੇਰ ਸਿੰਘ ਜੀ ਜਿਹੜੇ ਵਿੱਤ ਕਮੇਟੀ ਦੇ ਮੈਂਬਰ ਨੇ ਤੇ ਉਹਨਾਂ ਦੇ ਨਾਲ ਮੈਂਬਰ ਨੇ ਇੰਦਰਵੀਰ ਸਿੰਘ ਜੀ ਪਟਿਆਲਾ, ਉਹ ਵੀ ਆਪ ਸੰਗਤਾਂ ਦੇ ਨਾਲ ਹਿਸਾਬ ਕਿਤਾਬ ਦੇ ਬਾਬਤ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ਾਂ ਦੇ ਭੰਡਾਰ, ਸਾਂਝੀਵਾਲਤਾ ਦੇ ਪ੍ਰਤੀਕ, ਏਕਤਾ ਤੇ ਅਖੰਡਤਾ ਦੇ ਮਦਈ, ਸਰਬੱਤ ਦਾ ਭਲਾ ਚਾਹਣ ਵਾਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਕੀ ਗੋਦ 'ਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਵਡਭਾਗੇ ਹਾਂ ਕਿ ਇਸ ਜਗ੍ਹਾ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਇਸ ਤੋਂ ਵੀ ਜ਼ਿਆਦਾ ਵਡਭਾਗੇ ਇਸ ਕਰਕੇ ਬਣ ਜਾਂਦੇ ਆ ਕਿ ਵਕੀਲ ਦੇ ਤੌਰ ਤੇ ਬੰਦੀ ਸਿੰਘਾਂ ਦੀ ਪੈਰਵਾਈ ਕਰਨ ਦਾ ਵੀ ਮੌਕਾ ਗੁਰੂ ਸਾਹਿਬ ਨੇ ਦਿੱਤਾ ਹੈ। ਔਰ ਇਸ ਤੋਂ ਅੱਗੇ ਖੁਸ਼ੀ ਦੀ ਗੱਲ ਇਹ ਆ ਕਿ ਬਾਪੂ ਸੂਰਜ ਸਿੰਘ ਜੀ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੇ ਸੰਘਰਸ਼ ਲਈ ਇੱਕ ਮਰਨ ਵਰਤ ਤੇ ਬੈਠੇ ਸੀ ਤੇ ਉਹਨਾਂ ਨੂੰ ਜਬਰੀ ਜਿਹੜਾ ਉਸ ਸਮੇਂ ਦੀ ਮੌਜੂਦਾ ਸਰਕਾਰ ਨੇ ਚੁੱਕ ਕੇ ਡੀਐਮਸੀ ਹਸਪਤਾਲ ਲੁਧਿਆਣੇ ਦੇ ਵਿੱਚ ਦਾਖਲ ਕਰਾਤਾ ਸੀ ਔਰ ਜਬਰੀ ਫੋਰਸ ਫੀਡਿੰਗ ਰਾਈ ਉਹਨਾਂ ਨੂੰ 7.5 ਸਾਲ ਫੋਰਸ ਫੀਡਿੰਗ ਦਿੱਤੀ ਗਈ। ਔਰ ਇਦਾਂ ਲੱਗਦਾ ਸੀ ਜਦੋਂ ਉਹਨਾਂ ਨੂੰ ਮਿਲਣ ਜਾਂਦੇ ਸੀ ਉਹ ਇੱਕੋ ਹੀ ਇੱਛਾ ਜ਼ਾਹਰ ਕਰਦੇ ਸੀ ਕਿ ਮੈਨੂੰ ਇੱਥੋਂ ਰਿਹਾ ਕਰਾਇਆ ਜਾਵੇ ਇਸ ਕਸਟਡੀ ਚੋਂ। ਬਹੁਤ ਜ਼ਿਆਦਾ ਯਤਨ ਪੰਥ ਵੱਲੋਂ ਹੋਏ ਸੀ ਪਰ ਕੋਈ ਸਿੱਟਾ ਨਹੀਂ ਨਿਕਲਿਆ ਸੀ। ਪਰ ਪਿਛਲੇ ਦਿਨੀ ਕੌਮੀ ਇਨਸਾਫ ਮੋਰਚਾ ਤੇ ਹੋਰ ਸਿੱਖ ਜਥੇਬੰਦੀਆਂ ਨੇ ਜਦੋਂ ਇਹ ਆਵਾਜ਼ ਚੁੱਕੀ ਕਿ ਅਸੀਂ ਤੇ ਬਾਕੀ 9 ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲਾਇਆ ਹੈ ਤੇ ਤੁਸੀਂ ਬਾਪੂ ਸੂਰਜ ਸਿੰਘ ਜੀ ਜਿਨ੍ਹਾਂ ਨੇ ਜਥੇਦਾਰ ਜਗਤਾਰ ਸਿੰਘ ਹਵਾਰਾ ਸਾਹਿਬ ਦੇ ਕਹਿਣ ਤੇ ਆਪਣੀ ਭੁੱਖ ਹੜਤਾਲ ਨੂੰ ਤੋੜ ਦਿੱਤਾ ਸੀ ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਹਸਪਤਾਲ ਤੋਂ ਰਿਹਾ ਨਹੀਂ ਕੀਤਾ ਜਾ ਰਿਹਾ ਸੀ। ਤੇ ਅਸੀਂ ਜਦੋਂ ਪ੍ਰਸ਼ਾਸਨ ਨਾਲ ਇਹ ਗੱਲ ਕੀਤੀ ਕਿ ਅਸੀਂ ਤੇ 9 ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਦੀ ਗੱਲ ਕਰ ਰਹੇ ਹਾਂ ਤੇ ਤੁਸੀਂ 10ਵਾਂ ਬੰਦੀ ਸਿੰਘ ਬਾਪੂ ਸੂਰਜ ਸਿੰਘ ਖਾਲਸਾ ਨੂੰ ਬਣਾ ਲਿਆ ਹੈ ਤੇ ਇਸ ਗੱਲ ਤੇ ਬਹੁਤ ਜਦੋਜਹਿਦ ਲੱਗੀ ਸਰਕਾਰ ਦੀ ਕਿ ਨਹੀਂ ਉਹਨਾਂ ਨੂੰ ਨਹੀਂ ਰਿਹਾ ਕਰਨਾ, ਉਹਨਾਂ ਦੀ ਸਿਹਤ ਖਰਾਬ ਹੈ, ਉਹਨਾਂ ਦਾ ਇਲਾਜ ਦੀ ਲੋੜ ਹੈ। ਇੱਕ ਉਹਨਾਂ ਨੂੰ ਬਹੁਤ ਵੱਡਾ ਖਦਸ਼ਾ ਸੀ ਕਿ ਬਾਪੂ ਸੂਰਜ ਸਿੰਘ ਜੀ ਬਾਹਰ ਜਾਣਗੇ ਤੇ ਇਸ ਮੋਰਚੇ ਦਾ ਪਾਰਟ ਬਣਨਗੇ। ਉਹ ਬਾਰ-ਬਾਰ ਇਸ ਗੱਲ ਦੀ ਸਰਕਾਰ ਪਾਬੰਦੀ ਲਾਉਂਦੀ ਸੀ ਕਿ ਬਾਪੂ ਸੂਰਜ ਸਿੰਘ ਖਾਲਸਾ ਨੂੰ ਰਿਹਾ ਕਰ ਦਿੱਤਾ ਜਾਏਗਾ ਪਰ ਉਹਨਾਂ ਨੂੰ ਕੌਮੀ ਇਨਸਾਫ ਮੋਰਚੇ 'ਚ ਸ਼ਮੂਲੀਅਤ ਨਹੀਂ ਕਰਨ ਦਿੱਤੀ ਜਾਏਗੀ। ਅਸੀਂ ਇਸ ਗੱਲ ਤੇ ਬਿਲਕੁਲ ਦ੍ਰਿੜਤਾ ਦੇ ਨਾਲ ਇਹ ਗੱਲ ਕੀਤੀ ਕਿ ਤੁਹਾਡਾ ਕੋਈ ਅਧਿਕਾਰ ਨਹੀਂ ਬਣਦਾ ਕਿ ਤੁਸੀਂ ਕਿਸੇ ਨੂੰ ਕੌਮੀ ਇਨਸਾਫ ਮੋਰਚੇ ਤੇ ਹਾਜ਼ਰੀ ਲਵਾਉਣ ਤੋਂ ਜਾਂ ਸ਼ਮੂਲੀਅਤ ਕਰਨ ਤੋਂ ਡੱਕੋ। ਅਸੀਂ ਇਹ ਜ਼ਰੂਰ ਜ਼ਿੰਮੇਵਾਰੀ ਲਈ ਕਮੇਟੀ ਦੇ ਜ਼ਿੰਮੇਵਾਰ ਸੱਜਣ ਹੋਣ ਦੇ ਤੌਰ ਤੇ ਕਿ ਬਾਪੂ ਸੂਰਜ ਸਿੰਘ ਖਾਲਸਾ ਨੂੰ ਤੁਸੀਂ ਰਿਹਾ ਕਰੋ ਇਸ ਡੀਐਮਸੀ ਹਸਪਤਾਲ ਚੋਂ, ਉਹਨਾਂ ਦੀ ਸਿਹਤ ਦਾ ਅਸੀਂ ਖਿਆਲ ਰੱਖਾਂਗੇ ਔਰ ਉਹਨਾਂ ਨੂੰ ਰਿਹਾਈ ਮਿਲੀ। ਪਹਿਲੀ ਵਾਰੀ ਇਤਿਹਾਸ 'ਚ ਹੋਇਆ ਹੋਏਗਾ ਕਿ ਡੀਐਮਸੀ ਹਸਪਤਾਲ ਚੋਂ ਕਿਸੇ ਨੂੰ ਛੁੱਟੀ ਮਿਲੀ ਹੋਵੇ ਤੇ ਲੋਕਲ ਸੰਗਤ ਨੇ ਫੁੱਲਾਂ ਦੀ ਵਰਖਾ ਕੀਤੀ ਹੋਵੇ। ਬੈਂਡ ਬਾਜਿਆਂ ਨਾਲ ਡੀਐਮਸੀ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਦਿਵਾ ਕੇ ਉਹਨਾਂ ਦੇ ਨਿੱਜੀ ਪਿੰਡ ਹਸਨਪੁਰਾ ਵਿੱਚ ਉੱਥੇ ਤੱਕ ਪਹੁੰਚਾ ਕੇ ਆਏ ਆ ਔਰ ਹੁਣ ਛੋਟੇ ਸਮੇਂ ਦੇ ਵਿੱਚ ਹੀ ਉਹਨਾਂ ਦੀ ਸਿਹਤ 'ਚ ਬਹੁਤ ਵੱਡਾ ਸੁਧਾਰ ਹੈ
ਤੇ ਬਾਪੂ ਸੂਰਜ ਸਿੰਘ ਖਾਲਸਾ ਇਸ ਮੋਰਚੇ ਦੇ ਵਿੱਚ ਜਲਦ ਆ ਕੇ ਆਪਣੀ ਹਾਜ਼ਰੀ ਵੀ ਲਵਾਉਣਗੇ ਤੇ ਸੰਗਤ ਦੇ ਦਰਸ਼ਨ ਕਰਨਗੇ। ਬਾਕੀ मैं बेनती करना चाहता सा कि बंदी सिंघां दी रिहाई वास्ते पहले पड़ाव से जिहड़ी सरकार नाल गल हुई आ उस बाबत असी सरकार दे जो जिम्मेवार अफसर सन उन्हां नूं फिर ये गल नूं पुछ लिया है कि तुसीं मैं बेनती कर रहा सी कि जिहड़ी सरकार ने इंश्योरेंस दी सी कि 5 बंदी सिंह जिन्हां दे विचों प्रोफैसर दविंदरपाल सिंह भुल्लर जिन्हां दी रिहाई वास्ते सेंट्रल गवर्नमेंट ने 2019 दे विच 550 साला श्री गुरु नानक प्रकाश पुरब से एक चिट्ठी जारी की सी जिहदे विच 9 बंदी सिंघां दी रिहाई दी गल सी। उस लिस्ट दे विच दूजे नंबर दे नाम प्रोफैसर दविंदरपाल सिंह भुल्लर साहब दा सी। वो अज 4 साल हो गए ने उन्हां नूं रिहा नहीं किया गया। दिल्ली सरकार नूं वो नोटिफिकेशन की कापी भेजी गई सी पर उहदे ते गौर नहीं किया गया। एक सेंटेंस रिव्यू बोर्ड बनया है जिहदे मैंबर चेयरमैन के तौर पे जेल मंत्री दिल्ली का हुंदा है और बाकी सैशन जज दिल्ली का सीपी इहदा 7 आदमी हुंदे ने। बड़ी बदकिस्मती है इस मुल्क की कि 4 सालों दे विच वो मीटिंग 6 बार अड़जान हुई आ सिर्फ इस करके हुई आ कि जिहदी रिहाई की गल चल रही आ वो एक पॉलिटिकल सिख प्रिजनर जदों किसी होर बंदी सिंह किसी होर धर्म की सेंटेंस रिव्यू बोर्ड की गल चलती आ। एग्जाम्पल के तौर पर जदों गुजरात के जिन्हां ने बिलकिस बानो दे कतल किए सन उन्होंने दिनों के विच ही रिहाई दे दी गई सी। ये गल सरकार तक तहिया कर दी गई आ कि जे 31 मार्च तक जथेदार जगतार सिंह हवारा नूं पंजाब की जेल विच शिफ्ट नहीं किया गया ते कौमी इंसाफ मोर्चा ते पंथ मजबूर होएगा कोई वड्डा ते सख्त एक्शन। 31 मार्च तक की वेट करनी आ। उस तो बाद जे सरकार इस गल ते फेल हुंदी आ कि जथेदार जगतार सिंह हवारा नूं नहीं पेश करेगी फिर 31 मैंबरी जथा नहीं जाएगा। उस तो भी वड्डा जिहड़ा जथा भेजांगे और वो जथा बहुत लाउड एंड क्लीयर मैसेज देगा सरकार नूं कि असीं जे शांत बैठ सकते हैं ते उस तो अगे सानूं मजबूर ना करो कि असीं कोई सख्त एक्शन लईए। इस तो बाद हुण मैं बेनती करां जिहदे लई मेरी ड्यूटी लगी आ जथेदार जगतार सिंह हवारा साहब ने विद कमेटी का इंचार्ज के तौर पर मैंने जो सेवा लाई आ मेरी ड्यूटी बनती है कि मैं तुहानूं उहदा हिसाब वेरवे दे नाल दवां। बहुत संखेप दे विच असीं दवांगे जे इहनूं लैबोरेट करके दिंदे आ ते बहुत टाइम लग जाएगा। ते पिछला असीं जिहड़ा हिसाब तुहानूं जनवरी का 7 जनवरी तो लैके 31 जनवरी तक का देता सी। हुण फरवरी महीने का पूरा हिसाब आ
ਉਹਦੀ ਜਿਹੜੀ ਸਾਡੇ ਕੋਲ ਆਮਦਨ ਹੋਈ ਆ ਗੁਰੂ ਦੀ ਗੋਲਕ ਤੇ ਜੋ ਰਸੀਦ ਕੱਢਦੀ ਆ ਉਹਦੇ ਵਿੱਚ ਸਾਡੇ ਕੋਲ ਤਕਰੀਬਨ 49,60,254 ਰੁਪਏ ਆਏ ਨੇ ਔਰ ਖਰਚਾ ਜਿਹੜਾ ਹੈਗਾ 47,40,980 ਰੁਪਏ ਬਕਾਇਆ ਸਾਡੇ ਕੋਲ 2,28,274 ਰੁਪਏ ਬਣਦਾ। ਖਰਚੇ ਦਾ ਵੇਰਵਾ ਜਿਹੜਾ ਫਰਵਰੀ ਮਹੀਨੇ ਦਾ ਜਿਹੜਾ ਮੋਟੀਆਂ ਰਕਮਾਂ ਨੇ ਉਹ ਕੰਬਲ ਤੇ ਹੋਰ ਬਿਸਤਰੇ ਦੇ ਤੌਰ ਤੇ 2,10,000 ਰੁਪਏ ਦਾ ਖਰਚਾ ਹੈ। ਤਰਪਾਲਾਂ ਤੇ ਟੈਂਟ ਜਿਸ ਜਗ੍ਹਾ ਤੇ ਆਪਾਂ ਬੈਠੇ ਆ ਇਸ ਜਗ੍ਹਾ ਤੇ ਪਹਿਲਾਂ ਟੈਂਟ ਸਨ ਉਹਨਾਂ ਨੂੰ 11 ਦਿਨ ਜਿਹੜਾ ਉਹਦਾ ਕਿਰਾਇਆ ਪਿਆ ਸੀ ਉਸ ਤੋਂ ਬਾਅਦ ਉਸ ਟੈਂਟ ਨੂੰ ਖਰੀਦ ਲਿੱਤਾ ਗਿਆ ਸੀ। ਉਹ ਕੁੱਲ ਟੈਂਟ ਤੇ ਤਰਪਾਲਾਂ ਦਾ ਖਰਚਾ 6,29,865 ਰੁਪਏ ਬਣਦਾ। ਜਿਹੜੇ ਤੰਬੂ ਨੇ ਉਹਨਾਂ ਦਾ ਖਰਚਾ ਸੰਗਤ ਵਾਸਤੇ ਜਿਹੜੇ ਲੱਗੇ ਸਨ ਜਾਂ ਜੋ ਲੱਗੇ ਨੇ 3,46,030 ਰੁਪਏ ਤੰਬੂਆਂ ਦਾ ਖਰਚਾ ਹੈ। ਜਿਹੜਾ ਸਾਊਂਡ ਹੈ ਸਾਊਂਡ ਕਾਫੀ ਵਾਰੀ ਚੇਂਜ ਕੀਤਾ ਗਿਆ ਹੈ। ਪਹਿਲਾਂ ਇੱਥੇ ਸਾਊਂਡ ਦੀਆਂ ਜਿਹੜੀਆਂ ਐਕਸਟੈਂਸ਼ਨ ਸੀ ਬਹੁਤ ਘੱਟ ਸਨ। ਹੁਣ ਸਾਊਂਡ ਜਿਹੜਾ ਬਾਈਪੀਐਸ ਚੌਂਕ ਤੋਂ ਅੱਗੇ ਤੱਕ ਚਲਾ ਗਿਆ ਹੈ ਉਹਦੇ ਤੇ ਕੁੱਲ 2,99,000 ਰੁਪਇਆ ਖਰਚਾ ਹੈ। ਬਾਕੀ ਇਹ ਗੱਲ ਸੰਗਤ ਨੂੰ ਬੇਨਤੀ ਦੇ ਤੌਰ ਤੇ ਆ ਕਿ ਇੱਥੇ ਲਾਡਲੀਆਂ ਫੌਜਾਂ ਦੇ ਲਗਭਗ 150 ਤੋਂ ਜ਼ਿਆਦਾ ਘੋੜੇ ਨੇ। ਉਹਨਾਂ ਦੀਆਂ ਰਸਦਾਂ ਦਾ ਵੀ ਕਾਫੀ ਜੋ ਖਰਚ ਆਉਂਦਾ ਹੈ ਉਹ 4,79,000 ਰੁਪਇਆ ਖਰਚਾ ਹੈ। ਉਸ ਤੋਂ ਇਲਾਵਾ ਬਿਜਲੀ ਦਾ ਕਾਫੀ ਜਿਹੜਾ ਖਰਚ ਪਿਆ ਸੀ ਕਿਉਂਕਿ ਪ੍ਰੋਜੈਕਟ ਵੱਡਾ ਹੋਣ ਕਰਕੇ ਪਹਿਲਾਂ ਲਾਈਟ ਲੋਕਲ ਜਿਹੜੇ ਇੱਥੇ ਸਟਰੀਟ ਲਾਈਟਾਂ ਦੇ ਟਾਵਰ ਲੱਗੇ ਨੇ ਉੱਥੋਂ ਲੈਂਦੇ ਸਾਂ ਜਾਂ ਜਿਹੜੇ ਜਨਰੇਟਰ ਨੇ ਉੱਥੋਂ ਲੈਂਦੇ ਸੀ। ਪਰ ਕੁਝ ਟਾਈਮ ਤੋਂ ਬਾਅਦ ਪਾਰਕ ਦੇ ਵਿੱਚ ਜਿਹੜਾ ਮੰਦਿਰ ਹੈਗਾ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਮੰਦਿਰ ਚੋਂ ਲਾਈਟ ਦੀ ਇਜਾਜ਼ਤ ਦਿੱਤੀ ਜਾਵੇ ਤੇ ਅਸੀਂ ਉਹਨਾਂ ਦਾ ਬਿੱਲ ਪੇ ਕਰ ਦਿਆਂਗੇ। ਉਸ ਸਾਰੀ ਤਾਰ ਦਾ ਜਿਹੜਾ ਪ੍ਰੋਜੈਕਟ ਸੀ ਕੇਬਲ ਜਿਹੜੀ ਵਾਇਰ ਆ ਤੇ ਤੰਬੂਆਂ ਤੇ ਜੋ ਇੱਥੇ ਪੰਡਾਲ ਦੇ ਵਿੱਚ ਵਾਇਰਿੰਗ ਆ ਜੋ ਵੀ ਇਲੈਕਟ੍ਰਿਸਿਟੀ ਦਾ ਕੰਮ ਸੀ ਉਹਦਾ 2,60,000 ਦੇ ਤਕਰੀਬਨ ਖਰਚ ਆਇਆ। ਹੁਣ ਇਹਦੇ 'ਚ ਤਬਦੀਲੀ ਇੱਕ ਹੋਰ ਆ ਗਈ ਸੀ ਕਿ ਜਿਹੜੀਆਂ ਤਾਰਾਂ ਪਾਈਆਂ ਸੀ ਉਹ ਕੁਝ ਤਕਨੀਕੀ ਕਾਰਨ ਕਰਕੇ ਸੜ ਗਈਆਂ ਸਨ। ਹੁਣ ਅੱਧਾ ਪ੍ਰੋਜੈਕਟ ਸਾਡਾ ਮੰਦਿਰ ਦੀ ਲਾਈਟ ਤੋਂ ਚੱਲਦਾ ਹੈ ਤੇ ਅੱਧਾ ਪ੍ਰੋਜੈਕਟ ਮੋਹਾਲੀ ਤੋਂ ਜਿਹੜਾ ਵਾਈਪੀਐਸ ਚੌਂਕ ਤੇ ਟਰਾਂਸਫਾਰਮ ਆ ਉਥੋਂ ਨਵੀਂ ਤਾਰ ਪਾਈ ਗਈ। ਇਸ ਤੋਂ ਇਲਾਵਾ ਡੀਜ਼ਲ ਦਾ ਖਰਚਾ ਹੈ। ਡੀਜ਼ਲ ਦੇ ਖਰਚੇ ਦੇ ਵਿੱਚ ਜਿਹੜਾ ਕਾਰ ਸੇਵਾ ਵਾਲੇ ਲੰਗਰ ਨੇ ਉਹਨਾਂ ਦੀ ਮਸ਼ੀਨ ਹੈ। ਹੋਰ ਸਾਊਂਡ ਦੀ ਜਿਹੜੀ ਪ੍ਰੋਬਲਮ ਸੀ ਪਹਿਲਾਂ ਉਹ ਵੀ ਜਨਰੇਟਰ ਤੇ ਸੀ। ਹੋਰ ਕਈ ਚੀਜ਼ਾਂ ਨੇ ਜਿਹੜੀਆਂ ਇਹਦੇ ਡੀਜ਼ਲ ਤੇ ਚੱਲਦੀਆਂ ਨੇ ਉਹਨਾਂ ਦਾ ਇੱਕ ਮਹੀਨੇ ਦਾ ਖਰਚਾ ਤਕਰੀਬਨ 70,000 ਰੁਪਏ। ਇਸ ਤੋਂ ਇਲਾਵਾ ਜਿਹੜੇ ਮਿਸਲੇਨੀਅਸ ਖਰਚਿਆਂ ਦੇ ਵਿੱਚ ਸਾਡੇ ਕੋਲ ਜਿਹੜੇ ਫਲੈਕਸ ਬੋਰਡ ਲੱਗਦੇ ਨੇ ਜਿੱਦਾਂ ਹੋਲਾ ਮੁਹੱਲੇ ਦਾ ਪ੍ਰੋਗਰਾਮ ਸੀ ਉਹਦੇ 'ਚ ਫਲੈਕਸ ਬੋਰਡ ਲੱਗੇ ਨੇ ਔਰ ਉਸ ਤੋਂ ਇਲਾਵਾ ਜਦੋਂ ਕੋਈ ਪ੍ਰੋਗਰਾਮ ਮਨਾਇਆ ਜਾਂਦਾ ਉਹਦੇ ਫਲੈਕਸ ਬੋਰਡ ਲਾਏ ਜਾਂਦੇ ਨੇ, ਪੋਸਟਰ ਲਾਏ ਜਾਂਦੇ ਨੇ ਜਾਂ ਜੋ ਸਟicker ਨੇ ਗੱਡੀਆਂ ਵਾਸਤੇ ਉਹਨਾਂ ਦਾ ਸਾਰਾ ਖਰਚਾ ਇਸ ਵੇਰਵੇ ਦੇ ਵਿੱਚ ਦੁਬਾਰਾ ਰਿਪੀਟ ਕਰ ਦਿੰਨੇ ਆ। 49,70,000 ਰੁਪਇਆ ਜਿਹੜੀ ਆਮਦਨ ਹੈ ਤੇ 47,40,980 ਰੁਪਏ ਖਰਚ ਹੈ ਤੇ ਫਰਵਰੀ ਮਹੀਨੇ ਦਾ ਜੋ ਬਕਾਇਆ ਹੈ ਉਹ 2,28,274 ਰੁਪਏ ਨੇ। ਜੇ ਕਿਸੇ ਵੀ ਸੱਜਣ ਨੂੰ ਇਹਦੀ ਅਸੀਂ ਬਿੱਲ ਬੁੱਕ ਰੱਖੀ ਆ ਹਰ ਚੀਜ਼ ਦੀ ਕਿ ਜਿਹੜਾ ਵੀ ਖਰਚਾ ਆਉਂਦਾ ਹੈ ਉਹਦਾ ਬਿੱਲ ਲਿਆ ਜਾਂਦਾ ਹੈ, ਭਾਵੇਂ ਉਹ ਟੈਂਟ ਹੋਵੇ ਤੰਬੂ ਹੋਵੇ, ਉਹਦੀ ਪਰਚੀ ਲੈ ਕੇ ਅਸੀਂ ਉਹਨੂੰ ਐਲੈਬੋਰੇਟ ਕਰਕੇ ਰੱਖਦੇ ਹਾਂ। ਸੰਗਤ ਦੇ ਵਿੱਚੋਂ ਕਿਸੇ ਨੇ ਵੀ ਇਸ ਦਾ ਵੇਰਵੇ ਸਹਿਤ ਹਿਸਾਬ ਲੈਣਾ ਹੋਵੇ ਤੇ ਮੈਂ ਇੱਥੇ ਇਸ ਮੋਰਚੇ ਤੇ
24 ਘੰਟੇ ਅਵੇਲੇਬਲ ਹੈਗਾ ਸਟੇਜ ਤੋਂ ਆ ਕੇ ਸਾਡੇ ਨੂੰ ਮਿਲਿਆ ਜਾ ਸਕਦਾ ਹੈ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਵਕੀਲ ਦਲਸ਼ੇਰ ਸਿੰਘ ਜੀ, ਜਿਨ੍ਹਾਂ ਵੱਲੋਂ ਮੋਰਚੇ ਦਾ ਜਿਹੜਾ ਹਿਸਾਬ ਕਿਤਾਬ ਹੈ ਉਹ ਪਾਰਦਰਸ਼ਤਾ ਢੰਗ ਦੇ ਨਾਲ ਸਿੱਖ ਸੰਗਤਾਂ ਦੇ ਸਾਹਮਣੇ ਰੱਖਿਆ ਗਿਆ। ਇਹਨਾਂ ਵੱਲੋਂ ਕੁਝ ਗੱਲਾਂ ਫੁਟਕਲ ਖਰਚੇ ਦੀ ਦੱਸੀ ਗਈਆਂ ਨੇ। ਉਹਨਾਂ ਤੋਂ ਭਾਵ ਇੱਥੇ ਕਿਸੇ ਨੂੰ ਲੋੜ ਪੈਣ ਤੇ ਕੋਈ ਸਮੱਸਿਆ ਆਉਣ ਤੇ ਉਹਨਾਂ ਦੀ ਵੀ ਜਿਹੜੀ ਮਦਦ ਹੈ ਮੋਰਚੇ ਦੇ ਸਿੰਘਾਂ ਦੀ ਕੀਤੀ ਜਾਂਦੀ ਹੈ। ਅਸੀਂ ਤਾਂ ਉਹਨਾਂ ਦਾ ਨਾਂ ਇਸ ਕਰਕੇ ਨਹੀਂ ਇੱਥੇ ਲਏ। ਜੇ ਫਿਰ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਵੇ, ਕੁਐਸਚਨ ਹੋਵੇ, ਕੋਈ ਸ਼ੰਕਾ ਹੋਵੇ, ਉਹ ਸਾਡੇ ਦਫ਼ਤਰ 'ਚ ਆ ਕੇ ਤੁਸੀਂ ਡਿਟੇਲ ਦੇ ਨਾਲ ਪੂਰੀ ਜਾਣਕਾਰੀ ਹਿਸਾਬ ਕਿਤਾਬ ਦੀ ਲੈ ਸਕਦੇ ਹੋ। ਸੋ ਹੁਣ ਮੇਰੀ ਬੇਨਤੀ ਹੈ, ਬੀਬੀ ਕਵਲਜੀਤ ਕੌਰ ਉਹ ਆਪ ਸਿੱਖ ਸੰਗਤਾਂ ਦੇ ਨਾਲ ਇੱਕ ਕਵਿਤਾ ਰਾਹੀਂ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨਿਆ ਤੋਲੜੇ ਦੀਨ ਕੇ ਹੇਤ ਪੁਰ ਜਾ ਕਟ ਮਰੇ ਕਬਹੂ ਨ ਛਾੜੇ ਖੇਤ ਗਗਨ ਤਮਾਮਾ ਬਾਜਿਓ ਪੜਿਓ ਨਿਸ਼ਾਨੇ ਗਗਨ ਜਮਾਂਡਿਓ ਸੂਰਮਾ ਅਬ ਜੂਝਣ ਕੋ ਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਹੱਥ ਜੋੜ ਕੇ ਬੇਨਤੀ ਹੈ ਜੀ, ਸਭ ਸੰਗਤਾਂ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਕਵਿਤਾ ਰਾਹੀਂ ਆਪ ਦਰਸ਼ਨ ਕਰਨਾ ਚਾਹੁੰਦੀ ਹਾਂ। ਬਣ ਕੇ ਦੀਪ ਮਗਾਰਦੇ ਜੋ ਹਨੇਰਿਆਂ ਨੂੰ ਜਾਮਦਾ ਹੈ, ਬਣ ਕੇ ਦੀਪ ਮਗਾਰਦਾ ਏ ਜੋ ਜਦ ਹਨੇਰਿਆਂ ਨੂੰ ਪੈ ਜਾਂਦਾ ਹੈ, ਉਦੋਂ ਫਿਕਰ ਝੂਠ ਦੇ ਡੇਰਿਆਂ ਨੂੰ ਪਹਿਚਾਨਦਾ ਏ, ਉਦੋਂ ਫਿਕਰ ਝੂਠ ਦੇ ਡੇਰਿਆਂ ਨੂੰ ਪਹਿਚਾਨਦਾ ਹੈ। ਫਿਰ ਝੂਠ ਦੇ ਡੇਰਿਆਂ ਨੂੰ ਲੱਗਦੀ ਅੱਗ ਜਾਂਦੀ, ਫਿਰ ਝੂਠ ਦੇ ਡੇਰਿਆਂ ਨੂੰ ਲੱਗਦੀ ਅੱਗ ਜਾਂਦੀ, ਜਦ ਕੋਈ ਬੱਬਰ ਸ਼ੇਰ ਸਾਹਮਣੇ ਆਉਂਦਾ ਹੈ, ਜਦ ਕੋਈ ਛੀੜੀ ਮਾਂ ਦਾ ਜਾਇਆ ਸਾਹਮਣੇ ਆਉਂਦਾ ਹੈ। ਕੰਧ ਜ਼ੁਲਮ ਦੇ ਕਿਲੇ ਜਿਨਾ ਤੋੜੀ ਹੁੰਦੀ ਐ, ਸੂਰਮਿਆਂ ਦੀ ਜ਼ਿੰਦਗੀ ਜਗ ਤੇ ਥੋੜੀ ਹੁੰਦੀ ਐ, ਕੰਧ ਜਿਨਾ ਦੇ ਝੂਠਾਂ ਦੀ ਤੋੜੀ ਹੁੰਦੀ ਐ,
ਜ਼ਿੰਦਗੀ ਕੌਮ ਤੇ ਥੋੜੀ ਹੁੰਦੀ ਐ, ਜਗ ਤੇ ਥੋੜੀ ਹੁੰਦੀ ਐ, ਸੂਰਮਿਆਂ ਦੀ ਜਗ ਤੇ ਜ਼ਿੰਦਗੀ ਥੋੜੀ ਹੁੰਦੀ ਐ। ਜਿਨ੍ਹਾਂ ਜਿਨ੍ਹਾਂ ਨੇ ਹੱਕ ਲੈਣ ਲਈ ਲੋਕ ਜਗਾਏ ਸੀ, ਬਾਗੀ ਕਹਿ ਕੇ ਸਰਕਾਰਾਂ ਨੇ ਉਹ ਮਾਰ ਮੁਕਾਏ ਸੀ, ਬਾਗੀ ਕਹਿ ਕੇ ਸਰਕਾਰਾਂ ਨੇ ਉਹ ਮਾਰ ਮੁਕਾਏ ਸੀ। ਸੱਚ ਦੀ ਹਮੇਸ਼ਾ ਹੀ ਅੱਗ ਤੋਂ ਤੋੜੀ ਹੁੰਦੀ ਐ, ਸੂਰਮਿਆਂ ਦੀ ਜ਼ਿੰਦਗੀ ਕੌਮ ਤੇ ਥੋੜੀ ਹੁੰਦੀ ਐ, ਸੂਰਮਿਆਂ ਦੀ ਜ਼ਿੰਦਗੀ ਕੌਮ ਤੇ ਥੋੜੀ ਹੁੰਦੀ ਐ। ਤਾਰੀਖ ਖੋਲ ਕੇ ਪੜ ਲੋ ਗਦਰੀ ਬਾਬਿਆਂ ਨੂੰ, ਗੱਭਰੂ ਮੰਨਦੇ ਹੋ ਹੀਰੋ ਬਈ ਕਰਤਾਰ ਸਰਾਬਿਆਂ ਨੂੰ, ਗੱਭਰੂ ਮੰਨਦੇ ਹੋ ਬਈ ਕਰਤਾਰ ਸਰਾਬਿਆਂ ਨੂੰ। ਆਪਣੇ ਕਹਿ ਕੇ ਮਾਣ ਨਾਲ ਇੱਕ ਜੋੜੀ ਹੁੰਦੀ ਐ, ਸੂਰਮਿਆਂ ਦੀ ਜਗ ਤੇ ਉਮਰ ਥੋੜੀ ਹੁੰਦੀ ਐ, ਸੂਰਮਿਆਂ ਦੀ ਜਗ ਤੇ ਜ਼ਿੰਦਗੀ ਥੋੜੀ ਹੁੰਦੀ ਐ। ਉਦਮ ਸਿੰਘ ਸਰਦਾਰ ਦੇਸ਼ ਦਾ ਕਰਜ਼ਾ ਲਾ ਦਿੱਤਾ, ਲੰਡਨ ਦੇ ਵਿੱਚ ਜਾ ਕੇ ਵੈਰੀ ਪਾਰ ਬੁਲਾ ਦਿੱਤਾ, ਲੰਡਨ ਦੇ ਵਿੱਚ ਜਾ ਕੇ ਵੈਰੀ ਪਾਰ ਬੁਲਾ ਦਿੱਤਾ। ਦੂਣੀ ਬਾਜੀ ਦੁਸ਼ਮਣ ਨੂੰ ਜਿੰਨਾ ਮੋੜੀ ਹੁੰਦੀ ਐ, ਸੂਰਮਿਆਂ ਦੀ ਜਗ ਤੇ ਉਮਰ ਥੋੜੀ ਹੁੰਦੀ ਐ, ਸੂਰਮਿਆਂ ਦੀ ਜਗ ਤੇ ਉਮਰ ਥੋੜੀ ਹੁੰਦੀ ਐ। ਸੂਰਮਿਆਂ ਦਾ ਸਫਰ ਛੇਤੀ ਪਾ ਕੇ ਮੁੱਕਦਾ ਹੈ, ਜਿਨ੍ਹਾਂ ਦੇ ਮਿੱਥੇ ਨਿਸ਼ਾਨੇ ਪੂਰਾ ਹੋ ਨਾ ਉਗਦਾ ਏ, ਜਿਨ੍ਹਾਂ ਦੇ ਮਿੱਥੇ ਨਿਸ਼ਾਨੇ ਉਹ ਰਾਹੋ ਨਾ ਉਗਦਾ ਏ। ਸਹੀ ਇਤਿਹਾਸ ਖੋਲਿਆ ਕੌਮ ਦੀ ਪੌੜੀ ਹੁੰਦੀ ਐ, ਸੂਰਮਿਆਂ ਦੀ ਜ਼ਿੰਦਗੀ ਜਗ ਤੇ ਥੋੜੀ ਹੁੰਦੀ ਐ, ਸੂਰਮਿਆਂ ਦੀ ਜ਼ਿੰਦਗੀ ਜਗ ਤੇ ਥੋੜੀ ਹੁੰਦੀ ਐ, ਜ਼ਿੰਦਗੀ ਥੋੜੀ ਹੁੰਦੀ ਐ, ਜ਼ਿੰਦਗੀ ਥੋੜੀ ਹੁੰਦੀ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਮਲਜੀਤ ਕੌਰ ਅੰਮ੍ਰਿਤਸਰ ਸਾਹਿਬ ਤੋਂ, ਜਿਨ੍ਹਾਂ ਨੇ ਕਵਿਤਾ ਦੇ ਨਾਲ ਆਪ ਜੀ ਨੂੰ ਨਿਹਾਲ ਕੀਤਾ ਤੇ ਸਟੇਜ ਦਾ ਸਮਾਂ 4 ਵਜੇ ਤੱਕ ਹੁੰਦਾ ਹੈ, ਪਰ ਸਮਾਂ ਬਹੁਤ ਜ਼ਿਆਦਾ ਹੋ ਗਿਆ। ਅੱਜ ਸਟੇਜ ਵੀ ਉਧਰ ਚੇਂਜ ਕਰਨੀ ਹੈ, ਇਸ ਕਰਕੇ ਜਿਹੜੇ ਬੁਲਾਰੇ ਬਾਕੀ ਰਹਿ ਗਏ ਉਹਨਾਂ ਤੋਂ ਅਸੀਂ ਖਿਮਾ ਚਾਹਾਂਗੇ। ਦਰਸ਼ਨ ਸਿੰਘ ਧੂਰੀ ਤੋਂ, ਤਰਨਜੀਤ ਸਿੰਘ ਫਿਰੋਜ਼ਪੁਰ ਤੋਂ ਅਤੇ ਸੁਖਜਿੰਦਰ ਸਿੰਘ ਜੀ ਖੁਰਦ ਨਾਭਾ ਤੋਂ, ਏਕਮਦੀਪ ਸਿੰਘ ਰਾਜਪੁਰਾ ਤੋਂ, ਕੁਲਦੀਪ ਸਿੰਘ ਮੋਹਾਲੀ ਤੋਂ, ਇਹਨਾਂ ਵੀਰਾਂ ਤੋਂ ਅਸੀਂ ਮਾਫੀ ਚਾਹਾਂਗੇ ਤੇ ਕੱਲ ਨੂੰ ਇਹਨਾਂ ਨੂੰ ਸਮਾਂ ਦਿੱਤਾ ਜਾਏਗਾ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਟੇਜ ਤੇ ਬੋਲਦਿਆਂ ਵਿਆਹ ਤੋਂ ਭੁੱਲਾਂ ਹੋ ਗਈਆਂ ਹੋਣਗੀਆਂ, ਸੋ ਅਸੀਂ ਖਿਮਾ ਦੇ ਜਾਚਕ ਹਾਂ। ਸੋ ਸਾਰੀਆਂ ਸੰਗਤਾਂ ਦਾ, ਟੀਵੀ ਚੈਨਲ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਲੰਗਰਾਂ ਵਾਲੇ ਮਹਾਂਪੁਰਸ਼ਾਂ ਦਾ ਅਤੇ ਚਾਹ ਦੇ ਲੰਗਰ ਤੇ ਹੋਰ ਵੀ ਰਸਤੇ ਦੇ ਵਿੱਚ ਬਹੁਤ ਸਾਰੇ ਲੰਗਰ ਲੱਗੇ ਹੋਏ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਿਆੰਤ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣਾ ਜੀ। 7 ਵਜੇ ਫਿਰ 6 ਵਜੇ ਰਹਿਰਾ ਸਾਹਿਬ ਆਰੰਭ ਹੋਣੀ ਹੈ। ਸੰਗਤਾਂ ਚਾਹ ਪਾਣੀ ਛਕ ਕੇ ਫਿਰ ਪੰਡਾਲ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨੀ। ਬਾਪੂ ਲਾਲ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਹੋਈਆਂ ਬਿਆੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।